हाँ जी, गुड मॉर्निंग स्टूडेंट्स। सो क्लास स्टार्ट करते हैं, लैटर करते हैं सब तो पहला, दैन आफ्टर दैट थोड़ी मॉक टेस्ट दी रीडिंग है ਜਿਹੜੀ ਉਹਦੀ डिस्कशन होएगी। ठीक है जी। सो टुडे ਜਿਹੜਾ ਤੁਹਾਡਾ टास्क है ਇਹ ਕੀ ਹੈਗਾ जी, you recently started commuting to work by bicycle and discovered that there is a problem with bicycle parking near the building where you work। ਸੋ ਤੁਸੀਂ ਕੀ ਦੇਖਿਆ, ਤੁਸੀਂ ਹੁਣੇ ਕਰੰਟਲੀ ਕੀ ਸਟਾਰਟ ਕੀਤਾ ਸੀ, ਬਾਈਸਾਈਕਲ ਤੇ ਜਾਣਾ ਸਟਾਰਟ ਕੀਤਾ ਸੀ ਐਂਡ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਬਾਈਸਾਈਕਲ ਪਾਰਕਿੰਗ ਦੇ ਵਿੱਚ। ਸੋ ਵੇਅਰ ਯੂ ਵਰਕ, ਜਿੱਥੇ ਤੁਸੀਂ ਲਾਈਕ ਕੰਮ ਤੇ ਜਾਂਦੇ ਹੋ ਉੱਥੇ ਬਾਈਸਾਈਕਲ ਪਾਰਕਿੰਗ 'ਚ ਕੋਈ ਪ੍ਰੋਬਲਮ ਆ ਰਹੀ ਹੈ। ਦੈਨ ਤੁਸੀਂ ਲੈਟਰ ਕਿਸ ਨੂੰ ਲਿਖਣਾ ਹੈ, ਬਿਲਡਿੰਗ ਮੈਨੇਜਰ ਨੂੰ ਲੈਟਰ ਲਿਖਣੀ ਹੈ। explain the reason for using a bicycle to commute। कहने की एक्सप्लेन करना है रीजन फॉर यूजिंग, तुसी बाइसाइकिल क्यों यूज करना स्टार्ट किया, पहला रीजन तो तुसी ये दसना है। ठीक है। सेकंड कहने व्हाट प्रॉब्लम्स, मेंशन व्हाट प्रॉब्लम्स यू हैव इनकाउंटर्ड। इनकाउंटर्ड का मतलब होंदा बच्चे फेस करना, भी जेडी प्रॉब्लम तुसी फेस कर रहे हो विद पार्किंग, व्हाट यू रेकमेंड टू सॉल्व द प्रॉब्लम्स। हुण तीन क्वेश्चंस पूछे गए जे तुसी ध्यान नाल देखो। पहला कहंदे रीजन है, ये मैं पहला भी करवाई सी बट जेड़ा अज वाला आइडिया ये होर ज्यादा वधिया है इस च। पहला रीजन कहंदे भी पहला रीजन दसो तुसी बाइसाइकल ते जाना क्यों स्टार्ट किया। दूसरा कहंदे तुहानू केड़ियां-केड़ियां प्रॉब्लम्स इनकाउंटर्ड होईयां। थर्ड कहंदे प्रॉब्लम्स लाइक उन्हें सॉल्व करने लिए सॉल्यूशंस रेकमेंड करो, सुजेस्ट करो। सो पहला पैराग्राफ आपां स्टार्टिंग करांगे बिल्डिंग मैनेजर नू है। सो फॉर्मल लेटर है, स्टार्टिंग किद्दां होएगी, डियर सर और मैडम, I am writing to bring attention to a matter that concerns the increasing number of individuals, myself included। So कहने मैं थोड़ी ध्यान दिवाना चाहना है किस साइड, who have chosen bicycles as their mode of commuting to our building। The decision to use a bicycle is driven by a commitment to environmental sustainability। So ਆਪਾਂ ਨੇ ਪਹਿਲੇ ਪੁਆਇੰਟ ਦੇ ਨਾਲ ਹੀ, ਚਾਹੇ ਤੁਹਾਡੀ ਮਰਜ਼ੀ ਆ, ਸਿਰਫ ਪਹਿਲੇ ਪੁਆਇੰਟ 'ਚ ਇਹੀ ਲਿਖ ਸਕਦੇ ਸੀ ਵੀ ਮੈਂ ਲੈਟਰ ਕਿਉਂ ਲਿਖ ਰਿਹਾ, ਮੈਂ ਸਿਰਫ ਤੁਹਾਡਾ ਧਿਆਨ ਉਹ ਕਰਨਾ ਚਾਹ ਰਿਹਾ ਵੀ ਜਿਹੜੀ ਪ੍ਰੋਬਲਮਸ ਮੈਂ ਫੇਸ ਕਰ ਰਿਹਾ। ਅਦਰਵਾਈਜ਼ ਤੁਸੀਂ ਪਹਿਲਾ ਪੁਆਇੰਟ ਪਹਿਲੇ ਪੈਰਾਗ੍ਰਾਫ 'ਚ ਐਕਸਪਲੇਨ ਕਰ ਸਕਦੇ ਹੋ। ਕਹਿੰਦੇ ਜਿਹੜਾ ਡਿਸੀਜਨ ਲਿਆ ਉਹ ਤਾਂ ਲਿਆ ਵੀ ਅਸੀਂ ਇਨਵਾਇਰਮੈਂਟਲ ਸਸਟੇਨੇਬਿਲਿਟੀ ਰੱਖਣਾ ਚਾਹੁੰਦੇ ਆ, ਮਤਲਬ ਕਿ ਇਨਵਾਇਰਮੈਂਟਲ ਬੈਲੈਂਸ ਰੱਖਣਾ ਚਾਹੁੰਦੇ ਆ, ਪਰਸਨਲ ਹੈਲਥ and an effort to reduce traffic congestion in the vicinity। so ਇਹਦਾ ਮਤਲਬ ਕੀ ਹੈ ਵੀ ਜਿਹੜੀ ਕਰੰਟ ਲਾਈਕ ਉਹ ਹੈ ਸਿਨੈਰੀਓ ਹੈ ਹਨਾ। ਸੋ ਉਹਦੇ ਵਿੱਚ ਕਹਿੰਦੇ ਅਸੀਂ ਕੀ ਆ, এনवायरमेंट ਜਿਹੜਾ ਵੀ ਹੈ ਉਹ 'ਚ ਇੱਕ ਤਾਂ ਇੱਕ ਬੈਲੈਂਸ ਰੱਖਣਾ ਚਾਹੁੰਦੇ ਆ, ਦੂਸਰਾ ਕਹਿੰਦੇ ਹੈਲਥ ਨੂੰ ਮੇਨਟੇਨ ਰੱਖਣਾ ਚਾਹੁੰਦੇ ਆ, ਤੀਸਰਾ ਰੀਜ਼ਨ ਹੈ ਕਿ ਅਸੀਂ ਕੀ ਕਰਨਾ ਚਾਹੁੰਦੇ ਆ ਜੀ, ਟ੍ਰੈਫਿਕ ਕੰਜੈਸ਼ਨ ਹੋ ਰਿਹਾ ਹੈ ਜਿਹੜਾ ਉਸ ਨੂੰ ਵੀ ਘਟਾਉਣਾ ਚਾਹੁੰਦੇ ਆ। ਠੀਕ ਹੈ ਜੀ। ਸੋ ਇਹ ਤਿੰਨ ਰੀਜ਼ਨ ਦੇਤੇ। ਵਿਕਨਿਟੀ ਦਾ ਮਤਲਬ ਇਹੀ ਹੁੰਦਾ ਵੀ ਜਿਹੜਾ ਤੁਹਾਡੇ ਸਰਾਊਂਡਡ ਏਰੀਆ ਉਹਦੇ ਵਿੱਚੋਂ, ਠੀਕ ਹੈ, ਤੁਹਾਡੇ ਆਲੇ ਦੁਆਲੇ ਜਿਹੜਾ ਏਰੀਆ। ਹੁਣ ਉਸ ਤੋਂ ਬਾਅਦ ਅਗਲਾ ਪੁਆਇੰਟ ਡਿਸਕਸ ਕਰਾਂਗੇ। ਕਹਿੰਦੇ ਹਾਊਐਵਰ, ਫੇਸਡ ਵਰਡ ਵੀ ਲਿਖ ਸਕਦੇ ਸੀ। ठीक है। I have encountered challenges related to bicycle parking near the building premises। premises building ਦੀ ਇਮਾਰਤ ਨੂੰ ਹੀ ਜਿਹੜੀ place ਆ ਉਹਦੇ ਲਈ use ਕਰਦੇ ਆ ਆਪਾਂ। building premises ਚ ਕਹਿੰਦੇ ਮੈਨੂੰ ਪ੍ਰੋਬਲਮ ਆਈ, the current facilities are inadequate। ਕਹਿੰਦੇ ਜਿਹੜੀਆਂ ਕਰੰਟ ਫੈਸਿਲਿਟੀਜ਼ ਨੇ ਉਹ ਕੀ ਨੇ, ਸਹੀ ਨਹੀਂ ਹੈਗੀਆਂ, ਪ੍ਰੋਪਰ ਨਹੀਂ ਹੈਗੀਆਂ, and often fully occupied। ਤੇ ਹਮੇਸ਼ਾ ਹੀ ਕਹਿੰਦੇ ਉਹ ਪਾਰਕਿੰਗ ਹੈ ਜਿਹੜੀ ਭਰੀ ਰਹਿੰਦੀ ਹੈ। ਲੀਵਿੰਗ ਸਾਈਕਲਿਸਟ ਵਿਦ ਲਿਮਿਟਡ ਆਪਸ਼ਨਸ, ਕਹਿੰਦੇ ਉੱਥੇ ਕੀ ਹੈ ਲਾਈਕ ਬਹੁਤ ਘੱਟ ਆਪਸ਼ਨਸ ਰਹਿ ਜਾਂਦੀਆਂ ਫੁੱਲੀ ਆਕੂਪਾਈਡ ਹੋਣ ਕਾਰਨ। ਦਿਸ ਨਾਟ ਓਨਲੀ ਪੋਜ਼es a security risk for our bicycles but also discourages others from adopting a more sustainable mode of transportation। ਇਹਦੇ ਨਾਲ ਸਿਰਫ ਕਹਿੰਦੇ ਸਿਕਿਉਰਿਟੀ ਰਿਸਕ ਹੀ ਨਹੀਂ ਕ੍ਰੀਏਟ ਹੁੰਦਾ ਬਟ ਇਹ ਡਿਸਕਰੇਜ ਹੋਰ ਕੀ ਕਰਦਾ ਵੀ ਜਿਹੜੇ ਲੋਕ ਅਡਾਪਟ ਕਰ ਰਹੇ ਆ ਵੀ ਸਾਈਕਲਿੰਗ ਕਰਨਾ ਚਾਹੁੰਦੇ ਆ, ਸੋ ਉਹਨਾਂ ਦੇ ਲਈ ਵੀ ਇੱਕ ਡਿਸਕਰੇਜਮੈਂਟ ਹੁੰਦੀ ਹੈ ਕਿਉਂਕਿ ਜਦੋਂ ਉਹ ਦੇਖਦੇ ਆ ਕਿ ਪਹਿਲਾਂ ਹੀ ਜਿਹੜੀ ਪਾਰਕਿੰਗ ਆ ਉਹ ਆਕੂਪਾਈਡ ਆ, ਫੁੱਲੀ ਆਕੂਪਾਈਡ ਆ, ਉਹਨਾਂ ਨੂੰ ਤਾਂ ਸਾਈਕਲ ਖੜਾਉਣ ਦੇ ਲਈ ਜਗ੍ਹਾ ਹੀ ਨਹੀਂ ਹੈਗੀ। ਕਹਿੰਦੇ ਟੂ ਐਡਰੈਸ ਦਿਸ ਇਸ਼ੂ, ਇਸ ਇਸ਼ੂ ਨੂੰ ਸੋਲਵ ਕਰਨ ਦੇ ਲਈ ਆਈ ਵੁੱਡ ਲਾਈਕ ਟੂ ਸੁਜੈਸਟ ਦ ਇੰਪਲੀਮੈਂਟੇਸ਼ਨ ਆਫ ਐਡੀਸ਼ਨਲ ਬਾਈਸਾਈਕਲ ਰੈਕਸ। ਸੋ ਮੈਂ ਚਾਹੁੰਦਾ ਕਿ ਐਡੀਸ਼ਨਲ ਬਾਈਸਾਈਕਲ ਰੈਕਸ ਲਿਆਂਦੇ ਜਾਣ ਇਨ ਸਟ੍ਰੈਟੇਜਿਕ ਲੋਕੇਸ਼ਨਸ ਅਰਾਊਂਡ ਦ ਬਿਲਡਿੰਗ। This would not only accommodate the growing number of cyclists but also contribute to a more organized and secure parking area। So ਇਹਦੇ ਨਾਲ ਕਹਿੰਦੇ ਕੀ ਹੋਊਗਾ, ਨਾ ਤਾਂ ਸਿਰਫ ਕਹਿੰਦੇ accommodate ਹੋਣਗੇ ਸਾਈਕਲਿਸਟ, ਠੀਕ ਹੈ,
प्लस ਇਹਦੇ ਨਾਲ ਕੀ ਹੋਗਾ, ਇੱਕ ਸਿਕਿਉਰ ਪਾਰਕਿੰਗ ਏਰੀਆ ਵੀ ਹੋ ਜਾਊਗਾ। Moreover, establishing a routine maintenance schedule for the existing racks would ensure their longevity and functionality. So ਇਹਦੇ ਨਾਲ ਕਹਿੰਦੇ ਕੀ ਹੋਊਗੀ, ਰੂਟੀਨ ਮੇਨਟੇਨੈਂਸ ਵੀ ਬਣੀ ਰਹੂਗੀ। ਜੇ ਹੋਰ ਰੈਕਸ ਰੱਖੇ ਜਾਂਦੇ ਆ, ਇਹਦੇ ਨਾਲ ਸ਼ੋਰਿਟੀ ਹੋਊਗੀ ਵੀ ਲੌਂਜੇਵਿਟੀ ਲੌਂਗ ਟਾਈਮ ਨਾਲ, ਫੰਕਸ਼ਨੈਲਿਟੀ ਵੀ ਪ੍ਰੋਪਰ ਹੋਏਗੀ। ਜਦੋਂ ਪ੍ਰੋਪਰ ਰੈਕ ਵਗੈਰਾ ਦਾ ਸਿਸਟਮ ਹੋਏਗਾ, ਸਾਈਕਲਸ ਵਗੈਰਾ ਵਧੀਆ ਉਹ ਪਾਰਕ ਕਰ ਸਕਣਗੇ। ਲਾਸਟ ਤੇ ਕਹਿੰਦੇ I appreciate your attention to this matter and believe that by fostering a bicycle friendly environment we can collectively contribute to a greener and healthier workplace। ठीक है जी। सो कहते मैं appreciate करदा, ਇੱਥੇ ਰੱਖ ਦੋ। ਸੋ ਇਹਦੇ ਨਾਲ ਕਹਿੰਦੇ ਮੈਂ ਐਪਰੀਸ਼ੀਏਟ ਕਰਦਾ ਵੀ ਕੀ ਹੋਏਗਾ, ਕਹਿੰਦੇ ਇਹਦੇ ਨਾਲ ਕੀ ਹੈ, ਇੱਕ ਬਾਈਸਾਈਕਲ ਫ੍ਰੈਂਡਲੀ এনवायरमेंट ਕ੍ਰੀਏਟ ਹੋਏਗਾ, ਫੋਸਟਰ ਮਤਲਬ ਡਿਵੈਲਪ ਹੋਏਗਾ, ਐਂਡ ਕਹਿੰਦੇ ਕਲੈਕਟਿਵਲੀ ਅਸੀਂ ਕੰਟਰੀਬਿਊਟ ਕਰਾਂਗੇ ਇੱਕ ਗ੍ਰੀਨਰ ਤੇ ਇੱਕ ਹੈਲਥੀਅਰ ਵਰਕਪਲੇਸ ਨੂੰ। ਜਿਹੜੇ ਲੋਕ ਨੇ ਵਰਕ ਤੇ ਕਮਿਊਟ ਕਰਕੇ ਜਾਂਦੇ ਨੇ ਬਾਏ ਬਾਈਸਾਈਕਲ। ਹੁਣ ਜਿਹੜੇ ਸਟੂਡੈਂਟ ਲੇਟ ਜੁਆਇਨ ਹੋਏ ਨੇ, ਇੱਕ ਵਾਰੀ ਓਵਰਵਿਊ ਲੈ ਲਓ ਜੀ ਦੁਬਾਰਾ। ਸਟੇਟਮੈਂਟ ਅੱਜ ਦੀ ਇਹ ਸੀਗੀ ਕਿ ਤੁਸੀਂ ਵਰਕ ਤੇ ਜਾਣਾ ਸਟਾਰਟ ਕੀਤਾ ਹੈ ਬਾਏ ਬਾਈਸਾਈਕਲ। ਉਹ ਤੁਸੀਂ ਰੀਜ਼ਨ ਦੱਸਣਾ ਹੈ ਪਹਿਲਾਂ ਤਾਂ, ਠੀਕ ਹੈ। ਤੁਹਾਨੂੰ ਉੱਥੇ ਪ੍ਰੋਬਲਮ ਫੇਸ ਹੋ ਰਹੀ ਹੈ, ਤੁਸੀਂ ਪਾਰਕਿੰਗ ਲਾਈਕ ਨਹੀਂ ਕਰ ਪਾ ਰਹੇ ਆਪਣਾ ਬਾਈਸਾਈਕਲ, ਠੀਕ ਹੈ। ਉੱਥੇ ਬਾਈਸਾਈਕਲ ਲਾਈਕ ਪਾਰਕ ਕਰਨ ਦੇ ਲਈ ਜਗ੍ਹਾ ਘੱਟ ਹੈ, ਤੇ ਤੁਸੀਂ ਮੈਂਸ਼ਨ ਇਹੀ ਕਰਨਾ ਪਹਿਲਾ ਪੁਆਇੰਟ ਵੀ ਰੀਜ਼ਨ ਕੀ ਹੈ, ਤੁਸੀਂ ਬਾਈਸਾਈਕਲ ਤੇ ਕਿਉਂ ਕਮਿਊਟ ਕਰ ਰਹੇ ਹੋ। ਦੂਸਰਾ ਇਹ ਦੱਸਣਾ ਹੈ ਕੀ ਪ੍ਰੋਬਲਮਸ ਆ ਰਹੀਆਂ ਨੇ। ਤੀਸਰਾ ਇਹ ਦੱਸਣਾ ਕਿ ਤੁਸੀਂ ਉਸ ਪ੍ਰੋਬਲਮ ਦੇ ਲਈ ਕੀ ਸੁਜੈਸ਼ਨਸ ਦੇ ਸਕਦੇ ਹੋ। ਸੋ ਇਹੀ ਆਪਾਂ ਨੇ ਹੁਣੇ ਡਿਸਕਸ ਕੀਤਾ। ਚਾਹੇ ਤੁਸੀਂ ਫਸਟ ਬੀਪੀ 2 ਲਾਈਨਾਂ ਦਾ ਬਣਾ ਕੇ ਇਹੀ ਛੱਡ ਸਕਦੇ ਸੀ, I am writing this letter to bring your attention to this matter that I faced, ਠੀਕ ਹੈ, regarding bicycle parking। ਉਸ ਤੋਂ ਬਾਅਦ ਤੁਸੀਂ ਸਟਾਰਟ ਕਰ ਸਕਦੇ ਸੀ I'm writing, ਉਸ ਤੋਂ ਬਾਅਦ ਤੁਸੀਂ ਸਟਾਰਟ ਕਰ ਸਕਦੇ ਸੀ ਫਸਟ ਵਿਊ। ਕਹਿੰਦੇ the decision to use a bicycle is driven by a commitment to environmental sustainability, personal health and an effort to reduce traffic congestion and the vicinity। vicinity ਦਾ ਮੈਂ ਮੀਨਿੰਗ ਦੱਸ ਚੁੱਕੀ ਹਾਂ। vicinity ਹੁੰਦਾ ਤੁਹਾਡਾ ਸਰਾਊਂਡਡ ਏਰੀਆ, ਜੋ ਤੁਹਾਡੇ ਨਜ਼ਦੀਕੀ ਏਰੀਆ। ਸੋ ਇਹਦੇ ਨਾਲ ਕਹਿੰਦੇ ਕਿਉਂ ਅਸੀਂ ਕਰ ਰਹੇ ਹਾਂ, ਰੀਜ਼ਨ ਦੱਸਦਾ, এনवायरमेंट ਮੇਨਟੇਨ ਰੱਖਣਾ ਚਾਹੁੰਦੇ ਆ, ਬੈਲੈਂਸ ਰੱਖਣਾ ਚਾਹੁੰਦੇ ਆ, ਹੈਲਥ ਮੇਨਟੇਨ ਰੱਖਣਾ ਚਾਹੁੰਦੇ ਆ, ਤੇ ਟ੍ਰੈਫਿਕ ਕੰਜੈਸ਼ਨ ਘਟਾਉਣਾ ਚਾਹੁੰਦੇ ਆ। ਸੋ ਇਹਨੂੰ ਹੁਣ ਅੱਗੇ ਦੱਸਦਾ, ਕਹਿੰਦੇ ਜਿਹੜੇ ਚੈਲੰਜਸ ਫੇਸ ਹੋ ਰਹੇ ਨੇ, ਚੈਲੰਜਸ ਇਹ ਫੇਸ ਹੋ ਰਹੇ ਨੇ ਵੀ ਜਦੋਂ ਤੁਸੀਂ ਆਪਣਾ ਬਾਈਸਾਈਕਲ ਪਾਰਕ ਕਰਨਾ ਚਾਹੁੰਦੇ ਹੋ, ਉੱਥੇ ਪਲੇਸ ਹੀ ਨਹੀਂ ਹੁੰਦੀ, ਫੈਸਿਲਿਟੀਜ਼ ਬਹੁਤ ਘੱਟ ਨੇ। ਉਹ ਆਲਰੇਡੀ ਲਾਈਕ ਜਿਹੜੀ ਫੁੱਲ ਹੁੰਦੀ ਹੈ ਪਲੇਸ, ਫੁੱਲੀ ਆਕੂਪਾਈਡ ਦਾ ਮਤਲਬ ਫੁੱਲੀ ਹੁੰਦੀ ਹੈ, ਤਾਂ ਇਸ ਕਰਕੇ ਸਾਈਕਲਿਸਟ ਨੂੰ ਬਹੁਤ ਘੱਟ ਆਪਸ਼ਨਸ ਰਹਿ ਜਾਂਦੀਆਂ ਨੇ। ਸੋ ਇਹਦੇ ਨਾਲ ਕੀ ਹੁੰਦਾ, ਡਿਸਕਰੇਜਮੈਂਟ ਹੁੰਦੀ ਆ। ਜਿਹੜੇ ਹੁਣ ਲੋਕਾਂ ਨੇ ਸਟਾਰਟ ਕੀਤਾ ਜਾਂ ਸਟਾਰਟ ਕਰਨਾ ਚਾਹੁੰਦੇ ਆ, ਦੈਨ ਉਹ ਇਸ ਚੀਜ਼ ਨੂੰ ਦੇਖ ਕੇ ਸਟਾਰਟ ਹੀ ਨਹੀਂ ਕਰਨਗੇ ਕਿ ਉੱਥੇ ਤਾਂ ਪਹਿਲਾਂ ਹੀ ਪਲੇਸ ਨਹੀਂ ਹੈਗੀ ਜਾਂ ਫੈਸਿਲਿਟੀਜ਼ ਬਹੁਤ ਜ਼ਿਆਦਾ ਘੱਟ ਨੇ। ਇਹਦਾ ਸੋਲੂਸ਼ਨ ਕੀ ਦਿੱਤਾ, ਸੋਲੂਸ਼ਨ ਇਹੀ ਦਿੱਤਾ ਹੈ ਕਿ ਕੀ ਕੀਤਾ ਜਾਵੇ, ਕੁਝ ਇੰਪਲੀਮੈਂਟੇਸ਼ਨਸ ਲਾਈਕ ਰੈਕਸ ਲਿਆਂਦੇ ਜਾਣ ਹੋਰ ਸਟ੍ਰੈਟੇਜਿਕ ਲੋਕੇਸ਼ਨਸ ਦੇ ਉੱਤੇ, ਜਿਹਦੇ ਨਾਲ ਸਾਈਕਲਿਸਟ ਨੂੰ ਕੋਈ ਵੀ ਪ੍ਰੋਬਲਮ ਨਾ ਹੋਵੇ, ਸਾਰਾ ਕੁਝ ਆਰਗੇਨਾਈਜ਼ ਪ੍ਰੋਪਰ ਹੋਵੇ, ਠੀਕ ਹੈ, ਰੂਟੀਨ ਦੇ ਵਿੱਚ ਮੇਨਟੇਨੈਂਸ ਹੋਵੇ। ਦੈਨ ਉਹਦੇ ਨਾਲ ਕੀ ਹੈ, ਜਿਹੜਾ ਉਹ ਏਰੀਆ ਹੋਰ ਲੌਂਗ ਟਾਈਮ ਤੱਕ ਚੱਲੇ, ਲਾਈਕ ਜਿਹੜੀ ਸਾਈਕਲਿੰਗ ਪਲੇਸ ਬਣਾਈ ਗਈ ਆ, ਠੀਕ ਹੈ, ਤੇ ਫੰਕਸ਼ਨੈਲਿਟੀ ਵੀ ਉੱਥੇ ਪ੍ਰੋਪਰ ਹੋਏ। ਸੋ ਲਾਸਟ ਤੇ ਕਹਿੰਦੇ ਮੈਂ ਐਪਰੀਸ਼ੀਏਟ ਕਰਦਾ ਵੀ ਜੇ ਤੁਸੀਂ ਇਸ ਦੇ ਉੱਤੇ ਆਹ ਸਾਰਾ ਕੁਝ ਡਿਵੈਲਪ ਕਰਦੇ ਹੋ। ਫੋਸਟਰਿੰਗ ਦਾ ਮਤਲਬ ਹੁੰਦਾ ਡਿਵੈਲਪਿੰਗ ਅ ਬਾਈਸਾਈਕਲ ਫ੍ਰੈਂਡਲੀ এনवायरमेंट and can they collectively contribute to a greener and healthier workplace। ਇਹਦੇ ਨਾਲ ਕੀ ਹੋਏਗਾ, ਕਹਿੰਦੇ ਵੀ ਕੀ ਹੋਏਗੀ, ਇੱਕ ਜਿਹੜੀ ਵਰਕਪਲੇਸ ਆ ਉਹ ਗ੍ਰੀਨਰ ਵੀ ਹੋਊਗੀ ਪਲੱਸ ਹੈਲਥੀਅਰ ਵੀ ਹੋਊਗੀ। ਠੀਕ ਹੈ ਸਟੂਡੈਂਟਸ, ਇਹ ਲੈਟਰ ਤੁਸੀਂ ਇਹਨੂੰ ਖੁਦ ਅਟੈਂਪਟ ਕਰ ਲਿਓ, ਇੰਪੋਰਟੈਂਟ ਲੈਟਰ ਹੈ ਇਹ। ਪਹਿਲਾਂ ਮੈਂ ਕਰਵਾਈ ਸੀ, ਉਸ ਟਾਈਮ ਆਪਾਂ ਕੋਈ ਹੋਰ ਡਿਸਕਸ ਕੀਤਾ ਸੀ ਆਈਡੀਆ, ਅੱਜ ਆਪਾਂ ਆਈਡੀਆ ਹੋਰ ਡਿਸਕਸ ਕੀਤਾ। ਲੈਟਰ ਸੇਮ ਹੀ ਹੈ। ਕਿਸੇ ਨੂੰ ਕੋਈ ਵਰਡ ਦਾ ਮੀਨਿੰਗ ਨਹੀਂ ਪਤਾ ਲੱਗਿਆ ਤਾਂ ਤੁਸੀਂ ਉਹ ਪੁੱਛ ਸਕਦੇ ਹੋ। ਹਾਂਜੀ ਦੱਸੋ। ਜਿਹੜੀ ਲਾਸਟ ਸੈਕਿੰਡ ਪੈਰਾ ਆ, ਜਿੱਥੇ ਲਿਖਿਆ ਫਰੋਮ ਅਡਾਪਟਿੰਗ ਅ ਮੋਰ ਸਸਟੇਨੇਬਲ ਮੋਡ ਆਫ ਟਰਾਂਸਪੋਰਟੇਸ਼ਨ, ਸਸਟੇਨੇਬਲ ਮੋਡ ਆਫ ਟਰਾਂਸਪੋਰਟੇਸ਼ਨ, ਇੱਥੇ ਸਸਟੇਨੇਬਲ ਦਾ ਮਤਲਬ ਹੁੰਦਾ ਬਹੁਤ ਵਧੀਆ, ਲੌਂਗ ਟਾਈਮ ਚੱਲਣ ਵਾਲਾ, ਇੱਕ ਸਸਟੇਨੇਬਿਲਿਟੀ ਰਹੇ ਜਿਹਦੇ ਵਿੱਚ ਆਪਾਂ ਬੈਲੈਂਸ ਕਰੀਏ। ਹੋਰ ਸਟ੍ਰੈਟੇਜਿਕ ਲੋਕੇਸ਼ਨ ਮੈਥਡਸ, ਸਟ੍ਰੈਟੇਜਿਕ ਲੋਕੇਸ਼ਨਸ ਕਹਿੰਦੇ ਕੀ ਆ, ਇੰਪਲੀਮੈਂਟੇਸ਼ਨ
of additional bicycle racks in strategic locations around the ਕਿਹੜੀ building ਲੋਕੇਸ਼ਨ? मतलब कि एक ਪ੍ਰੋਪਰ ਲੋਕੇਸ਼ਨਸ ਦੇ ਉੱਤੇ ਜਿੱਥੇ ਲਾਈਕ ਪਾਰਕਿੰਗ ਦੀ ਜ਼ਰੂਰਤ ਹੈ ਉੱਥੇ ਕਹਿੰਦੇ ਕੀ ਹੈ ਰੈਕਸ ਰੱਖੇ ਜਾਣ ਬਾਈਸਾਈਕਲ ਰੈਕਸ ਲਾਈਕ ਪ੍ਰੋਵਾਈਡ ਕੀਤੇ ਜਾਣ ਇੱਕ ਪ੍ਰੋਪਰ ਲੋਕੇਸ਼ਨ ਦੇ ਉੱਤੇ ਲਾਈਕ ਜਿੱਥੇ ਲੋਕਾਂ ਨੇ ਬਾਈਸਾਈਕਲ ਨੂੰ ਪਾਰਕ ਕਰਨਾ ਆਪਣੇ ਠੀਕ ਹੈ ਹਾਂਜੀ ਸਟੂਡੈਂਟਸ ਕਿਸੇ ਨੇ ਹੋਰ ਕੋਈ ਡਾਊਟ ਪੁੱਛਣਾ ਹੈ ਤਾਂ ਦੱਸੋ ਓਕੇ ਸੋ ਮੈਮ ਵੈਸੀਨਿਟੀ ਇੱਕ ਵਾਰ ਦੁਬਾਰਾ ਦੱਸਿਓ ਜੀ ਹਾਂਜੀ ਵੈਸੀਨਿਟੀ ਮੈਮ VICINITY ਵਿਟਨਿਟੀ ਦਾ ਮਤਲਬ ਹੁੰਦਾ ਹੈ ਸਰਾਊਂਡਡ ਏਰੀਆ ਜਿੱਥੇ ਤੁਸੀਂ ਲਾਈਕ ਤੁਹਾਡੀ ਵਰਕ ਪਲੇਸ ਦਾ ਕੋਈ ਸਰਾਊਂਡਡ ਆਲੇ ਦੁਆਲੇ ਵਾਲਾ ਏਰੀਆ ਹੁੰਦਾ ਜਿਹੜਾ ਬਿਲਕੁਲ ਨਜ਼ਦੀਕ ਉਹਨੂੰ ਕਹਿ ਦਿੰਦੇ ਆਪਾਂ ਕਿਸੇ ਮੈਮ ਪਾਰਟਿਕੂਲਰ ਪਲੇਸ ਕੱਲਾ ਵਰਕ ਪਲੇਸ ਦਾ ਹੁੰਦਾ ਜਾਂ ਕਿਸੇ ਵੀ ਪਲੇਸ ਦਾ ਹੋ ਨਹੀਂ ਸਕਦਾ ਨਹੀਂ ਨਹੀਂ ਕਿਸੇ ਵੀ ਪਲੇਸ ਦਾ ਹੋ ਸਕਦਾ ਇੱਕ ਪਾਰਟਿਕੂਲਰ ਏਰੀਆ ਆਪਾਂ ਕਹਿ ਦਿੰਦੇ ਆ ਸਰਾਊਂਡਿੰਗ ਅ ਪਾਰਟਿਕੂਲਰ ਏਰੀਆ ਹਨਾ ਜਿਵੇਂ ਤੁਸੀਂ ਇਹਨੂੰ ਹੋਰ ਵੀ ਜਗ੍ਹਾ ਯੂਜ਼ ਕਰ ਸਕਦੇ ਹੋ ਵਰਕ ਪਲੇਸ ਦਾ ਨਹੀਂ ਹੁੰਦਾ ਹਰੇਕ ਏਰੀਆ ਨੂੰ ਹੀ ਕਿਹਾ ਜਾਂਦਾ ਇੱਕ ਪਾਰਟਿਕੂਲਰ ਏਰੀਆ ਕਲੀਅਰ ਹੈ ਜੀ ਹੁਣ ਇਹ ਲੈਟਰ ਤੇ ਹੁਣ ਆਪਾਂ ਇੱਕ ਵਾਰੀ ਆਉਨੇ ਆਪਣੀ ਮੌਕ ਟੈਸਟ ਵਾਲੀ ਰੀਡਿੰਗ ਤੇ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਨੈਕਸਟ ਕੀ ਕਰਨਾ ਹੈ ਸੋ ਇਹਦਾ ਸਕਰੀਨਸ਼ਾਟ ਫਟਾਫਟ ਹੁਣੇ ਲੈ ਲਓ ਜੀ ਸਾਰੇ ਰੀਡਿੰਗ ਨੰਬਰ ਤੁਹਾਨੂੰ 3rd ਦਿੱਤੀ ਸੀ ਸੋ ਅਟੈਂਪਟ ਆਨਸਰਸ ਮੈਂ ਦੱਸ ਦਿੰਦੀ ਇੱਕ ਵਾਰੀ ਐਂਡ ਉਹਦੇ ਡਾਊਟਸ ਹੋਏ ਉਹ ਕਲੀਅਰ ਕਰ ਲੈਣੇ ਆ ਤੇ ਸੈਕਿੰਡ ਆਪਣੀ ਸ਼ਾਇਦ ਹਾਫ ਰਹਿੰਦੀ ਆ ਅਟੈਂਪਟ ਕਿਨੇ ਕਿਨੇ ਕੀਤੀ ਹੈ ਰੀਡਿੰਗ ਇਹ ਦੱਸ ਦਿਓ ਪਹਿਲਾਂ ਮੈਮ ਮੈਨੇ ਕੀਤੀ ਹੈ ਬਾਕੀ ਹਾਂਜੀ ਮੈਮ ਕੀਤੀ ਚਲੋ ਠੀਕ ਹੈ ਜੀ ਜਿਹੜਿਆਂ ਨੇ ਕੀਤੀ ਆ ਸੋ ਆਪਾਂ ਆਨਸਰਸ ਚੈੱਕ ਕਰਵਾ ਦਿੰਦੇ ਇੱਕ ਤਾਂ ਤੇ ਇੱਕ ਡਾਊਟਸ ਲੈ ਲੈਂਦੇ ਆ ਹਾਂਜੀ ਮੈਮ ਮੈਂ ਤੁਹਾਡੇ ਕੱਲ ਐਕਚੁਅਲੀ ਛੱਡੀ ਸੀ ਕਲਾਸ ਲੀਵ ਕੀਤੀ ਸੀ ਮੈਨੂੰ ਤਾਂ ਇੱਕ ਤੁਹਾਡਾ ਕੱਲ ਪਤਾ ਨਹੀਂ ਮੇਲ ਆਇਆ ਨਹੀਂ ਸੈਟਰਡੇ ਵਾਲਾ ਤੇ ਉਸ ਤੋਂ ਬਾਅਦ ਮੈਂ ਸੈਟਰਡੇ ਨੂੰ ਬੱਚੇ ਰਿਕਾਰਡ ਨਹੀਂ ਹੁੰਦੀ ਕਲਾਸ ਸਿਰਫ ਮਾਰਕ ਟੈਸਟ ਹੁੰਦਾ ਐਂਡ ਹਾਂਜੀ ਮੈਨੂੰ ਪਤਾ ਮੰਡੇ ਸੀ ਨੂੰ ਕੱਲ ਛੁੱਟੀ ਸੀਗੀ ਹਾਂਜੀ ਮੈਨੂੰ ਪਤਾ ਹੀ ਨਹੀਂ ਸੀਗਾ ਕਿਉਂਕਿ ਮੈਂ ਵਿੱਚ ਉਸਲੇ ਮੈਮ ਤੋਂ ਮੰਗਿਆ ਸੀ ਉਸਲੇ ਸਪੀਕਿੰਗ ਦੀ ਚੱਲਦੀ ਸੀ ਫਿਰ ਮੈਂ 1 ਘੰਟਾ ਕਰੀਬ ਮਤਲਬ ਸਟਾਰਟ ਕੀਤੀ ਸੀ ਲਈ ਸੀ ਕਲਾਸ ਫਿਰ ਮੈਂ ਬੰਦ ਕਰ ਦਿੱਤੀ ਕਿਉਂਕਿ ਮੈਂ ਮੰਗਿਆ ਉਹ ਕਹਿੰਦੇ ਅਸੀਂ ਬਾਅਦ ਚ ਦੇਣਾ ਨੈਕਸਟ ਫਿਰ ਮੈਂ ਉਹਨਾਂ ਨੂੰ ਕੱਲ ਫੋਨ ਕੀਤਾ ਸੀਗਾ ਮੈਨੂੰ ਪਤਾ ਮੈਂ ਮਤਲਬ ਇਹਦੇ ਚ ਦੇਖ ਰਹੀ ਸੀ ਆ ਨਹੀਂ ਰਿਹਾ ਸੀ ਤਾਂ ਫਿਰ ਮੈਂ ਫੋਨ ਕੀਤਾ ਤੁਹਾਡੇ ਉਹਨਾਂ ਨੂੰ ਮੈਂ ਕਿਹਾ ਵੀ ਸੀਗਾ ਕਿ ਮੈਨੂੰ ਦਿਓ ਮਟੀਰੀਅਲ ਸੈਟਰਡੇ ਵਾਲਾ ਕਿਸੇ ਨੇ ਦਿੱਤਾ ਨਹੀਂ ਮੈਂ ਮੈਸੇਜ ਵੀ ਛੱਡਿਆ ਸੀਗਾ ਨੇਮ ਕੀ ਹੈ ਜੀ ਤੁਹਾਡਾ ਹਰਪ੍ਰੀਤ ਕਿੱਥੋਂ ਹੈ ਜੀ ਮੇਰੇ ਤੁਸੀਂ ਸੀਗੇ ਮੈਨੂੰ ਉਹ ਵੀ ਡਾਊਟ ਵੀ ਭੁੱਲ ਗਏ ਦੁਬਾਰਾ ਜੀ ਨਾ ਮੈਨੂੰ ਨਹੀਂ ਰੀਡਿੰਗ ਨਹੀਂ ਮਿਲੀ ਬੱਚੇ ਕੀ ਹੈ ਨਾ ਛੁੱਟੀ ਵਾਲੇ ਟਾਈਮ ਤੁਹਾਨੂੰ ਕੋਈ ਮੈਸੇਜ ਦਾ ਰਿਵਰਟ ਨਹੀਂ ਆਉਂਦਾ ਹੁਣ ਸੈਟਰਡੇ ਸਿਰਫ ਮੌਕ ਟੈਸਟ ਹੁੰਦਾ ਮੌਕ ਟੈਸਟ ਤੁਸੀਂ ਕਲਾਸ ਜੁਆਇਨ ਕਰਨੀ ਸੀ ਸਿਰਫ ਮੌਕ ਟੈਸਟ ਦੇ ਸਕਰੀਨ ਇਦਾਂ ਪਰਸਨਲੀ ਨਹੀਂ ਨਾ ਭੇਜੇ ਜਾਂਦੇ ਇਹ ਟੀਚਰਸ ਦੀ ਵੀ ਕੋਈ ਨਹੀਂ ਗਲਤੀ ਮੈਂ ਨਹੀਂ ਹੈਗੀ ਪਰਸਨਲੀ ਨਹੀਂ ਤੁਸੀਂ ਬੋਲ ਰਹੀ ਆਫਿਸ ਹਾਂ ਚਲ ਜਾਓ ਮੈਂ ਫੋਨ ਕਰਕੇ ਰਿਕੁਐਸਟ ਕੀਤਾ ਸੀ ਉਹਨਾਂ ਨੂੰ ਮੈਡਮ ਨੂੰ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਸੈਂਡ ਕਰੂੰਗੀ ਫਿਰ ਉਸ ਕਿਉਂਕਿ ਤੋਂ ਬਾਅਦ ਜਿਹੜਾ ਡੇਟਾ ਹੈ ਨਾ ਉਹ ਮੋਸਟਲੀ ਸੈਂਟਰ ਦੇ ਵਿੱਚ ਹੀ ਹੁੰਦਾ ਹੈ ਕਿਉਂਕਿ ਟੀਚਰਸ ਕੋਲ ਫੋਨ ਹੁੰਦੇ ਆ ਉਹਨਾਂ ਨੇ ਪਿਕ ਕਰ ਲਿਆ ਹੋਣਾ ਬਟ ਉਹਨਾਂ ਕੋਲ ਫਿਰ ਉਹਨਾਂ ਦੇ ਪਿਕਚਰਸ ਨਹੀਂ ਨਾ ਹੁੰਦੀਆਂ ਮੌਕ ਟੈਸਟ ਵਗੈਰਾ ਦੀਆਂ ਸਵੇਰੇ 9:15 9:20 ਦੀ ਅਰਾਊਂਡ ਦੀ ਗੱਲ ਹੈ ਇਹ ਮੈਮ ਜਦੋਂ ਮੈਂ ਵੇਟ ਕਰਕੇ ਮੈਨੂੰ ਨਹੀਂ ਪਤਾ ਚੱਲ ਮੈਨੂੰ ਲੱਗ ਰਿਹਾ ਸੀਗਾ ਕਿ ਸ਼ਾਇਦ ਅੱਜ ਮਤਲਬ ਹੌਲੀਡੇ ਨਾ ਹੋਵੇ ਤਾਂ ਫਿਰ ਮੈਂ ਹੌਲੀਡੇ ਵਾਲੇ ਦਿਨ ਬੱਚੇ ਕੋਈ ਰਿਸਪੌਂਸ ਨਹੀਂ ਮਿਲਦਾ ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ ਸੈਟਰਡੇ ਸੰਡੇ ਠੀਕ ਹੈ ਵੀ ਕੋਈ ਵੀ ਕਿਸੇ ਕੋਲ ਵੀ ਇਦਾਂ ਪਿਕਚਰਸ ਨਹੀਂ ਨਾ ਹੁੰਦੀਆਂ ਕਿਉਂਕਿ ਜਿਹੜਾ ਸਾਰਾ ਸੈਟਅਪ ਆ ਉਹ ਆਫਿਸ ਦੇ ਵਿੱਚ ਹੀ ਹੁੰਦਾ ਸੋ ਜੇ ਤੁਹਾਨੂੰ ਮੌਕ ਟੈਸਟ ਹਾਂਜੀ ਨਹੀਂ ਉਹ ਮਿਲਿਆ ਆਫਿਸ 'ਚ ਹੀ ਅੱਜ ਸੀਗਾ ਤੁਹਾਨੂੰ ਪ੍ਰੋਵਾਈਡ ਉਹ ਕਹਿੰਦੇ ਸੀ ਮੈਂ ਆਫਿਸ 'ਚ ਹੀ ਆ ਕਹਿੰਦੇ ਮੈਂ ਭੇਜਦੇ ਆ ਉਸ ਤੋਂ ਬਾਅਦ ਦੁਬਾਰਾ ਕੋਈ ਉਹਦਾ ਹੈ ਹੀ ਨਹੀਂ ਆ ਮੇਰੇ ਟਾਸਕ ਵੀ ਨਹੀਂ ਹੋਏ ਆ ਕਾਫੀ ਦਿਨ ਦੇ ਇੱਕ ਤੁਸੀਂ ਦੋ ਬਚੇ ਕਲਾਸ ਕਿਉਂ ਨਹੀਂ ਜੁਆਇਨ ਕੀਤੀ ਸੀ ਮੌਕ ਟੈਸਟ ਦੇ ਲਈ ਇਹ ਦੱਸੋ ਪਹਿਲਾਂ ਤੁਸੀਂ ਸੀਗਾ ਮੈਂ ਮੈਮ ਨੂੰ ਪੁੱਛਿਆ ਸੀਗਾ ਮੈਂ 2 ਵਾਰ ਕਿਹਾ ਉਹਨਾਂ ਨੂੰ ਉਹ ਕਹਿੰਦੇ ਨਹੀਂ ਫਿਰ ਮੈਂ ਉਹ ਕਹਿ ਥੋੜੀ ਸਕਦੀ ਹੁਣ ਮੈਂ ਬਿਯੋਂਡ ਥੋੜੀ ਜਾਣਾ ਆ ਹਨਾ ਉਹਨਾਂ ਦੇ ਹਮ, ਰੂਲ ਤੋਂ ਅਗਲੇ ਉਹਨੂੰ ਕਹਿੰਦੇ ਨਹੀਂ ਆਪਾਂ ਹੁਣ ਕਰਨੀ ਤੇ ਮੈਂ ਬਾਅਦ ਚ ਰਿਕੁਐਸਟ ਕੀਤੀ ਆ
ਕੋਈ ਨਹੀਂ ਇਟਸ ਓਕੇ, ਸੈਂਡ ਕਰ ਦਿਓ, ਦੇਖ ਲਿਓ। ਹਾਂ ਹਾਂ ਸੈਂਡ ਹੋ ਜਾਏਗਾ, ਕਿਉਂਕਿ ਮੈਂ ਖੁਦ ਉਹਨਾਂ ਨਾਲ ਐਗਰੀ ਹਾਂ, ਕਿਉਂਕਿ ਸੈਟਰਡੇ ਸੰਡੇ ਨਹੀਂ ਨਾ ਕਿਸੇ ਕੋਲ ਕੋਈ ਵੀ ਉਹ ਹੁੰਦਾ। ਤੁਹਾਨੂੰ ਅੱਜ ਮੌਕ ਟੈਸਟ ਮਿਲ ਜਾਏਗਾ। ਹਰਪ੍ਰੀਤ ਹੁਸ਼ਿਆਰਪੁਰ ਤੋਂ, ਜਲੰਧਰ ਤੋਂ। ਇਹ ਨਹੀਂ ਪਤਾ ਕਿਸੇ ਹੋਰ ਨੂੰ ਭੇਜਤਾ ਹੋਵੇ ਬੱਚੇ ਉਹਨਾਂ ਨੂੰ, ਕਿਉਂਕਿ ਉਹਨਾਂ ਨੂੰ ਨਹੀਂ ਨਾ ਪਤਾ ਹੋਵੇ, ਕਿਉਂਕਿ ਇਹ ਤਾਂ ਮੈਨੂੰ ਵੀ ਆਇਆ ਸੀ ਮੈਸੇਜ। ਇਹ ਨਹੀਂ ਪਤਾ ਕਿਸੇ ਹੋਰ ਹਰਪ੍ਰੀਤ ਨੂੰ, ਕਿਉਂਕਿ ਆਪਣੇ ਕੋਲ ਹਰਪ੍ਰੀਤ ਸਟੂਡੈਂਟ ਬਹੁਤ ਨੇ। ਉਹਨਾਂ ਨੇ ਇਹ ਗੱਲ ਹੋਈ ਸੀ ਮੌਕ ਟੈਸਟ ਦੀ, ਐਂਡ ਮੇਰੇ ਖਿਆਲ ਚ ਪਿਕਚਰ ਸ਼ਾਇਦ ਉਹਨਾਂ ਨੇ ਮਾਈਟ ਵੀ ਕਿਸੇ ਨੂੰ ਹੁਸ਼ਿਆਰਪੁਰ, ਭੇਜ ਦਿੱਤਾ ਹੋਵੇ, ਸ਼ਾਇਦ ਏਦਾਂ ਵੀ ਹੋ ਸਕਦਾ। ਹਾਂ ਹਰਪ੍ਰੀਤ ਹੁਸ਼ਿਆਰਪੁਰ ਨੂੰ ਆਈ ਥਿੰਕ, ਜਾਂ ਕਿਸੇ ਹੋਰ ਨੂੰ ਭੇਜੀਆਂ ਗਈਆਂ ਨੇ ਪਿਕਚਰਸ। ਮੈਨੂੰ ਇੰਨਾ ਕੁ ਤਾਂ ਕਨਫਰਮ ਹੈਗਾ, ਜਾਂ ਤਾਂ ਹੀ ਜਾਂ ਤਾਂ ਮਿਲੀਆਂ ਨਹੀਂ ਤੁਹਾਨੂੰ। ਕੋਈ ਗੱਲ ਨਹੀਂ, ਤੁਹਾਨੂੰ ਅੱਜ ਦੇ ਦਾਂਗੇ, ਤੁਸੀਂ ਅੱਜ ਅਟੈਂਪਟ ਕਰ ਦਿਓ ਤੇ ਅੱਜ ਤੁਹਾਡਾ ਚੈੱਕ ਵੀ ਹੋ ਜਾਊਗਾ, ਠੀਕ ਹੈ। ਮੈਮ ਮੈਨੂੰ ਵੀ ਭੇਜ ਦਿਓ ਪਲੀਜ਼। ਵੈਸੇ ਮੈਂ ਯੂਜ਼ਲੀ ਕਰਦੀ ਹੁੰਦੀ ਕਲਾਸ ਅਟੈਂਡ, ਬਟ ਮੈਂ ਆਹ ਸੈਟਰਡੇ ਮੈਂ ਬਾਹਰ ਸੀ ਤੇ ਮੇਰੇ ਤੋਂ ਵੀ ਹੋਈ ਨਹੀਂ ਕਲਾਸ ਅਟੈਂਡ। ਮੈਂ ਤੁਹਾਨੂੰ ਸ਼ੇਅਰ ਹੀ ਕਰ ਦੂੰਗੀ ਜੀ, ਕੋਈ ਗੱਲ ਨਹੀਂ। ਓਕੇ ਮੈਮ, ਕੁਲਦੀਪ, ਥੈਂਕ ਯੂ ਸੋ ਮਚ। ਕੁਲਦੀਪ ਐਂਡ ਹਾਂਜੀ ਹਾਂਜੀ ਹਰਪ੍ਰੀਤ ਮੈਮ। ਜਲੰਧਰ, ਠੀਕ ਹੈ ਜੀ, ਭੇਜ ਦਾਂਗੇ। ਸੋ ਇੱਕ ਵਾਰੀ ਹੁਣ ਤੁਸੀਂ ਚੈੱਕ ਕਰ ਲਓ ਆਪਣੇ। ਹੈਲੋ, ਹਾਂਜੀ ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਮੈਮ ਅਕਾਲ। ਮੈਨੂੰ ਵੀ ਭੇਜ ਦਿਓ ਜੀ ਪਲੀਜ਼, ਕਿਉਂਕਿ ਮੈਂ ਸਿੱਕ ਸੀਗੀ, ਮੈਂ ਮੌਕ ਟੈਸਟ ਵਾਲੀ ਕਲਾਸ ਅਟੈਂਡ ਨਹੀਂ ਕਰ ਸਕੀ। ਮੇਰਾ ਫਲੂ ਨਾਲ ਜ਼ਿਆਦਾ ਹੋਇਆ ਸੀਗਾ ਜੀ, ਨਿਗਾਹ ਵੀ ਨਹੀਂ ਸੀ ਲੱਗ ਰਹੀ। ਠੀਕ ਹੈ ਜੀ, ਹਾਂਜੀ ਮੈਂ ਸਰਦੀ ਹੁਣੇ ਪ੍ਰੋਬਲਮ। ਭੇਜ ਦਿੰਨੀ ਆ, ਹੁਣੇ ਭੇਜ ਦਿੰਨੀ ਆ। ਇਹ ਰੀਡਿੰਗ ਨੰਬਰ 3rd ਹੈ। ਓਕੇ ਮੈਮ। ਓਕੇ, ਇਹ ਵਾਲੇ ਪੀਡੀਐਫ ਚ ਮੈਮ ਕਿੰਨੀਆਂ ਹੈ ਟੋਟਲ? ਬੱਚੇ ਮੈਂ ਤਾਂ ਨਹੀਂ ਚੈੱਕ ਕੀਤੀਆਂ ਕਿੰਨੀਆਂ ਰੀਡਿੰਗਸ ਨੇ ਇਸ ਦੇ ਵਿੱਚ। ਇਹ 3rd ਰੀਡਿੰਗ ਹੈ, ਆਨਸਰਸ ਚੈੱਕ ਕਰੋ ਜੀ, 3rd ਹੀ ਦਿੱਤਾ ਸੀ। ਮੌਕ ਟੈਸਟ ਚ ਲੈਟਰ ਇਹੀ ਸੀ ਨਾ, ਤੁਸੀਂ ਤੇ ਤੁਹਾਡਾ ਫਰੈਂਡ ਥੀਏਟਰ ਜਾ ਰਹੇ ਆ, ਇਹ ਮੌਕ ਟੈਸਟ ਚ ਲੈਟਰ ਸੀ। ਬਾਕੀ ਦੱਸਿਓ ਇੱਕ ਵਾਰੀ। ਹਾਂਜੀ ਮੈਮ ਇਹੀ ਇਹੀ ਸੀ ਹਾਂਜੀ ਨਾ, ਥੀਏਟਰ ਵਾਲੀ ਠੀਕ ਸੀ ਹੈ, ਮੈਮ। ਠੀਕ ਹੈ ਜੀ। ਕੁਲਦੀਪ, ਇੱਕ 3rd ਸਟੂਡੈਂਟ, ਇੱਕ ਤਾਂ ਹਰਪ੍ਰੀਤ ਨੇ, ਹੋਰ ਕਿਸ ਨੇ ਮੰਗਿਆ ਸੀ ਜੀ? 3rd ਮੈਮ ਸਟੂਡੈਂਟ ਮੈਂ ਨੇਮ? ਸਰਬਜੀਤ। ਸਰਬਜੀਤ, ਸਰਬਜੀਤ। ਹਾਂਜੀ। ਮੈਂ ਤੁਹਾਨੂੰ ਟਾਸਕ 1 ਭੇਜਦਾ, ਟਾਸਕ 2 ਵੀ ਸੈਂਡ ਕਰਦੀ ਹਾਂ ਮੈਂ ਪਿਕਚਰ ਉਹਦੀ ਕਲਿੱਕ ਕਰਕੇ। ਓਕੇ ਮੈਮ, ਥੈਂਕ ਯੂ। ਆਨਸਰਸ ਚੈੱਕ ਕਰ ਲਓ ਤੇ ਇਹਦੇ ਵਿੱਚੋਂ ਮੈਨੂੰ ਫਿਰ ਡਾਊਟ ਦੱਸ ਦਿਓ ਜੀ, ਕਿਹੜਾ ਕਿਹੜਾ ਤੁਹਾਡਾ। ਪਹਿਲੇ 12 ਕੁਐਸਚਨਸ ਚ 13 ਚ ਕੋਈ ਡਾਊਟ ਹੈ ਤਾਂ ਦੱਸੋ ਜੀ। ਹੁਣ ਜਿਹੜੇ ਨੇ ਅਟੈਂਪਟ ਨਹੀਂ ਕੀਤੀ। ਮੈਮ 9 ਨੰਬਰ। Question number 9. Question number 9 देखो जी, day 6 क्यों आया आंसर? Day 6 की सी kayak $40 across Akato lagoon and up forested river channels or hike along beach. 4 hours kayaking or 3 hours hiking. So देखो जी, उन्होंने की किया सी, on which day will the hikers have the chance to do a water sport? So कहंदे किस दिन उन्होंने water sport होएगा? On which day will the hikers have the chance to do water sport? So day 6 ਨੂੰ ਹੀ ਸੀਗਾ ਨਾ ਇਹ water sport ਹੀ ਨੇ, river channels ਦੀ ਗੱਲ ਕੀਤੀ, hiking along the beach, 4 hours ਉਹ hiking ਕਰ ਸਕਦੇ ਆ, 3 hours ਉਹਨਾਂ ਕੋਲ hiking ਦੇ ਆ।
ਸੋ ਇਸ ਤੋਂ ਬਿਨਾ ਹਾਂਜੀ ਕਿਹੜਾ ਡੇ ਲਗਾਇਆ ਸੀ ਦੱਸੋ ਹਰਪ੍ਰੀਤ? ਮੈਮ 10 ਵਾਲਾ ਲਗਾਇਆ ਸੀਗਾ ਮੈਮ, ਉਹਦੇ ਚ ਨਾ ਜਿਵੇਂ ਲਿਖਿਆ ਹੋਇਆ ਡਰਾਈਵ ਓਵਰ ਦਾ ਹਾਸ ਪਾਸ, ਇਹ ਮੈਮ ਮੈਨੂੰ ਵੈਸੇ ਸਮਝ ਤਾਂ ਨਹੀਂ ਸੀ ਆਇਆ, ਬਟ ਮੈਨੂੰ ਇਦਾਂ ਲੱਗ ਰਿਹਾ ਸੀ ਵੀ ਸ਼ਾਇਦ ਉਹਨਾਂ ਨੇ ਵਿੱਚ ਦੱਸਿਆ ਹੋਇਆ ਵੀ ਵਾਟਰ ਸਪੋਰਟ ਬਾਰੇ ਦੱਸਿਆ ਹੋਇਆ। ਨਹੀਂ, ਉਹਨਾਂ ਨੇ ਸਿਰਫ ਹਾਈਕਿੰਗ ਦੀ ਗੱਲ ਕੀਤੀ ਸੀ। ਉਹਨਾਂ ਨੇ ਹਾਈਕ ਅਲੋਂਗ, ਹਾਈਕ ਹੀ ਕਿਹਾ ਸੀ, ਇੱਥੇ ਵੀ ਕਹਿੰਦੇ ਤੁਸੀਂ ਹਾਈਕਿੰਗ ਕਰ ਸਕਦੇ ਹੋ। ਜਿਹੜਾ 6ਵਾਂ ਦਿਨ ਸੀ ਉਹਦੇ ਵਿੱਚ ਉਹਨਾਂ ਨੇ ਆਪਾਂ ਨੂੰ ਰਿਵਰ ਚੈਨਲਸ ਦੀ ਗੱਲ ਕਰਤੀ ਸੀਗੀ, ਤੇ ਉਹ ਚ ਉਹਨਾਂ ਨੇ ਦੱਸਤਾ ਸੀ 4 ਆਵਰਸ ਕਾਇਕਿੰਗ ਦਾ ਮਤਲਬ ਕੀ ਆ, ਵਾਟਰ ਸਪੋਰਟ ਹੀ ਆ, ਤੇ 3 ਘੰਟੇ ਤੁਸੀਂ ਹਾਈਕਿੰਗ ਕਰ ਸਕਦੇ ਹੋ। ਇਸ ਕਰਕੇ ਡੇ 6 ਆ ਗਿਆ। ਕੁਐਸਚਨ ਨੰਬਰ 4 ਵੀ ਇੱਕ ਸਟੂਡੈਂਟ ਡਾਊਟ ਪੁੱਛ ਰਿਹਾ ਹੈ। 4th ਕੁਐਸਚਨ ਦੇਖੋ ਜੀ, ਚੈੱਕ ਕਰਦੇ ਹਾਂ। ਮੈਮ ਫਿਰ ਇਹਨਾਂ ਦੋਨਾਂ ਦੇ ਵਿੱਚ ਜਿਵੇਂ ਹਾਈਕ ਆਇਆ ਹੈਗਾ ਤਾਂ ਮਤਲਬ ਇਹਨਾਂ ਚ ਕਨਫਿਊਜ਼ਨ ਜੀ ਵੀ ਖੜੀ ਹੋ ਰਹੀ ਹੈਗੀ ਵੀ ਮਤਲਬ ਇਹ ਆਏਗਾ ਜਾਂ ਉਹ ਆਏਗਾ। ਹਾਈਕਿੰਗ ਦਾ ਮਤਲਬ ਤਾਂ ਹੁੰਦਾ ਹੈ, ਦੇਖੋ ਆਪਾਂ ਚੜਾਈ ਨੂੰ ਕਹਿ ਦਿੰਦੇ ਆ ਹਨਾ ਹਾਈਕਿੰਗ ਮੀਨਿੰਗ, ਬਟ ਜਿਹੜੀ ਵਾਟਰ ਐਕਟੀਵਿਟੀ ਆ ਉਹ ਰਿਵਰ ਚੈਨਲਸ ਤੋਂ ਹੀ ਕਲੀਅਰ ਹੋ ਰਹੀ ਸੀ, ਤੇ ਉਹਦੇ ਵਿੱਚ ਜਿਹੜਾ ਇਹ ਵਰਡ ਹੈ ਯੂਜ਼ ਕੀਤਾ ਹੋਇਆ ਹੈ ਕਾਈਕਿੰਗ, ਹਨਾ, ਇਹ ਵੀ ਇੱਕ ਵਾਟਰ ਐਕਟੀਵਿਟੀ ਆ, ਤੁਸੀਂ ਚੈੱਕ ਕਰ ਲਓ ਇਹਨੂੰ। ਠੀਕ ਹੈ ਮੈਮ। ਠੀਕ ਹੈ, ਮੈਮ ਇਹਦਾ ਮਤਲਬ ਹੀ ਇਹ ਹੁੰਦਾ ਹੈ, ਕਾਈਕਿੰਗ ਦਾ ਮਤਲਬ ਹੀ ਹੈ ਵਾਟਰ ਬੋਡੀਜ਼ ਤੋਂ ਹੀ ਲਿਆ ਜਾਂਦਾ ਹੈ ਵੀ ਕੋਈ ਸਪੋਰਟ ਕਰਨਾ ਵਾਟਰ ਬੋਡੀ, ਠੀਕ ਹੈ, ਉਹਨੂੰ ਕਿਹਾ ਜਾਂਦਾ। ਸੋ 4th ਦਾ ਆਨਸਰ A ਸੀਗਾ ਜੀ। ਜੇ ਕਿਸੇ ਦਾ ਡਾਊਟ ਆ ਉਹ ਵੀ ਕਲੀਅਰ ਕਰ ਲਓ। ਕੁਐਸਚਨ ਨੰਬਰ 4th ਮੈਮ ਆਨਸਰ ਕੁਐਸਚਨ ਨੰਬਰ 3rd, ਮੈਮ ਕੁਐਸਚਨ 3rd ਦਾ ਆਨਸਰ ਦੱਸਿਓ ਇੱਕ ਵਾਰੀ, ਮੈਂ ਇਹਦਾ B ਲਗਾਇਆ ਸੀਗਾ। 3rd ਦਾ ਆਨਸਰ ਦੇਖੋ ਜੀ, 3rd ਐਂਡ 4th ਦੋਨੇ ਦੇਖ ਲਓ। 3rd ਦਾ ਆਨਸਰ F ਹੈ ਐਂਡ 4th ਦਾ ਆਨਸਰ A ਹੈ। ਹੁਣ 4th ਦਾ A ਕਿਉਂ ਆਇਆ ਐਂਡ 3rd ਦਾ F ਕਿਉਂ ਆਇਆ ਉਹ ਵੀ ਦੇਖ ਲਓ। 3rd ਕੁਐਸਚਨ ਕਹਿ ਰਿਹਾ ਹੈ, ਕਹਿੰਦੇ which advertisement offers the chance of a job abroad? ਸੋ ਦੇਖੋ ਜੀ F, यूरोपियन स्टार्टिंग ਦੀ ਗੱਲ ਕਰ ਦਿੱਤੀ ਉਹਨਾਂ ਨੇ ਇੱਥੇ, ਠੀਕ ਹੈ। ਸੈਲਰੀਜ਼ ਆਰ ਬੇਸਡ ਔਨ ਐਕਸਪੀਰੀਅੰਸ, ਫਿਰ ਅੱਗੇ ਫਿਰ ਉਹ ਕਹਿ ਰਿਹਾ ਯੂਰੋਪੀਅਨ ਲੈਂਗੁਏਜ ਦੀ ਗੱਲ ਕਰ ਰਿਹਾ ਹੈ। ਸੋ ਇੱਥੋਂ ਆਪਾਂ ਨੂੰ ਕਲੀਅਰ ਸੀਗਾ। ਤੁਸੀਂ ਕਿਹੜਾ ਲਗਾਇਆ ਆਨਸਰ ਇਹਦਾ? ਮੈਮ ਇਹਦਾ B 에어ਪੋਰਟ ਲਗਾਇਆ ਸੀਗਾ। ਰੈਪਸ, B1, B ਫॉर ਬॉय। ਹਾਂਜੀ ਕਿੱਥੇ ਗੱਲ ਹੋਈ ਆ? ਕੋਈ ਫੋਰਨ ਕੋਈ ਕੰਟਰੀ ਨਹੀਂ ਦਿੱਤੀ ਹੋਰ ਕੋਈ? ਮੈਂ ਇਹਦਾ ਆਨਸਰ ਰੀਜ਼ਨ ਫੋਰਨ ਤੋਂ ਹੀ ਦੱਸੋ। ਲੱਗ, ਫੋਰਨ ਕਰਕੇ ਹੀ ਆਉਣਾ ਸੀ ਨਾ। ਦੇਖੋ 3rd ਕੁਐਸਚਨ ਇਹ ਸੀਗਾ, ਕਹਿੰਦੇ ਚਾਂਸ ਆਫ ਅ ਜੌਬ ਅਬਰੋਡ। ਹੁਣ ਅਬਰੋਡ ਆਪਣੇ ਕੋਲ ਕਿਹੜਾ ਚਾਂਸ ਹੈ? ਆਪਣੇ ਕੋਲ ਅਬਰੋਡ ਦਾ ਚਾਂਸ ਇਹੀ ਬਣਦਾ ਸੀ ਨਾ, ਇੱਥੇ ਫੋਰਨ ਦੀ ਗੱਲ ਕੀਤੀ ਗਈ ਸੀ। ਫੋਰਨ ਮਤਲਬ ਕਿ ਯੂਰੋਪੀਅਨ ਦੀ ਗੱਲ ਕੀਤੀ ਸੀ, 에어ਪੋਰਟ ਵਗੈਰਾ ਉਹਨੇ ਮੈਂਸ਼ਨ ਕਰਤਾ ਸੀ। ਹੁਣ 4th ਕੁਐਸਚਨ ਵੀ ਦੇਖੋ, ਆਨਸਰ ਇਹ ਕਿਉਂ ਆਇਆ? ਕਹਿੰਦੇ ਕਿਹੜੀ ਐਡਵਰਟਾਈਜ਼ਮੈਂਟ ਹੈ ਡਜ਼ਨਟ ਆਸਕ ਟੂ ਬੀ ਟੈਲੀਫੋਨ, ਜਿਹਦੇ ਵਿੱਚ ਟੈਲੀਫੋਨ ਬਾਰੇ ਪੁੱਛਿਆ ਹੀ ਨਹੀਂ ਗਿਆ। ਸੋ ਆਨਸਰ ਇਜ਼ A। ਕਹਿੰਦੇ ਸੈਕਟਰੀ ਅਰਜੈਂਟ ਬਿਜ਼ੀ ਹਾਈ, ਇਹਦੇ ਵਿੱਚ ਨੰਬਰ ਨਹੀਂ ਮੈਂਸ਼ਨ। ਬੱਚੇ ਜੇ ਤੁਸੀਂ ਧਿਆਨ ਦਿਓ ਨਾ, ਜਿਹਦਾ ਆਨਸਰ ਰੋਂਗ ਹੋਇਆ 4 ਦਾ, ਬਾਕੀ ਸਾਰਿਆਂ 'ਚ ਨੰਬਰ ਮੈਂਸ਼ਨ ਸੀ ਵੀ ਕਾਲ ਔਨ ਦਿਸ, ਕਾਲ ਔਨ ਦਿਸ, ਕਾਲ ਔਨ ਦਿਸ। ਇਹਦੇ ਵਿੱਚ ਦੇਖੋ, ਠੀਕ ਹੈ, ਇਹਦੇ ਵਿੱਚ ਵੀ ਕਾਲ ਦੱਸਿਆ ਹੋਇਆ ਸੀਗਾ, ਇਹਦੇ ਵਿੱਚ ਵੀ ਕਾਲ ਦੱਸਿਆ ਹੋਇਆ ਸੀ। ਸਿਰਫ ਇਹਨਾਂ ਦੇ ਵਿੱਚ ਹੀ ਤੁਹਾਨੂੰ ਮੈਂਸ਼ਨ ਨਹੀਂ ਸੀ ਕੀਤਾ ਗਿਆ ਕਿ ਕਾਲ, ਇਹਦੇ ਵਿੱਚ ਹੀ ਨੰਬਰ ਨਹੀਂ ਸੀ ਮੈਂਸ਼ਨ। ਸੋ ਦੈਟਸ ਵਾਈ ਆਨਸਰ ਇਜ਼ A। ਹੁਣ ਨੈਕਸਟ ਡਾਊਟ ਦੱਸੋ ਜੀ ਮੈਨੂੰ 13 ਤੱਕ। ਮੈਮ ਇੱਕ 12 ਨੰਬਰ ਦੇ ਵਿੱਚ ਨਾ ਕਨਫਿਊਜ਼ਨ ਜੀ ਹੈ ਥੋੜੀ ਜੀ। ਹਾਂਜੀ ਹਾਂਜੀ ਕਰੋ ਕਲੀਅਰ। 12 ਦੇ ਵਿੱਚ ਮੈਮ ਜਿੱਦਾਂ ਇਹਨਾਂ ਨੇ ਬਾਕਸ ਬਣਾ ਕੇ ਦਿੱਤਾ ਹੋਇਆ ਹੈ, ਇਹਦੇ ਵਿੱਚ ਇਹਨਾਂ ਨੇ ਦਿੱਤਾ ਹੋਇਆ ਮੈਕਸਿਮਮ 5 ਪੀਪਲ, ਹਾਂ, ਤੇ ਮੈਮ ਨੀਚੇ ਕੁਐਸਚਨ ਦੇ ਵਿੱਚ ਜਿਵੇਂ ਪੁੱਛਿਆ ਹੋਇਆ ਵੀ $50 ਫॉर 2 ਪੀਪਲ। ਮੈਮ ਜਦੋਂ ਇਹਨੂੰ ਮੈਕਸਿਮਮ ਨੂੰ ਦੇਖਦੇ ਆ ਤਾਂ ਇਦਾਂ ਲੱਗਦਾ ਕਿ ਮੈਕਸਿਮਮ ਦੇ ਵਿੱਚ 2 ਪੀਪਲ ਕਵਰ ਹੋ ਰਹੇ ਹੈ, ਬਟ ਆਨਸਰ ਇਹਦਾ ਨਾਟ ਗਿਵਨ ਹੈ। ਇਹ ਸਮਝ ਨਹੀਂ ਕਹਿੰਦੇ ਆਇਆ ਮੈਨੂੰ। ਇਟ ਵਿਲ ਕਾਸਟ, ਕਿੰਨੀ ਕਾਸਟ ਪਏਗੀ? $50 ਪਏਗੀ 2 ਪੀਪਲ ਟੂ ਗੋ ਟੂ ਈਸਟਲੇ ਟਾਊਨ ਸੈਂਟਰ। ਸੋ ਇਹਨਾਂ ਨੇ ਆਹ ਵਾਲੀ ਇਨਫੋਰਮੇਸ਼ਨ ਸੀਗੀ, ਮੈਕਸ 5 ਪੀਪਲ ਤਾਂ ਕਹਿ ਦਿੱਤੇ, ਬਟ ਉਹ ਕਹਿੰਦੇ ਵੀ $50 ਸਿਰਫ 2 ਲੋਕਾਂ ਦੀ ਹੋਊਗੀ। ਉਹਨਾਂ ਨੇ ਆਪਾਂ ਨੇ ਇਹ ਤਾਂ ਕਿਤੇ ਵੀ ਨਹੀਂ ਮੈਂਸ਼ਨ ਕੀਤਾ। ਉਹ ਤਾਂ ਇਹ ਕਹਿ ਸਕਦੇ ਵੀ ਮੈਕਸਿਮਮ 5 ਪੀਪਲ ਜਾ ਸਕਦੇ ਨੇ, ਬਟ ਉਹਨਾਂ ਨੇ ਆਪਾਂ ਨੂੰ ਇੱਥੇ ਕਲੀਅਰਲੀ ਦਿੱਤਾ। ਇੱਥੇ ਸਿਰਫ ਉਹ ਕਹਿ ਰਿਹਾ ਕਿ $50 ਟੂ ਈਸਟਲੇ ਟਾਊਨ ਸੈਂਟਰ, ਕਿਤੇ ਇਹ ਨਹੀਂ ਮੈਂਸ਼ਨ ਨਾ ਕੀਤਾ ਵੀ 2 ਦੇ ਲਈ ਹੈ 3 ਦੇ ਲਈ ਹੈ। ਉਹਦਾ ਇੱਕ ਮੈਕਸਿਮਮ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਵੱਧ ਤੋਂ ਵੱਧ ਇੰਨੇ ਜਾ ਸਕਦੇ ਆ। ਠੀਕ ਹੈ, ਕਲੀਅਰ ਮਤਲਬ ਮੈਮ ਇਨਫੋਰਮੇਸ਼ਨ ਨਹੀਂ ਸੀ।
ਠੀਕ ਹੈ। ਹੁਣ ਆਂਸਰ ਆ ਜਾਓ ਜੀ ਨੈਕਸਟ ਵਾਲੇ ਚੈੱਕ ਕਰੋ 13 ਤੱਕ ਹੋ ਗਏ ਨੈਕਸਟ ਆਂਸਰ 14 to 28 ਵਾਲੇ ਚ ਡਾਊਟ ਪੁੱਛ ਲਓ ਐਂਡ ਇੱਕ ਵਾਰੀ ਚੈੱਕ ਵੀ ਕਰ ਲਓ ਆਪਣੇ ਆਂਸਰਸ 14 to 28 ਹੈਲੋ ਹਾਂਜੀ ਮੈਮ ਹਾਂਜੀ ਹਾਂਜੀ ਜਿਹੜਾ ਐਟਲੀਸਟ ਦਿੱਤਾ ਹੁੰਦਾ ਉਹ ਮਿਨੀਮਮ ਦੇ ਲਈ ਯੂਜ਼ ਕਰ ਸਕਦੇ ਨਾ ਐਟਲੀਸਟ ਇੰਨਾ ਕੋਈ ਦਿੱਤਾ ਹੋਰ ਅਗਰ ਜੇ ਮੈਕਸਿਮਮ ਮਤਲਬ ਵੱਧ ਤੋਂ ਵੱਧ ਹੈ ਨਾ ਮੈਕਸਿਮਮ ਮਿਨੀਮਮ ਘੱਟ ਤੋਂ ਘੱਟ ਤਾਂ ਉਹਦੇ ਲਈ ਹਾਂਜੀ ਐਟਲੀਸਟ ਇੱਕ ਰੀਡਿੰਗ 'ਚ ਦੇਖਿਆ ਸੀ ਤੇ ਮੈਕਸਿਮਮ ਦੇ ਲਈ ਆਪਾਂ ਕੀ ਯੂਜ਼ ਕਰ ਸਕਦੇ ਮਤਲਬ ਨੋਟ ਮੋਰ ਦੈਨ ਉਹ ਵੀ ਤਾਂ ਫਿਰ ਉਹੀ ਹੋਇਆ ਐਟਲੀਸਟ ਹੀ ਹੋਇਆ ਹਾਂ ਉਹ ਵੀ ਇੱਕ ਤਰ੍ਹਾਂ ਐਟਲੀਸਟ ਹੋ ਗਿਆ ਬਟ ਸਿਚੁਏਸ਼ਨ ਤੇ ਪਤਾ ਲੱਗੇਗਾ ਮੈਕਸਿਮਮ ਦੇ ਲਈ ਕੀ ਹੋ ਸਕਦਾ ਫਿਰ ਵੀ ਕੀ ਪ੍ਰੋਬੈਬਿਲਿਟੀ ਕੀ ਮਤਲਬ ਕੀ ਹੋ ਸਕਦਾ ਮੈਕਸਿਮਮ ਦੇ ਲਈ ਤੁਹਾਨੂੰ ਮੈਜੋਰਿਟੀ ਵਗੈਰਾ ਵਰਡ ਦੇ ਸਕਦੇ ਆ ਠੀਕ ਹੈ ਇਦਾਂ ਦਾ ਕੁਛ ਨਾ ਕੁਛ ਇਨਫੋਰਮੇਸ਼ਨ ਹੋ ਸਕਦੀ ਹੈ ਕੋਈ ਗੱਲ ਨਹੀਂ ਦੇਖਦੇ ਆ ਕੋਈ ਨਾ ਹਲੇ ਕਲਾਸ ਕੰਟੀਨਿਊ ਕਰ ਲਓ ਹਾਂਜੀ ਡਾਊਟ ਅਗਲੇ ਚ ਕਿਸੇ ਦਾ ਕੋਈ ਨਹੀਂ ਹੈਗਾ 28 ਤੱਕ ਮੈਮ 21 to 25. 21 and 25 No, ma'am, 22. ਮੈਮ 25 ਵੀ ਹੈਗਾ 25 ਵੀ ਹੈਗਾ ਮੈਮ 27 22. ਠੀਕ ਹੈ ਜੀ 22 ਹੈਗਾ ਸਾਰਿਆਂ ਦਾ ਇੱਕ 25 ਹੈ ਇੱਕ 27 ਹੈ ਸੋ 22 ਦਾ ਦੇਖਦੇ ਹਾਂ ਜੀ ਪਹਿਲਾਂ ਟਰੂ ਆਨਸਰ ਕਿਉਂ ਆਇਆ 22 ਕੁਐਸਚਨ ਕੀ ਦੇ ਰਿਹਾ ਸੀ ਇਨਫੋਰਮੇਸ਼ਨ ਸੀ ਪੈਰਾਗ੍ਰਾਫ ਦੇ ਲਈ ਸੀ ਰੀਡ ਕਰਨਾ ਸੀ ਐਂਡ ਸੈਕਿੰਡ ਆਪਸ਼ਨ ਸੀ ਸੈਕਿੰਡ ਆਪਸ਼ਨ ਕੀ ਸੀ ਸਟੱਡੀ ਚੁਆਇਸਸ ਐਟ ਹੈਲੀਫੈਕਸ ਕਾਲਜ C paragraph can the academic life at Halifax College is naturally geared towards student success in achieving their high school diploma. Halifax College offers all the usual core and elective subjects and also offers a few unusual ones. See the prospectus for details. ਸੋ ਇਹਦੇ ਵਿੱਚ ਕੀ ਇਨਫੋਰਮੇਸ਼ਨ ਦਿੱਤੀ ਗਈ ਹੈ ਜੀ ਤੁਹਾਨੂੰ ਇਹਦੇ ਵਿੱਚ ਇਹ ਕੀ ਦਿੱਤਾ ਹੋਇਆ ਆਫਰ ਕਰ ਰਿਹਾ ਉਹਨਾਂ ਨੇ ਇੱਧਰ ਕੀ ਦਿੱਤਾ ਹੋਇਆ ਸਟੱਡੀ ਚੁਆਇਸਸ ਐਟ ਹੈਲੀਫੈਕਸ ਕਾਲਜ ਚੁਆਇਸਸ ਦਾ ਮਤਲਬ ਉਹ ਕਹਿ ਰਿਹਾ ਵੀ ਆਫਰ ਕਰ ਰਿਹਾ ਰੇਂਜ ਆਫ ਕੋਰਸਿਸ ਉਹਨੇ ਪਹਿਲੀ ਲਾਈਨ 'ਚ ਹੀ ਦੇ ਦਿੱਤਾ ਇੱਥੇ ਕਹਿੰਦੇ ਕੀ ਕਰ ਰਿਹਾ all the usual core elective subject ਇਹਦਾ ਮਤਲਬ ਹੈ also offers a few unusual ones ਇਹ choices ਹੀ ਦਿੱਤੀਆਂ ਗਈਆਂ ਨੇ ਤੁਹਾਨੂੰ ਆਪਸ਼ਨਸ ਹੀ ਨੇ ਇਹ ਸਟੱਡੀ ਚੁਆਇਸਸ ਆਫਰ ਕਰਨਾ ਆਪਾਂ ਕਹਿ ਦਈਏ ਵੀ ਇੰਨੇ ਕੋਰਸਿਸ ਅਵੇਲੇਬਲ ਨੇ ਇਹ ਆਪਣੇ ਕੋਲ ਚੁਆਇਸ ਹੀ ਆ ਵੀ ਮੈਂ ਤੁਹਾਨੂੰ ਇੰਨੀਆਂ ਆਪਸ਼ਨਸ ਦਿੱਤੀਆਂ ਤੁਸੀਂ ਸਿਲੈਕਟ ਕਰ ਸਕਦੇ ਹੋ ਸੇਮ ਐਜ਼ ਇਟ ਇਜ਼ ਉਹਨਾਂ ਨੇ ਸਟੱਡੀ ਚੁਆਇਸਸ ਕਿਹਾ ਹੋਇਆ ਸੀਗਾ ਹੁਣ 25 ਦਾ 1 ਕਿਉਂ ਆਇਆ ਪ੍ਰੋਸਪੈਕਟਸ ਦੀ ਗੱਲ ਕੀ ਕੀਤੀ ਹੈ ਦੇਖੋ ਜੀ 25 ਦੇ ਲਈ ਐਫ ਪੈਰਾਗ੍ਰਾਫ ਰੀਡ ਕਰਨਾ ਸੀਗਾ ਕਹਿੰਦੇ ਕੀ ਦਿੱਤੀ ਹੋਈ ਹੈ ਇਨਫੋਰਮੇਸ਼ਨ the future of our student is of the greatest importance to us here at Halifax College to cater for this the college has a career office staff by a full-time careers officer student can see officer at any time to discuss their future careers and tertiary education options. The college has a library with enormous ਇਹ prospect ਹੀ ਆ ਬੱਚੇ ਜਦੋਂ ਆਪਾਂ ਜਿਵੇਂ ਕਿਸੇ ਯੂਨੀਵਰਸਿਟੀ 'ਚ ਜਾਂਦੇ ਆ ਨਾ ਆਪਾਂ ਨੂੰ ਉਹ prospects ਦੇ ਦਿੰਦੇ ਆ ਉਹ 'ਚ ਸਾਰਾ ਡਿਜ਼ਾਈਨ ਹੁੰਦਾ ਵੀ ਆਹ ਕਾਲਜ ਆ ਇਦਾਂ ਦੀ ਬਿਲਡਿੰਗ ਆ ਇੰਨੇ ਇੱਥੇ ਕੋਰਸ ਕਰਵਾਏ ਜਾਂਦੇ ਆ ਆਹ ਪ੍ਰੋਫੈਸਰਸ ਨੇ ਇੱਕ ਬੁਕਲੈਟ ਜੀ ਨਹੀਂ ਬਣੀ ਹੁੰਦੀ ਉਹ ਸਾਰਾ ਇਹਦੇ ਵਿੱਚ ਪੈਰਾਗ੍ਰਾਫ 'ਚ ਇਹੀ ਇਲਾਬੋਰੇਟ ਕੀਤਾ ਗਿਆ ਵੀ ਕੀ ਆ ਸਾਰੇ ਆਫਿਸ ਸਟਾਫ ਦੀ ਗੱਲ ਕੀਤੀ ਆ ਫਿਊਚਰ ਕਰੀਅਰਸ ਦੀ ਐਜੂਕੇਸ਼ਨ ਆਪਸ਼ਨਸ ਨੇ ਲਾਇਬ੍ਰੇਰੀ ਆ ਇਨੋਰਮਸ ਸਿਲੈਕਸ਼ਨ ਆ ਠੀਕ ਹੈ ਐਜੂਕੇਸ਼ਨ ਇੰਸਟੀਚਿਊਟ ਇਨ ਕੈਨੇਡਾ ਇਹ ਸਾਰੀ ਇਨਫੋਰਮੇਸ਼ਨ ਹੈ ਪ੍ਰੋਸਪੈਕਟ ਹੀ ਦੱਸਿਆ ਗਿਆ ਸੀ ਤੁਹਾਨੂੰ ਪ੍ਰੋਸਪੈਕਟਸ ਉਹੀ ਹੁੰਦਾ ਜਿਹਦੇ ਵਿੱਚ ਸਾਰੀ ਇਨਫੋਰਮੇਸ਼ਨ ਦਿੱਤੀ ਹੈ ਬੁੱਕ 'ਚ ਪਿਕਚਰਸ ਵਗੈਰਾ ਲੱਗੀਆਂ ਹੁੰਦੀਆਂ ਨੇ ਸੋ ਇੱਥੋਂ ਇਹੀ ਇਨਫੋਰਮੇਸ਼ਨ ਦਿੱਤੀ ਜਾ ਰਹੀ ਸੀ
ਮੈਮ ਇਹਦਾ ਵਰਕਿੰਗ ਵਾਲੇ ਨਾਲ ਕਨਫਿਊਜ਼ਨ ਹੋ ਰਹੀ ਸੀ, ਮਤਲਬ ਇਦਾਂ ਲੱਗ ਰਿਹਾ ਸੀ ਵੀ ਜਿਵੇਂ ਉਹ ਕਰੀਅਰ ਦੇ ਬਾਰੇ ਡਿਸਕ੍ਰਾਈਬ ਕਰ ਰਹੇ ਹੈਗੇ ਆ, ਲਾਇਬ੍ਰੇਰੀ ਬਾਰੇ ਡਿਸਕ੍ਰਾਈਬ ਕਰ ਰਹੇ ਹੈਗੇ ਆ। ਉਹ ਸਾਰਾ ਕੁਝ ਹੀ ਇਨਫੋਰਮੇਸ਼ਨ ਦੇ ਰਹੇ ਸੀ, देयर फ्यूचर करियर्स एंड एजुकेशन। फिर जे तुसी वर्किंग वाला लगाउंदे फिर स्टडी दी भी ऑप्शन चाहिदी सी, क्योंकि उन्होंने सारे कॉलेज लाइब्रेरी दी भी गल कीती है। वर्किंग वाला इत्थे पार्शियल ऑप्शन सीगी, वर्किंग एट दिस, फिर वर्किंग दा नहीं आउंदा सी, फिर वर्किंग दे नाल स्टडी भी तुहानू मेंशन होना चाहिदा सी, फिर ही तुसी ये ऑप्शन लगा सकदे सी। ठीक है जी, सो क्लियर है ये ऑप्शन। हाँ जी। ਹੁਣ ਨੈਕਸਟ ਆਉਂਦੇ ਆ 27 ਨੰਬਰ ਕੁਐਸਚਨ। ਕੀ ਦਿੱਤਾ ਕਹਿੰਦੇ ਹਾਊ ਡਸ ਦਾ ਐਵਰੇਜ ਸਟੂਡੈਂਟ ਐਂਟਰ ਹੈਲੀਫੈਕਸ ਕਾਲਜ। ਹਾਊ ਡਸ ਦਾ ਐਵਰੇਜ, ਸੋ ਆਨਸਰ ਇਜ਼ ਇਨ ਹਾਊਸ ਐਗਜ਼ਾਮੀਨੇਸ਼ਨ। नो मोर देन 3 वर्ड्स ਦੇ ਵਿੱਚ ਆਨਸਰ ਲੈ ਜਾਓ। ਮੈਮ ਇਨ ਦਾ ਨਹੀਂ ਸਮਝ ਆਇਆ ਵੀ ਇੱਥੇ ਇਨ ਕਿੱਦਾਂ ਮਤਲਬ ਸੂਟੇਬਲ ਲੱਗ ਨਹੀਂ ਰਿਹਾ ਜੀ। ਐਂਟਰ ਹੋਣ ਦੇ ਲਈ ਕਹਿੰਦੇ ਇਨ ਹਾਊ ਡਸ ਦਾ ਐਵਰੇਜ ਸਟੂਡੈਂਟ ਐਂਟਰ ਹੈਲੀਫੈਕਸ, ਸੋ ਉਹਨਾਂ ਨੇ ਕਹਿ ਦਿੱਤਾ ਇਨ ਹਾਊਸ ਐਗਜ਼ਾਮੀਨੇਸ਼ਨ। ਉਹਦੇ ਅੰਦਰ ਕਿਵੇਂ ਐਂਟਰ ਹੋਣਗੇ, ਤੇ ਐਂਟਰ ਦੀ ਹੀ ਗੱਲ ਕੀਤੀ ਗਈ ਹੈ ਨਾ, ਐਂਟਰ ਦੇ ਲਈ ਵਰਡ ਯੂਜ਼ ਕੀਤਾ ਇਨ, ਪੂਰਾ ਆਏਗਾ ਆਨਸਰ। ਮੈਮ ਜਿੱਦਾਂ ਜੇ ਇਹਨੂੰ ਧਿਆਨ ਨਾਲ ਦੇਖੀ ਤਾਂ ਇਦਾਂ ਲੱਗ ਰਿਹਾ ਹੈਗਾ ਕਿ ਜਿਵੇਂ ਬਾਏ ਹਾਊਸ ਐਗਜ਼ਾਮੀਨੇਸ਼ਨ, ਵੀ ਐਂਟਰ ਕਿਵੇਂ ਕਰਨਗੇ ਬਾਏ ਹਾਊਸ ਐਗਜ਼ਾਮੀਨੇਸ਼ਨ। ਮੈਮ ਮੈਨੂੰ ਇਹ ਇਨ ਦਾ ਨਹੀਂ ਸਮਝ ਆਇਆ ਵੀ ਫਿਰ ਇਨ ਤਾਂ ਲੱਗਿਆ, ਉਹ ਕਹਿੰਦੇ ਐਵਰੇਜ ਸਟੂਡੈਂਟ ਐਂਟਰ ਹੈਲੀਫੈਕਸ ਕਾਲਜ ਹਾਊ ਡਸ, ਠੀਕ ਹੈ, ਕਿਵੇਂ ਐਂਟਰ ਹੋਣਗੇ। ਉਹ ਕਹਿੰਦੇ ਹਾਂ ਬਾਏ, ਅਗਰ ਬਾਏ ਨਾਲ ਲਿਖਿਆ ਉਹ ਵੀ ਠੀਕ ਆ, ਦੁਬਾਰਾ ਵੀ ਠੀਕ ਆ ਜੇ ਤੁਸੀਂ ਲਗਾਇਆ ਇੱਥੇ। ਜੇ ਕਿਸੇ ਨੇ ਇਨ ਲਗਾਇਆ ਉਹ ਕਹਿੰਦੇ ਵੀ ਥਰੂ ਏਦਾਂ ਐਂਟਰ ਹੋ ਸਕਦੇ ਆ, ਠੀਕ ਹੈ, ਬਟ ਜੇ ਉੱਥੇ ਆਪਾਂ ਨੂੰ ਇਨ ਦਿੱਤਾ ਹੋਇਆ ਤਾਂ ਆਪਾਂ ਪਹਿਲੀ ਪ੍ਰੈਫਰੈਂਸ ਇਨ ਹੀ ਰੱਖਾਂਗੇ, ਆਪਾਂ ਆਪਣੇ ਕੋਲੋਂ ਬਾਏ ਨਹੀਂ ਲਗਾਵਾਂਗੇ। ਦੂਸਰੀ ਸਾਈਡ ਇਨ ਦਿੱਤਾ ਹੋਇਆ ਸੀ, ਹਾਂਜੀ ਮੈਮ ਦਿੱਤਾ ਹੋਇਆ ਜੀ, ਫਿਰ ਆਪਾਂ ਉਹਨੂੰ ਚੇਂਜ ਨਹੀਂ ਕਰ ਸਕਦੇ। ਜੇ ਨਾ ਕੁਝ ਹੁੰਦਾ ਫਿਰ ਆਪਾਂ ਆਪਣੇ ਵੱਲੋਂ ਬਾਏ ਲਗਾ ਸਕਦੇ ਸੀ, ਫਿਰ ਆਪਣੇ ਕੋਲ ਆਪਸ਼ਨ ਸੀਗੀ। ਮੈਮ ਅਗਰ ਇਦਾਂ ਦਿੱਤਾ ਹੋਏ ਕਿਤੇ ਮਤਲਬ ਜਿਵੇਂ ਬਾਏ ਇਨ ਹਾਊਸ ਐਗਜ਼ਾਮੀਨੇਸ਼ਨ, ਨਹੀਂ ਤਾਂ ਫਿਰ ਨਹੀਂ ਆਊਗਾ, ਫਿਰ ਆਪਾਂ ਇਨ ਹਾਊਸ ਐਗਜ਼ਾਮੀਨੇਸ਼ਨ ਨਹੀਂ ਲਿਖਾਂਗੇ, ਬਾਏ ਇਨ ਹੋਊਗਾ ਹੀ ਨਹੀਂ ਇਕੱਠਾ ਦਿੱਤਾ, ਜਾਂ ਬਾਏ ਹਾਊਸ ਐਗਜ਼ਾਮੀਨੇਸ਼ਨ ਹੋਊ ਜਾਂ ਇਨ ਹੋਊਗਾ, ਇਕੱਠਾ ਨਹੀਂ ਹੋਏਗਾ ਕਦੇ ਵੀ। ਠੀਕ ਹੈ, ਠੀਕ ਹੈ, ਹੁਣ ਲਾਸਟ ਪੈਰਾਗ੍ਰਾਫ ਤੇ ਵੀ ਆ ਜਾਂਦੇ ਆ। मैम 28 भी दस दो। 28 ਦੇਖੋ ਜੀ, ਬੋਟ ਹਾਊਸ। 28 क्वेश्चन की सी कहंदे वेयर कैन द स्टूडेंट प्रैक्टिस देयर स्किल्स इन बोट्स, सो बोट हाउस च प्रैक्टिस करदे ने वेयर। की डाउट सी जी ਇਹਦੇ ਵਿੱਚ। ਆ ਦੇਖੋ ਇਨਫੋਰਮੇਸ਼ਨ ਬੋਟ ਹਾਊਸ ਦੀ ਹੀ ਦਿੱਤੀ ਹੋਈ ਸੀ ਉਹਨਾਂ ਨੇ, ਸਪੋਰਟ ਫੈਸਿਲਿਟੀਜ਼, ਸਪੋਰਟਸ ਹਾਲ, ਇਨਡੋਰ ਸਵਿਮਿੰਗ ਪੂਲ। ਉਸ ਤੋਂ ਬਾਅਦ ਉਹਨਾਂ ਨੇ ਫਿਰ ਦੱਸੀ ਸੀ ਉਹਨਾਂ ਕੋਲ ਕਹਿੰਦੇ ਓਪਰਚੁਨਿਟੀ ਹੈ ਟੂ ਰੋ ਐਟ ਆਰ ਬੋਟ ਹਾਊਸ ਇਨ ਲੋਨਾ ਰਿਵਰ। ਸੋ ਇੱਥੇ ਉਹਨਾਂ ਨੇ लाता सी योना रिवर। ਨਹੀਂ, ਲੋਨਾ ਰਿਵਰ ਤਾਂ ਪਲੇਸ ਦੀ ਗੱਲ ਹੋ ਰਹੀ ਆ, ਉਹ ਕਹਿੰਦੇ ਪ੍ਰੈਕਟਿਸ ਕਿਵੇਂ ਕਰਨਗੇ ਆਪਣੇ ਸਕਿੱਲਸ, ਇਹ ਨਹੀਂ ਪੁੱਛਿਆ ਵੀ ਕਿੱਥੇ ਕਰਨਗੇ, ਵੇਅਰ ਕਿੱਥੇ ਕਰ ਸਕਦੇ ਨੇ ਪ੍ਰੈਕਟਿਸ देयर ਸਕਿੱਲਸ ਇਨ ਬੋਟਸ, ਬੋਟਸ ਦੀ ਹੀ ਗੱਲ ਕੀਤੀ ਸੀ। ਸੋ ਤਾਂ ਕਰਕੇ ਆਪਾਂ ਨੇ ਪ੍ਰੋਪਰਲੀ ਬੋਟ ਹਾਊਸ ਹੀ ਦੱਸਣਾ ਸੀ, ਬੋਟ ਹਾਊਸ ਚ ਹੀ ਕਰ ਸਕਦੇ ਨੇ। ਲੋਨਾ ਰਿਵਰ ਤਾਂ ਹੈ, ਉਹ ਪਾਰਟਿਕੂਲਰ ਏਰੀਆ ਬਾਰੇ ਪੁੱਛ ਰਹੇ ਸੀ। ਲੋਨਾ ਰਿਵਰ ਇੱਕ ਕਾਮਨ ਏਰੀਆ ਹੋ ਗਿਆ, ਉਹਦੇ ਵਿੱਚੋਂ ਆਪਾਂ ਨੂੰ ਕੱਢ ਕੇ ਉਹਨਾਂ ਨੇ ਇੱਕ ਕਾਮਨ ਨਹੀਂ ਪੁੱਛਿਆ, ਉਹਨਾਂ ਨੇ ਪਾਰਟਿਕੂਲਰ ਪੁੱਛਿਆ ਸੀ। ਸੋ ਜੇ ਪਾਰਟਿਕੂਲਰ ਪਲੇਸ ਦਾ ਪੁੱਛਿਆ ਸੋ ਪਾਰਟਿਕੂਲਰ ਪਲੇਸ ਦਾ ਨੇਮ ਆਏਗਾ। ਠੀਕ ਹੈ ਜੀ, ਸੋ ਹੁਣ ਅਗਲਾ ਲਾਸਟ ਸੈਕਸ਼ਨ ਦੇਖੋ, ਲਾਸਟ ਆਨਸਰਸ 29 to 40 ਚੈੱਕ ਕਰੋ ਜੀ ਆਨਸਰਸ ਐਂਡ ਮੈਨੂੰ ਡਾਊਟ ਲਿਖਵਾ ਦਿਓ। ਮੈਮ 34, मैम 37, ਮੈਮ 35, ਇੱਕ 35 ਤੋਂ ਪਹਿਲਾਂ ਕਿਹੜਾ ਗਿਆ ਜੀ? 34 ਮੈਮ। 34 ਐਂਡ 35 ਦੇਖੋ ਜੀ ਦੋਨੇ ਕੁਐਸਚਨਸ। मैम 37 भी। 37 ਵੀ। ਪਹਿਲਾਂ ਮੈਨੂੰ 35 ਦੱਸੋ ਹਰਪ੍ਰੀਤ, ਕੀ ਡਾਊਟ ਰਹਿ ਗਿਆ? ਨਾਟ ਗਿਵਨ ਤੁਹਾਨੂੰ ਕੀ ਮਿਲੀ ਇਨਫੋਰਮੇਸ਼ਨ? ਕੁਐਸਚਨ ਸੀਗਾ ਆਪਣਾ 35,
ਕਹਿੰਦੇ test flights before 1928 proved that John Flynn's ideas were possible. ਇਹਦੇ ideas ਕੀ ਸੀ? ਕਹਿੰਦੇ possible ਸੀਗੇ ਇਸ ਤੋਂ ਪਹਿਲਾਂ 1928। ਮੈਮ ਇਹਦੇ ਵਿੱਚ ਨਾ ਪੈਰਾਗ੍ਰਾਫ ਜਿਹੜਾ B ਹੈਗਾ, ਇਹਦੇ ਵਿੱਚ ਇਹਦੇ ਬਾਰੇ ਇਨਫੋਰਮੇਸ਼ਨ ਦਿੱਤੀ ਹੋਈ ਸੀਗੀ। ਇਹਦੇ ਵਿੱਚ ਇੱਕ ਇਹਨਾਂ ਨੇ ਲਾਈਨ ਲਿਖੀ ਹੋਈ ਸੀ, ਦ ਸਰਵਿਸ ਬਿਗਨ ਇਨ 1928 ਬਟ ਇਟ ਵਾਜ਼ ਨਾਟ ਅੰਟਿਲ 1942। ਤਾਂ ਮੈਨੂੰ ਏਦਾਂ ਲੱਗਿਆ ਵੀ ਉਦੋਂ ਪਹਿਲਾਂ ਹੋ ਸਕਦਾ ਹੈ ਵੀ ਇਹ ਮਤਲਬ ਪੋਸੀਬਲ ਏਦਾਂ ਹੋਵੇ। ਇੱਥੋਂ ਉਹਨਾਂ ਦੇਖ ਨੇ ਕੇ ਕਿਹਾ ਮੈਨੂੰ ਸੀ false ਸਰਵਿਸ ਇਹਦਾ ਸ਼ੁਰੂ ਹੋਈ ਸੀ ਬਿਗੇਨ, ਠੀਕ ਹੈ, in 1928, but it was not until 1942 that it was actually named the Flying Doctor Service and the royal prefix was added in 1955. Question ਕੀ ਕਹਿ ਰਿਹਾ ਸੀਗਾ? Test flights before 1928 proved that Johann Flynn's ideas were possible. ਉਹਨਾਂ ਨੇ ਕਿਤੇ ਵੀ ਆਈਡੀਆ ਤੱਕ ਕਿਹਾ ਹੀ ਨਹੀਂ ਇਨਫੋਰਮੇਸ਼ਨ ਵੀ ਇਹ ਤੋਂ ਪਹਿਲਾਂ। ਉਹ ਕਹਿੰਦੇ ਵੀ ਕੋਈ ਆਈਡੀਆ ਜਿਹੜਾ ਉਸ ਪਰਸਨ ਦਾ ਸੀ ਕੋਈ ਪੋਸੀਬਲ ਸੀ ਜਾਂ ਨਹੀਂ ਸੀ, ਇਹਦੇ ਬਾਰੇ ਤਾਂ ਉਹਨੇ ਗੱਲ ਹੀ ਨਹੀਂ ਕੀਤੀ। ਉਹ ਤਾਂ ਸਿਰਫ ਇੱਥੇ ਐਂ ਦੱਸ ਰਿਹਾ ਸੀਗਾ ਵੀ ਉਹ ਇੱਕ ਡਾਕਟਰ ਸੀਗੀ, ਠੀਕ ਹੈ, ਡਾਕਟਰ ਸੀ, ਫਾਊਂਡਰ ਰਿਹਾ ਸੀਗਾ, ਦੈਨ ਫਿਰ ਉਹਨੇ ਅੱਗੇ ਦੱਸੀ ਹੋਈ ਆ, ਉਹਦੇ ਬਾਰੇ ਇਨਫੋਰਮੇਸ਼ਨ ਦਿੱਤੀ ਹੋਈ ਆ, ਹੋਰ ਕੁਝ ਵੀ ਨਹੀਂ। ਉਹ ਕਹਿ ਰਹੇ ਵੀ 1928 ਤੋਂ ਪਹਿਲਾਂ ਵੀ ਕੋਈ ਜਿਹੜੇ ਉਹਨੇ ਆਈਡੀਆਜ਼ ਦਿੱਤੇ ਸੀਗੇ ਉਹ ਪੋਸੀਬਲ ਸੀ, ਏਦਾਂ ਦੀ ਕੋਈ ਇਨਫੋਰਮੇਸ਼ਨ ਦੇ ਰਿਹਾ, ਬਟ ਇੱਥੇ ਤਾਂ ਕੋਈ ਇਨਫੋਰਮੇਸ਼ਨ ਏਦਾਂ ਦੀ ਸ਼ੇਅਰ ਹੀ ਨਹੀਂ ਹੋਈ ਨਾ। ਹਾਂਜੀ ਮੈਮ ਨਾਰਮਲ ਗੱਲਾਂ ਕੀਤੀਆਂ ਹੋਈ ਉਹਦੇ ਬਾਰੇ। ਨਾਰਮਲ ਗੱਲ ਕੀਤੀ ਸੀ, ਉਹਨੂੰ ਉਹਦੇ ਬਾਰੇ ਇਨਫੋਰਮੇਸ਼ਨ ਦਿੱਤੀ ਹੋਈ ਸੀ, ਹੋਰ ਕੁਝ ਵੀ ਨਹੀਂ। ਤੇ ਜਿਹੜਾ ਹੁਣ 34 ਹੈ ਉਹਨੂੰ ਦੇਖਦੇ ਹਾਂ ਜੀ। 34 ਦਾ ਆਨਸਰ 10 ਆਇਆ। 10 ਕੀ ਸੀ? ਡਾਕਟਰਸ ਅਸਿਸਟੈਂਟ, ਡਾਕਟਰਸ ਦੇ ਅਸਿਸਟੈਂਟਸ ਦੀ ਗੱਲ ਕੀਤੀ ਗਈ ਸੀਗੀ। ਸੋ 34 ਦੇ ਲਈ ਪੈਰਾਗ੍ਰਾਫ ਜੀ ਰੀਡ ਕਰਨਾ ਸੀ, ਦੇਖੋ ਜੀ। ਆ ਸਾਰੇ ਉਹਦੇ ਅਸਿਸਟੈਂਟ ਦੀ ਗੱਲ ਕੀਤੀ ਗਈ। ਅੰਡਰਟੇਕਿੰਗ ਹੋਮ ਨਰਸਿੰਗ, ਇਮਿਊਨਾਈਜ਼ੇਸ਼ਨ, nurse employed by RFDS. However, flight nurses, as we know them, were not used by the service on a regular basis until 1960. Today, based on judgment of doctor, authorized the flight up nurse and pilot on board. ਪਹਿਲਾਂ ਉਹਨੇ however ਕਰਕੇ confuse ਵੀ ਕਰਤਾ, but ਉਹ ਕਹਿੰਦਾ today ਕੀ ਆ? ਨਰਸ ਹੁੰਦੀ ਆ, ਪਾਇਲਟ ਔਨ ਬੋਰਡ, ਮਤਲਬ ਕਿ ਇਹ ਅਸਿਸਟੈਂਟ ਦੀ ਹੀ ਗੱਲ ਕੀਤੀ ਗਈ ਹੈ ਜੀ, ਮਦਦਗਾਰ ਜਿਹਨੂੰ ਆਪਾਂ ਕਹਿ ਦਿੰਦੇ ਆ ਅਸਿਸਟੈਂਟ। ਉਹਨੇ ਆਨਸਰ ਕ੍ਰਾਸ ਕਰਕੇ ਫਿਰ ਆਨਸਰ ਲਵਾਤਾ, ਪਹਿਲਾਂ ਹਾਊਐਵਰ ਦੀ ਗੱਲ ਕਰਤੀ, ਫਿਰ ਉਹਨੇ ਟੂਡੇ, ਉਹ ਤੋਂ ਬਾਅਦ ਨੈਕਸਟ ਲਾਈਨ ਚ ਕਹਿ ਦਿੱਤਾ ਦੁਬਾਰਾ, ਕਹਿੰਦੇ ਵੀ ਨਹੀਂ ਹੁੰਦੇ ਆ ਪਾਇਲਟ ਔਨ ਬੋਰਡ, ਨਰਸ ਵੀ ਹੁੰਦੀ ਆ, ਠੀਕ ਹੈ। ਉਹ ਪਹਿਲਾਂ ਕਹਿੰਦੇ ਵੀ ਨਹੀਂ, ਪਹਿਲਾਂ ਹੈ ਨਹੀਂ ਸੀ 1960 ਤੱਕ, ਬਟ ਹੁਣ ਕਹਿੰਦੇ ਹੈ। ਸੋ ਇਹ ਕੀ ਆ? ਅਸਿਸਟੈਂਟ ਦੀ ਹੀ ਗੱਲ ਹੋ ਰਹੀ ਹੈ। मैंने तो 9 लगा ग्रोथ वाला। 9 ਨਾ, the growth of the service ਨਹੀਂ, ਉਹ ਅਸਿਸਟੈਂਟ ਨੂੰ ਹੀ ਦੱਸ ਰਿਹਾ, ਪ੍ਰੋਪਰਲੀ ਉਹਨੇ ਨਾਮ ਦਿੱਤਾ ਗਿਆ ਸੀਗਾ, ਠੀਕ ਹੈ। ਹੁਣ ਦੇਖੋ ਜੀ, ਜਿਹੜਾ ਕੁਐਸਚਨ ਨੰਬਰ ਕਿਸੇ ਦਾ 37 ਵੀ ਰੋਂਗ ਹੋਇਆ। 37 ਕੀ ਸੀ? in the early years RFDS flyers had only compasses to help them find their way. ਫਾਲਸ ਹੈ। ਉਹ ਕਹਿੰਦੇ ਵੀ ਉਹਨਾਂ ਕੋਲ ਸਿਰਫ ਕੀ ਸੀ? ਕੰਪਾਸਿਸ ਹੁੰਦੀਆਂ ਸੀਗੀਆਂ, ਠੀਕ ਹੈ, ਆਪਣਾ ਰਸਤਾ ਫਾਈਂਡ ਕਰਨ ਦੇ ਲਈ, ਬਟ ਨਹੀਂ, ਉੱਥੇ ਹੋਰ ਟੈਕਨੋਲੋਜੀਜ਼ ਵੀ ਮੈਂਸ਼ਨ ਕੀਤੀਆਂ ਹੋਈਆਂ ਸੀਗੀਆਂ। ਇੱਕ ਮਿੰਟ, ਹਾਂ ਦੇਖੋ, ਨੈਵੀਗੇਸ਼ਨ ਉਹਨਾਂ ਨੇ ਕੀ ਕਿਹਾ ਹੋਇਆ ਸੀਗਾ? ਕਹਿੰਦੇ ਕੀ ਸੀ ਉਹਨਾਂ ਕੋਲ? ਪਾਇਲਟਸ ਹੈਡ ਨੋ ਨੈਵੀਗੇਸ਼ਨਲ ਏਡਸ। ਉਹ ਤਾਂ ਕਹਿੰਦੇ ਨੈਵੀਗੇਸ਼ਨਲ ਏਡਸ ਹੀ ਨਹੀਂ ਸੀ, ਨੋ ਰੇਡੀਓ and only a compass and inadequate maps if any. ਬਟ ਉਹ ਕੀ ਕਹਿ ਰਿਹਾ ਸੀਗਾ? ਸਿਰਫ ਉਹਨੇ ਕੀ ਕਿਹਾ ਸੀ? ਕੰਪਾਸਿਸ ਦੇ। ਇੱਥੋਂ ਤੁਹਾਡਾ ਆਨਸਰ ਉਹ ਹੋ ਗਿਆ ਕੰਟਰਾਡਿਕਟ। ਨਾਲ ਮੈਪ ਸੀਗੇ ਤਾਂ, ਜੇ ਕੱਲਾ ਹਾਂਜੀ ਹਾਂਜੀ ਬਿਲਕੁਲ ਬੱਚੇ, ਜੇ ਕੱਲਾ ਉਹ ਹੁੰਦਾ ਫਿਰ ਆਨਸਰ ਟਰੂ ਲਗਾਇਆ ਹੋਣਾ ਤੁਸੀਂ। ਠੀਕ ਹੈ ਜੀ, ਕਲੀਅਰ ਹੈ ਹੁਣ ਇਹ ਵਾਲੀ ਰੀਡਿੰਗ? ਇੱਕ ਬੱਚਾ 7th ਆਨਸਰ ਕਹਿ ਰਿਹਾ ਵੀ ਕਲੀਅਰ ਕਰ ਦੋ।
ਸੋ 7 ਦਾ ਆਪਾਂ ਲਾਸਟ ਕੁਐਸਚਨ ਕਲੀਅਰ ਕਰ ਦਿੰਦੇ ਆ। 7 ਦਾ ਆਨਸਰ $1200 ਕਿਵੇਂ ਆਇਆ ਦੱਸੋ ਜੀ। ਕਹਿੰਦੇ ਹਾਊ ਮਚ ਵੁੱਡ ਅ ਹਾਈਕਰ ਹੈਵ ਟੂ ਪੇ ਇਨ ਟੋਟਲ ਫॉर ਦਾ ਐਗਜ਼ਾਮਪਲ ਹਾਈਕ। ਟੋਟਲ ਪੁੱਛਿਆ ਸੀ ਉਹਨਾਂ ਨੇ। ਹਾਂਜੀ ਕਿਵੇਂ ਬਣਿਆ ਆ ਦੇਖੋ ਨਾ 1000 ਪਲੱਸ ਕਹਿੰਦੇ $20 ਡੇ ਕੀਤੀ 1000 ਇਹ ਹੋ ਗਿਆ। ਇੱਕ ਕਿੰਨੇ ਦਿਨ ਸੀ 10 ਦਿਨਾਂ ਦੀ ਲੈਂਥ ਸੀ 20 into 10 ਕੀ ਹੋ ਗਿਆ 200 ਪਲੱਸ 1000 ਉਹ ਟੋਟਲ ਪੁੱਛ ਰਿਹਾ ਨਾ ਸੋ ਆਂਸਰ ਕੀ ਹੋ ਗਿਆ ਜੀ 1200। 10 ਦਿਨ ਦੀ ਹਾਈਕਿੰਗ ਸਫਾਰੀ ਸੀ 10 ਦਿਨਾਂ ਦਾ ਉਹ ਸੀ ਲੈਂਥ 2 ਇਹਨੂੰ ਕੀ ਕਰ ਦੋਗੇ ਮਲਟੀਪਲਾਈ 200 ਹੋ ਜਾਊਗਾ ਇਹ ਕੀ ਆ 1000 ਪਲੱਸ ਕਰ ਦਾਂਗੇ 200 ਹੋਰ 1200 ਹੋ ਜਾਊਗਾ ਜੀ। ਠੀਕ ਹੈ ਮੈਥ ਦਾ ਥੋੜਾ ਜਿਹਾ ਦਿੱਤਾ ਹੋਇਆ ਸੀਗਾ। ਹੁਣ ਦੱਸੋ ਆਪਣੀ ਸੈਕੰਡ ਰੀਡਿੰਗ ਕਿੱਥੇ ਤੱਕ ਹੋ ਗਈ ਸੀਗੀ ਕਲਾਸ ਦੇ ਵਿੱਚ। ਹਾਂਜੀ ਇੱਕ ਪੈਸੇਜ ਰਹਿੰਦਾ ਸੀ ਆਈ ਥਿੰਕ ਸੈਕੰਡ ਦਾ ਥਰਡ ਤਾਂ ਮੈਂ ਕਰਵਾਇਆ ਸੀ। ਹਾਂਜੀ ਮੈਮ ਸੈਕਿੰਡ ਕਰ ਰਹੇ ਸੀ। ਦੱਸੋ ਬੱਚੇ ਕਿਹੜੇ ਕੁਐਸਚਨ ਰਹਿ ਗਏ ਸੀ ਮੈਂ ਸ਼ੇਅਰ ਕਰਦੀ ਹਾਂ ਫਿਰ ਸਕਰੀਨ ਤੁਹਾਡੇ ਨਾਲ। ਮੈਨੂੰ ਲੱਗਦਾ ਛੁੱਟੀ ਤੋਂ ਬਾਅਦ ਸਾਰਾ ਕੁਝ ਭੁੱਲ ਭੱਲ ਗਏ ਤੁਸੀਂ ਹੈਂ। ਥਰਡ ਰੀਡਿੰਗ ਕੰਪਲੀਟ ਹੋ ਗਈ ਮੈਨੂੰ ਸੈਕੰਡ ਦੱਸੋ ਵੀ ਕਿਹੜੀ ਰਹਿ ਗਈ ਸੀ। ਸੈਕੰਡ ਦਾ ਲਾਸਟ ਪੈਸੇਜ ਮੈਨੂੰ ਯਾਦ ਆ ਵੀ ਮੈਂ ਕਰਵਾਤਾ ਸੀ ਆਈ ਥਿੰਕ ਫਰਸਟ ਵੀ ਹੋ ਗਿਆ ਸੀ ਪੂਰਾ ਸੈਕੰਡ ਰਹਿੰਦਾ 13 ਸ਼ਾਇਦ। to 27 ਸ਼ਾਇਦ ਸੀਗੇ ਮੈਮ। ਚਲੋ ਮੈਨੂੰ ਆਹ ਕੁਐਸਚਨਸ ਕਰਕੇ ਦਿਖਾਓ ਹੁਣੇ ਕਲਾਸ ਦੇ ਵਿੱਚ ਐਂਡ ਮੈਂ ਕਿਸੇ ਨੂੰ ਵੀ ਸਟੂਡੈਂਟ ਨੂੰ ਆਨਸਰ ਪੁੱਛ ਸਕਦੀ ਹਾਂ। ਮੈਨੂੰ ਆਹ ਵਾਲੇ ਕੁਐਸਚਨਸ ਇੱਕ ਮਿੰਟ 14 to 17 ਫਟਾਫਟ ਕੁਐਸਚਨਸ ਕਰੋ ਅਟੈਂਪਟ ਟਰੂ ਫਾਲਸ ਨੇ ਤੇ ਤੁਹਾਨੂੰ ਇਹਨਾਂ 'ਚ ਹੀ ਜ਼ਿਆਦਾ ਡਾਊਟ ਹੁੰਦਾ। ਕੁਐਸਚਨ ਨੰਬਰ 14 to 17 ਟੈਸਟ ਨੰਬਰ ਸੈਕਿੰਡ ਹੈ ਜੀ ਇਹ ਨਹੀਂ ਸੀ ਹੋਏ ਮੈਂ ਨਹੀਂ ਕਰਵਾਇਆ ਆਈ ਥਿੰਕ ਇਹ ਵਾਲੇ ਕੁਐਸਚਨਸ ਤਾਂ ਪਹਿਲਾ ਪੈਸੇਜ ਤਾਂ ਇਹਦਾ ਹੋ ਗਿਆ ਸੀਗਾ ਥਰਡ ਵੀ ਹੋਇਆ ਸੈਕਿੰਡ ਰੀਡਿੰਗ ਦੇ ਜਸਟ ਮੈਨੂੰ 14 to 17 ਕੁਐਸਚਨਸ ਹੁਣੇ ਕਰੋ 3-6 ਮਿੰਟਸ ਨੇ ਅਗਰ ਆਪਾਂ 1.5 ਮਿੰਟ ਦਾ ਟਾਈਮ ਲਗਾਈਏ ਸੋ ਆਹ ਵਾਲਾ ਪੈਰਾਗ੍ਰਾਫ ਹੈ ਤੁਹਾਡੇ ਕੋਲ ਖੁਦ ਕੋਲ ਪੀਡੀਐਫ ਹੈਗਾ ਸੋ ਇਹਦੇ ਵਿੱਚੋਂ ਫਟਾਫਟ ਮੈਨੂੰ ਕੁਐਸਚਨਸ ਅਟੈਂਪਟ ਕਰੋ ਦੈਨ ਫਿਰ ਮੈਂ ਚੈੱਕ ਕਰਵਾਉਂਗੀ ਤੁਹਾਨੂੰ ਐਂਡ ਕਿਸੇ ਵੀ ਸਟੂਡੈਂਟ ਨੂੰ ਆਨਸਰ ਪੁੱਛਿਆ ਜਾ ਸਕਦਾ।
ਹਾਂਜੀ ਸਟੂਡੈਂਟਸ ਆਂਸਰ ਦੱਸੋ ਮੈਨੂੰ। ਹਰਪ੍ਰੀਤ ਦੱਸੋ 14 ਕੁਐਸਚਨ ਦਾ ਆਂਸਰ ਕੀ ਲਗਾਇਆ ਹੈ। ਹਾਂਜੀ 14 ਮੈਮ ਟਰੂ। answer is true 14 15 answer ਹਾਂਜੀ ਨੈਕਸਟ ਦੱਸੋ ਮੈਨੂੰ ਹਾਂਜੀ ਅਮਨਦੀਪ ਤੁਸੀਂ ਦੱਸੋ 15 ਕੀ ਲਗਾਇਆ। ਹਾਂਜੀ ਕੁਲਦੀਪ 15 ਆਂਸਰ 15 मैं मेरी रीडिंग नहीं कर रही सॉरी एक मिनट 15 मैम मेरे मैम हो रहा 15 भी ट्रू है। 15 क्वेश्चन हाफ एन आवर ऑन द इंटरनेट ही वाला है। ਹਾਂਜੀ 15 ਆਂਸਰ ਕਿਸੇ ਹੋਰ ਨੇ ਕੀਤਾ ਹੋਵੇ ਦੱਸੋ। 15 ਕੁਐਸਚਨ ਦੇਖ ਲੈਣੇ ਆ ਕੀ ਆ। ਕਹਿੰਦੇ ਸਟੂਡੈਂਟਸ ਕੈਨ ਗੋ ਇਨਟੂ ਦਾ ਲੈਂਗੁਏਜ ਲੈਬ ਐਟ 8:30 ਔਨ ਥਰਸਡੇ ਮਾਰਨਿੰਗਸ। ਸੋ 8:30 ਦੀ ਪਹਿਲਾਂ ਤਾਂ ਟਾਈਮਿੰਗ ਦੇਖਣੀ ਸੀ ਵੀ ਕਿੱਥੇ ਗੱਲ ਕੀਤੀ ਹੋਈ ਆ। ਲੈਂਗੁਏਜ ਲੈਬ ਦੀ ਗੱਲ ਹੋਈ ਆ ਦੂਸਰਾ। ਹਾਂਜੀ ਬਾਕੀਆਂ ਨੇ ਕਿਸੇ ਨੇ ਕੁਝ ਆਂਸਰ ਲਗਾਇਆ ਹੋਵੇ। ਹਾਂਜੀ ਹਰਪ੍ਰੀਤ ਦੱਸੋ ਕੀ ਲਗਾਇਆ। Not given. मैम ਪੈਨ ਥਰਸਡੇ ਮਾਰਨਿੰਗ ਕਿੱਥੇ ਗੱਲ ਕੀਤੀ ਹੋਈ ਆ। ਤੁਸੀਂ ਧਿਆਨ ਨਾਲ ਨਹੀਂ ਦੇਖ ਰਹੇ ਪਹਿਲੀ ਲਾਈਨ ਹੀ ਆਂਸਰ ਦੇ ਰਹੀ ਆ ਤੁਹਾਨੂੰ। ਜਾ ਸਕਦੇ ਨੇ ਕਹਿੰਦੇ ਉਹ ਜਾ ਸਕਦੇ ਨੇ ਕਿੰਨੇ ਵਜੇ ਜਾ ਸਕਦੇ ਨੇ 8:30 ਉਹਨਾਂ ਨੇ ਇਹ ਨਹੀਂ ਕਿਹਾ ਵੀ ਓਪਨ ਹੁੰਦੀ ਹੈ 8:30 ਤੇ। ਹੁਣ ਮੰਡੇ ਟੂ ਫਰਾਈਡੇ ਆ ਮੰਡੇ ਟੂ ਫਰਾਈਡੇ ਚ ਥਰਸਡੇ ਵੀ ਆ ਗਿਆ ਠੀਕ ਹੈ ਉਸ ਤੋਂ ਬਾਅਦ ਮਾਰਨਿੰਗ ਟਾਈਮ ਵੀ ਆ ਗਿਆ ਠੀਕ ਹੈ। ਸੋ 8:30 7:30 ਤੇ ਉਹ ਕਹਿੰਦੇ ਖੁੱਲ ਜਾਂਦਾ ਸੋ 7:30 to 9 ਕੀ ਆ ਗਿਆ 8:30 ਵੀ ਵਿੱਚ ਹੀ ਕਵਰ ਹੋ ਗਿਆ। ਸੋ ਆਂਸਰ ਇਜ਼ ਟਰੂ। ਇਸ ਚੀਜ਼ ਨੂੰ ਸਮਝੋ ਧਿਆਨ ਨਾਲ। ਉਹ ਕਹਿੰਦੇ ਕੀ ਹੈ ਦਾ ਸਕੂਲ ਇਜ਼ ਓਪਨ ਮੰਡੇ ਟੂ ਫਰਾਈਡੇ। ਹੁਣ ਲੈਂਗੁਏਜ ਲੈਬ ਦਾ ਮਤਲਬ ਕੀ ਸੀਗਾ ਸਟੱਡੀ ਦੇ ਰਿਲੇਟਡ ਇਨਫੋਰਮੇਸ਼ਨ ਦਿੱਤੀ ਗਈ ਸੀ ਤੁਹਾਨੂੰ ਟਾਈਮਿੰਗਸ ਦੱਸ ਰਹੇ ਸੀਗੇ ਕਿਉਂਕਿ ਉੱਪਰ ਹੈਡਿੰਗ ਹੀ ਆਪਾਂ ਨੂੰ ਇਹ ਦਿੱਤੇ ਹੋਏ ਸੀ ਵੈਸਲੇ ਸਕੂਲ ਆਫ ਇੰਗਲਿਸ਼। ਸਕੂਲ ਆਫ ਇੰਗਲਿਸ਼ ਦਾ ਮਤਲਬ ਇਹ ਸੀ ਲੈਂਗੁਏਜ ਮਤਲਬ ਕਿ ਲਰਨਿੰਗ। First ਠੀਕ ਹੈ ਜੀ। ਮੈਮ ਹੁਣ ਇਦਾਂ ਦੇ ਕੁਐਸਚਨ ਦੇ ਵਿੱਚ ਮੈਮ ਕਨਫਿਊਜ਼ਨ ਹੁੰਦੀ ਹੈ। ਦੇਖੋ ਹੁਣ ਜੇ ਆਪਾਂ ਕਹਿੰਦੇ ਹੈਗੇ ਕਿ ਡਾਇਰੈਕਟ ਇਨਫੋਰਮੇਸ਼ਨ ਤਾਂ ਕਿਤੇ ਵੀ ਨਹੀਂ ਹੈਗੀ। ਡਾਇਰੈਕਟ ਹੈ ਨਹੀਂ ਫਿਰ ਬਟ ਇਹਦਾ ਏਦਾਂ ਮਤਲਬ ਨਾ ਲੱਗ ਹੁਣ ਤਾਂ ਇਹ ਆਪਾਂ ਨੂੰ ਨਹੀਂ ਫਿਰ ਆਪਾਂ ਨੂੰ ਇਹ ਚੀਜ਼ ਨਾ ਦਿੰਦੇ ਉਹ ਇਹ ਜੇ ਦਿੱਤਾ ਨਾ ਇਹਦਾ ਕੋਈ ਮਤਲਬ ਹੈ ਵੀ ਮੰਡੇ ਟੂ ਫਰਾਈਡੇ ਚ ਉਹ ਕਵਰ ਕਰ ਰਹੇ ਨੇ। ਹੁਣ ਤੁਸੀਂ ਕੀ ਕਰ ਰਹੇ ਹੋ ਤੁਸੀਂ ਸਾਰੇ ਜਣੇ ਦੇਖ ਰਹੇ ਹੋ ਕਿ ਥਰਸਡੇ ਫਾਈਂਡ ਕਰੀਏ ਬਟ ਆਪਾਂ ਨੂੰ ਪਤਾ ਹੈ ਕਿ ਮੰਡੇ ਟੂ ਫਰਾਈਡੇ ਚ ਇਹ ਚੀਜ਼ ਤਾਂ ਟਰੂ ਹੀ ਆ ਨਾ ਆਪਾਂ ਨੂੰ ਪਤਾ ਵੀ ਮੰਡੇ ਚ ਫਰਾਈਡੇ ਚ ਥਰਸਡੇ language lab ਆਊਗਾ। ਚ ਦੇਖ ਨਹੀਂ ਸਕਦੇ self assessment language lab ਚ ਜਿਹੜਾ ਦਿੱਤਾ ਹੈ ਲੈਂਗੁਏਜ ਲੈਬ ਚ ਤੁਸੀਂ ਦੱਸੋ। ਜਿੱਦਾਂ ਕਿ ਉੱਥੇ ਥਰਸਡੇ ਮਾਰਨਿੰਗ ਨਹੀਂ ਮੈਂਸ਼ਨ ਸੀ ਇਸ ਕਰਕੇ not given ਮੈਂ language ਨਹੀਂ lab ਉਹ ਤੋਂ ਵਧੀ ਲੈਂਗੁਏਜ specifically ਲੈਬ ਉੱਥੇ ਆਪਾਂ ਕਹੀਏ ਠੀਕ ਆ ਕਹਿੰਦੇ ਓਪਨ ਐਂਡ ਅਵੇਲੇਬਲ ਫॉर ਆਲ ਸਟੂਡੈਂਟ ਡਿਊਰਿੰਗ ਸਕੂਲ ਓਪਨਿੰਗ ਆਵਰਸ। ਆਹੀ ਲਾਈਨ ਤਾਂ ਫੇਰ ਤੁਹਾਨੂੰ ਬੈਕ ਲੈ ਕੇ ਜਾ ਰਹੀ ਆ ਕਹਿੰਦੇ ਸਕੂਲ ਦੇ ਹੀ ਓਪਨਿੰਗ ਟਾਈਮ ਤੇ ਉਹ ਓਪਨ ਆ। ਇਹੀ ਲਾਈਨ ਦਾ ਮਤਲਬ ਇਹ ਆ ਵੀ ਤੁਸੀਂ ਬੈਕ ਜਾ ਕੇ ਦੇਖੋ ਇਹੀ ਤਾਂ ਹਿੰਟ ਸੀ। ਉਹ ਕਹਿੰਦੇ ਵੀ ਸਕੂਲ ਦੇ ਟਾਈਮ ਤੇ ਹੀ ਲੈਂਗੁਏਜ ਲੈਬ ਇਹਦੇ ਕਾਰਨ ਜੇ ਆਹ ਲਾਈਨ ਨਾ ਦਿੱਤੀ ਹੁੰਦੀ ਫਿਰ ਨਾਟ ਗਿਵਨ ਹੁੰਦਾ। ਹੁਣ ਜਿਹੜੇ ਕਹਿ ਰਹੇ ਵੀ ਡਾਇਰੈਕਟ ਹੈ ਇਸ ਚੀਜ਼ ਨੂੰ ਸਮਝੋ ਵੀ ਇਹ ਲਾਈਨ ਤੁਹਾਨੂੰ ਪਿੱਛੇ ਦਵਾ ਰਹੀ ਆ ਕਹਿੰਦੇ ਜਿਹੜਾ ਟਾਈਮ ਸਕੂਲ ਦਾ ਹੈ ਖੁੱਲਣ ਦਾ ਉਹੀ ਟਾਈਮ ਇਹਨਾਂ ਦਾ। ਠੀਕ ਹੈ 14 ਦਾ ਜੀ। ਕੀ ਹੈ ਆਨਸਰ ਕੁਐਸਚਨ ਨੰਬਰ 14 ਵੀ ਟਰੂ ਹੈ 15 ਵੀ ਟਰੂ ਹੈ। ਹਾਂਜੀ 16 ਦੱਸੋ ਜੀ ਕੀ ਲਗਾਇਆ ਹੁਣ। ਯੈਸ 16 ਆਂਸਰ मैम नॉट गिवन फॉल्स है मैम। false ਹੈ ਜੀ 16 ਤਾਂ ਕਹਿੰਦੇ students can have a cooked breakfast in the cafe before their morning classes। ਆ ਦੇ ਦੋ students can have cooked breakfast in the cafe before their ਕਿਉਂ false ਕਿਉਂ ਹੋਇਆ ਆਨਸਰ ਹਾਂਜੀ ਦੱਸੋ।
ਕੀ ਕਿਹਾ ਹੋਇਆ ਸੀ ਬਿਫੋਰ ਦੀ ਜਗ੍ਹਾ ਤੇ? ਮੈਮ ਇਹਦੇ ਵਿੱਚ ਉਹਨਾਂ ਨੇ ਸਟੇਟਮੈਂਟ ਕੰਟਰਾਡਿਕਟ ਹੋਣੀ ਕਿਉਂਕਿ ਉਹਨਾਂ ਨੇ ਬੋਲਿਆ ਮੈਮ ਉਹਨਾਂ ਨੇ ਦਿੱਤਾ ਹੋਇਆ ਵੀ ਲੰਚ ਟਾਈਮ ਦੇ ਵਿੱਚ ਉਹਨਾਂ ਨੂੰ ਕੁੱਕਡ ਚੀਜ਼ ਮਿਲੇਗੀ ਨਹੀਂ ਤਾਂ ਹਾਂ, ਵੈਸੇ ਤਾਂ ਨਹੀਂ ਮਾਰਨਿੰਗ ਮਿਲੇਗੀ। ਟਾਈਮ 'ਚ ਉਹਨਾਂ ਨੇ ਕਿਹਾ ਹੀ ਨਹੀਂ ਹੋਇਆ। ਉਹ ਕਹਿ ਰਿਹਾ ਕਿ ਮਾਰਨਿੰਗ ਕਲਾਸਿਸ ਤੋਂ ਪਹਿਲਾਂ ਮਿਲ ਜਾਏਗਾ, ਉਹ ਕਹਿ ਰਿਹਾ ਕਿ ਨਹੀਂ ਲੰਚ ਟਾਈਮ ਤੇ। ਸੋ ਆਫਟਰਨੂਨ ਔਰ ਮਾਰਨਿੰਗ ਦੀ ਗੱਲ ਹੋ ਰਹੀ ਹੈ। ਬਿਫੋਰ ਤਾਂ ਉਹ ਕਹਿੰਦੇ ਮਿਲੇਗਾ ਹੀ ਨਹੀਂ, ਕੰਟਰਾਡਿਕਸ਼ਨ ਹੈ। ਸੋ ਆਂਸਰ ਇਜ਼ false and last answer is not given. ਕਹਿੰਦੇ the police will visit any student not completing the required attendance levels. ਸੋ ਹਾਂਜੀ, ਅਟੈਂਡੈਂਸ ਵਾਲੇ ਦੇ ਵਿੱਚ ਕਿਤੇ ਵੀ ਇਹ ਇਨਫੋਰਮੇਸ਼ਨ ਇਦਾਂ ਦਿੱਤੀ ਹੀ ਨਹੀਂ ਸੀ ਗਈ। ਸੋ ਆਂਸਰ ਕੀ ਆ ਜਾਣਾ ਸੀ? ਨਾਟ ਗਿਵਨ। ਹੁਣ ਮੇਰੇ ਅਕੋਰਡਿੰਗ ਤਾਂ ਇਹ ਰੀਡਿੰਗ ਦੇ ਸਿਰਫ ਆਹ ਵਾਲੇ ਕੁਐਸਚਨ ਰਹਿ ਗਏ 18 ਤੋਂ ਲੈ ਕੇ 27 ਤੱਕ ਮੇਰੇ ਅਕੋਰਡਿੰਗ। ਠੀਕ ਹੈ, ਸੋ ਇਹਨਾਂ ਨੂੰ ਕੱਲ ਤੱਕ ਕੰਪਲੀਟ ਕਰ ਲਿਓ ਤੇ ਫਿਰ ਮੇਕ ਸ਼ੋਰ ਕੱਲ ਨੂੰ ਆਪਾਂ ਰੀਡਿੰਗ ਨੰਬਰ 4 ਦਾ ਕਲਾਸ ਦੇ ਵਿੱਚ ਲਾਸਟ ਪੈਸੇਜ ਕਰਾਂਗੇ, ਥਰਡ ਵਾਲਾ। ਤੇ ਤੁਸੀਂ ਸੈਕਿੰਡ ਰੀਡਿੰਗ ਨੂੰ ਕੰਪਲੀਟ ਕਰ ਲਿਓ ਸਾਰੇ ਸਟੂਡੈਂਟ। ਸੋ ਜਸਟ ਵੇਟ ਕਰੋ, ਹੁਣ ਆਪਾਂ ਟਾਸਕ 2 ਕਰਦੇ ਹਾਂ।
भाई मम्मी तेने लाइट हलाती
ਨਹੀਂ ਮੈਮ ਇਹ ਕੋਈ ਮਤਲਬ ਮਿਸਟੇਕ ਵੀ ਨਹੀਂ ਹੈਗੀ ਸੀ ਨਾ ਇੱਕ ਵੀ ਮਿਸਟੇਕ ਨਹੀਂ ਸੀ ਮੈਮ ਬਸ ਉਹਦੇ ਨਾਲ ਵੈਸੇ ਤਾਂ ਹੈ ਨਹੀਂ ਸੀ ਕੋਈ ਮਿਸਟੇਕ ਨਹੀਂ ਕੋਈ ਮਿਸਟੇਕ ਹੋਵੇ ਤਾਂ ਦੇ ਦਿੰਦੇ ਹੁੰਦੇ ਨੇ ਹਾਂਜੀ ਗੁੱਡ ਮਾਰਨਿੰਗ ਸਟੂਡੈਂਟ ਸੋ ਅੱਜ ਦਾ ਟਾਸਕ ਦੇਖੋ ਟਾਸਕ 2 ਦੀ ਸਟੇਟਮੈਂਟ ਹੈ people think that children nowadays have more freedom ਲੋਕ ਕੀ ਸੋਚਦੇ ਆ ਕਿ ਅੱਜ ਕੱਲ ਬੱਚਿਆਂ ਨੂੰ children nowadays have ਬਹੁਤ ਜ਼ਿਆਦਾ ਆਜ਼ਾਦੀ ਆ freedom ਕੀ ਹੁੰਦਾ ਹੈ ਆਜ਼ਾਦੀ ਠੀਕ ਹੈ ਜੀ ਸੋ do you agree or disagree ਸਿਰਫ ਇਹੀ ਸਟੇਟਮੈਂਟ ਹੈ ਐਕਸਟੈਂਟ ਵਗੈਰਾ ਕੁਝ ਨਹੀਂ ਹੈ ਤੁਸੀਂ ਐਗਰੀ ਹੋ ਜਾਂ ਡਿਸਐਗਰੀ ਗੁੱਡ ਮਾਰਨਿੰਗ ਮੈਮ ਗੁੱਡ ਮਾਰਨਿੰਗ ਮੈਮ ਮੈਨੂੰ ਇੱਕ ਡਾਊਟ ਸੀ ਮੈਂ ਕਲੀਅਰ ਕਰਨਾ ਸੀਗਾ ਹਾਂਜੀ ਕਲਾਸ ਜੁਆਇਨ ਕੀਤੀ ਸੀ ਅੱਜ ਲੈਟਰ ਕਰਵਾਇਆ ਸੀ ਕਲਾਸ ਚ ਹਾਂਜੀ ਕਰਵਾਇਆ ਸੀ ਜੀ ਮੈਂ ਮੈਨੂੰ ਉਹਦਾ ਰਿਕਾਰਡਡ ਲੈਕਚਰ ਮਿਲ ਜੂਗਾ ਹਾਂਜੀ ਮਿਲ ਜਾਏਗਾ ਜੀ ਠੀਕ ਹੈ ਮੈਮ ਮੈਨੂੰ ਮੈਸੇਜ ਕਿਹੜੇ ਨੰਬਰ ਤੇ ਕਰਨਾ ਡੇਲੀ ਦੱਸਿਆ ਜਾਂਦਾ ਬੱਚੇ 814 ਵਾਲੇ ਨੰਬਰ ਤੇ ਚਾਹੇ ਤੁਸੀਂ ਕਾਲ ਕਰ ਲਓ ਚਾਹੇ ਮੈਸੇਜ ਕਰ ਲਓ ਠੀਕ ਹੈ ਮੈਮ ਓਕੇ ਹੈਲੋ ਮੈਮ ਹਾਂਜੀ ਮੈਮ ਜਿਹੜਾ ਆਪਣਾ ਮੌਕ ਟੈਸਟ ਨਹੀਂ ਹੋਇਆ ਸੀ ਸੈਟਰਡੇ ਹੂੰ ਮੈਮ ਉਹਦੇ ਵਿੱਚ ਨਾ ਟਾਸਕ 2 ਮੇਰਾ ਬਿਲਕੁਲ ਮਤਲਬ ਸਹੀ ਸੀਗਾ ਹੂੰ ਹਨਾ ਬਸ ਮਤਲਬ ਐਂਡ ਤੇ ਮੈਮ ਨੇ ਐਵੇਂ ਦੱਸਿਆ ਸੀਗਾ ਵੀ ਹਨਾ ਕਨਕਲੂਜਨ ਦੇ ਵਿੱਚ ਹਨਾ ਵੀ ਐਵੇਂ ਲਿਖੋ ਮੋਬਾਈਲ ਫੋਨ ਦੇ ਵੀ ਕੀ ਡਿਸਐਡਵਾਂਟੇजेस ਨੇਗੇ ਹੂੰ ਅਦਰਵਾਈਜ਼ ਕੋਈ ਮਿਸਟੇਕ ਨਹੀਂ ਸੀ ਮੈਮ ਫਿਰ ਵੀ ਮਤਲਬ ਮੇਰੇ 3.5 ਨੇਗੇ ਆਈਡੀਆ ਨਹੀਂ ਬੱਚੇ ਸਟਰੋਂਗ ਲਿਖਿਆ ਹੋਣਾ ਉੱਪਰ ਤੇ ਕਿਵੇਂ ਮੈਮ ਮਤਲਬ ਵੇਰੀਏਸ਼ਨਸ ਵਗੈਰਾ ਵੀ ਸਹੀ ਸੀਗੀਆਂ ਮੈਮ ਉਹਦੇ ਵਿੱਚ ਆਈਡੀਆ ਹੋਰ ਕੀ ਹੋ ਸਕਦਾ ਮੈਮ ਬੱਚੇ ਪਹਿਲਾਂ ਆਪਾਂ ਅੱਜ ਦਾ ਟੌਪਿਕ ਕਰਦੇ ਹਾਂ ਦੈਨ ਉਸ ਤੋਂ ਬਾਅਦ ਆਪਾਂ ਡਿਸਕਸ਼ਨ ਕਰਦੇ ਹਾਂ ਤੁਹਾਨੂੰ ਉੱਤੇ ਨੀਚੇ ਨੋਟ ਦਿੱਤਾ ਗਿਆ ਇੱਕ ਤਾਂ ਤੁਹਾਡਾ ਕਨਕਲੂਜਨ ਰੋਂਗ ਹੈ ਜੇ ਕਨਕਲੂਜਨ ਹੀ ਤੁਸੀਂ ਗਲਤ ਲਿਖਿਆ ਫਿਰ ਤੁਹਾਡਾ ਸਕੋਰ ਕਿੱਦਾਂ ਆ ਜਾਊਗਾ ਇੰਟਰੋ ਤੇ ਕਨਕਲੂਜਨ ਤਾਂ ਆਪਣੀ ਸਹੀ ਹੋਣੀ ਚਾਹੀਦੀ ਹੈ ਨਾ ਪ੍ਰੋਪਰਲੀ ਮੈਮ ਕਨਕਲੂਜਨ ਰੋਂਗ ਨਹੀਂ ਹੈਗਾ ਮੈਮ ਮੇਰਾ
ਨੇਮ ਕੀ ਹੈ ਜੀ ਤੁਹਾਡਾ? ਮਨਦੀਪ ਮੈਮ। ਬੱਚੇ ਪਹਿਲਾਂ ਇੰਟਰੋ ਮਨਦੀਪ ਸੰਗਰੂਰ, ਹਾਂਜੀ ਉਹ ਤੇ ਤੁਹਾਨੂੰ ਸਾਰੇ ਨੋਟਸ ਤਾਂ ਦਿੱਤੇ ਗਏ ਆ ਬੱਚੇ, ਤੁਹਾਨੂੰ ਲਿਖਿਆ ਤਾਂ ਗਿਆ ਕਿ ਕੰਜ਼ਿਊਮਿੰਗ ਟਾਈਮ ਔਨ ਟੈਲੀਵਿਜ਼ਨ ਅਲੋਨ ਇਜ਼ ਬੈਨੀਫੀਸ਼ੀਅਲ, ਉਹ ਤੁਹਾਨੂੰ ਦੱਸਿਆ ਗਿਆ ਵੀ ਏਦਾਂ ਲਿਖਣਾ ਸੀਗਾ। ਫਿਰ ਮੈਂਸ਼ਨ ਤੁਸੀਂ ਕੀ ਕੀਤੇ ਹੋਏ ਆ, ਲਾਈਕ ਰੀਜ਼ਨਸ, ਪਹਿਲੀ ਲਾਈਨ ਤੁਹਾਡੀ ਮਾਰਕ ਕੀਤੀ ਗਈ ਹੈ, ਤੁਸੀਂ ਕਹਿੰਦੇ ਕੋਈ ਗਲਤੀ ਨਹੀਂ ਹੈਗੀ। ਫਿਰ ਸੈਕਿੰਡ ਪੈਰਾਗ੍ਰਾਫ 'ਚ ਅਗੇਨ ਤੁਹਾਡੀ ਉਹ ਕਟਿੰਗ ਕੀਤੀ ਗਈ ਆ, ਠੀਕ ਹੈ, ਐਂਟਰਟੇਨਮੈਂਟ ਤੋਂ ਪਹਿਲਾਂ। ਫਿਰ ਤੁਹਾਡਾ ਕਨਕਲੂਜਨ 'ਚ ਵੀ ਤੁਹਾਨੂੰ ਦੱਸਿਆ ਗਿਆ ਐਕਸਪਲੇਨ ਡਿਸਐਡਵਾਂਟੇਜ ਆਫ ਵਾਚਿੰਗ ਟੀਵੀ। ਕਿੰਨੀਆਂ ਤਾਂ ਮਿਸਟੇਕਸ ਨੇ, ਤੁਸੀਂ ਕਹਿੰਦੇ ਸਾਰਾ ਸਹੀ ਹੈ, ਈਵਨ ਟਾਸਕ 1 'ਚ ਵੀ ਤੁਹਾਡੀਆਂ ਕਿੰਨੀਆਂ ਮਿਸਟੇਕਸ ਨੇ। ਮੈਮ ਟਾਸਕ 1 'ਚ ਤਾਂ ਹੈਗੀਆਂ ਨੇ, ਮਤਲਬ ਟਾਸਕ 2 ਦੇ ਵਿੱਚ ਮੈਮ ਮੈਨੇ ਐਵੇਂ ਲਿਖਿਆ ਹੈਗਾ ਵਾਈ ਐਵਰੀਵਨ ਕੰਜ਼ਿਊਮ ਟਾਈਮ ਔਨ ਇਲੈਕਟ੍ਰੋਨਿਕ ਮਤਲਬ ਗੈਜਟਸ ਦੇ ਵਿੱਚ। ਹਾਂਜੀ ਦੈਨ ਫਿਰ ਉਹ ਤੁਹਾਡੀ ਲਾਈਨ ਗਲਤ ਆ ਬੱਚੇ, ਉਹਦੀ ਜਗ੍ਹਾ ਤੇ ਤੁਹਾਨੂੰ ਸਹੀ ਲਾਈਨ ਲਿਖ ਕੇ ਦਿੱਤੀ ਗਈ ਆ। ਇਹ ਸਾਰੀਆਂ ਮਿਸਟੇਕਸ ਹੀ ਨੇ ਜਿਹੜੀਆਂ ਤੁਹਾਨੂੰ ਉਹ ਕੀਤੀਆਂ ਗਈਆਂ, ਹਾਈਲਾਈਟ ਕੀਤੀਆਂ ਗਈਆਂ ਨੇ। ਇਹਨਾਂ ਨੂੰ ਇੰਪਰੂਵ ਕਰੋ ਫਿਰ ਵਧੇਗਾ ਸਕੋਰ। ਇਹ ਸਾਰੀਆਂ ਮਿਸਟੇਕਸ ਹੀ ਦੱਸੀਆਂ ਗਈਆਂ ਨੇ, ਠੀਕ ਹੈ। ਟਾਸਕ 1 'ਚ ਕਾਫੀ ਸਾਰੀਆਂ ਮਿਸਟੇਕਸ ਕੀਤੀਆਂ ਹੋਈਆਂ ਨੇ। ਹਾਂਜੀ ਮੈਮ ਇਹ 'ਚ ਤਾਂ ਹੈਗੀਆਂ ਨੇ। एक्सक्यूज मी ਸੋ मैम। ਦੇਖੋ ਹੁਣ ਧਿਆਨ ਨਾਲ। ਹਾਂਜੀ मैम जो टास्क मॉक टेस्ट था वो तो मुझे मिल गया, लेकिन उससे जो पहले मैंने भेजा था ना उसका सिर्फ एक पेपर चेक होके मिला मेरे को। वो आपको चेकिंग होके मिल जाएगा, जिनका पहले वाला टास्क रहता है, ठीक है, वो भी आज चेक हो जाएगी, ठीक है। ओके सो मैम। देखो जी हुण टास्क स्टार्ट करते हैं। पीपल थिंक दैट children nowadays have more freedom। ਤੁਸੀਂ ਕੀ ਸੋਚਦੇ ਹੋ ਕਿ ਅੱਜ ਕੱਲ ਕਹਿੰਦੇ ਬੱਚਿਆਂ ਕੋਲ ਜ਼ਿਆਦਾ freedom ਹੈ? Do you agree or disagree? ਹਾਂਜੀ, ਅੱਜ freedom ਜ਼ਿਆਦਾ ਹੈ ਕਿ ਪਹਿਲਾਂ ਜ਼ਿਆਦਾ freedom ਸੀਗੀ? Nowadays freedom ਜ਼ਿਆਦਾ ਹੈ, ਠੀਕ ਹੈ, ਆਪਾਂ ਇਹੀ ਕਹਾਂਗੇ। ਸੋ ਆਪਾਂ ਕੰਪਲੀਟਲੀ ਐਗਰੀ ਹੋਵਾਂਗੇ, ਆਪਾਂ ਇਹੀ ਦੱਸਾਂਗੇ। ਦੈਨ ਉਹਦੇ ਆਪਾਂ ਨੇ ਦੱਸਣਾ ਵੀ ਅੱਜ ਕੱਲ ਫਰੀडम ਕਿਉਂ ਜ਼ਿਆਦਾ ਹੈ। ਸੋ ਆਪਣੀ ਥੀਸਿਸ ਲਾਈਨ ਇਹਦੇ ਵਿੱਚ ਆਪਾਂ ਇਹੀ ਬਣਾਵਾਂਗੇ ਕਿ ਮੈਂ ਫੁੱਲੀ ਐਗਰੀ ਕਰਦਾ ਇਸ ਸਟੇਟਮੈਂਟ ਦੇ ਨਾਲ। ਕਾਹਦੇ? ਕਿਉਂਕਿ ਵੇਰੀਅਸ ਰੀਜ਼ਨਸ ਨੇ ਜੋ ਕਿ ਅੱਗੇ ਆਉਣ ਵਾਲੇ ਪੈਰਾਗ੍ਰਾਫ ਦੇ ਵਿੱਚ ਡਿਸਕਸ ਕੀਤੇ ਜਾਣਗੇ ਇਨ ਅ ਮੋਰ ਡਿਟੇਲਡ ਮੈਨਰ ਜਾਂ ਇਨ ਮੋਰ ਸਪੈਸੀਫਿਕ ਵੇ ਦੇ ਨਾਲ। ਤੇ ਆਪਾਂ ਇਹਦੀ ਸਟਾਰਟਿੰਗ ਜੇ ਆਪਾਂ ਕਰਨੀ ਆ, ਆਪਾਂ ਇਹ ਤੋਂ ਕਰ ਸਕਦੇ ਹਾਂ ਡਿਊ ਟੂ ਮਾਡਰਨਾਈਜੇਸ਼ਨ ਜਾਂ ਓਇੰਗ ਟੂ ਦ ਮਾਡਰਨਾਈਜੇਸ਼ਨ children enjoy much more independence in these days than past। ਅੱਜ ਕੱਲ ਕੀ ਹੈ? ਜ਼ਿਆਦਾ ਆਜ਼ਾਦੀ ਆ। ਪਹਿਲਾਂ ਡਿਪੈਂਡੈਂਸੀ ਹੁੰਦੀ ਸੀ, ਹੁਣ ਇੰਡੀਪੈਂਡੈਂਸ ਨੇ। ਇੰਡੀਪੈਂਡੈਂਸ ਦਾ ਮਤਲਬ ਵੀ ਆਜ਼ਾਦ ਨੇ, ਠੀਕ ਹੈ। ਫਰੀडम ਵੀ ਵਰਡ ਯੂਜ਼ ਕਰ ਸਕਦੇ ਸੀ ਤੁਸੀਂ। ਸੋ ਉਸ ਤੋਂ ਬਾਅਦ ਆਪਾਂ ਥੀਸਿਸ ਲਾਈਨ ਦੱਸ ਦਾਂਗੇ। ਤੇ ਮੈਨੂੰ ਰੀਜ਼ਨ ਕੀ ਦੱਸੋਗੇ ਅੱਜ ਕੱਲ ਕਿਉਂ ਜ਼ਿਆਦਾ ਫਰੀडम ਹੈ? ਮੈਮ ਕਿਉਂਕਿ ਮੈਮ ਪਹਿਲਾਂ ਲੋਕ ਹਨਾ ਘਰਾਂ ਵਿੱਚ ਹੀ ਰਹਿੰਦੇ ਸੀਗੇ, ਪੜ੍ਹਨ ਵਗੈਰਾ ਨਹੀਂ ਜਾਂਦੇ ਸੀ। ਹੁਣ ਮਤਲਬ ਬਾਹਰ ਹੀ ਜਾਂਦੇ ਨੇ most of। ਐਜੂਕੇਸ਼ਨ ਟੈਕਨੋਲੋਜੀ। ਆਪਾਂ ਇਹ ਵੀ ਕਹਿ ਸਕਦੇ ਹਾਂ ਈਵਨ ਪੈਰੈਂਟਸ ਦਾ ਹੈਕਟਿਕ ਸਕੇਡਿਊਲ ਹੋਣ ਦੇ ਕਾਰਨ ਪੈਰੈਂਟਸ ਕੋਲ ਇੰਨਾ ਟਾਈਮ ਨਹੀਂ ਹੈ ਕਿ ਉਹ ਆਪਣੇ ਬੱਚਿਆਂ ਦੀ ਟੇਕ ਕੇਅਰ ਕਰਦੇ ਨੇ। ਇਸ ਕਰਕੇ ਉਹਨਾਂ ਦੇ ਜਿਹੜੇ ਬੱਚੇ ਨੇ ਉਹਨਾਂ ਦੀਆਂ ਜਿਹੜੀਆਂ ਐਕਟੀਵਿਟੀਜ਼ ਨੇ ਉਹਨਾਂ ਨੂੰ ਮੋਨੀਟਰ ਨਹੀਂ ਕਰ ਪਾਉਂਦੇ, ਠੀਕ ਹੈ। ਜਿਹੜਾ ਫਾਸਟ ਪੇਸਡ ਵਰਲਡ ਹੈ ਅੱਜ ਦਾ, ਉਹਦੇ ਵਿੱਚ ਕੀ ਨੇ ਵਰਕਿੰਗ ਹੋਣ ਦੇ ਕਾਰਨ, ਠੀਕ ਹੈ, ਉਹ ਆਪਣੇ ਆਪਾਂ ਸਿੰਪਲੀ ਕਹਿ ਸਕਦੇ ਹਾਂ ਵੀ ਕੰਜ਼ਿਊਮਰਿਸਟ ਸੋਸਾਇਟੀ ਦੀਆਂ ਡਿਮਾਂਡਸ ਨੂੰ ਹੀ ਨਹੀਂ ਪੂਰਾ ਕਰ ਪਾਉਂਦੇ। ਸੋ ਇਹਦੇ ਕਾਰਨ ਉਹਨਾਂ ਦੇ ਬੱਚਿਆਂ ਦੇ ਉੱਤੇ ਉਹਨਾਂ ਦਾ ਬਹੁਤ ਘੱਟ ਧਿਆਨ ਜਾਂਦਾ, ਅਨਅਟੈਂਡਡ ਰਹਿ ਜਾਂਦੇ ਆ। ਸੋ ਇਹਦੇ ਨਾਲ ਕੀ ਰਿਜ਼ਲਟ ਨਿਕਲਦਾ ਕਿ ਉਹਨਾਂ ਨੂੰ ਜ਼ਿਆਦਾ ਆਜ਼ਾਦੀ ਮਿਲਦੀ ਆ, ਉਹ ਆਪਣੇ ਬੱਚਿਆਂ ਨੂੰ ਸੁਪਰਵਾਈਜ਼ ਨਹੀਂ ਕਰ ਪਾਉਂਦੇ ਪ੍ਰੋਪਰ ਤਰੀਕੇ ਨਾਲ। ਸੈਕਿੰਡ ਰੀਜ਼ਨ ਆਪਾਂ ਇਹਦੇ ਵਿੱਚ ਇਹ ਕਲੀਅਰ ਕਰ ਦਾਂਗੇ ਕਿ ਕੀ ਨੇ ਅੱਜ ਕੱਲ। ਅਨਦਰ ਰੀਜ਼ਨ ਇਹ ਦੱਸ ਦਾਂਗੇ ਪੈਰੈਂਟਸ ਨੂੰ ਰਿਅਲਾਈਜ਼ ਕਰਦੇ ਨੇ, ਕਹਿੰਦੇ ਟੂਡੇ ਆਰ ਕੈਪੇਬਲ ਆਫ ਡਿਸਾਈਡਿੰਗ ਥਿੰਗਸ ਪਰਸਨਲੀ। ਵੀ ਜਿਹੜੇ ਅੱਜ ਕੱਲ ਦੇ ਬੱਚੇ ਆ ਉਹ ਖੁਦ ਡਿਸਾਈਡ ਕਰ ਸਕਦੇ ਆ ਜੋ ਵੀ ਉਹਨਾਂ ਨੇ ਉਹ ਕਰਨਾ ਹੈ। ਕਿਉਂ? ਕਿਉਂਕਿ ਅੱਜ ਕੱਲ ਕੀ ਹੈ, ਜਿਹੜਾ ਤੁਸੀਂ ਕਹਿ ਰਹੇ ਹੋ ਇਨ ਦਾ ਐਰਾ ਆਫ ਟੈਕਨੋਲੋਜੀ ਜਾਂ ਪਾਵਰ ਆਫ ਦਾ ਇੰਟਰਨੈਟ, ਸਿੰਪਲੀ ਆਪਾਂ ਕਹਿ ਸਕਦੇ ਹਾਂ ਜਿਹੜੀ ਯੰਗ ਜਨਰੇਸ਼ਨ ਆ ਉਹ ਕੀ ਆ, ਵੈਲ ਇਨਫੋਰਮਡ ਜਨਰੇਸ਼ਨ ਐਜ਼ ਕੰਪੇਅਰ ਟੂ ਦਾ ਪਾਸਟ। ਫॉर एग्जाम्पल ਤੁਸੀਂ ਕਹਿ ਸਕਦੇ ਹੋ a child has the freedom to make their decision in studies or other curricular activities। ਪਹਿਲਾਂ ਤਾਂ ਕੋਈ ਐਜੂਕੇਸ਼ਨ ਹੀ ਨਹੀਂ ਸੀ ਚੰਗੀ ਤਰ੍ਹਾਂ ਪ੍ਰੋਵਾਈਡ ਕਰਦਾ, ਤੇ ਦੂਸਰਾ ਪੇਰੈਂਟਸ ਦਾ ਹੀ ਡਿਸੀਜਨ ਹੁੰਦਾ ਸੀ ਕਿ ਉਹਨਾਂ ਦੇ ਬੱਚਿਆਂ ਨੇ ਕਿਹੜੀ ਸਟੱਡੀ ਕਰਨੀ ਆ। ਬਟ ਅੱਜ ਕੱਲ ਕੀ ਹੈ, ਬੱਚੇ ਆਪਣਾ ਡਿਸੀਜਨ ਖੁਦ ਲੈ ਸਕਦੇ ਨੇ, ਆਪਣਾ ਜਿਹੜੀ ਵੀ ਸਟੱਡੀ ਹੈ ਖੁਦ ਚੂਜ਼ ਕਰ ਸਕਦੇ ਨੇ। ਉਹਨਾਂ ਨੂੰ ਇੰਨੀ ਕੁ ਆਜ਼ਾਦੀ ਹੈ, ਫਰੀडम ਹੈ, ਠੀਕ ਹੈ। ਸੋ ਉਹਦੇ ਨਾਲ ਫਿਰ ਇਹਨੂੰ ਆਪਾਂ ਇਹੀ ਦੱਸ ਦਾਂਗੇ, ਇਹ ਵੀ ਦੱਸ ਸਕਦੇ ਹਾਂ ਵੀ ਅੱਜ ਕੱਲ ਕੀ ਆ ਚੇਂਜ ਇਨ ਫੈਮਿਲੀ ਸਟਰਕਚਰ,
ठीक है from joint to nuclear families is responsible for the freedom है ना पहला की ਹੁੰਦੀਆਂ ਸੀ nuclear families ਹੁੰਦੀ sorry joint families ਹੁੰਦੀਆਂ ਸੀ ਹੁਣ ਕੀ ਹੈ nuclear families ਹੁੰਦੀਆਂ ਨੇ ਸੋ ਇਹ ਵੀ ਮੇਨ ਕਾਰਨ ਹੈ ਕਿ nuclear families ਦੇ ਵਿੱਚ ਕੀ ਹੈ ਜਿਹੜੀਆਂ families ਨੇ ਉਹਨਾਂ ਦੀ ਜਿਹੜੀ ਸਟਰਕਚਰ ਚੇਂਜ ਹੋ ਚੁੱਕੀ ਹੈ ਠੀਕ ਹੈ ਜਿਹੜੇ ਪੁਰਾਣੇ ਟਾਈਮ ਹੈ ਉਹਨੂੰ ਆਪਾਂ ਬਾਈਗੋਨ ਐਰਾ ਕਹਿ ਸਕਦੇ ਹਾਂ ਬਾਈਗੋਨ ਐਰਾ ਕਿਹੜਾ ਹੁੰਦਾ ਬਹੁਤ ਪੁਰਾਣੇ ਸਮੇਂ ਨੂੰ ਜਾਂ ਇਨ ਏਂਸ਼ੀਅੰਟ ਟਾਈਮ ਲਿਖ ਸਕਦੇ ਹੋ ਜਾਂ ਇਨ ਪ੍ਰੀਵੀਅਸ ਟਾਈਮ ਪਹਿਲਾਂ ਕੀ ਹੁੰਦਾ ਸੀ ਗ੍ਰੈਂਡ ਪੈਰੈਂਟਸ ਵਰ देयर ਟੂ ਕੀਪ ਅ ਆਈ ਔਨ देयर ਗ੍ਰੈਂਡ ਚਿਲਡਰਨ ਵੀ ਉਹਦੀ ਦੇਖ ਰੇਖ ਕਰਦੇ ਸੀਗੇ ਬਟ ਅੱਜ ਕੱਲ ਕੀ ਆ ਕਹਿੰਦੇ ਹਾਊਐਵਰ ਟੂਡੇਜ਼ ਚਿਲਡਰਨ ਨੀਦਰ ਹੈਵ ਸੱਚ ਸੁਪਰਵਿਜ਼ਨ ਨॉर ਰਿਸਟ੍ਰਿਕਸ਼ਨ ਔਨ them ਨਾ ਤਾਂ ਕਹਿੰਦੇ ਉਹਨਾਂ ਦੀ ਕੋਈ ਸੁਪਰਵਿਜ਼ਨ ਹੁੰਦੀ ਆ ਨਾ ਹੀ ਉਹਨਾਂ ਤੇ ਕੋਈ ਮਨਾਹੀ ਹੁੰਦੀ ਆ ਐਜ਼ ਅ ਰਿਜ਼ਲਟ ਦੇ ਗੈਟ ਅ ਲੋਟ ਆਫ ਫਰੀडम ਇਸ ਕਾਰਨ ਉਹਨਾਂ ਨੂੰ ਕਹਿੰਦੇ ਕੀ ਆ ਬਹੁਤ ਸਾਰੀ ਆਜ਼ਾਦੀ ਮਿਲ ਰਹੀ ਆ ਸੋ ਸਿੰਪਲੀ ਆਪਾਂ ਇਹ ਮੈਂਸ਼ਨ ਕਰ ਸਕਦੇ ਆ ਸੋ ਕਨਕਲੂਜਨ ਚ ਵੀ ਫਿਰ ਆਪਾਂ ਇਹੀ ਦੱਸਾਂਗੇ ਕਹਿੰਦੇ ਇਟ ਇਜ਼ ਕੁਆਇਟ ਐਵੀਡੈਂਟ ਦੈਟ ਬਾਈ ਡੈਂਟ ਆਫ ਵਰਕਹੋਲਿਕ ਕਲਚਰ ਵੀ ਅੱਜ ਕੱਲ ਜਿਹੜਾ ਵਰਕਹੋਲਿਕ ਕਲਚਰ ਹੈ nuclear families and technology youngsters have much liberty ਦਾ ਮਤਲਬ ਕੀ ਹੁੰਦਾ freedom ਉਹਨਾਂ ਕੋਲ ਕੀ ਆ ਜ਼ਿਆਦਾ ਆਜ਼ਾਦੀ ਆ ਸੋ ਪਹਿਲਾਂ ਆਪਾਂ ਇਹਦੇ ਕੁਝ synonyms ਕਰਦੇ ਆ then ਉਸ ਤੋਂ ਬਾਅਦ ਇਹ ਐਸੇ ਨੂੰ ਸਟਾਰਟ ਕਰਦੇ ਆ ਮੇਨ ਪੁਆਇੰਟਸ ਆਪਾਂ ਲਿਖਾਂਗੇ ਡਿਟੇਲ ਚ ਨਹੀਂ ਲਿਖਦੇ ਜਸਟ ਸਮਝਦੇ ਆ ਪਹਿਲਾਂ ਤਾਂ freedom ਦਾ ਕੀ ਵਰਡ ਯੂਜ਼ ਕਰ ਸਕਦੇ ਹੋ freedom ਨੂੰ ਤੁਸੀਂ liberty ਲਿਖ ਸਕਦੇ ਹੋ ਇੱਕ ਸਾਈਡ ਹੀ ਜਾਂਦਾ ਹੁੰਦਾ ਜਦੋਂ ਐਗਰੀ ਤੇ ਡਿਸਐਗਰੀ ਐਸੇ ਆ ਜਾਵੇ ਠੀਕ ਹੈ ਜੀ ਸੋ freedom ਨੂੰ ਕੀ ਲਿਖਿਆ ਜਾ ਸਕਦਾ ਲਿਬਰਟੀ ਇੰਡੀਪੈਂਡੈਂਸ ਤੁਸੀਂ ਲਿਖ ਸਕਦੇ ਹੋ ਇੰਡੀਪੈਂਡੈਂਟ ਵੀ ਲਿਖ ਸਕਦੇ ਹੋ ਮੈਮ not relying on ਵੀ ਲਿਖ ਸਕਦੇ ਹਾਂ ਹਾਂਜੀ not relying on ਹਾਂ ਲਿਖ ਸਕਦੇ ਹੋ ਕਿਸੇ ਤੇ ਡਿਪੈਂਡ ਨਹੀਂ ਕਰਦੇ ਬਿਲਕੁਲ not relying ਦੇ ਸਪੈਲਿੰਗ ਦੇਖ ਲਓ ਜੀ ਕਿਸੇ ਤੇ ਆਪਾਂ ਨਿਰਭਰ ਨਾ ਹੋਈਏ ਉਹਦੇ ਲਈ ਆਪਾਂ ਯੂਜ਼ ਕਰਦੇ ਹਾਂ ਠੀਕ ਹੈ ਜੀ ਸੋ ਇਹੀ ਵਰਡ ਯੂਜ਼ ਹੋਣਗੇ ਹੋਰ ਕੋਈ ਵਰਡ ਨਹੀਂ ਇਹਦੇ ਲਈ ਆਪਾਂ ਯੂਜ਼ ਕਰ ਸਕਦੇ ਪੀਪਲ ਦੇ ਲਈ ਕੀ ਯੂਜ਼ ਕਰ ਸਕਦੇ ਹੋ ਫੋਕਸ ਵਰਡ ਨਾ ਯੂਜ਼ ਕਰਿਆ ਕਰੋ ਬੱਚੇ ਟੈਸਟ 'ਚ ਤੁਸੀਂ ਕਿਸੇ ਨੇ ਫੋਕ ਵਰਡ ਯੂਜ਼ ਕੀਤਾ ਸੀ ਫੋਕ ਨਾ ਯੂਜ਼ ਕਰਿਆ ਕਰੋ ਇੰਡੀਵਿਜੂਅਲਸ ਯੂਜ਼ ਕਰੋ ਹਿਊਮਨਸ ਵੀ ਕਹਿ ਮਲਟੀਟਿਊਡਸ ਕਹਿ ਸਕਦੇ ਹੋ ਹਿਊਮਨਸ ਵੀ ਕਹਿ ਸਕਦੇ ਹੋ ਜੀ ਠੀਕ ਹੈ ਮਲਟੀਟਿਊਡਸ ਇੱਕ ਜਿਹੜਾ ਹਿਊਮਨ ਬੀਇੰਗਸ ਯੂਜ਼ ਕਰਦੇ ਹੁੰਦੇ ਉਹ ਵੀ ਠੀਕ ਹੈ ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ ਜੀ ਹਿਊਮਨ ਬੀਇੰਗਸ ਵੀ ਲੋਕਾਂ ਦੇ ਲਈ ਹੀ ਯੂਜ਼ ਹੁੰਦਾ ਉਹ ਵੀ मैम मासिस भी यूज कर सकते हैं masses भी यूज कर सकते हो जी ठीक है people individual humans multitude masses homo sapien नहीं यूज करना word homo sapien सिर्फ scientific word है ਤਾਂ ਉਹ ਵੀ ਲੋਕਾਂ ਦੇ ਲਈ ਬਣਿਆ ਬਟ ਆਪਾਂ ਰਾਈਟਿੰਗ 'ਚ ਯੂਜ਼ ਨਹੀਂ ਕਰਨਾ ਠੀਕ ਹੈ ਜੀ ਮੈਮ ਇੱਕ ਇਟਾਲੀਅਨਸ ਵੀ ਵਰਡ ਹੁੰਦਾ ਨਾ ਹਿਊਮਨਸ ਲਈ ਬੱਚੇ ਬਟ ਉਹ ਆਪਾਂ ਰਾਈਟਿੰਗ 'ਚ ਨਹੀਂ ਯੂਜ਼ ਕਰ ਸਕਦੇ ਰਾਈਟਿੰਗ 'ਚ ਸਿਰਫ ਆਪਾਂ ਲਿਖ ਸਕਦੇ ਨਹੀਂ ਪਰਸਨਸ ਵੀ ਨਹੀਂ ਲਿਖਣਾ ਚਿਲਡਰਨ ਦੀ ਜਗ੍ਹਾ ਦੇਖੋ ਤੁਸੀਂ ਕੀ ਲਿਖ ਸਕਦੇ ਹੋ ਚਿਲਡਰਨ ਦੇ ਸਿਨੋਨਮ ਮੈਮ ਮੋਰਟਲਸ ਲਿਖ ਸਕਦੇ ਹਾਂ ਹਿਊਮਨਸ ਲਈ ਨਹੀਂ ਬੱਚੇ ਇਦਾਂ ਦੇ ਕੋਈ ਵਰਡਸ ਨਹੀਂ ਯੂਜ਼ ਕਰਨੇ ਹੈਗੇ ਠੀਕ ਆ ਸੋ ਉਹੀ ਯੂਜ਼ ਕਰੋ ਜਿਹੜੇ ਸੂਟੇਬਲ ਨੇ ਚਿਲਡਰਨ ਦੀ ਜਗ੍ਹਾ ਤੇ ਹਾਂਜੀ ਕੀ ਲਿਖ ਸਕਦੇ ਹੋ ਯੰਗ ਵਨ ਯੰਗਸਟਰਸ ਹਾਂਜੀ ਆਫਸਪ੍ਰਿੰਗਸ ਮੈਮ ਯੰਗ ਵਨ ਯੂਵੇਨਾਈਲ ਮੈਮ ਯੂਵੇਨਾਈਲ ਕਰ ਸਕਦੇ ਹੋ ਆਫ ਸਪਰਿੰਗ ਤਾਂ ਬੱਚੇ ਬਹੁਤ ਛੋਟੇ ਬੱਚਿਆਂ ਨੂੰ ਕਿਹਾ ਜਾਂਦਾ ਉਹ ਨਹੀਂ ਚਿਲਡਰਨ ਦੇ ਲਈ ਯੂਜ਼ ਕਰਨਾ ਠੀਕ ਹੈ ਬਸ ਇਹ ਵਰਡ ਤੁਸੀਂ ਇਹਦੇ ਲਈ ਯੂਜ਼ ਕਰ ਸਕਦੇ ਹੋ ਤੇ ਨਾਊਅਡੇਜ਼ ਦੇ ਲਈ in the modern era in this current era nowadays these modern scenario in this modern era ਕਹਿ ਸਕਦੇ ਹੋ these days in the present scenario ਕਹਿ ਸਕਦੇ ਹੋ ਸੋ ਮਤਲਬ ਤੁਹਾਡੀ ਰੈਪੀਟੇਸ਼ਨ ਨਾ ਹੋਵੇ in this cutting edge era ਮੈਮ ਹਾਂਜੀ ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ ਠੀਕ ਹੈ ਮੈਂ 2 2 3 3 ਦੱਸ ਰਹੀ ਹਾਂ ਠੀਕ ਹੈ ਥਿੰਕ ਦੇ ਲਈ ਕੀ ਯੂਜ਼ ਕਰ ਸਕਦੇ ਹੋ I believe I ponder that deem I ponder that ਹਨਾ I believe ਠੀਕ ਹੈ deem ਵੀ ਯੂਜ਼ ਕਰ ਸਕਦੇ ਹੋ I reckon that ਵੀ ਕਰ ਸਕਦੇ ਹੋ ਠੀਕ ਹੈ ਕੋਈ ਵੀ ਇੱਕ ਮੈਮ according to me ਵੀ ਲਿਖ ਸਕਦੇ ਹਾਂ ਜਾਂ ਨਹੀਂ
ਲੈਟਰ ਚ ਵੀ ਅਕੋਰਡਿੰਗ ਟੂ ਮੀ ਵੀ ਕਹਿ ਸਕਦੇ, ਬਟ ਉਹਦੀ ਜਗ੍ਹਾ ਜ਼ਿਆਦਾ ਵਧੀਆ ਕਿ ਤੁਸੀਂ ਇਹ ਲਿਖੋ ਫਰੋਮ ਮਾਈ ਪਰਸਪੈਕਟਿਵ। ਠੀਕ ਹੈ। ਓਕੇ ਜੀ। ਸੋ ਹੁਣ ਦੇਖੋ ਇਹਦੀ ਇੰਟਰੋ ਬਣਾਉਂਦੇ ਆ। ਇੰਟਰੋ ਜਸਟ ਆਪਾਂ ਪੈਰਾਫਰੇਜ਼ ਕਰਾਂਗੇ ਤੇ ਥੀਸਿਸ ਲਾਈਨ ਬਣਾਵਾਂਗੇ, ਕਿਉਂਕਿ ਜਿਹੜੀ ਆਪਣੀ ਥੀਸਿਸ ਲਾਈਨ ਹੈ ਇਹਦੀ ਕਾਫੀ ਲੈਂਥੀ ਹੋ ਜੂਗੀ। ਸੋ ਆਪਾਂ ਨਹੀਂ ਚਾਹੁੰਦੇ ਆਪਣੀ ਇੰਟਰੋਡਕਸ਼ਨ ਕਾਫੀ ਲੈਂਥੀ, ਆਪਾਂ ਇੰਟਰੋਡਕਸ਼ਨ ਲੈਂਥੀ ਨਹੀਂ ਜ਼ਿਆਦਾ ਬਣਾਉਣੀ ਹੁੰਦੀ। ਜਾਂ ਤਾਂ ਆਪਾਂ ਸਟਾਰਟ ਕਰ ਦਾਂਗੇ ਓਇੰਗ ਟੂ ਤੋਂ, ਜਾਂ ਆਪਾਂ ਸਟਾਰਟ ਕਰ ਦਾਂਗੇ ਡਿਊ ਟੂ ਤੋਂ। ਓਇੰਗ ਟੂ ਦਾ ਕਾਹਦੇ ਕਾਰਨ? ਮਾਡਰਨਾਈਜੇਸ਼ਨ, children enjoy much more independence in these days than, ਇਹ ਵਾਲਾ then ਕੰਪੈਰੀਜ਼ਨ ਦੇ ਲਈ ਲੱਗਦਾ ਹੈ, ਤੇ ਈ ਵਾਲਾ ਲੱਗਦਾ ਜਦੋਂ ਆਪਾਂ ਕੋਈ ਰਿਜ਼ਲਟ ਦੇਣਾ ਹੁੰਦਾ। ਠੀਕ ਹੈ, ਪਾਸਟ। ਹੁਣ ਆਪਾਂ ਇਸ ਤੋਂ ਬਾਅਦ ਸਿਰਫ ਥੀਸਿਸ ਲਾਈਨ ਬਣਾ ਦਾਂਗੇ। I completely agree with this notion due to various reasons that would be discussed। ਜੇ B ਲਗਾਇਆ ਤਾਂ ED ਲੱਗਣਾ ਹੀ ਲੱਗਣਾ ਹੈ। ਠੀਕ ਹੈ, ਅਦਰਵਾਈਜ਼ ਤੁਸੀਂ ਸਿੰਪਲੀ ਲਿਖ ਸਕਦੇ ਸੀਗੇ will discuss in the upcoming paragraph, be discussed in the forthcoming paragraphs in more specific way। ਸੋ ਇਹ ਹੋ ਜਾਏਗੀ ਆਪਣੀ ਇੰਟਰੋ। ਕੁਝ ਵੀ ਨਹੀਂ ਕੀਤਾ, ਜਸਟ ਪੈਰਾਫਰੇਜ਼, ਪੈਰਾਫਰੇਜ਼ ਤੋਂ ਬਾਅਦ ਥੀਸਿਸ ਲਾਈਨ। ਕੀ ਕਿਹਾ ਪੈਰਾਫਰੇਜ਼ ਚ? ਉਹੀ ਗੱਲ ਕਹੀ ਆ, ਉਹਨੂੰ ਜਸਟ ਆਪਣੀ ਵਰਡਿੰਗ ਦੇ ਵਿੱਚ ਲਿਖਿਆ। ਦੂਸਰੀ ਦੇ ਵਿੱਚ ਆਪਾਂ ਨੇ ਇਹ ਦੱਸਿਆ ਕਿ ਅੱਗੇ ਆਉਣ ਵਾਲੇ ਪੈਰਾਗ੍ਰਾਫ ਦੇ ਵਿੱਚ ਇਹਨੂੰ ਸਪੈਸੀਫਿਕ ਵੇ ਦੇ ਨਾਲ, ਪ੍ਰੋਪਰ ਕਲੀਅਰ ਵੇ ਦੇ ਨਾਲ ਡਿਸਕਸ ਕੀਤਾ ਜਾਏਗਾ। ਸੋ ਹੁਣ ਉਸ ਤੋਂ ਬਾਅਦ, ਹਾਂਜੀ ਮੈਮ, ਅਗਰ ਆਪਾਂ ਜਰਨਲ ਲਾਈਨ ਬਣਾਉਂਦੇ ਤਾਂ ਇਹਦੀ ਕੀ ਬਣਾਉਂਦੇ? ਜਰਨਲ ਲਾਈਨ ਬੱਚੇ ਜੇ ਬਣਾਉਂਦੇ ਤਾਂ ਤੁਸੀਂ ਸਿੰਪਲੀ ਹੋਰ, ਕਿਉਂਕਿ ਆਪਣੇ ਕੋਲ ਇੱਕੋ ਹੀ ਸਟੇਟਮੈਂਟ ਹੈ ਨਾ, ਫਿਰ ਆਪਾਂ ਸਿਰਫ ਇਹਨੂੰ ਫਰੀडम ਤੇ ਹੀ ਬਣਾ ਸਕਦੇ ਸੀਗੇ। ਓਕੇ ਮੈਮ। ਇਹ ਕਹਿ ਸਕਦੇ ਸੀ enjoying freedom is the right of everyone, ਬਟ ਉਹ ਫਿਰ ਇੰਨੀ ਕੋਈ ਸੁਟੇਬਲ ਬਣਦੀ ਨਾ, ਕਿਉਂਕਿ ਆਪਣੇ ਕੋਲ ਇੱਥੇ ਇੱਕੋ ਹੀ ਲਾਣਾ। ਆਪਾਂ ਜੇ ਤਾਂ 2 ਲਾਈਨਾਂ ਦਾ ਕੁਐਸਚਨ ਹੋਵੇ ਫਿਰ ਤਾਂ ਆਪਾਂ ਕੋਈ ਓਵਰਆਲ ਸੋਚਦੇ ਆ, ਫਿਰ ਆਪਾਂ ਇਹ ਸੋਚ ਸਕਦੇ ਸੀ ਵੀ ਫਰੀडम ਨੂੰ ਇੰਜੋਏ ਕਰਨਾ ਹਰੇਕ ਦਾ ਰਾਈਟ ਆ, ਹਨਾ। ਇਹੀ ਲਾਈਨ ਬਣ ਸਕਦੀ ਸੀ, ਹੋਰ ਤਾਂ ਕੁਝ ਨਹੀਂ। ਇਸੇ ਕਰਕੇ ਆਪਾਂ ਡਾਇਰੈਕਟ ਪੈਰਾਫਰੇਜ਼, ਤੇ ਜੇ ਤੁਸੀਂ ਇੰਟਰੋ ਦੇ ਵਿੱਚ ਉਹ ਕਰਦੇ ਵੀ ਹੋ ਐਡ ਤਾਂ ਬਹੁਤ ਲੈਂਥੀ ਹੋ ਜੂਗੀ। ਆਪਾਂ ਇਹ ਚੀਜ਼ ਵੀ ਦੇਖਣੀ ਹੈ ਨਾਲ ਦੀ ਨਾਲ। ਜੇ ਤਾਂ ਮੇਰੀ ਇੰਟਰੋਡਕਸ਼ਨ ਘੱਟ ਹੈ ਫਿਰ ਤਾਂ ਮੈਂ ਇਹਨੂੰ ਐਡ ਕਰਾਂ, ਅਦਰਵਾਈਜ਼ ਮੈਂ ਜਸਟ ਪੈਰਾਫਰੇਜ਼, ਕਿਉਂਕਿ ਇਹ ਸਟੈਪ ਮੇਨ ਨੇ। ਜਰਨਲ ਲਾਈਨ ਤਾਂ ਮੈਂ ਤੁਹਾਨੂੰ ਡੇਲੀ ਕਹਿ ਦਿੰਦੀ ਹਾਂ, ਉਹਨੂੰ ਛੱਡ ਸਕਦੇ ਆ। ਛੱਡ ਉਦੋਂ ਹੀ ਸਕਦੇ ਆ ਜਦੋਂ ਆਪਣੇ ਕੋਲ ਕੋਈ ਵਧੀਆ ਜੀ ਲਾਈਨ ਨਾ ਹੋ। ਠੀਕ ਹੈ ਜੀ, ਸੋ ਆਪਾਂ ਇੰਟਰੋ ਬਣਾ ਦਿੱਤੀ। ਹੁਣ BP1 ਦੇ ਵਿੱਚ ਵੀ ਆਪਾਂ ਐਗਰੀਸਾਈਡ ਰੀਜ਼ਨ ਦੇਣੇ ਆ, BP2 ਦੇ ਵਿੱਚ ਵੀ ਆਪਾਂ ਐਗਰੀਸਾਈਡ ਰੀਜ਼ਨ ਦੇਣੇ ਆ। ਹਾਂਜੀ ਦੱਸੋ ਮੈਮ। ਜਿਵੇਂ ਤੁਸੀਂ ਮੱਚ ਮੋਰ ਲਿਖਿਆ ਵਾ, ਇਹਨੂੰ ਮੈਮ ਕਿੱਦਾਂ ਮਤਲਬ ਯੂਜ਼ ਕੀਤਾ ਹੋਇਆ ਵਾ? ਇੰਜੋਏ ਮੱਚ ਮੋਰ। ਬਹੁਤ ਜ਼ਿਆਦਾ ਇੰਡੀਪੈਂਡੈਂਸ ਕਹਿੰਦੇ ਅੱਜ ਕੱਲ ਇੰਜੋਏ ਕਰਦੇ ਪਏ ਨੇ, ਮੱਚ ਮੋਰ ਬਹੁਤ ਜ਼ਿਆਦਾ। ਠੀਕ ਹੈ। ਠੀਕ ਹੈ, ਸੋ ਹੁਣ ਅਗਲਾ ਪੈਰਾਗ੍ਰਾਫ, ਜਿਵੇਂ ਤੁਸੀਂ ਕੁਝ ਵੀ ਨਹੀਂ ਹੈ, ਬਸ ਸਿਰਫ ਥੀਸਿਸ ਲਾਈਨ ਹੀ ਤੁਹਾਡੀ ਚੇਂਜ ਹੁੰਦੀ ਹੈ। ਜਿਵੇਂ ਤੁਸੀਂ ਵੈਸੇ ਸਟਾਰਟ ਕਰਦੇ ਹੋ ਵਿਦ ਅ ਵਿਊ ਟੂ, ਉਵੇਂ ਹੀ ਆਪਾਂ ਅੱਜ ਕਰਾਂਗੇ ਵਿਦ ਅ ਵਿਊ ਟੂ ਡਿਸਕਸ ਵਾਈ ਯੰਗ ਵਨਸ have too much freedom, ਜਾਂ ਲਿਬਰਟੀ ਵਰਡ ਯੂਜ਼ ਕਰ ਦਾਂਗੇ। ਲਿਬਰਟੀ ਵੀ ਫਰੀडम ਨੂੰ ਕਹਿੰਦੇ ਆ। ਲਿਬਰਟੀ ਟੂਡੇ, ਕਹਿੰਦੇ ਅੱਜ ਕੱਲ ਉਹਨਾਂ ਕੋਲ ਇੰਨੀ ਜ਼ਿਆਦਾ ਲਿਬਰਟੀ ਕਿਉਂ ਹੈ। ਠੀਕ ਹੈ, ਫਿਰ ਫਸਟ ਐਂਡ ਫਾਰਮੋਸਟ ਉਵੇਂ ਹੀ ਪੁਆਇੰਟ ਦੇ ਦੋਗੇ। ਫਸਟ ਐਂਡ ਫਾਰਮੋਸਟ ਪਹਿਲਾ ਤੇ ਪ੍ਰਮੁੱਖ ਕਾਰਨ ਕੀ ਹੈ ਜੀ? ਉਹਨੂੰ ਆਪਾਂ ਦੇਣਾ ਕਿਵੇਂ ਆ ਉਹ ਤੇ ਆ। ਇਹਨੂੰ ਹੈਕਟਿਕ ਸਕੇਡਿਊਲ ਨੂੰ ਆਣਾ ਆਪਾਂ ਨੇ ਪੈਰੈਂਟਸ ਦੇ ਨੂੰ ਦੱਸਣਾ ਹੈ ਵੀ ਅੱਜ ਕੱਲ ਕੀ ਹੈ, ਹੈਕਟਿਕ ਸਕੇਡਿਊਲ ਹੈ ਕਿ ਇਹਨਾਂ ਦਾ ਬਹੁਤ ਪੈਰੈਂਟਸ ਦਾ।
ਦੋਨੇ ਪੈਰੈਂਟਸ ਦਾ ਹੈਕਟਿਕ ਸਕੇਡਿਊਲ ਆ, ਉਹਨੂੰ ਅੱਗੇ ਹੁਣ ਆਪਾਂ ਇਹਦੇ ਨਾਲ ਕਿੱਦਾਂ ਲਿੰਕ ਕਰਾਂਗੇ ਟੂ ਐਲੈਬੋਰੇਟ। ਅੱਜ ਕੱਲ ਕੀ ਹੋ ਰਿਹਾ ਇਨ ਦਿਸ ਕੰਪੀਟੀਟਿਵ ਐਰਾ, ਠੀਕ ਹੈ, ਗਾਰਡੀਅਨਸ ਪੈਰੈਂਟਸ ਨੂੰ ਹੀ ਕਿਹਾ ਗਿਆ। ਗਾਰਡੀਅਨਸ ਦੇ ਕੋਲ ਕੀ ਹੈ, ਡੂ ਨਾਟ have enough time, enough time ਨਹੀਂ ਹੈ ਕਹਿੰਦੇ ਉਹਨਾਂ ਕੋਲ, ਕਾਦੇ ਲਈ, to monitor ਹੁੰਦਾ ਵੀ ਆਪਣੇ ਬੱਚਿਆਂ ਦੀ ਨੂੰ ਦੇਖ ਰੇਖ ਕਰਨਾ, ਕਿਹਨਾਂ ਨੂੰ, their children। ਤੇ ਇਹ ਵਾਲਾ their ਵੀ ਕਈ ਬੱਚੇ ਯੂਜ਼ ਗਲਤ ਕਰਦੇ ਆ, ਜਦੋਂ ਉਹਨਾਂ ਦੇ ਬੱਚਿਆਂ ਦੀ ਜਾਂ ਉਹਨਾਂ ਦੇ ਉਹ ਲੋਕਾਂ ਦੀ ਗੱਲ ਹੁੰਦੀ ਹੈ ਤਾਂ ਆਪਾਂ ਆਈ ਵਾਲਾ their ਲਗਾਉਂਦੇ ਆ, ਠੀਕ ਹੈ, ਕਿ ਨਾ ਆਪਣੇ ਬੱਚਿਆਂ ਦੀਆਂ ਐਕਟੀਵਿਟੀਜ਼ ਨੂੰ ਮੋਨੀਟਰ ਕਰਨ ਦਾ ਕਹਿੰਦੇ ਉਹਨਾਂ ਕੋਲ ਟਾਈਮ ਨਹੀਂ ਹੈ ਵੀ ਉਹਨਾਂ ਦਾ ਬੱਚਾ ਕੋਈ ਵੀ ਚੀਜ਼ ਕਰ ਸਕਦਾ ਹੈ, ਠੀਕ ਹੈ। ਸੋ ਮੈਮ ਜਿਹੜਾ ਐਕਟੀਵਿਟੀਜ਼ ਲਿਖਦੇ ਹੁੰਨੇ ਆ ਇਹ ਤੋਂ ਪਹਿਲਾਂ ਆਪਾਂ ਕਰਿਕੂਲਮ ਜਾਂ ਫਿਰ ਰੀਕ੍ਰੀਏਸ਼ਨਲ ਐਕਟੀਵਿਟੀਜ਼ ਲਿਖ ਸਕਦੇ ਹੁੰਨੇ ਆ? ਲਿਖ ਸਕਦੇ ਹਾਂ ਜੀ, ਓਕੇ ਮੈਮ। ਠੀਕ ਹੈ। ਇਹਨੂੰ ਹੁਣ ਆਪਾਂ ਇਲੈਬੋਰੇਟ ਕਰ ਦਾਂਗੇ, ਕਹਿੰਦੇ ਜਿਵੇਂ ਅੱਜ ਕੱਲ ਦਾ ਤੇਜ਼ ਰੋਜ਼ਾਨਾ ਜ਼ਿੰਦਗੀ ਆ ਹਨਾ, ਇਨ ਦਾ ਫਾਸਟ ਪੇਸਡ ਵਰਲਡ, ਬਹੁਤ ਜਿਹੜੀ ਅੱਜ ਕੱਲ ਦੀ ਜ਼ਿੰਦਗੀ ਆ ਵੀ ਜਿਹਦੇ ਚ ਟਾਈਮ ਨਹੀਂ ਆ, ਠੀਕ ਹੈ, ਕੀ ਹੋ ਰਿਹਾ ਇਹਦੇ ਵਿੱਚ ਹੁਣ ਇਹਨੂੰ ਐਕਸਪਲੇਨ ਕਰ ਦਾਂਗੇ। ਕਹਿੰਦੇ ਕੀ ਕਰ ਰਹੇ ਨੇ ਦੋਨੇ ਪੇਰੈਂਟਸ, working longer hours, बहुत बहुत घंटे काम कर रहे ने, longer hours, not only to meet, कादे ਲਈ कर रहे ने, only to meet demands of but also to live ਹੁਣ ਮੈਂ ਇੱਥੇ ਦੋ ਸਟਰਕਚਰਸ ਲਗਾਉਂਗੀ, ਦੇਖਿਓ ਧਿਆਨ ਨਾਲ। ਦੇਖੋ ਧਿਆਨ ਨਾਲ, ਹੁਣ ਮੈਂ ਇਹ ਪੁਆਇੰਟ ਕੀ ਦਿੱਤਾ, ਇਹਨੂੰ ਐਕਸਪਲੇਨ ਕਿਵੇਂ ਕੀਤਾ। ਕਹਿੰਦੇ ਅੱਜ ਕੱਲ ਦਾ ਕੀ ਹੈ, ਇੱਕ ਫਾਸਟ ਪੇਸਡ ਵਰਲਡ ਹੈ, ਬਹੁਤ ਪੈਰੈਂਟਸ ਕੀ ਨੇ ਕੰਮ ਕਰ ਰਹੇ ਨੇ ਲੌਂਗਰ ਆਵਰਸ, ਨਾਟ ਓਨਲੀ ਕਾਦੇ ਲਈ, ਡਿਮਾਂਡ ਪੂਰੀਆਂ ਸੋਸਾਇਟੀ ਦੀਆਂ ਡਿਮਾਂਡ, ਕੰਜ਼ਿਊਮਰਿਸਟ ਸੋਸਾਇਟੀ ਵੀ ਸੋਸਾਇਟੀ ਦੀਆਂ ਡਿਮਾਂਡਸ ਪੂਰੀਆਂ ਕਰਨ ਦੇ ਬਜਾਏ ਤੇ ਨਾਲ ਬਟ ਆਲਸੋ ਕਹਿੰਦੇ ਲਿਵ, ਹੋਰ ਕੀ ਕਰ ਰਹੇ ਨੇ, ਇੱਕ ਤਾਂ ਵੀ ਜਿੱਥੇ ਕੰਮ ਕਰਦੇ ਨੇ ਉਹਨਾਂ ਦੀ ਡਿਮਾਂਡ ਪੂਰਾ ਕਰਨ, ਕੰਜ਼ਿਊਮਰਿਸਟ ਸੋਸਾਇਟੀ ਉਹਨਾਂ ਨੇ ਵਰਕ ਉਹਨੂੰ ਕੀਤਾ ਗਿਆ। ਦੂਸਰਾ ਕਹਿੰਦੇ ਉਹ ਹੋਰ ਕੀ ਕਰ ਰਿਹਾ, ਬਟ ਆਲਸੋ ਟੂ ਲਿਵ, ਹੋਰ ਕਾਦੇ ਲਈ ਕੰਮ ਕਰ ਰਿਹਾ ਤਾਂ ਕਿ ਉਹਨਾਂ ਦਾ ਜਿਹੜਾ ਲਾਈਫ ਸਟਾਈਲ ਆ ਜਾਂ ਤਾਂ ਕਹਿੰਦੇ ਕੀ ਹੋਵੇ, ਈਦਰ ਲਗਜ਼ਰੀ ਵੀ ਹੋਵੇ ਤੇ ਕੰਫਰਟੇਬਲ ਲਾਈਫ ਵੀ ਹੋਵੇ, ਤਾਂ ਵੀ ਕਹਿੰਦੇ ਕੀ ਆ ਉਹ ਇੰਨਾ ਜ਼ਿਆਦਾ ਕੰਮ ਕਰ ਰਹੇ ਨੇ society, but also to live a lifestyle of either luxury or comfort। ਲਾਈਫ ਇੱਥੇ ਵਰਡ ਜ਼ਰੂਰਤ ਨਹੀਂ ਆ, ਸਿਰਫ ਲਗਜ਼ਰੀ ਔਰ ਕੰਫਰਟ ਦੇ ਨਾਲ ਹੀ ਖਤਮ ਕਰ ਦਾਂਗੇ। ਜਿਹੜਾ ਕੰਜ਼ਿਊਮਰਿਸਟ ਲਿਖਿਆ ਹੈ ਸੋਸਾਇਟੀ, ਉਹ ਉਹਦੇ ਲਈ ਕੀ ਆਪਾਂ ਮਤਲਬ ਇਹ ਵਰਕ ਪਲੇਸ ਦੇ ਲਈ ਯੂਜ਼ ਕੀਤਾ ਹੈ? ਵਰਕ ਪਲੇਸ ਲਈ ਪ੍ਰੋਪਰ ਨਹੀਂ ਯੂਜ਼ ਹੋਇਆ। ਕੰਜ਼ਿਊਮਰਿਸਟ ਦਾ ਮਤਲਬ ਵੀ ਜਿਹੜਾ ਜਿੱਥੇ ਤੁਸੀਂ ਕੰਮ ਕਰਦੇ ਹੋ ਹਨਾ, ਜਾਂ ਜਿਹੜਾ ਵੀ ਆਪਾਂ ਕੰਮ ਕਰ ਰਹੇ ਹਾਂ, ਵੀ ਇੱਕ ਤਾਂ ਆਪਾਂ ਉਹ ਸੋਸਾਇਟੀ ਦੀਆਂ ਡਿਮਾਂਡਸ ਪੂਰਾ ਕਰਨ ਨੂੰ ਵੀ ਸੋਸਾਇਟੀ ਦੇ ਨਾਲ ਅਪਡੇਟ ਰਹਿਣ ਦੇ ਲਈ ਕੰਮ ਕਰ ਰਹੇ ਹਾਂ। ਦੂਸਰਾ ਵੀ ਆਪਣੀਆਂ ਜਿਹੜੀ ਲਾਈਫ ਹੈ, ਆਪਣੀ ਲਾਈਫ ਨੂੰ ਈਜ਼ੀ ਬਣਾਉਣ ਦੇ ਲਈ ਕੰਮ ਕਰਨ ਲੱਗੇ ਹੋਏ ਨੇ ਕਹਿੰਦੇ ਉਹ। ਮੈਮ ਇਹਦੇ ਵਿੱਚ ਆਪਾਂ ਇਦਾਂ ਵੀ ਲਿਖ ਸਕਦੇ ਸੀ, ਇਨ ਦੀ ਪਾਸਟ ਫੇਜ਼ਡ ਵਰਡ ਤੋਂ ਪਹਿਲਾਂ ਡਿਊ ਟੂ देयर ਵਰਕਹੋਲਿਕ ਨੇਚਰ। ਹਾਂਜੀ ਲਿਖ ਸਕਦੇ ਆ, ਨੇਚਰ ਨਹੀਂ, ਇਹ ਤੇ ਨੇਚਰ ਨਹੀਂ ਆਊਗਾ, ਕੰਮ ਕਰਨਾ ਪੈਣਾ ਹੀ ਆ ਕਹਿੰਦੇ ਉਹਨਾਂ ਨੂੰ।
ਉਹ ਤਾਂ ਫਿਰ ਨੇਚਰ ਤਾਂ ਐ ਹੋ ਗਿਆ ਨਾ ਵੀ ਉਹ ਕੰਮ ਕਰਨਾ ਵੀ ਉਹਨਾਂ ਦਾ ਨੇਚਰ ਆ ਤਾਂ ਕੰਮ ਕਰਦੇ ਨੇ। ਨੇਚਰ ਨਹੀਂ ਆ, ਕੰਮ ਕਰਨਾ ਪੈਂਦਾ ਉਹਨਾਂ ਨੂੰ। ਕਾਹਦੇ ਲਈ ਕੰਮ ਕਰਨਾ ਪੈਂਦਾ? ਇੱਕ ਤਾਂ ਡਿਮਾਂਡਸ ਪੂਰੀਆਂ ਕਰਨੀਆਂ ਪੈਂਦੀਆਂ। ਸਿੰਪਲੀ ਤੁਸੀਂ ਇਹਦੇ ਵਿੱਚ ਵੀ ਜੇ ਕਨਫਿਊਜ਼ ਹੋ ਰਹੇ ਹੋ ਕੰਜ਼ਿਊਮਰਿਸਟ ਸੋਸਾਇਟੀ, ਤਾਂ ਤੁਸੀਂ ਸਿੰਪਲੀ ਲਿਖ ਸਕਦੇ ਹੋ ਡਿਮਾਂਡਸ ਆਫ देयर ਫੈਮਿਲੀ, ਬਟ ਆਲਸੋ ਦੇ ਵਾਂਟ ਟੂ ਲਿਵ ਅ ਲਗਜ਼ੂਰੀਅਸ ਲਾਈਫਸਟਾਈਲ। ਕੰਮ ਸਿਰਫ ਲੌਂਗ ਆਵਰਸ ਤਾਂ ਕਰਦੇ ਨੇ ਤਾਂ ਕਿ ਉਹ ਆਪਣੀ ਫੈਮਿਲੀ ਦੀਆਂ ਰਿਕੁਆਇਰਮੈਂਟਸ ਨੂੰ ਪੂਰਾ ਕਰ ਸਕਣ। ਠੀਕ ਹੈ, ਮੈਂ ਇੱਥੇ ਔਰ ਪਾ ਦਿੰਦੀ ਹਾਂ, ਔਰ ਡਿਮਾਂਡਸ ਆਫ देयर ਫੈਮਿਲੀ, ਵੀ ਆਪਣੀ ਫੈਮਿਲੀ ਦੀਆਂ ਡਿਮਾਂਡਸ ਪੂਰਾ ਕਰ ਸਕਣ, ਮੀਟ ਦਾ ਡਿਮਾਂਡਸ ਆਫ देयर ਫੈਮਿਲੀ, ਜਾਂ ਫਿਰ ਕੰਜ਼ਿਊਮਰਿਸਟ ਸੋਸਾਇਟੀ, ਬਟ ਆਲਸੋ ਟੂ ਲਿਵ ਅ ਲਾਈਫਸਟਾਈਲ ਆਫ ਈਦਰ ਲਗਜ਼ਰੀ ਔਰ ਕੰਫਰਟ। ਜੇ ਚ ਕਨਫਿਊਜ਼ ਹੋ ਰਹੇ ਹੋ ਤਾਂ ਸਿੰਪਲ ਬਟ ਆਲਸੋ ਟੂ ਲਿਵ ਅ ਲਗਜ਼ੂਰੀਅਸ ਲਾਈਫਸਟਾਈਲ, ਔਰ ਤੁਸੀਂ ਇਹ ਵੀ ਲਿਖ ਸਕਦੇ ਹੋ ਲਗਜ਼ੂਰੀਅਸ ਹੁੰਦਾ ਬਹੁਤ ਵਧੀਆ ਲਾਈਫਸਟਾਈਲ ਹੋਵੇ। ਸੋ ਤੁਸੀਂ ਕੋਈ ਵੀ ਇੱਕ ਵਰਡ ਯੂਜ਼ ਕਰ ਸਕਦੇ ਹੋ ਉਹਦੇ ਵਿੱਚ। ਠੀਕ ਹੈ, ਸੋ ਇਹਨੂੰ ਹੀ ਅੱਗੇ ਹਲੇ ਹੋਰ ਆਪਾਂ ਇਹਦਾ ਰਿਜ਼ਲਟ ਦੇਵਾਂਗੇ। ਫਿਰ ਇਹਦਾ ਰਿਜ਼ਲਟ ਕੀ ਨਿਕਲਦਾ ਹੈ, ਤਾਂ ਹਲੇ ਆਪਾਂ ਪੁਆਇੰਟ ਦੀ ਇਲੈਬੋਰੇਸ਼ਨ ਦਿੱਤੀ ਆ। ਹੁਣ ਮੈਂ देयरफॉर ਪਾ ਕੇ ਇਹਦਾ ਰਿਜ਼ਲਟ ਵੀ ਦੇਣਾ। ਜੇ ਫਿਰ ਕਹਿੰਦੇ ਉਹ ਕੀ ਨੇ ਇੰਨਾ ਜ਼ਿਆਦਾ ਬਿਜ਼ੀ ਨੇ, ਫਿਰ ਇਹਦਾ ਰਿਜ਼ਲਟ ਕੀ ਨਿਕਲਦਾ? ਜਿਹੜੇ ਬੱਚੇ ਨੇ ਉਹ ਤਾਂ ਅਨਅਟੈਂਡਡ ਰਹਿ ਜਾਂਦੇ ਨੇ। ਠੀਕ ਹੈ, ਚਿਲਡਰਨ ਆਰ ਲੈਫਟ ਅਨਅਟੈਂਡਡ, ਮਤਲਬ ਕਿ ਉਹਨਾਂ ਨੂੰ ਤਾਂ ਦੇਖਿਆ ਹੀ ਨਹੀਂ ਜਾਂਦਾ। ਅਟੈਂਡ ਦਾ ਮਤਲਬ ਵੀ ਬੱਚਿਆਂ ਨੂੰ ਦੇਖਿਆ ਜਾਵੇ, ਅਨਅਟੈਂਡਡ। ਠੀਕ ਹੈ, ਸੋ ਕੀ ਕਰਦੇ ਨੇ, ਉਹ ਉਹਨਾਂ ਨੂੰ ਦੇਖਿਆ ਨਹੀਂ ਜਾਂਦਾ। ਸਿੰਪਲੀ ਇਹ ਲਿਖ ਦਾਂਗੇ, ਜਾਂ ਫਿਰ ਆਪਾਂ ਇਹ ਕਹਿ ਦਾਂਗੇ ਸੋ देयरफॉर children are left unattended and they enjoy independence. Result? ਮੈਮ ਮੈਮ ਇੱਕ ਗੱਲ ਪੁੱਛਣੀ ਸੀ। ਦੱਸੋ ਜੀ। ਮੈਮ ਮੇਰੇ ਨਾ ਮੌਕ ਟੈਸਟ 'ਚ ਹਮੇਸ਼ਾ ਇਹ ਲਿਖਿਆ ਹੁੰਦਾ ਵੀ ਲੈਕ ਆਫ ਇਲੈਬੋਰੇਸ਼ਨ। ਮੈਮ ਇਲੈਬੋਰੇਟ ਫਿਰ ਮੈਮ ਕਿਵੇਂ ਕਰੀਏ, ਮਤਲਬ ਇਲੈਬੋਰੇਸ਼ਨ ਦੇਖੋ ਹੁਣ ਆਪਾਂ ਕਿੰਨੀ ਕੀਤੀ, ਆਪਾਂ ਪੁਆਇੰਟ ਕਿਹੜਾ ਚੱਕਿਆ, ਉਹਨੂੰ ਰਿਲੇਟ ਕਿਵੇਂ ਕੀਤਾ, ਫਿਰ ਉਹਦੀ ਜਾ ਕੇ ਹੁਣ ਰਿਜ਼ਲਟ ਦਿੱਤਾ। ਕੀ ਤੁਸੀਂ ਏਦਾਂ ਇਲੈਬੋਰੇਸ਼ਨ ਕਰਦੇ ਹੁੰਦੇ ਹੋ? ਤੁਸੀਂ ਐਵੇਂ ਨਹੀਂ ਕਰਦੇ, ਤੁਸੀਂ ਸਿਰਫ ਪੁਆਇੰਟ ਦਿੱਤਾ, ਪੁਆਇੰਟ ਨੂੰ ਉਹਦਾ ਪ੍ਰੋਪਰ ਰਿਜ਼ਲਟ ਵੀ ਨਹੀਂ ਦਿੱਤਾ ਹੁੰਦਾ। ਕਈ ਵਾਰ ਬੱਚੇ ਰਿਜ਼ਲਟ ਵੀ ਪੁਆਇੰਟ ਦਾ ਗਲਤ ਲਿਖ ਦਿੰਦੇ ਨੇ। ਹੁਣ ਇਹਨੂੰ ਹੀ ਆਪਾਂ ਹਲੇ ਹੋਰ ਵੀ ਇਲੈਬੋਰੇਟ ਤੁਸੀਂ ਕਰ ਸਕਦੇ ਹੋ। ਕਿਵੇਂ? ਕਹਿੰਦੇ ਵੇਅਰ ਐਜ਼, ਦੇਖੋ ਪਰ ਕਹਿੰਦੇ ਪੁਰਾਣੇ ਟਾਈਮ 'ਚ ਏਦਾਂ ਨਹੀਂ ਸੀ ਹੁੰਦਾ। ਪਲੀਜ਼ ਮਿਊਟ ਕਰੋ ਜੀ ਆਪਣੀ ਸਾਈਡ ਤੋਂ। ਮੈਂ 2 ਵਾਰੀ ਮਿਊਟ ਕਰ ਚੁੱਕੀ ਹਾਂ, ਡਿਸਟਰਬੈਂਸ ਨਾ ਕ੍ਰੀਏਟ ਕਰਿਆ ਕਰੋ। ਸੋ ਇਹਨੂੰ ਹਲੇ ਆਪਾਂ ਪਾਸਟ ਦੇ ਨਾਲ ਵੀ ਕੰਪੇਅਰ ਕਰ ਦਾਂਗੇ। ਕਹਿੰਦੇ ਵੇਅਰ ਐਜ਼ ਅਰਲੀਅਰ ਕੀ ਹੁੰਦਾ ਸੀ, ਪਹਿਲਾਂ ਵਾਲੇ ਟਾਈਮ 'ਚ ਦੋਨੇ ਪੇਰੈਂਟ ਨਹੀਂ ਸੀ ਕੰਮ ਕਰਦੇ ਹੁੰਦੇ। ਮੋਸਟਲੀ ਕਹਿੰਦੇ ਸਿੰਗਲ ਪੇਰੈਂਟ ਕੰਮ ਕਰਦਾ ਹੁੰਦਾ ਸੀ, ਓਨਲੀ ਵਨ ਪੇਰੈਂਟ ਵਰਕਡ ਐਂਡ ਮਦਰਸ ਮੋਸਟਲੀ ਕੀ ਕਰਦੀਆਂ ਸੀ, ਮਦਰਸ ਵਰ देयर ਟੂ ਸੁਪਰਵਾਈਜ਼। देयर ਇੱਥੇ ਤਾਂ ਲਗਾਇਆ, ਉੱਥੇ ਹੁੰਦੀਆਂ ਸੀ ਕਹਿੰਦੇ ਉਹਨਾਂ ਦੀ ਦੇਖ ਰੇਖ ਕਰਨ ਦੇ ਲਈ, ਸੁਪਰਵਾਈਜ਼ देयर। ਹੁਣ ਇੱਥੇ ਲਿਖ ਸਕਦੇ ਹੋ ਵੀ ਆਪਣੇ ਬੱਚਿਆਂ ਦੀ ਦੇਖ ਰੇਖ ਦੇ ਲਈ ਕਹਿੰਦੇ ਉਹ ਹਮੇਸ਼ਾ ਹੀ ਉੱਥੇ ਹੁੰਦੀਆਂ ਸੀ, ਯੰਗਸਟਰਸ ਦੀ ਦੇਖ ਰੇਖ ਦੇ ਲਈ। ਠੀਕ ਹੈ ਜੀ, ਫਿਰ ਇਹਦਾ ਵੀ ਅਗਾਂਹ ਅਗਰ ਤੁਸੀਂ ਪੁਆਇੰਟ ਦਾ ਥੋੜਾ ਜਿਹਾ ਹੋਰ ਰਿਜ਼ਲਟ ਪ੍ਰੋਪਰ ਉੱਪਰਲੇ ਦਾ ਦੇਣਾ, ਦੈਨ ਕਹਿੰਦੇ ਕੀ ਹੁੰਦਾ ਸੀਗਾ, ਉਹਨਾਂ ਕੋਲ ਘੱਟ ਫ੍ਰੀडम ਹੁੰਦੀ ਸੀ, ਦੇ ਹੈਡ ਲੈਸ freedom in comparison to today. ਹੁਣ ਇਹ ਦੇਖੋ ਵੀ ਆਪਾਂ ਕਿੰਨੀ ਇਲੈਬੋਰੇਸ਼ਨ ਕੀਤੀ ਹੈ ਤੇ ਹਰੇਕ ਦਾ ਜਿਹੜਾ ਆਪਾਂ ਪੁਆਇੰਟ ਦਿੱਤਾ ਉਹਨੂੰ ਕਿਵੇਂ ਰਿਲੇਟ ਕੀਤਾ। ਇਹ ਤਾਂ ਨਹੀਂ ਮੈਂ ਇਕੱਲਾ ਲਿਖਤਾ ਵੀ ਉਹਨਾਂ ਦਾ ਹੈਕਟਿਕ ਸਕੇਜੂਲ ਹੈ ਤਾਂ ਕਰਕੇ ਉਹਨਾਂ ਕੋਲ ਟਾਈਮ ਨਹੀਂ, ਮੈਂ ਉਹਨੂੰ ਵੀ ਇਲੈਬੋਰੇਟ ਕੀਤਾ ਵੀ ਹੈਕਟਿਕ ਸਕੇਜੂਲ ਕਿਉਂ ਆ, ਕਿਉਂਕਿ ਜਿਹੜੀ ਕਹਿੰਦੀ ਅੱਜ ਕੱਲ ਦੀ ਤੇਜ਼ ਰੋਜ਼ਾਨਾ ਜ਼ਿੰਦਗੀ ਆ ਉਹਦੇ ਵਿੱਚ ਉਹਨਾਂ ਨੂੰ ਆਪਣੀਆਂ ਰਿਕੁਆਇਰਮੈਂਟ ਫੁੱਲਫਿਲ ਕਰਨ ਦੇ ਲਈ ਕੰਮ ਕਰਨਾ ਪੈਂਦਾ ਲੌਂਗ ਘੰਟੇ।
ਜੇ ਤੁਹਾਨੂੰ ਮੈਂ ਇਹ ਪੁਆਇੰਟ ਦਿੰਦੀ ਤੁਸੀਂ ਕੀ ਕਰਨਾ ਸੀ, ਤੁਸੀਂ ਸਿਰਫ ਐਂ ਕਰ ਦੇਣਾ ਸੀਗਾ ਕਿ ਹੈਕਟਿਕ ਸਕੇਜੂਲ ਹੈ, ਹੈਕਟਿਕ ਸਕੇਜੂਲ ਹੋਣ ਦੇ ਕਾਰਨ ਉਹਨਾਂ ਕੋਲ ਸਮਾਂ ਨਹੀਂ ਹੈਗਾ, ਜੇ ਸਮਾਂ ਨਹੀਂ ਹੈਗਾ ਆਪਣੇ ਬੱਚਿਆਂ ਦੀ ਦੇਖ ਰੇਖ ਨਹੀਂ ਕਰਦੇ, ਫਿਰ ਇਹਦਾ ਰਿਜ਼ਲਟ ਕੀ ਨਿਕਲਦਾ ਕਿ ਉਹ ਕੀ ਹੋ ਜਾਂਦੇ ਨੇ, ਉਹਨਾਂ ਕੋਲ ਫਰੀडम ਜ਼ਿਆਦਾ ਹੁੰਦੀ ਆ। ਬਸ ਇਹਨੂੰ ਆਪਾਂ ਨੇ ਪ੍ਰੋਪਰ ਐਕਸਪਲੇਨ ਕੀਤਾ ਵੀ ਜੇ ਉਹ ਹੈਕਟਿਕ ਵਰਕ ਹੈਗਾ, ਸਕੇਜੂਲ ਹੈਗਾ ਤਾਂ ਉਹ ਕਿਉਂ ਆ, ਉਹ ਤਾਂ ਹੈ ਕਿ ਅੱਜ ਕੱਲ ਦਾ ਜਿਹੜਾ ਸਮਾਂ ਹੈ ਉਹ ਬਹੁਤ ਜ਼ਿਆਦਾ ਕੰਪੀਟੀਟਿਵ ਆ ਤੇ ਗਾਰਡੀਅਨਸ ਕੀ ਨੇ ਦੋਨੇ ਕੰਮ ਕਰਦੇ ਨੇ, ਇਸ ਕਰਕੇ ਉਹਨਾਂ ਦੀ ਐਕਟੀਵਿਟੀਜ਼ ਦੇ ਉੱਤੇ ਨਿਗਾਹ ਨਹੀਂ ਰੱਖ ਪਾਉਂਦੇ। ਫਿਰ ਜੇ ਉਹ ਕਹਿੰਦੇ ਲੌਂਗਰ ਆਵਰਸ ਕੰਮ ਕਿਉਂ ਕਰਦੇ ਨੇ, ਆਪਾਂ ਇਹ ਵੀ ਤਾਂ ਦੱਸਾਂਗੇ ਨਾ ਵੀ ਲੌਂਗਰ ਆਵਰਸ ਤਾਂ ਕੰਮ ਕਰਦੇ ਕਿ ਉਹ ਆਪਣੀਆਂ ਡਿਮਾਂਡਸ ਨੂੰ ਪੂਰਾ ਕਰ ਪਾਉਣ, ਆਪਣੀ ਫੈਮਿਲੀ ਨੂੰ ਤੇ ਆਪਣਾ ਵਧੀਆ ਲਾਈਫ ਸਟਾਈਲ ਜੀ ਪਾਉਣ। ਫਿਰ ਉਹਦਾ ਰਿਜ਼ਲਟ ਮੈਂ ਦੱਸਦਾ ਵੀ ਇਹਦੇ ਨਾਲ ਕੀ ਹੈ, ਬੱਚੇ ਅਨਅਟੈਂਡਡ ਰਹਿ ਜਾਂਦੇ ਆ, ਦੈਨ ਦੇ ਇੰਜੋਏ देयर ਇੰਡੀਪੈਂਡੈਂਸ, ਦੈਨ ਉਹ ਕੀ ਨੇ ਫਰੀडम ਨੂੰ ਇੰਜੋਏ ਕਰਦੇ ਨੇ ਜਾਂ ਦੇ ਹੈਵ ਮੋਰ ਫਰੀडम ਐਜ਼ ਕੰਪੇਅਰ ਟੂ ਪਾਸਟ। ਫਿਰ ਹੁਣ ਮੈਂ ਅਰਲੀਅਰ ਨੂੰ ਵੀ ਥੋੜਾ ਜਿਹਾ ਕਲੀਅਰ ਕਰਤਾ, ਮੈਂ ਅਰਲੀਅਰ ਬਾਰੇ ਵੀ ਦੱਸਤਾ ਵੀ ਅਰਲੀਅਰ ਚ ਕੀ ਹੁੰਦਾ ਸੀ, ਸਿਰਫ ਇੱਕ ਪੇਰੈਂਟ ਕੰਮ ਕਰਦਾ ਸੀ ਤੇ ਮੋਸਟਲੀ ਮਦਰਸ ਘਰ ਹੁੰਦੀਆਂ ਸੀ ਤੇ ਇਸ ਕਾਰਨ ਕਹਿੰਦੇ ਕੀ ਹੁੰਦਾ ਸੀਗਾ, ਤਾਂ ਕਰਕੇ ਕਹਿੰਦੇ ਅੱਜ ਕੱਲ ਕੀ ਹੈ ਜ਼ਿਆਦਾ ਫਰੀडम ਹੈ ਐਜ਼ ਕੰਪੇਅਰ ਟੂ ਪਾਸਟ। ਮੈਮ ਅਨਅਟੈਂਡਡ ਨੂੰ ਹਾਂਜੀ ਹੋਰ ਕੀ ਲਿਖ ਸਕਦੇ ਹਾਂ ਆਪਾਂ? ਅਨਅਟੈਂਡਡ ਨੂੰ ਇਹ ਲਿਖ ਸਕਦੇ ਆ ਨਾਟ ਸੁਪਰਵਾਈਜ਼ਡ ਬਾय देयर ਪੈਰੈਂਟਸ, ਇਹ ਲਿਖ ਸਕਦੇ ਸੀ ਅਨਅਟੈਂਡਡ ਦੀ ਜਗ੍ਹਾ ਤੇ। ਓਕੇ ਮੈਮ। ਠੀਕ ਹੈ, ਸੋ ਇਹਨੂੰ ਹੁਣ ਮੈਂ ਅਗਲਾ ਪੁਆਇੰਟ ਦੱਸਦੀ ਹਾਂ। ਠੀਕ ਹੈ, ਹੁਣ ਅਗਲਾ ਆਪਾਂ ਨੇ ਪੁਆਇੰਟ ਜਿਹੜਾ ਸਟਾਰਟ ਕਰਨਾ, ਇਹ ਮੈਂ ਸਿਰਫ 2 ਹੀ ਪੁਆਇੰਟ ਦੇਣੇ, ਬਟ 2 ਹੀ ਪੁਆਇੰਟ ਮੇਰੇ ਇਨਫ ਹੋਣਗੇ ਇਸ ਐਸੇ ਨੂੰ ਕੰਪਲੀਟ ਕਰਨ ਦੇ ਲਈ। ਫਿਰ ਮੈਂ ਅਗਲਾ ਐਸੇ ਕਿਉਂਕਿ ਮੈਂ ਇਹਨੂੰ ਹੀ ਕੈਰੀ ਫਾਰਵਰਡ ਕਰਨਾ, ਜਾਂ ਤਾਂ ਮੈਂ ਫਰਦਰ ਮੋਰ ਤੋਂ ਸਟਾਰਟ ਕਰ ਸਕਦੀ ਹਾਂ ਜਾਂ ਮੈਂ ਸਟਾਰਟ ਕਰ ਸਕਦੀ ਹਾਂ ਟੂ ਸ਼ੈਡ ਲਾਈਟ ਔਨ ਅਨਦਰ ਰੀਜ਼ਨ। ਹੁਣ ਅਨਦਰ ਰੀਜ਼ਨ ਮੈਨੂੰ ਸੋਚਣਾ ਪੈਣਾ ਵੀ ਮੈਂ ਇਹ ਰੀਜ਼ਨ ਤਾਂ ਦੇਤਾ, ਹੁਣ ਅਨਦਰ ਰੀਜ਼ਨ ਮੇਰਾ ਕੀ ਬਣੇ। ਹੁਣ ਦੱਸੋ ਹੋਰ ਰੀਜ਼ਨ ਕੀ ਦੇ ਸਕਦੇ ਹੋ? ਮੈਮ ਟੈਕਨੋਲੋਜੀ ਵਾਲਾ ਕੈਂਸਲ ਹੋ ਗਿਆ। टेक्नोलॉजी ਦਾ ਹੋ ਗਿਆ, ਠੀਕ ਹੈ। ਐਡਵਾਂਸ ਅਨਦਰ ਰੀਜ਼ਨ ਇਜ਼ दैट ਐਡਵਾਂਸਮੈਂਟ ਇਨ ਟੈਕਨੋਲੋਜੀ, ਠੀਕ ਹੈ। ਕਿੱਦਾਂ ਉਹਨੂੰ ਆਪਾਂ ਦੱਸ ਦਾਂਗੇ ਐਡਵਾਂਸਮੈਂਟ ਹੋ ਚੁੱਕੀ ਹੈ, ਠੀਕ ਹੈ। ਦੇ ਹੈਵ ਨਾਊਅਡੇਜ਼ ਚਿਲਡਰਨ ਹੈਵ ਦਾ ਪਾਵਰ ਆਫ ਇੰਟਰਨੈਟ, ਬੱਚਿਆਂ ਕੋਲ ਇੰਟਰਨੈਟ ਦੀ ਪਾਵਰ ਹੈ। ਤੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਹਿੰਦੇ ਜਿਹੜੀ ਅੱਜ ਕੱਲ ਦੀ ਜਨਰੇਸ਼ਨ ਆ ਉਹ ਕੀ ਹੈ ਟੈਕਨੋਲੋਜੀ ਦੇ ਨਾਲ ਬਹੁਤ ਜ਼ਿਆਦਾ ਆਪਾਂ ਕਹਿ ਦਈਏ ਵੀ ਯੂਜ਼ ਟੂ ਹੈ, ਉਹਨਾਂ ਨੂੰ ਇਨਫੋਰਮੇਸ਼ਨ ਹੈ ਟੈਕਨੋਲੋਜੀ ਦੀ। ਸੋ ਆਪਾਂ ਇਨਫੋਰਮੇਸ਼ਨ, ਸੋ ਇਹਦੇ ਕਰਕੇ ਆਪਾਂ ਇਹ ਦੱਸ ਸਕਦੇ ਹਾਂ ਵੀ ਫॉर एग्जांपल ਸੋ व्हेन अ चाइल्ड हैज द फ्रीडम टू मेक देयर डिसीजन इन स्टडीज or other curricular activities, they become more successful in life as they involve themselves with full of joy। ਆਪਾਂ ਇਹ ਵੀ ਕਹਿ ਸਕਦੇ ਹਾਂ ਜੇ ਉਹਨਾਂ ਨੂੰ ਇੰਡੀਪੈਂਡੈਂਸ ਦਿੰਦੇ ਆ ਤਾਂ ਉਹਦਾ ਫਾਇਦਾ ਕੀ ਨਿਕਲਦਾ ਹੈ। ਜਾਂ ਤੁਸੀਂ ਇਹ ਕਹਿ ਸਕਦੇ ਹੋ ਜਿਵੇਂ ਮੈਂ ਦੂਸਰਾ ਪੁਆਇੰਟ ਦੱਸਿਆ ਸੀਗਾ ਵੀ ਅੱਜ ਕੱਲ ਜਿਹੜੀਆਂ ਫੈਮਿਲੀ ਸਟਰਕਚਰ ਚੇਂਜ ਹੋ ਚੁੱਕੀ ਆ, ਇਹ ਵੀ ਇਹਦਾ ਮੇਨ ਕਾਰਨ ਹੈ। ਇਹ ਵੀ ਪੁਆਇੰਟ ਦੇ ਸਕਦੇ ਆ। ਕੋਈ ਵੀ ਇੱਕ ਪੁਆਇੰਟ ਆਪਾਂ ਨੇ ਹੁਣ ਇਹਨਾਂ ਦੋਨਾਂ ਚੋਂ ਚੱਕਣਾ ਤੇ ਉਹ ਆਪਾਂ ਹੁਣ ਦੇਖਣਾ ਕਿ ਆਪਣੇ ਕੋਲ ਇਲੈਬੋਰੇਸ਼ਨ, ਵੈਸੇ ਟੈਕਨੋਲੋਜੀ ਵਾਲੇ ਦੀ ਵੀ ਆਪਾਂ ਕਹੀਏ ਤਾਂ ਬਹੁਤ ਵਧੀਆ ਇਲੈਬੋਰੇਸ਼ਨ ਬਣਦੀ ਹੈ। ਹੋਰ ਦੱਸੋ ਜੀ, ਹੋਰ ਕੋਈ ਸਟੂਡੈਂਟ ਟੈਕਨੋਲੋਜੀ ਵਾਲੇ ਪੁਆਇੰਟ ਦੀ ਇਲੈਬੋਰੇਸ਼ਨ ਕਿਵੇਂ ਕਰ ਸਕਦਾ? ਮੈਂ ਕਰਵਾਉਂਗੀ ਬਟ ਤੁਸੀਂ ਮੈਨੂੰ ਇੱਕ ਵਾਰੀ ਆਪਣੀ ਇਲੈਬੋਰੇਸ਼ਨ ਦੱਸੋ ਵੀ ਤੁਸੀਂ ਹੋਰ ਕੀ ਕੀ ਲਿਖ ਸਕਦੇ ਹੋ। ਮੈਮ ਪਹਿਲਾਂ ਬੱਚਿਆਂ ਕੋਲ ਓਪਰਚੁਨਿਟੀਜ਼ ਨਹੀਂ ਹੁੰਦੀਆਂ ਸੀ ਕੋਈ ਵੀ ਆਨਲਾਈਨ ਵਰਕ ਕਰਨ ਦੀਆਂ, ਹੁਣ ਉਹ ਵੀ ਹੈਗੀਆਂ ਹੈ। ਸੈਕਿੰਡ, ਅਗਰ ਉਹਨਾਂ ਨੂੰ ਕੋਈ ਵਰਕ ਜਾਂ ਅਸਾਈਨਮੈਂਟ ਸਮਝ ਨਹੀਂ ਆਉਂਦੀ, ਉਹ ਦੈਨ ਇੰਟਰਨੈਟ ਦੀ ਹੈਲਪ ਨਾਲ ਉਹ ਵੀ ਕਰ ਸਕਦਾ ਸੋਲਵ। ਹੂੰ ਮੈਮ ਬਟ ਫਿਰ ਇਹ ਫਰੀडम ਚ ਤਾਂ ਨਹੀਂ ਆਇਆ ਆਹ ਵਾਲਾ ਪੁਆਇੰਟ, ਉਹ ਤਾਂ ਫਿਰ ਟੈਕਨੋਲੋਜੀ ਤੇ ਚਲਾ ਗਿਆ। ਉਹਨੂੰ ਉਹੀ ਤਾਂ ਗੱਲ ਹੈ ਨਾ ਵੀ ਰਿਲੇਟ ਕਿਵੇਂ ਕਰੋਗੇ ਜੇ ਮੈਮ ਟੈਕਨੋਲੋਜੀ, ਤਾਂ ਪਹਿਲਾਂ ਹੀ ਮੈਂ ਪੁੱਛ ਰਹੀ ਟੈਕਨੋਲੋਜੀ ਹਾਂ। ਨਹੀਂ ਹੁੰਦੀ, ਪਹਿਲਾਂ ਟੈਕਨੋਲੋਜੀ ਦਾ ਇੰਨਾ ਹੁੰਦਾ ਨਹੀਂ ਸੀ ਨਾ, ਹੁਣ ਆਇਆ ਹੈ। ਫ੍ਰੀडम ਹੀ ਮਿਲੀ ਇੱਕ ਹਿਸਾਬ ਦੀ ਉਹਨਾਂ ਨੂੰ। ਮੈਮ ਇੱਕ ਮੈਮ ਪੈਨ ਪਹਿਲੇ ਲਿਖ ਸਕਦੇ ਬੱਚਿਆਂ ਹਾਂ? ਨੂੰ ਆਪਣੇ ਪੇਰੈਂਟਸ ਨੂੰ ਪੁੱਛਣਾ ਪੈਂਦਾ ਸੀ ਹਰ ਚੀਜ਼ ਬਾਰੇ ਕਿ ਇਹ ਕਿਵੇਂ ਕਰੀਏ, ਬਟ ਹੁਣ ਟੈਕਨੋਲੋਜੀ ਦੀ ਹੈਲਪ ਹਾਂ ਨਾਲ ਉਹ ਸਭ ਕੁਝ ਦੇਖ ਸਕਦੇ ਹਨ, ਸਭ ਕੁਝ ਕਰ ਸਕਦੇ ਹਨ। ਰਿਲੇਟ ਕਰੋਗੇ ਤੁਸੀਂ, ਇਹ ਕਹਿ ਸਕਦੇ ਹੋ ਜੇ ਹੁਣ ਤੁਸੀਂ ਇਕੱਲਾ ਟੈਕਨੋਲੋਜੀ ਵਾਲਾ, ਤਾਂ ਹੀ ਮੈਂ ਤੁਹਾਨੂੰ ਕਿਹਾ ਵੀ ਇਲੈਬੋਰੇਸ਼ਨ ਕਰਕੇ ਦਿਖਾਓ। ਜੇ ਇਕੱਲਾ ਟੈਕਨੋਲੋਜੀ ਵਾਲਾ ਕਰਤਾ ਉਹ ਤਾਂ ਫਿਰ ਫਰੀडम ਦੇ ਨਾਲ ਕਿਤੇ ਕੰਪੇਅਰ ਨਾ ਹੋਇਆ। ਇਹਦੇ ਵਿੱਚ ਆਪਾਂ ਇਹ ਦੱਸਾਂਗੇ ਵੀ ਜਿਹੜੇ ਅੱਜ ਕੱਲ ਦੇ ਪੈਰੈਂਟਸ ਨੇ ਨਾ, ਉਹਨਾਂ ਨੇ ਇਹ ਗੱਲ ਨੂੰ ਰਿਅਲਾਈਜ਼ ਕਰ ਲਿਆ ਵੀ ਜੇ ਬੱਚਾ ਖੁਦ ਡਿਸੀਜ਼ਨ ਲੈਂਦਾ ਤਾਂ ਉਹਦੇ ਲਈ ਜ਼ਿਆਦਾ ਯੂਜ਼ਫੁਲ ਆ। ਤੇ ਉਹ ਉਹਨੂੰ ਹੁਣ ਆਪਾਂ ਐਕਸਪਲੇਨ ਇਹ ਕਰ ਸਕਦੇ ਹਾਂ ਵੀ ਅੱਜ ਕੱਲ ਜਿਹੜੇ ਕੀ ਨੇ ਬੀਇੰਗ ਵੈਲ ਐਜੂਕੇਟਡ ਇਨ ਦਿਸ ਮਾਡਰਨ ਕੰਟੈਕਸਟ, ਜਿਵੇਂ ਅੱਜ ਕੱਲ ਸਾਰੇ ਵੈਲ ਐਜੂਕੇਟਡ ਨੇ, ਮੈਮ ਪੈਰੈਂਟਸ ਕੀ ਚਾਹੁੰਦੇ ਨੇ, ਵਾਂਟ देयर ਚਿਲਡਰਨ ਟੂ ਬਿਕਮ ਐਕਸਟਰੋਵਰਟ ਐਂਡ ਸੋਸ਼ਲਾਈਜ਼।
ਉਹਨਾਂ ਦੇ ਪੈਰੈਂਟਸ ਖੁਦ ਤੋਂ ਹੀ ਚਾਹੁੰਦੇ ਆ ਕਿ ਉਹਨਾਂ ਦਾ ਜਿਹੜਾ ਬੱਚਾ ਹੈ ਉਹ ਐਕਸਟਰੋਵਰਟ ਬਣੇ। ਫॉर एग्जाम्पल they do not interfere in their eating, in their wearing, living styles and personal life well। so ਇਸ ਕਰਕੇ ਕਹਿੰਦੇ children are given full freedom to go through their life happily and prosperously। so ਉਹਨਾਂ ਨੂੰ ਕਹਿੰਦੇ full freedom ਦਿੱਤਾ ਜਾਂਦਾ। ਹੁਣ ਅੱਜ ਕੱਲ ਦਾ ਕੀ ਟਾਈਮ ਆ, ਵੈਲ ਐਜੂਕੇਟਡ ਟਾਈਮ ਆ, ਠੀਕ ਹੈ, ਸਾਰੇ ਕੀ ਨੇ, ਪੜ੍ਹੇ ਲਿਖੇ ਨੇ। ਪਹਿਲਾਂ ਦੇ ਟਾਈਮ 'ਚ ਏਦਾਂ ਦਾ ਨਹੀਂ ਹੁੰਦਾ ਸੀ। ਸੋ ਅੱਜ ਕੱਲ ਪੈਰੈਂਟਸ ਖੁਦ ਹੀ ਚਾਹੁੰਦੇ ਨੇ, ਇਹ ਪੁਆਇੰਟ ਜ਼ਿਆਦਾ ਵੈਲਿਡ ਹੈ ਇਹਦੇ ਵਿੱਚ। ਜੇ ਤੁਸੀਂ ਟੈਕਨੋਲੋਜੀ ਵਾਲਾ ਲਿਖਣਾ ਤਾਂ ਵੀ ਤੁਸੀਂ ਰਿਲੇਟ ਕਰਕੇ ਲਿਖੋਗੇ ਵੀ ਟੈਕਨੋਲੋਜੀ ਨੇ ਉਹਨਾਂ ਨੂੰ ਜ਼ਿਆਦਾ ਫ੍ਰੀडम ਪ੍ਰੋਵਾਈਡ ਕਰ ਦਿੱਤੀ ਆ, ਬਟ ਉਹ 'ਚ ਰਿਲੇਟ ਕਰਨਾ ਪਊਗਾ ਤਾਂ ਆਪਾਂ ਦੇ ਸਕਦੇ ਹਾਂ। ਅਦਰਵਾਈਜ਼ ਉਹ ਆਪਣਾ ਟਾਸਕ ਰਿਸਪੌਂਸ ਨੂੰ ਪੂਰਾ ਨਹੀਂ ਕਰੂਗਾ ਜੇ ਤੁਸੀਂ ਸਿਰਫ ਟੈਕਨੋਲੋਜੀ ਵਾਲੀ ਸਾਈਡ ਚਲੇ ਗਏ। ਤਾਂ ਹੀ ਮੈਂ ਤੁਹਾਨੂੰ ਕਿਹਾ, ਮੈਂ ਤੁਹਾਨੂੰ ਇਹੀ ਐਗਜ਼ਾਮਪਲ ਦਿੱਤੀ ਸੀ ਵੀ ਅੱਜ ਕੱਲ ਪੈਰੈਂਟਸ ਚਾਹੁੰਦੇ ਆ ਕਿ ਉਹਨਾਂ ਦਾ ਬੱਚਾ ਖੁਦ ਡਿਸੀਜ਼ਨ ਲਏ। ਜੇ ਉਹ ਖੁਦ ਡਿਸੀਜ਼ਨ ਲੈਂਦਾ ਉਹਨਾਂ ਦੇ ਲਈ ਜ਼ਿਆਦਾ ਯੂਜ਼ਫੁਲ ਆ। ਹੁਣ ਆਪਾਂ ਇਹਦੇ ਵਿੱਚ ਦੂਸਰਾ ਪੁਆਇੰਟ ਏਦਾਂ ਲਿਖਾਂਗੇ, ਹੁਣ ਵੀ ਤੁਸੀਂ ਗਲਤ ਸੋਚ ਰਹੇ ਸੀ, ਫਿਰ ਇੱਥੇ ਤੁਹਾਡਾ ਪੁਆਇੰਟ ਗਲਤ ਹੋ ਜਾਂਦਾ ਤੇ ਇੱਥੇ ਤੁਸੀਂ ਮਾਰ ਖਾ ਜਾਂਦੇ ਹੋ ਸਾਰੇ। ਹੁਣ ਆਪਾਂ ਲਿਖਾਂਗੇ being well educated ਕਿਉਂਕਿ ਆਪਾਂ ਐਸੇ ਤੋਂ ਬਾਹਰ ਹੋ ਕੇ ਸੋਚਣ ਲੱਗ ਜਾਂਦੇ ਆ, ਠੀਕ ਹੈ। ਅੱਜ ਕੱਲ ਦੇ ਕਹਿੰਦੇ ਪੇਰੈਂਟਸ ਹੀ ਚਾਹੁੰਦੇ ਨੇ, ਚਾਹੁੰਦੇ ਨੇ, ਪੇਰੈਂਟਸ ਵਾਂਟ देयर ਚਿਲड्रन ਟੂ ਬਿਕਮ, ਪਹਿਲਾਂ ਵਾਲੀ ਸੋਚ ਨਹੀਂ ਹੈਗੀ। ਅੱਜ ਕੱਲ ਬੱਚਿਆਂ ਦੇ ਪੈਰੈਂਟਸ ਹੀ ਖੁਦ ਚਾਹੁੰਦੇ ਕਿ ਉਹਨਾਂ ਦਾ ਬੱਚਾ ਐਕਸਟਰੋਵਰਟ ਬਣੇ, ਸੋਸ਼ਲਾਈਜ਼ ਕਰੇ, ਠੀਕ ਹੈ। ਇਹ ਨਾ ਹੋਵੇ ਕਿ ਉਹ ਇਕੱਲਾ ਬੈਠਾ ਰਹੇ, ਅੰਦਰ ਬੈਠਾ ਰਹੇ, ਸੋਸ਼ਲਾਈਜ਼ ਕਰੇ, ਠੀਕ ਹੈ। ਸੋ ਉਹਨੂੰ ਆਪਾਂ even ਇਹਨੂੰ ਇਹ ਵੀ ਲਿਖ ਸਕਦੇ ਸੀ, in this modern era young generation is the most well informed generation as compared to the past, ਠੀਕ ਹੈ। for example ਹੁਣ ਇਹਦੀ example ਨੂੰ relate ਕਰ ਦਾਂਗੇ ਆਪਾਂ। for example ਕਹਿੰਦੇ for example ਜਾਂ for instance ਉਹ interfere ਹੀ ਨਹੀਂ ਕਰਦੇ, they do not interfere। example ਦੇ ਦੋ, their eating, ਸਟੱਡੀ ਵੀ ਤੁਸੀਂ ਇਵਨ ਕਹਿ ਸਕਦੇ ਹੋ, ਕਰੀਅਰ ਚੂਜ਼ਿੰਗ, ਠੀਕ ਆ, ਜਾਂ ਸਟੱਡੀ ਜਿਹੜਾ ਵੀ ਉਹਨਾਂ ਨੇ ਸਬਜੈਕਟ ਚੂਜ਼ ਕਰਨਾ ਹੈ, ਫੀਲਡ ਚੂਜ਼ਿੰਗ ਆਪਾਂ ਵਰਡ ਯੂਜ਼ ਕਰ ਸਕਦੇ ਹਾਂ, ਵੀ ਉਹ ਕੋਈ ਇੰਟਰਫੇਅਰ ਨਹੀਂ ਕਰਦੇ। ਇਵਨ ਖਾਣੇ ਤੋਂ ਲੈ ਕੇ ਪਾਉਣ ਤੱਕ, ਜਿਹਨੂੰ ਆਪਾਂ ਪੰਜਾਬੀ ਚ ਕਹਿ ਦਿੰਦੇ ਹਾਂ ਰਹਿਣ ਚ, ਵੀ ਕਿਵੇਂ ਰਹਿੰਦੇ ਨੇ, ਲਿਵਿੰਗ ਲਾਈਫ ਸਟਾਈਲਸ ਐਂਡ ਪਰਸਨਲ ਲਾਈਫ ਐਜ਼ ਵੈਲ, ਠੀਕ ਹੈ। ਫਿਰ ਇਹਦਾ ਹੁਣ ਇਹਦਾ ਰਿਜ਼ਲਟ ਕਿਵੇਂ ਦਿਖਾਵਾਂਗੇ ਆਪਾਂ, ਕੌਨਸੀਕੁਐਂਟਲੀ, ਫਿਰ ਜਦੋਂ ਉਹ ਇੰਟਰਫੇਅਰ ਹੀ ਨਹੀਂ, ਕਿਉਂਕਿ ਪੈਰੈਂਟਸ ਖੁਦ ਚਾਹੁੰਦੇ ਆ ਏਦਾਂ, ਸੋ ਕੌਨਸੀਕੁਐਂਟਲੀ ਇਹਦਾ ਰਿਜ਼ਲਟ ਕੀ ਨਿਕਲ ਰਿਹਾ, ਬੱਚਿਆਂ ਨੂੰ ਕੀ ਮਿਲ ਰਹੀ ਹੈ ਜੀ, ਜ਼ਿਆਦਾ ਫ੍ਰੀडम। ਚਿਲड्रन ਆਰ ਗਿਵਨ ਫੁੱਲ ਆਜ਼ਾਦੀ ਮਿਲਦੀ ਹੈ, ਕਹਿੰਦੇ ਉਹਨਾਂ ਨੂੰ ਫੁੱਲ ਫ੍ਰੀडम ਟੂ ਗੋ ਥਰੂ देयर लाइफ, ਵੀ ਆਪਣੀ ਜ਼ਿੰਦਗੀ ਨੂੰ ਆਰਾਮ ਨਾਲ ਜੀ ਸਕਦੇ ਆ ਐਂਡ ਖੁਸ਼ਹਾਲੀ ਨਾਲ। ਪ੍ਰੋਸਪਰਸ ਵਰਡ ਹੈ, ਸਪੈਲਿੰਗ ਧਿਆਨ ਨਾਲ ਯੂਜ਼ ਕਰਿਓ ਅਗਰ ਤੁਸੀਂ ਇਹਨੂੰ ਯੂਜ਼ ਕਰੋਗੇ, ਪ੍ਰੋਸਪਰਸਲੀ, ਠੀਕ ਹੈ। ਜੇ ਆਪਾਂ ਇਹਨੂੰ ਪੁਰਾਣੇ ਟਾਈਮ ਨਾਲ ਕੰਪੇਅਰ ਕਰੀਏ ਤਾਂ ਸਿੰਪਲੀ ਕਹਿ ਸਕਦੇ ਆ ਇਨ ਦਾ ਪਾਸਟ, ਠੀਕ ਹੈ। ਕੀ ਹੁੰਦੀਆਂ ਸੀ, ਬਹੁਤ ਸਾਰੇ restrictions, ਠੀਕ ਹੈ, on their living styles and also ਆਪਾਂ ਕਹਿ ਸਕਦੇ ਹਾਂ ਕੀ ਹੁੰਦੇ ਸੀਗੇ, ਬਹੁਤ ਜ਼ਿਆਦਾ rules and regulations followed ਕੀਤੀਆਂ ਜਾਂਦੀਆਂ ਸੀਗੀਆਂ, ਵੀ ਜੇ ਉਹਨਾਂ ਨੇ ਕਿਤੇ ਵੀ ਜਾਣਾ ਹੁੰਦਾ ਸੀ। as a result past time ਚ ਕੀ ਹੁੰਦਾ ਸੀ, as they are not given enough freedom, ਤੇ ਉਹਨਾਂ ਨੂੰ ਬਹੁਤ ਜ਼ਿਆਦਾ freedom ਨਹੀਂ ਦਿੱਤਾ ਜਾਂਦਾ ਸੀ। ਬਸ ਇਹ ਤੋਂ ਬਾਅਦ ਥੋੜਾ ਜਿਹਾ past ਦਾ ਦੱਸ ਦਿਓ। ਮੈਮ ਜਿਵੇਂ ਤੁਸੀਂ ਕਹਿ ਰਹੇ ਸੀ ਵੀ ਪਾਸਟ ਵਿੱਚ ਹਨਾ ਨਿਊਕਲੀਅਰ ਫੈਮਿਲੀਜ਼ ਮਤਲਬ ਬਿਗ ਹਾਂ ਫੈਮਿਲੀਜ਼ ਹੁੰਦੀਆਂ, ਪੁਆਇੰਟ ਉਹਦੇ ਵਿੱਚ ਇਹ ਵੀ ਲਿਖ ਸਕਦੇ ਆ ਨਾ। ਹਾਂ ਬਿਲਕੁਲ, ਫਿਰ ਬਸ ਪੁਆਇੰਟ ਨੂੰ ਚੇਂਜ ਕਰ ਦੋ, ਤੁਸੀਂ ਲਿਖ ਦੋ ਵੀ ਇਨ ਦਾ ਪਾਸਟ ਕੀ ਹੁੰਦੀਆਂ ਸੀ, ਜੁਆਇੰਟ ਫੈਮਿਲੀਜ਼ ਹੁੰਦੀਆਂ ਸੀਗੀਆਂ ਤੇ ਗ੍ਰੈਂਡ ਪੈਰੈਂਟਸ ਹੁੰਦੇ ਸੀਗੇ, ਜਾਂ ਤੁਸੀਂ ਕਹਿ ਸਕਦੇ ਵੀ ਅੰਕਲ ਆਂਟ ਹੁੰਦੇ ਸੀ। ਉਹ ਕੀ ਕਰਦੇ ਸੀ, ਬਹੁਤ ਜ਼ਿਆਦਾ ਰਿਸਟ੍ਰਿਕਸ਼ਨਸ ਲਗਾ ਕੇ ਰੱਖਦੇ ਸੀਗੇ ਬੱਚਿਆਂ ਦੇ ਉੱਤੇ। ਪਰ ਅੱਜ ਕੱਲ ਕੀ ਆ, ਬੱਚਿਆਂ ਦੇ ਉੱਤੇ ਕੋਈ ਰਿਸਟ੍ਰਿਕਸ਼ਨਸ ਨਹੀਂ ਆ,
ਥੋੜਾ ਜਿਹਾ ਜਿਵੇਂ ਇਹ ਚ ਪਾਸਟ ਦਾ ਦੱਸਿਆ ਸੀ ਇਸ ਪੁਆਇੰਟ ਚ ਪਾਸਟ ਦਾ ਦੱਸ ਦਿਓ। ਠੀਕ ਹੈ ਇਨ एंशिएंट ਦੱਸਿਓ ਕਿੱਦਾਂ ਆ ਲਿਵਿੰਗ ਲਾਈਫ ਸਟਾਈਲ ਐਂਡ ਪਰਸਨਲ ਕਿਆ ਹੈ ਮੈਮ ਉਹ ਸਮਝ ਨਹੀਂ ਆਇਆ ਉੱਥੋਂ। ਫੋਰ ਐਗਜ਼ਾਮਪਲ ਕਹਿੰਦੇ ਜਿਵੇਂ ਅੱਜ ਕੱਲ ਲੋਕ ਵੈਲ ਐਜੂਕੇਟਡ ਨੇ ਅੱਜ ਦੇ ਟਾਈਮ ਦੇ ਵਿੱਚ ਮਾਡਰਨ ਕੰਟੈਕਸਟ ਦੇ ਵਿੱਚ ਮਾਡਰਨ ਹੁੰਦਾ ਅੱਜ ਕੱਲ ਦਾ ਟਾਈਮ ਪੈਰੈਂਟਸ ਕੀ ਚਾਹੁੰਦੇ ਆ ਕਿ ਉਹਨਾਂ ਦਾ ਬੱਚਾ ਐਕਸਟਰੋਵਰਟ ਬਣੇ ਸੋਸ਼ਲਾਈਜ਼ ਕਰੇ ਫੋਰ ਐਗਜ਼ਾਮਪਲ ਅੱਗੇ ਇਨਫੋਰਮੇਸ਼ਨ ਦਿੱਤੀ ਆ ਕਹਿੰਦੇ ਉਹ ਨਹੀਂ ਚਾਹੁੰਦੇ ਉਹ ਇੰਟਰਫੇਅਰ ਨਹੀਂ ਕਰਦੇ ਦੇ ਡੂ ਨਾਟ ਇੰਟਰਫੇਅਰ ਇਨ देयर ਦਖਲ ਅੰਦਾਜ਼ੀ ਨਹੀਂ ਕਰਦੇ ਉਹਨਾਂ ਦੇ ਖਾਣ ਪੀਣ ਚ ਪਾਉਣ ਚ ਰਹਿਣ ਚ ਐਂਡ ਪਰਸਨਲ ਲਾਈਫ ਦੇ ਵਿੱਚ ਇੱਥੇ ਉਹ ਵੈਸੇ ਪਿਆ ਹੋਇਆ ਬੱਚੇ ਪਰਸਨਲ ਲਾਈਫ ਵੈਲ ਵੀ ਉਹ ਕਿੱਦਾਂ ਆਪਣੀ ਜ਼ਿੰਦਗੀ ਜਿਉਂਦੇ ਆ ਉਹਨਾਂ ਦੇ ਕਿੱਦਾਂ ਦੇ ਫਰੈਂਡਸ ਨੇ ਕਹਿੰਦੇ ਉਹਦੇ ਵਿੱਚ ਕੋਈ ਇੰਟਰਫੇਅਰੈਂਸ ਨਹੀਂ ਦਿਖਾਉਂਦੇ ਜਿਵੇਂ ਐਜ਼ ਵੈਲ ਲਗਾਉਂਦੇ ਨਾ ਤਾਂ ਵੈਲ ਲਾਸਟ ਤੇ ਵੀ ਇਹਨਾਂ ਚੀਜ਼ਾਂ ਚੋਂ ਕਿਤੇ ਵੀ ਕਹਿੰਦੇ ਉਹ ਨਹੀਂ ਦਿੰਦੇ ਹੈਗੇ ਲਾਈਕ ਦਖਲ ਅੰਦਾਜ਼ੀ ਸੋ ਕੌਨਸੀਕੁਐਂਟਲੀ ਠੀਕ ਹੈ ਸਮਝ ਆ ਗਿਆ ਤੇ ਹੁਣ ਤੁਸੀਂ ਅੱਗੇ ਕੀ ਕਰਨਾ ਹੈ ਥੋੜਾ ਜਿਹਾ ਬਸ ਇਲੈਬੋਰੇਟ ਜਿਵੇਂ ਮੈਂ ਇੱਥੇ ਕੀਤਾ ਸੀਗਾ ਇਹਨੂੰ ਅੱਗੇ ਤੁਸੀਂ ਇਲੈਬੋਰੇਟ ਕਰ ਦੇਣਾ ਵੀ ਇਨ ਐਂਸ਼ੀਐਂਟ ਟਾਈਮ ਕੀ ਹੁੰਦੇ ਸੀਗੇ ਜਿਹੜੇ ਲੋਕ ਹੁੰਦੇ ਸੀਗੇ ਉਹ ਕੀ ਕਰਦੇ ਸੀ ਰਿਸਟ੍ਰਿਕਸ਼ਨਸ ਰੱਖਦੇ ਸੀਗੇ ਤਾਂ ਕੀ ਆ ਉਹਨਾਂ ਕੋਲ ਘੱਟ ਟਾਈਮ ਹੁੰਦਾ ਸੀ ਐਜ਼ ਕੰਪੇਅਰ ਟੂ ਦਾ ਪ੍ਰੈਜ਼ੈਂਟ ਟਾਈਮ। ਮੈਮ ਇੱਕ ਵਾਰ ਇਹ ਵਾਲੀ ਲਾਈਨ ਦੱਸ ਦਿਓ ਕਿਵੇਂ ਲਿਖੀ ਜਾਊਗੀ ਐਂਸ਼ੀਅੰਟ ਟਾਈਮ ਵਾਲੀ ਵੀ। ਹਾਂਜੀ ਸੋ ਹੁਣ ਇਹਦਾ ਲਾਸਟ ਤੇ ਤੁਸੀਂ ਇਹਦਾ ਪਾਸਟ ਦੇ ਨਾਲ ਕੰਪੈਰੀਜ਼ਨ ਲਿਖ ਦਿਓ ਖੁਦ ਤੋਂ ਠੀਕ ਆ ਸਿੰਪਲੀ ਤੇ ਉਹਦੇ ਵਿੱਚ ਇਹੀ ਦੱਸ ਦੋਗੇ ਵੀ ਪਹਿਲਾਂ ਕੀ ਹੁੰਦੀਆਂ ਸੀ ਰੈਸਟ੍ਰਿਕਸ਼ਨਸ ਹੁੰਦੀਆਂ ਸੀਗੀਆਂ ਬਹੁਤ ਜ਼ਿਆਦਾ ਔਨ ਦੈਮ ਬਟ ਤਾਂ ਕਰਕੇ ਉਹਨਾਂ ਕੋਲ ਕੀ ਹੁੰਦੀ ਸੀਗੀ ਲੈਸ ਫਰੀडम ਹੁੰਦੀ ਸੀ ਜਾਂ ਸਿੰਪਲੀ ਜੇ ਪਾਸਟ ਨਾਲ ਨਹੀਂ ਕੰਪੈਰੀਜ਼ਨ ਕਰਨਾ ਇਹਨੂੰ ਹੀ ਅੱਗੇ ਕੈਰੀ ਫਾਰਵਰਡ ਕਰਨਾ ਤਾਂ ਇੱਕ ਦੋ ਲਾਈਨਾਂ ਇਹ ਲਿਖ ਦੋ ਵੀ ਜਿਹੜੇ ਅੱਜ ਕੱਲ ਨੀਦਰ ਨੌਰ ਦੇ ਨਾਲ ਬਣਾ ਦੋਗੇ today's children neither have such supervision nor restrictions ਵੀ ਕੋਈ ਵੀ ਨਾ ਤਾਂ ਕਹਿੰਦੇ supervision ਆ ਵੀ strict supervision ਨਹੀਂ ਹੈਗੀ today's children neither have strict supervision कैसे हो आप strict supervision nor restrictions as a result they have lot of ਜਾਂ they get a lot of freedom ਉਹਨਾਂ ਨੂੰ ਕੀ ਆ ਇਸ ਕਰਕੇ ਉਹਨਾਂ ਕੋਲ ਕਹਿੰਦੇ ਕੀ ਆ ਜ਼ਿਆਦਾ ਫਰੀडम ਹੈ ਸਿੰਪਲ ਤੇ ਹੁਣ ਇਹਦਾ ਰਿਜ਼ਲਟ ਹੋ ਗਿਆ ਠੀਕ ਹੈ ਪੁਆਇੰਟ ਹੋ ਗਏ ਦੋਨੇ ਚੰਗੀ ਤਰ੍ਹਾਂ ਐਲੈਬੋਰੇਸ਼ਨ ਹੋ ਗਈ ਹੁਣ ਇਸ ਤੋਂ ਬਾਅਦ ਆਪਾਂ ਇਹਦਾ ਦੇਣਾ ਹੈ ਕਨਕਲੂਜਨ ਚ ਵੀ ਆਪਾਂ ਇਹੀ ਜੋ ਉੱਪਰ ਗੱਲਾਂ ਕੀਤੀਆਂ ਗਈਆਂ ਨੀਦਰ ਨੌਰ ਦੇ ਨਾਲ ਬਣਾ ਦਿਓ ਜੀ today's children neither have strict supervision nor restrictions ਨਾ ਤਾਂ ਕਹਿੰਦੇ ਅੱਜ ਕੱਲ ਦੇ ਬੱਚਿਆਂ ਦੇ ਉੱਤੇ ਮੈਂ ਲਿਖ ਹੀ ਦਿੰਨੀ ਆ ਇਨ ਐਡੀਸ਼ਨ ਪਾ ਕੇ ਲਿਖ ਦਿੰਨੀ ਆ ਚਲੋ ਥੋੜਾ ਜਿਹਾ ਹੋਰ today's children neither ਨਾ ਤਾਂ ਕਹਿੰਦੇ ਉਹਨਾਂ ਦੇ ਉੱਤੇ neither have strict supervision nor restrictions so as a result ਕੀ ਹੈ ਉਹਨਾਂ ਕੋਲ ਜ਼ਿਆਦਾ freedom ਹੈ ਬਸ as a result they have more freedom as compared to past they have more liberty as compared to past ਜਾਂ they are not relying on others as compared to the past ਉਹ ਜਿਵੇਂ ਤੁਸੀਂ ਲਿਖਣਾ ਚਾਹੁੰਦੇ ਹੋ ਠੀਕ ਹੈ ਜੀ ਹੁਣ ਦੇਖੋ conclusion ਦੇ ਲਈ in conclusion then ਇਹਦਾ conclusion ਕੀ ਨਿਕਲੂਗਾ ਫਿਰ ਕੀ ਕਹਿ ਸਕਦੇ ਆਪਾਂ ਐਂਡ ਤੇ ਆ ਕੇ ਆਪਾਂ ਨੇ ਆਪਣੇ ਵਰਡਸ ਨੂੰ ਹੀ ਪੈਰਾਫਰੇਜ਼ ਕਰਨਾ ਆਪਾਂ ਇਹੀ ਕਹਿਣਾ ਕਹਿੰਦੇ ਠੀਕ ਆ
ਕਹਿੰਦੇ ਅੱਜ ਕੱਲ ਵਰਕਹੋਲਿਕ ਕਲਚਰ ਹੋਣ ਦੇ ਕਾਰਨ, ਨੇਚਰ ਦੀ ਕਲਚਰ ਕਹਿ ਸਕਦੇ ਆਪਾਂ ਵਰਡ, ਠੀਕ ਹੈ। ਕਹਿੰਦੇ ਜਿਹੜਾ ਕੀ ਹੈ ਅੱਜ ਕੱਲ ਦਾ ਵਰਕਹੋਲਿਕ ਕਲਚਰ ਹੈ ਨਾ, ਪਲੱਸ ਨਿਊਕਲੀਅਰ ਫੈਮਲੀਜ਼ ਨੇ ਜਾਂ ਟੈਕਨੋਲੋਜੀ ਆ, ਕਹਿੰਦੇ ਕੀ ਆ ਇਹਨਾਂ ਦੇ ਕਾਰਨ ਕੀ ਆ, ਬੱਚਿਆਂ ਦੇ ਕੋਲ ਕੀ ਆ ਜ਼ਿਆਦਾ ਕੀ ਬਣ ਚੁੱਕੀ ਹੈ, ਉਹਨਾਂ ਕੋਲ ਜ਼ਿਆਦਾ ਆਜ਼ਾਦੀ ਆ, ਕੀ ਆ ਲਿਬਰਟੀ ਆ, ਜਾਂ ਸਿੰਪਲੀ ਆਪਾਂ ਇਹ ਕਹਿ ਸਕਦੇ ਹਾਂ ਕਿ in conclusion it is evident that by dint of workaholic culture, comma, extrovert nature of their parents and ਥਰਡ ਵਨ ਅਗਰ ਤੁਸੀਂ ਹੋਰ ਕੁਝ ਮੈਂਸ਼ਨ ਕੀਤਾ ਆਪਣੇ ਐਸੇ ਦੇ ਵਿੱਚ, ਉਹਨੂੰ ਆਪਾਂ ਜਿਹੜਾ ਉੱਪਰ ਮੈਂਸ਼ਨ ਕੀਤਾ ਜਸਟ ਉਹਨੂੰ ਹੀ ਆਪਾਂ ਲਾਸਟ ਤੇ ਐਂਡ ਤੇ ਦੱਸ ਸਕਦੇ ਹਾਂ। ਇਹ ਨਹੀਂ ਕਿ ਆਪਾਂ ਉੱਪਰ ਮੈਂਸ਼ਨ ਹੀ ਕੀਤਾ ਤੇ ਆਪਾਂ ਨੀਚੇ ਦੱਸੀ ਚੱਲੀਏ। ਮੈਮ ਇਹ ਵਾਲਾ ਪੁਆਇੰਟ ਐਕਸਪਲੇਨ ਕਰੋ, ਤੁਸੀਂ ਉਹਨੇ ਕੀ ਬੋਲਿਆ ਕਿ ਉੱਪਰ ਵਾਲਾ ਪੁਆਇੰਟ ਨੀਚੇ ਦੇ ਸਕਦੇ ਕਿ ਨਹੀਂ ਦੇ ਸਕਦੇ? ਮੈਂ ਕਿਹਾ ਕਿ ਕਨਕਲੂਜਨ ਆਪਾਂ ਉਹੀ ਦੇਣਾ ਜੀ ਜੋ ਆਪਾਂ ਉੱਪਰ ਦੇ ਚੁੱਕੇ ਆ, ਉੱਪਰ ਪੁਆਇੰਟਸ ਡਿਸਕਸ ਕਰ ਚੁੱਕੇ ਆ, ਆਪਾਂ ਨੇ ਉਹੀ ਲਿਖਣਾ, ਬਸ ਉਹਨੂੰ ਪੈਰਾਫਰੇਜ਼ ਕਰਕੇ ਲਿਖ ਦੇਣਾ। ਓਕੇ ਮੈਮ। ਠੀਕ ਹੈ, ਜਾਂ ਸਿੰਪਲੀ ਆਪਾਂ ਇਹ ਕਹਿ ਸਕਦੇ ਆ ਇਨ ਕਨਕਲੂਜਨ ਇਟ ਇਜ਼ ਕੁਆਇਟ ਐਵੀਡੈਂਟ ਦੈਟ, ਇਹ ਬਿਲਕੁਲ ਕਲੀਅਰ ਆ due to ਜਾਂ by dint of workaholic ਦੇ spelling culture, ਅੱਜ ਕੱਲ ਕਹਿੰਦੇ workaholic culture ਹੋਣ ਦੇ ਕਾਰਨ, ਠੀਕ ਹੈ, also ਇਹ ਫੁੱਲ ਲਾਈਨ ਨਹੀਂ ਲਿਖਦੇ ਆਪਾਂ, ਸਿਰਫ ਸ਼ਾਰਟਕਟ ਲਿਖਾਂਗੇ। ਮਾਡਰਨ ਥਿੰਕਿੰਗ ਨਹੀਂ ਲਿਖ ਸਕਦੇ? ਮਾਡਰਨ ਥਿੰਕਿੰਗ ਲਿਖ ਸਕਦੇ ਆ, ਜਾਂ ਫਿਰ ਓਵਰਆਲ ਡਿਵੈਲਪਮੈਂਟ ਆਫ ਚਿਲਡਰਨ ਲਿਖ ਸਕਦੇ ਆ, ਠੀਕ ਹੈ। ਮਾਡਰਨ ਥਿੰਕਿੰਗ ਵਧੀਆ, 2 ਵਰਡਸ 'ਚ ਹੀ ਖਤਮ ਹੋ ਜਾਏਗਾ। ਕਹਿੰਦੇ ਬਾਈ ਡੈਂਟ ਆਫ ਵਰਕਹੋਲਿਕ ਕਲਚਰ ਐਂਡ ਮਾਡਰਨ ਥਿੰਕਿੰਗ, ਮਾਡਰਨ ਥਿੰਕਿੰਗ ਹੋ ਗਈ ਪੈਰੈਂਟਸ ਦੀ, ਕਿਉਂਕਿ ਉੱਪਰ ਆਪਾਂ ਪੁਆਇੰਟ ਲਿਖਿਆ ਸੀ ਉਹਦਾ ਨਿਚੋੜ ਕੱਢ ਕੇ ਲਿਖਤਾ। ਦੂਸਰਾ ਵਰਕਹੋਲਿਕ ਕਲਚਰ ਹੋ ਗਿਆ ਜਿਹੜਾ ਆਪਾਂ ਉੱਪਰ ਪੁਆਇੰਟ ਦਿੱਤਾ ਸੀ ਕਿ ਲੌਂਗ ਘੰਟੇ ਕੰਮ ਕਰਦੇ ਆ, ਬਸ ਇੱਥੇ ਕਾਮਾ ਪਾ ਕੇ ਲਿਖ ਦਾਂਗੇ। ਸੋ ਇਸ ਕਾਰਨ ਕਹਿੰਦੇ ਕੀ ਹੈ, ਯੰਗਸਟਰਸ ਜਾਂ ਯੰਗ ਵਨਸ। ਮੈਮ ਟ੍ਰਿੰਟ ਦਾ ਮੀਨਿੰਗ ਕੀ ਹੈ? ਮਾਡਰਨ ਥਿੰਕਿੰਗ ਮਾਡਰਨ ਤੋਂ ਬਣਿਆ ਆ। ਹਾਂਜੀ ਹਾਂਜੀ, ਮਾਡਰਨ ਇੱਥੇ ਐਨ ਆਏਗਾ ਬੱਚੇ, ਐਨ ਨਹੀਂ ਲੱਗਿਆ। 1 ਮਿੰਟ ਬੱਚੇ, ਬਸ ਮੈਂ 2 ਵਰਡ ਰਹਿ ਗਏ ਲਿਖਦਾ। ਓਕੇ they have much liberty, ਸੋ ਉਹਨਾਂ ਕੋਲ ਕੀ ਹੈ, ਜ਼ਿਆਦਾ ਆਜ਼ਾਦੀ ਹੈ। ਸੋ ਹੁਣ ਦੇਖੋ ਜੀ, ਆਪਾਂ ਕਨਕਲੂਜਨ ਸਿੰਪਲੀ ਬਣਾਤਾ। ਮੈਂ ਤੁਹਾਨੂੰ ਇਹੀ ਚੀਜ਼ ਦੱਸੀ ਸੀ, ਜੋ ਆਪਾਂ ਉੱਪਰ ਦੱਸਿਆ ਉਹਨੂੰ ਆਪਾਂ ਨੇ ਇੱਕ ਨਿਚੋੜ ਕੱਢ ਦੇਣਾ, ਠੀਕ ਹੈ। ਹੁਣ 2 ਵਰਡਸ ਬਣਾ ਲਿਆ ਆਪਾਂ ਉਹਨਾਂ ਦੇ, ਜਾਂ ਜੇ 2 ਵਰਡਸ ਨਹੀਂ ਵੀ ਬਣਦੇ, ਮੈਂ ਮਾਡਰਨ ਨੂੰ ਕੰਟੈਂਪਰਰੀ ਵੀ ਵਰਡ ਯੂਜ਼ ਕਰ ਸਕਦੇ? ਕਰ ਸਕਦੇ ਹੋ ਜੀ, ਕਰ ਸਕਦੇ ਹੋ, ਤੁਸੀਂ ਕਰ ਸਕਦੇ ਹੋ, ਠੀਕ ਹੈ। ਸੋ ਬਾਈ ਡੈਂਟ ਆਫ ਦਾ ਮਤਲਬ ਬਾਈ ਮੀਨਸ ਆਫ ਆਪਾਂ ਜਿਵੇਂ ਕਹਿ ਦਿੰਦੇ ਆ, ਠੀਕ ਹੈ, ਵੀ ਇਸ ਦੇ ਕਾਰਨ। ਸੋ ਕਹਿੰਦੇ ਇਨ ਕਨਕਲੂਜਨ ਇਟ ਇਜ਼ ਕੁਆਇਟ ਐਵੀਡੈਂਟ ਦੈਟ, ਇਹ ਕਲੀਅਰ ਹੈ ਦੈਟ ਕਹਿੰਦੇ ਬਾਈ ਡੈਂਟ ਆਫ, ਇੱਕ ਤਾਂ ਵਰਕਹੋਲਿਕ ਕਲਚਰ ਦੇ ਕਾਰਨ ਤੇ ਦੂਸਰਾ ਮਾਡਰਨ ਥਿੰਕਿੰਗ ਦੇ ਕਾਰਨ ਯੰਗ ਵਨਸ ਦੇ ਕੋਲ ਕੀ ਆ, ਜ਼ਿਆਦਾ ਫ੍ਰੀ ਟਾਈਮ ਆ। ਸੋ ਇਹ ਆਪਾਂ ਨੇ ਜੋ ਪੁਆਇੰਟ ਦੱਸੇ ਨੇ ਉਹਨੂੰ ਹੀ ਜਸਟ ਪੈਰਾਫਰੇਜ਼ ਕਰਕੇ ਦੱਸ ਦਿੱਤਾ। ਜਾਂ ਫਿਰ ਜੇ ਉੱਪਰਲਿਆਂ ਨੂੰ ਪੈਰਾਫਰੇਜ਼ ਨਹੀਂ ਕਰਨਾ, ਹੋਰ ਮੈਂ ਇੱਥੇ ਕੀ ਕਹਿ ਸਕਦੀ ਹਾਂ, ਮੈਂ ਇਹ ਕਹਿ ਸਕਦੀ ਹਾਂ in conclusion there is no doubt children should be given freedom for their overall development, ਕਹਿੰਦੇ ਉਹਨਾਂ ਨੂੰ ਆਜ਼ਾਦੀ ਦੇਣੀ ਚਾਹੀਦੀ ਆ ਤਾਂ ਕਿ ਉਹਨਾਂ ਦੀ ਓਵਰਆਲ ਡਿਵੈਲਪਮੈਂਟ ਹੋ ਸਕੇ। ਐਂਡ ਕਹਿੰਦੇ ਇਟ ਸ਼ੁੱਡ ਨਾਟ ਬੀ ਅਨਨੈਸੈਸਰੀ, ਤੇ ਇਹ ਕੋਈ ਅਨਨੈਸੈਸਰੀ ਨਹੀਂ ਆ, ਠੀਕ ਹੈ, ਜ਼ਰੂਰੀ ਨਹੀਂ ਕਹਿੰਦੇ ਇਹ ਹੈਗਾ। ਜਾਂ ਸਿੰਪਲੀ ਆਪਾਂ ਇਹ ਕਹਿ ਸਕਦੇ ਹਾਂ ਕਿ ਫ੍ਰੀडम ਦੇਣਾ ਚਾਹੀਦਾ, ਸ਼ੁੱਡ ਦੇ ਨਾਲ ਵੀ ਆਪਾਂ ਇਹਦੇ ਵਿੱਚ ਦੱਸ ਸਕਦੇ ਹਾਂ, ਤਾਂ ਕਿ ਉਹਨਾਂ ਦੀ ਵੱਧ ਤੋਂ ਵੱਧ ਜਿਹੜੀ ਗਰੋਥ ਹੋ ਸਕੇ। ਉਹ ਮਰਜ਼ੀ ਆਪਣੀ, ਚਾਹੇ ਤਾਂ ਉੱਪਰ ਵਾਲੇ ਪੁਆਇੰਟਸ ਨੂੰ ਹੀ ਮੋਲਡ ਕਰਕੇ, ਜ਼ਿਆਦਾ ਵਧੀਆ ਤਾਂ ਇਹੀ ਤਰੀਕਾ ਹੈ ਕਿ ਜਿਹੜੇ ਆਪਾਂ ਨੇ ਉੱਪਰ ਪੁਆਇੰਟ ਦਿੱਤੇ ਆ ਉਹਨਾਂ ਨੂੰ ਪੈਰਾਫਰੇਜ਼ ਕਰਕੇ ਲਿਖ ਦਿਓ, ਵੀ ਹੋਰ ਕਲੀਅਰ ਹੋ ਜਾਵੇ ਵੀ ਉੱਪਰ ਆਹੀ ਪੁਆਇੰਟ ਮੈਂ ਦਿੱਤੇ ਸੀ, ਉਹਨਾਂ ਨੇ ਵੀ ਨੀਚੇ
ਕਲੀਅਰ ਕਰਤਾ ਦੁਬਾਰਾ। ਮੈਮ ਟਿੰਟ ਦਾ ਮੀਨਿੰਗ ਦੱਸਣਾ ਕੀ ਹੈ? ਬਾਈ ਮੀਨਸ ਆਫ ਬੱਚੇ ਇਸ ਦਾ ਕਾਰਨ, ਇਸ ਦੇ ਕਾਰਨ ਜਿਵੇਂ ਆਪਾਂ ਕਹਿੰਦੇ ਆ, ਬਿਕੋਜ਼ ਜਿਵੇਂ ਆਪਾਂ ਕਹਿੰਦੇ ਆ ਵੀ ਇਹਦੇ ਕਾਰਨ। ਓਕੇ। ਏਦਾਂ ਇਲੈਬੋਰੇਟ ਕਰਿਆ ਕਰੋ, ਇਹ ਨਹੀਂ ਕਿ ਆਪਾਂ ਪੁਆਇੰਟ ਚੱਕਿਆ, ਪੁਆਇੰਟ ਦੀ ਕੋਈ ਰਿਲਾਇਬਿਲਿਟੀ ਇੱਕ ਦੂਜੇ ਤੇ ਇੱਕ ਦੂਜੀਆਂ ਲਾਈਨਾਂ ਨਿਰਭਰ ਕਰਨ। ਠੀਕ ਹੈ, ਸੋ ਤਾਂ ਹੀ ਮੈਂ ਦੂਜਾ ਪੁਆਇੰਟ ਤੁਹਾਡੇ ਤੋਂ ਪੁੱਛਿਆ ਸੀ, ਤੁਸੀਂ ਮਾਰੀ ਇੱਥੇ ਖਾਂਦੇ ਹੋ, ਤੁਹਾਨੂੰ ਆਈਡੀਆਜ਼ ਡਿਵੈਲਪਮੈਂਟ ਨਹੀਂ ਆਉਂਦੇ, ਉਹਦੇ ਕਰਕੇ ਹੀ ਤੁਹਾਡਾ ਸਕੋਰ ਘਟ ਜਾਂਦਾ। ਪੁਆਇੰਟ ਆਪਣੇ ਕੋਲ ਚਾਹੇ 2 ਹੋਣ ਬਟ ਉਹਨਾਂ ਨੂੰ ਇਲੈਬੋਰੇਟ ਪੂਰਾ ਵਧੀਆ ਤਕੜਾ ਕੀਤਾ ਹੋਵੇ ਤਾਂ ਤੁਸੀਂ ਸਕੋਰ ਬਹੁਤ ਵਧੀਆ ਲੈ ਸਕਦੇ ਹੋ। ਬਟ ਜੇ ਪੁਆਇੰਟ 3-4 ਲਿਖਿਆ ਬਟ ਇਲੈਬੋਰੇਸ਼ਨ ਵਧੀਆ ਨਹੀਂ ਆ, ਫਿਰ ਸਕੋਰ ਨਹੀਂ ਆਉਂਦਾ ਹੈਗਾ। ਮੈਂ ਦੁਬਾਰਾ ਸ਼ੇਅਰ ਕਰ ਰਹੀ ਹਾਂ ਸਕਰੀਨਸ਼ਾਟ ਲਓ, ਫਸਟ ਪੇਜ ਸ਼ੇਅਰ ਕੀਤਾ ਹੋਇਆ। ਮੈਮ ਹਾਂਜੀ ਦੱਸ ਦੋ। ਮੈਮ ਰੈਕਨ ਵਰਡ ਆਪਾਂ ਐਪਲੀਕੇਸ਼ਨ 'ਚ ਯੂਜ਼ ਕਰ ਸਕਦੇ ਹਾਂ? ਆਈ ਰੈਕਨ ਦੈਟ, ਹਾਂਜੀ ਆਈ ਬਲੀਵ ਦੈਟ ਕਰ ਸਕਦੇ। ਮੈਮ ਇੰਜੋਏ ਦਾ ਸਿਨੋਨਿਮ ਕੀ ਹੋ ਸਕਦਾ ਹੋਰ? ਫਨ। ਇੱਕ ਮਿੰਟ ਬੱਚੇ ਸਕਰੀਨਸ਼ਾਟ ਲਓ, ਹਾਂਜੀ ਦੱਸੋ ਕਿਹੜਾ ਸਿਨੋਨਿਮ? ਮੈਮ ਇੰਜੋਏ ਦਾ। ਇੰਜੋਏ ਦੇ ਲਈ ਆਪਾਂ ਇਹ ਕਹਿ ਸਕਦੇ ਹਾਂ ਰਿਲੈਕਸ ਫੀਲ ਕਰਦੇ ਨੇ, ਇੰਜੋਏ ਕਰਦੇ ਨੇ। ਰੈਲਿਸ਼ ਇੰਜੋਏ ਲਈ ਅਮਿਊਜ਼ ਵਰਡ ਵੀ ਬੱਚੇ ਐ ਤਾਂ ਯੂਜ਼ ਹੁੰਦਾ ਇੰਜੋਏ ਦੇ ਲਈ, ਅਮਿਊਜ਼। ਬਟ ਇਹ ਡਿਪੈਂਡ ਕਰਦਾ ਨਾ ਵੀ ਉਹ ਲੱਗੇਗਾ ਕਿ ਨਹੀਂ ਲੱਗੇਗਾ, ਇਹ ਨਾ ਹੋਵੇ ਤੁਸੀਂ ਮੀਨਿੰਗ ਹੀ ਚੇਂਜ ਕਰ ਦੋ। ਠੀਕ ਹੈ ਜੀ, ਲਾਸਟ ਸਕਰੀਨ ਹੈ ਸ਼ੇਅਰ ਕਰ ਰਹੀ ਮੈਂ। ਮੈਮ ਹਾਂਜੀ ਦੱਸੋ। ਕਰ ਦੋ। ਲਓ ਬੱਚੇ ਫਟਾਫਟ ਲਓ ਸਕਰੀਨਸ਼ਾਟ। ਮੈਮ ਹਾਂਜੀ ਦੱਸੋ। ਮੈਮ ਤੁਸੀਂ ਇੱਕ ਜਿਵੇਂ ਅੱਗੇ ਸਪੀਕਿੰਗ ਆਪਾਂ ਕਲਾਸ ਦੇ ਵਿੱਚ ਕਰਦੇ ਹੁੰਦੇ ਸੀ ਉਦਾਂ ਪ੍ਰੋਵਾਈਡ ਕਰਦੇ, ਸਪੀਕਿੰਗ 'ਚ ਪ੍ਰੋਬਲਮ ਆ ਰਹੀ ਹੈ ਮੈਮ, ਉਹਦੇ ਵਿੱਚ ਇੰਪਰੂਵਮੈਂਟ ਨਹੀਂ ਹੋ ਰਹੀ, 5.5 ਤੇ ਸਟਕ ਨੇ ਕੀ ਮੈਮ। ਜਿੱਦਾਂ ਪ੍ਰੋਵਾਈਡ ਸੈਚਰਡੇ ਨੂੰ ਕਰਦੀ ਹੈ? ਮੈਮ ਜਿੱਦਾਂ ਆਪਾਂ ਪਹਿਲਾਂ 20-30 ਮਿੰਟ ਦੀ ਆਪਾਂ ਲਗਾਉਂਦੇ ਨਹੀਂ ਹੁੰਦੀ ਸੀ ਕਲਾਸ ਹਾਂਜੀ 10 ਸਤੰਬਰ ਦੇ ਵਿੱਚ, ਹਾਂਜੀ ਮੈਮ ਉਦਾਂ ਕਰ ਦੋ, ਚਾਹੇ ਬ੍ਰੇਕ ਨਾ ਦਿਆ ਕਰਿਓ। ਹਾਂਜੀ ਕੋਈ ਗੱਲ ਨਹੀਂ, ਦੇਖ ਲੈਂਦੇ ਆ ਜੀ ਉਹ ਵੀ। ਹਾਂਜੀ ਮੈਮ ਹਫਤੇ 'ਚ 2 ਜਾਂ 3 ਦਿਨ ਕਰ ਦਿਆ ਕਰਾਂਗੇ, ਕੋਈ ਗੱਲ ਨਹੀਂ। ਓਕੇ ਮੈਮ। ਤੇ ਮੈਮ ਇੱਕ ਅੱਜ ਮੇਰੀ ਸਪੀਕਿੰਗ ਵੀ ਕੰਡਕਟ ਕਰ ਲਿਓ ਮੈਮ, ਹੋ ਨਹੀਂ ਰਹੀ ਕਾਫੀ ਟਾਈਮ ਤੋਂ। ਟਾਈਮ ਦਿੱਤਾ ਹੋਇਆ ਤੁਹਾਨੂੰ ਪਵਨ? ਹਾਂਜੀ ਮੈਮ ਮੇਰਾ 4:15 ਵਾਲਾ ਸੀਗਾ, ਮੈਂ ਮੈਮ ਨੂੰ ਕਿਹਾ ਸੀ ਵੀ ਥੋੜਾ ਅੱਗੇ ਪਿੱਛੇ ਕਰ ਦੋ, ਵੀ ਉਹ ਟਾਈਮ ਥੋੜਾ ਜਿਹਾ ਬਿਜ਼ੀ ਜਿਹੀ ਹੁੰਨੀ ਆ ਮੈਮ ਮੈਂ। ਕੋਈ ਗੱਲ ਨਹੀਂ ਜੀ, ਦੇਖ ਲਿਆ ਜਾਊਗਾ, ਠੀਕ ਹੈ। ਓਕੇ ਮੈਮ। ਮੈਮ ਇੱਕ ਮੌਕ ਟੈਸਟ ਦੀ ਟਾਸਕ 2 ਦੀ ਸਟੇਟਮੈਂਟ ਦੱਸ ਦੋਗੇ ਤੁਸੀਂ? ਬਿਕੋਜ਼ ਉਸ ਦਿਨ ਮੈਂ ਟਾਸਕ 2 ਦੀ ਸਟੇਟਮੈਂਟ ਜੀ ਦੱਸ ਦਿੰਨੇ ਆ ਕੀ ਸੀਗੀ। ਮੈਮ ਟੀਵੀ ਵਾਲੀ ਸੀ ਕਿ ਜ਼ਿਆਦਾ ਹਾਂਜੀ ਅਲਾਉਣ। ਸੁਣ ਲਓ ਜੀ, ਮੈਂ ਬੋਲ ਦਿੰਨੀ ਆ, ਫਟਾਫਟ ਲਿਖ ਲਓ ਜਿਹੜੇ ਸਟੂਡੈਂਟ ਨੇ ਨਹੀਂ ਉਹ ਕੀਤੀ ਸੀਗੀ ਇਹ। ਸਟੇਟਮੈਂਟ ਸੀਗੀ ਜੀ, people these days watch TV, films and other programs alone. People these days watch TV, films and other programs alone. ਉਹ ਇਕੱਲੇ ਦੇਖਦੇ ਆ rather than with other people. Do the advantages of this development outweigh the disadvantages? Do the advantages of this development? ਮੈਮ ਲਿਸਨਿੰਗ ਹੋਣੀ ਹੈ ਇਸ ਤੋਂ ਬਾਅਦ? ਹਾਂਜੀ ਲਿਸਨਿੰਗ ਕਰਾਂਗੇ ਜੀ। ਕਿਹੜੀ ਵਾਲੀ ਹੋਊਗੀ, ਕਿਹੜੇ ਨੰਬਰ ਦੀ? ਦੱਸਦੇ ਆ ਜੀ, 1 ਮਿੰਟ। ਲਿਸਨਿੰਗ ਹੋਏਗੀ ਜੀ ਤੁਹਾਡੀ
23 नंबर होनी है। मैम आजकल मेरे को रिकॉर्डेड लेक्चर मिल जाएगा? मैं टास्क 2 की क्लास लगाई है अभी। ਬੱਚੇ ਜਿਹੜਾ ਤੁਹਾਡਾ ਇਹ ਡਾਊਟਸ ਹੁੰਦੇ ਆ ਨਾ ਇਨਕੁਆਇਰੀ ਨੰਬਰ ਤੇ ਪੁੱਛਿਆ ਕਰੋ ਜੀ। ਮੈਂ ਤੁਹਾਨੂੰ ਬਹੁਤ ਵਾਰੀ ਕਿਹਾ ਸਾਰੇ ਸਟੂਡੈਂਟਸ ਨੂੰ ਲੈਕਚਰ ਤਾਂ ਮਿਲਦੇ ਹੀ ਮਿਲਦੇ ਆ ਜੀ। ਜਿਹੜੇ ਸਟੂਡੈਂਟ ਨੂੰ ਰਿਕਾਰਡਡ ਮਿਲਦਾ ਡੇਲੀ ਮਿਲਦਾ ਹੀ ਮਿਲਦਾ। ਤੇ ਜਿਹੜਾ ਤੁਹਾਡਾ ਇਦਾਂ ਦਾ ਕੋਈ ਵੀ ਡਾਊਟ ਹੁੰਦਾ ਉਹ ਮੇਰੇ ਕੋਲ ਨਹੀਂ ਹੁੰਦੇ। ਰਿਕਾਰਡਡ ਲੈਕਚਰ ਮੈਂ ਨਹੀਂ ਸੈਂਡ ਕਰਨੇ ਹੁੰਦੇ। ਸੋ ਜਿਹੜੇ ਨੰਬਰ ਤੇ ਤੁਹਾਨੂੰ ਕਿਹਾ ਗਿਆ ਉਸ ਨੰਬਰ ਤੇ ਤੁਸੀਂ ਮੈਸੇਜ ਕਰ ਦਿਆ ਕਰੋ ਡੇਲੀ। ਮੈਮ ਡਿਸਕਸ਼ਨ ਹੋ ਕੇ ਹੋਣੀ ਹੈ ਕਿ ਸਿਰਫ ਅਸੀਂ ਕਰਨੀ ਹੈ ਪੂਰੀ? मैम मैम डिस्कशन होएगी? हेलो मैम। ਫੁੱਲ ਲਿਸਨਿੰਗ ਹੋਏਗੀ ਜੀ। ਅੱਜ ਡਿਸਕਸ਼ਨ ਦੇ ਨਾਲ ਲਿਸਨਿੰਗ ਨਹੀਂ ਹੋਗੀ। ਕੱਲ ਨੂੰ ਡਿਸਕਸ਼ਨ ਦੇ ਨਾਲ ਲਿਸਨਿੰਗ ਹੋਏਗੀ। ਤੇ ਜਿਵੇਂ ਤੁਸੀਂ ਕਹਿੰਦੇ ਹੋ ਸਪੀਕਿੰਗ ਤੇ ਸਪੀਕਿੰਗ ਵੀ ਤੁਹਾਨੂੰ ਕਰਵਾ ਦਾਂਗੇ। ਅੱਜ ਤੁਸੀਂ ਫੁੱਲ ਲਿਸਨਿੰਗ ਹੀ ਅਟੈਂਪਟ ਕਰੋਗੇ। ਟੈਸਟ ਨੰਬਰ 23 ਕੰਟੀਨਿਊਸਲੀ 40 ਦੇ 40 ਕੁਐਸਚਨਸ ਪਲੇ ਹੋਣਗੇ। ਪਹਿਲਾ ਸੈਕਸ਼ਨ ਇਹਦਾ ਕੁਝ ਵੀ ਨਹੀਂ ਆ। ਫੁੱਲ ਨੇਮ ਹੈ, ਕੰਟੈਕਟ ਨੰਬਰ, ਐਡਰੈਸ, ਡਿਪਲੋਮਾ ਕਿਸ ਦਾ, ਸਰਟੀਫਿਕੇਟ, ਠੀਕ ਹੈ, ਐਕਸਪੀਰੀਅੰਸ, ਦੈਨ ਪਾਰਟ ਟਾਈਮ ਜੌਬ ਦਾ ਕਿਹੜਾ ਗਾਈਡ ਹੈ, ਕਲੱਬ ਦਾ ਨੇਮ ਕੀ ਹੈ, ਇੰਜੋਏ ਪਲੇਇੰਗ ਕਰ ਰਹੇ ਸੀ 10 ਸਾਲਾਂ ਤੋਂ, ਕੀ ਪਲੇ ਕਰ ਰਹੇ ਸੀ, ਕਿਹੜੀ ਡੇਟ ਅਵੇਲੇਬਲ ਆ। ਦੈਨ ਕੁਝ ਵੀ ਨਹੀਂ ਆ। ਨੈਕਸਟ ਕੁਐਸਚਨ ਅਗੇਨ ਫਿਲਅਪਸ ਦੇ ਨੇ, 1 ਵਰਡ ਔਰ ਅ ਨੰਬਰ ਦੇ ਵਿੱਚ ਫਿਲ ਕਰਨੇ ਨੇ। ਨੈਕਸਟ 17 to 20 ਤੁਹਾਨੂੰ 3 MCQ ਦਿੱਤੇ ਗਏ ਨੇ 4, ਉਹਨਾਂ ਨੂੰ ਫਿਲ ਕਰਨਾ ਹੈ। ਸਪੈਲਿੰਗ ਕਰਵਾ ਦਾਂਗੇ ਜੀ ਜ਼ਰੂਰ ਲਿਸਨਿੰਗ ਤੋਂ ਬਾਅਦ, ਠੀਕ ਹੈ। ਸੋ 21 to 26 ਆ ਤੁਹਾਨੂੰ ਫੀਚਰਸ ਦੱਸੇ ਨੇ, ਆ ਕਾਲਜਸ ਦੱਸੇ ਨੇ। 3 ਕਾਲਜਸ ਦੇ ਨੇਮ ਦਿੱਤੇ ਹੋਏ ਨੇ, 3 ਨਹੀਂ ਆ ਕਾਲਜਸ ਤਾਂ 2 ਹੀ ਆ। A ਆਪਸ਼ਨ ਕਹਿੰਦੇ ਉਦੋਂ ਲਗਾਉਣੀ ਹੈ ਜਦੋਂ ਫੋਰਥ ਕਾਲਜ ਦੀ ਗੱਲ ਹੋਈ, B ਉਦੋਂ ਲਗਾਉਣਾ ਜਦੋਂ ਹੇਨਸ ਦੀ ਹੋਈ, C ਆਪਸ਼ਨ ਉਦੋਂ ਲਗਾਉਣੀ ਹੈ ਜਦੋਂ ਦੋਨੇ ਬੋਥ ਕਾਲਜਸ ਦੀ ਗੱਲ ਹੋਈ। ਸੋ ਇਹਦੇ ਵਿੱਚ ABC ਚੂਜ਼ ਕਰਨਾ ਹੈ। 27 to 30 MCQ questions ਨੇ ਅਗੇਨ। 31 to 32 ਕੀ MCQ ਹੈ, and 32 to 37 ਕੀ ਨੇ ਜੀ ਤੁਹਾਨੂੰ ਦਿੱਤੀਆਂ ਹੋਈਆਂ 1 words ਫਿਲਅਪਸ। ਨੈਕਸਟ ਕੀ ਨੇ MCQ ਦਿੱਤੇ ਹੋਏ ਨੇ, ਠੀਕ ਹੈ ਜੀ। ਸੋ ਫੁੱਲ ਲਿਸਨਿੰਗ ਤੁਸੀਂ ਕਰਨੀ ਹੈ। ਲਿਸਨਿੰਗ ਤੋਂ ਬਾਅਦ ਬ੍ਰੇਕ ਨਹੀਂ ਹੋਏਗੀ, ਤੁਹਾਨੂੰ ਸਪੈਲਿੰਗਸ ਕਰਵਾ ਦਿੱਤੇ ਜਾਣਗੇ ਲਿਸਨਿੰਗ ਦੇ। ਜਸਟ ਹੁਣ ਇਹਨੂੰ ਸੁਣੋ ਧਿਆਨ ਨਾਲ। This is the IELTS listening test. You will hear an here. There will be time for you to read the instructions and questions, and you will have a chance to check your work. All the recordings will be played once only. The test is in 4 parts. At the end of the test, you will be given 10 minutes to transfer your answers to the answer sheet. Now turn to part 1. Part 1. You will hear a man telephoning an employment agency to register for job opportunities. First, you have some time to look at questions 1 to 7. You should answer the questions as you listen
because you will not hear the recording a second time. Listen carefully to the first part of the conversation and answer questions 1 to 7. Able Employment, how may I help you? I saw your advertisement in the Daily Gazette, Oh, yes. and I'd like to register with you. I'm a student, but I've got the long holiday coming up. Certainly. I'll just get the form ready. OK, let me take your details. Sure. Can I have your full name? It's Bowen. James Bowen. Bowen. Right. And your address, please? Well, just now I'm staying at the youth hostel, I see. but I'm moving into a flat on Friday. Well, give me that one then. It's 4 Lion, like the animal, Road, Melford, MF4 5JB. OK. And then I need to have a phone number for you. I don't know the number at the flat yet, but I could give you my mobile. That's 09954 721 822. Would that do? For the time being. But if you can let me know your new number when you can. Of course. Now, qualifications. What qualifications have you got? I mean, post-16 qualifications. Well, I stayed on at school till 18 and got my A-levels. Fine. Anything else? You said you were a student. Yes, and then I've done 2 years at college, so I've got my history diploma, though I don't know how useful that'll be for getting a job. Well, it depends. Everything counts in some way. And I also did an IT course this year, and that got me my computer skills certificate, which I certainly hope is relevant. It's different anyway. That's all really. That's quite a good range. And what about on the practical side? What work experience have you got? Well, not too much, because I've mainly been studying. Yes. But 2 summers ago I worked just as general assistant in a hospital for about 3 months. It was quite hard, but very interesting. OK. Anything else? If you include part-time work... Oh, yes. I've often worked in the college holidays as a tour guide, showing visitors round. That's quite enjoyable, meeting people. I'm sure. Before you hear the rest of the conversation, you have some time to look at questions 8 to 10. Now listen and answer questions 8 to 10. Now on to interests. There's space here for 2. What would you say? 2. Well, I like various sports, but I suppose we should put that I'm in the swimming club. I'm pretty committed to that. Yes, that sounds good. And for the other one, something different? I'm very keen on music too, and I love playing piano. I've been doing that for over 10 years now. Yes, I'll put that down. Well, that's more or less it for the time being. Uh-huh. Just one more thing. What I do need is your availability. Oh, yes. The college term finishes on June the 20th, and then I'm going to visit my parents. But I can be back and ready to start on June the 28th, if that seems okay. I'm sure it is. Now, what happens next is that I process this information, and then... That is the end of part 1. You now have 1 minute to check your answers to part 1.
Part 2. You will hear a presentation from a ship's captain telling guests about what cruises are available. First, you have some time to look at questions 11 to 16. Now listen carefully and answer questions 11 to 16. Welcome to all our passengers. My name is Captain Gordon Peterson and I'm one of the 4 captains here at NZ Dreaming Cruises. My purpose in the next few minutes is to give you an overview of what cruises are available for you to choose from. Once you have decided which one you'd like to go on, from this central area we will board the boats for your individual cruises. I am assuming by now that you have read the brochures we sent to you, so I'll only take the time to mention the highlights of 3 of our cruises. Now we do have additional cruises on different days, but these are the 3 that we're offering passengers today. And please feel free to ask any questions you may have. Okay then, to begin. The Mitre Peak Lodge Cruise has consistently been one of the most popular cruises we offer. It's a 2-day sightseeing spectacular. You will see the original homestead of Donald Sutherland, who arrived in the area in 1877. It's a real treat to see such an old building. Most people are not actually able to go in. However, included in the $170 price, we offer a tour of the old home. The lodge itself is now used solely as a part of the Milford Track guided walk and is not available for any other accommodation. We will arrive at the Mitre Peak Lodge and there spend the first night and next day before cruising home. The Milford Sound Cruise is next. We used to operate this one daily from the wharf situated in Freshwater Basin, but recently we've upgraded the experience to a 3-day $240 voyage. Up until 1979, this area was also used as an anchorage for the Milford fishing fleet. We offer an opportunity to go fishing on this one. Don't worry if you don't know much about fishing. We also include a free fishing lesson with the cruise. You anglers won't want to miss this one. Our next cruise is more for the outdoor adventurer. We've called it Adventure Bound. This 4-day trip starts with a visit to Lion Mountain. Rising to a height of 1,302 metres, or 4,272 feet, you had better be sure to pack your climbing boots. Now don't worry if you don't have any. Boots and basic outdoor survival skills are included in the $340 price. On day 2, we go whitewater rafting, and if there's still snow on the mountain, we'll have a chance to go skiing. Before you listen to the rest of the presentation, you have some time to look at questions 17 to 20. Now, listen carefully and answer questions 17 to 20. Now, just to let you know what is available as far as facilities are concerned. Our boats are fully equipped to offer you most of the comforts of home. However, a few things may be different. For example, showers. Please keep them to around a minute as we have limited heated water. There are no TVs on board, but you can listen to the radio to keep up to date with the outside world. You'll find that nature will provide most of the entertainment. Speaking of water, nature will provide a special surprise. As we cruise in close to the rock face of Fairy Falls, you'll be able to try your skill at catching a cup of the pure alpine water from the falls. Not everyone is successful at this, but over the years our staff have become very proficient at filling large containers full of this beautiful alpine water. There's always plenty in the kitchen for you to enjoy. And sorry, no swimming. We wouldn't want any of you to die from exposure. Meals. Meals are served at the same times. Breakfast is always from 6:30 in the morning and 12:30 for lunch. Dinner is served at 6 p.m. and we serve all meals for 1 hour. If you come after that, sorry, but you'll have to wait for the next scheduled meal. Our staff on board work very hard to prepare meals daily for your enjoyment. All we ask is that when you finish your meal, you take your time to wash any dishes you use and place them on the main counter. Our staff will put them in the kitchen, and your cooperation here would greatly assist us in helping run the cruise. Okay, that's enough from me. Let's board the boats. Have a great time.
That is the end of part 2. You now have 30 seconds to check your answers to part 2. Part 3. You will hear a conversation between an undergraduate student, David, and his tutor, Dr. Smith, about David's plans for doing a master's degree. First, you have some time to look at questions 21 to 26. Now listen to the first part of the conversation and answer questions 21 to 26. Right. Well, David, I think it's a good idea to talk a little about your plans for going on to do an MA. Now, I understand you're thinking in terms of either Forth College or Haynes College? That's right. Well, so far, anyway. No, I think that's a good choice to have narrowed it down to. I'm interested to know how the services to support students work in both places. Yes, I know you've needed to make use of those here in the last year. I have to say I'm not absolutely sure about the situation at Haynes. I expect they're all right, but certainly Forth has a good reputation in that regard. They have a large number of students from abroad, and they have to make sure they're okay. That's reassuring. And then I'll be moving city again, obviously, whichever college I go to, and I hope that the room or flat I could expect would be nice. Very important, yes. These days, actually, all colleges tend to have decent quality rooms or flats for their students, and Forth and Haynes are no exception. Right. Well, what about comparisons on the academic side of things? Well, I know you're an avid user of the limited online provision we have here. I think you'll find Haynes is about as developed, or not, as we are here, and that Forth has developed some pretty impressive stuff, which I'm sure you'd make the most of. Well, I'd certainly try. But that doesn't mean that the more traditional information sources, such as the good old-fashioned library, should be forgotten. No, of course not. While Forth has recently had a very splendid law library opened, that isn't particularly relevant for you, and I think you'd find Haynes' general university and faculty collections better suited to your needs. But that's something you could check for yourself if you visit both places. Which I'm planning to do next month. Good. Now there's the question of the lecturing staff, which is clearly going to be key to your progress. I think you'd find them adequate at Forth. There are some solid people working there, while Haynes have recently taken on some inspirational people, very cutting edge. It's a little hard to judge, though, because as a research student, it's not as if you have teaching all day, every day. No, I guess not. But I'll need to consult. Yes, and on the subject of research, in terms of the college's reputation for results, again, neither place is bad in any way, but I think you'll find, and you can check this on the Research Council's website, that Haynes has consistently scored very well. There's perhaps a little bit of an issue with non-completing doctorate students at Forth. Well, I'll certainly look at the website as you suggest. Fine. Now you have some time to look at questions 27 to 30. Now listen to the rest of the conversation and answer questions 27 to 30. I'm still a bit anxious about making this next step. I know the level of competition is very high, especially in my area. It makes me feel rather daunted, and I wonder if in a new place I may be out on my own, if you know what I mean, compared to the sense of community here.
I suppose it'll be down to my determination to succeed to get me through. Well, do remember how you felt when you arrived here. I'm sure you'll get on anywhere in the end. I hope so. And of course, you still don't know exactly where you want to end up. By the time you've completed your masters, you'll have a clearer idea of whether you want to progress to doctorate level. It's possible, I suppose, that you'll begin to see how much you might be interested in picking up some bits of lecturing earlier than that, since your area's fairly specialised, and it may put you in demand sooner than you think. To establish yourself in your area of expertise, it would be sensible to think in terms of getting your stuff into one or two of the journals, converting parts of your dissertation into suitable formats for them. That'll stand you in good stead, whatever else you decide to do. That sounds like good advice, thanks. Actually, I think master's level studying has improved in some ways over the last few years. The internet you love so much was always going to make all kinds of studying easier. Or that's the idea, anyway. I'm not sure it really has the impact you might think. What I've found impressive is the way courses have developed to be more adaptable, more able to fit in with all the other demands in people's lives. So, while the exams and assignments you all have to do may not have shifted much, at least a wider range of students are now able to benefit from education at the higher levels. I just wish I could be sure I was always making the best use of my opportunities. At the end of each week, I usually feel I could have got more done, arranged things differently, been more efficient somehow. I've got a lot better at taking down notes during seminars and lectures, which means, I think, that my written work has benefited to some degree, so there's progress on some fronts at any rate. Yes, it's interesting seeing... That is the end of part 3. You now have 30 seconds to check your answers to part 3. Part 4. You will hear part of a lecture given at the beginning of a course in marine biology. First, you have some time to look at questions 31 to 40. Now listen and answer questions 31 to 40. Students, I hope this first lecture, which I've called The Uses of Oceanography, will provide a helpful starting point for our studies this semester. In order to be a valid area of study, it has been said that the scientific study of sea or oceanography, as we call it, must point to the practical benefits that can be gained for humankind. There's no doubt many are the benefits which have been identified as a result of study in this field. Firstly, through careful study, oceanography helps us to determine where new raw materials for the future may come from, such as where new foods, for example, may be harvested. Certainly, to reap the harvest of the ocean is just as difficult as it is on land. Microscopic plants and animals or plankton are neither easy to gather nor edible for humans. Fortunately, our marine creatures do an excellent job at both gathering and eating, so we must continue to go out into the oceans and confront the often difficult oceanic conditions in an attempt to capture them for food. Of course, even in the most fertile areas, stocks of profitable and edible fish are not inexhaustible. In many areas around the world, limits are placed on numbers of fish that can be caught.
Improving our understanding of marine species behaviour is therefore a dominant area of study for oceanographers. For hundreds of years, the ocean has been a cheap highway for commerce, but the challenge for those who travel it has always been to do so safely. Oceanographers therefore attempt to bring some predictability to the movement of currents, as well as the winds that blow and the effect these have on the waves that are generated. Early oceanographers such as Edward Forbes, a native of the Isle of Man and considered by many to be the founder of the science of oceanography, was the person to lay the foundation for British government's support of oceanography in the mid-19th century. Another of Forbes' contemporaries, Irishman J. Vaughan Thompson, collected and studied marine plankton off the Irish coast in 1828. In addition to marine life, Thompson's interests were in the tidal patterns and currents of the ocean. Another of the early professional naturalists that made significant contributions to marine biology was Charles Darwin. Darwin, most famous for his later works on theories of evolution, was commissioned early in life as a naturalist on HMS Beagle expeditions in the early 1800s. The Englishman collected and studied numerous marine organisms during this famous voyage, which eventually led to his subsidence theory of coral reef formation. According to this theory, fringing reefs form along the edges of an island, and then, as the island subsides, a barrier reef is created. So we see that early oceanographers were interested in bringing predictability to the ebb and flow of the vast ocean, at both gathering and eating, so we must continue to go out into the oceans and confront the often difficult oceanic conditions in an attempt to capture them for food. Of course, even in the most fertile areas, stocks of profitable and edible fish are not inexhaustible. In many areas around the world, limits are placed on numbers of fish that can be caught. Improving our understanding of marine species behaviour is therefore a dominant area of study for oceanographers. For hundreds of years, the ocean has been a cheap highway for commerce, but the challenge for those who travel it has always been to do so safely. Oceanographers therefore attempt to bring some predictability to the movement of currents, as well as the winds that blow and the effect these have on the waves that are generated. Early oceanographers such as Edward Forbes, a native of the Isle of Man and considered by many to be the founder of the science of oceanography, was the person to lay the foundation for British government's support of oceanography in the mid-19th century. Another of Forbes' contemporaries, Irishman J. Vaughan Thompson, collected and studied marine plankton off the Irish coast in 1828. In addition to marine life, Thompson's interests were in the tidal patterns and currents of the ocean. Another of the early professional naturalists that made significant contributions to marine biology was Charles Darwin. Darwin, most famous for his later works on theories of evolution, was commissioned early in life as a naturalist on HMS Beagle expeditions in the early 1800s. The Englishman collected and studied numerous marine organisms during this famous voyage, which eventually led to his subsidence theory of coral reef formation. According to this theory, fringing reefs form along the edges of an island, and then, as the island subsides, a barrier reef is created. So we see that early oceanographers were interested in bringing predictability to the ebb and flow of the vast ocean. With industry pumping out more and more waste, another area in which oceanographers have busied themselves is in the use of the ocean as a means of waste disposal. In an attempt to discover a satisfactory answer to the question, the processes of diffusion and mixing, and the manner in which they depend on the waves, tides and currents, remains a focused area of study. Nuclear waste has also been an important area. Oceanographers are currently studying the effects of the burial of waste into the mud of remote ocean sites. The nuclear waste is packed into metal containers and transported via ship to a selected burial site. There is always debate concerning whether seabed disposal of radioactive waste is simply dumping today with little thought for tomorrow.
As we cannot predict the future, this question is a difficult one to answer. Instead of merely burying the nuclear waste, other means of disposal must be explored. This situation provides a strong future challenge for oceanographers and ensures their need for many years to come. In next week's lecture, we will continue with our study. That is the end of part 4. You now have 1 minute to check your answers to part 4. That is the end of the listening test. ਹਾਂਜੀ ਸਾਰੇ ਸਟੂਡੈਂਟਸ ਆਨਸਰ ਚੈੱਕ ਕਰੋ ਫਟਾਫਟ 1 to 40 ਐਂਡ ਆਪਣੇ ਸਕੋਰ ਦੱਸੋ ਜੀ। मैम ਹਾਂਜੀ ਸੋ स्टूडेंट्स ने ਹਾਂਜੀ ਹਾਂਜੀ ਦੱਸੋ। मैम ये जो मैन ईवल है और मैन जो है इसकी प्रोनाउंसिएशन में कितना सा डिफरेंस है? मैन ये है मैन, वो बोलते हैं उसे मैन, ई पे प्रेस मैन को करते हैं। थोड़ा मैन को थोड़ा मैन सामने पर लो करना है। मैन और मैन दोनों में बहुत डिफरेंस है। मैन और मैन, मैन प्लूरल होते हैं, मैन सिंगुलर होते हैं। एक पर्सन के लिए बोला गया मैन। अगर मेन है तो प्लूरल की बात हो रही है। सेम एज विमेन है तो प्लूरल है, अगर वुमेन की बात हो रही है एक ही साउंड आ रही है तो वो सिंगुलर की बात हो रही है। मैम जून 28 टीएच लिखिया ना वो रॉन्ग है कि राइट है? क्वेश्चन नंबर 10 नहीं बच्चे ठीक होगा अगर तुसी 28 ਅੱਗੇ ਪਾਇਆ। ओके मैम मैम रियल एग्जाम ਚ ਜਿਹੜਾ टीएच ਆ ਉਹ ਵੀ ਕੈਪੀਟਲ ਲੈਟਰਸ ਵਿੱਚ ਹੀ ਉੱਪਰ ਕਰਕੇ ਕੈਪੀਟਲ ਲੈਟਰ ਉੱਪਰ ਲਿਖਣਾ ਹੈ। ਜੇ ਤੁਸੀਂ ਪਹਿਲਾਂ ਮੰਥ ਪਾਉਨੇ ਹੋ ਤਾਂ ਫਿਰ ਆਪਾਂ ਨੂੰ ਨਾ ਤਾਂ ਜ਼ਰੂਰਤ ਹੁੰਦੀ ਹੈ ਆਰਡੀ ਨਾ ਐਨਡੀ ਨਾ ਟੀਐਚ ਦੀ। ਜੇ ਤੁਸੀਂ ਪਹਿਲਾਂ ਮੰਥ ਪਾਉਨੇ ਹੋ ਤਾਂ ਆਪਾਂ ਨੂੰ ਇਹਦੇ ਨਾਲ ਕੁਝ ਵੀ ਲਗਾਉਣ ਦੀ ਜ਼ਰੂਰਤ ਨਹੀਂ ਹੁੰਦੀ। ਓਕੇ ਮੈਮ ਠੀਕ ਹੈ ਸੋ ਵਧੀਆ ਸਕੋਰ ਲਿਆ ਅੱਜ ਵਾਲੀ ਲਿਸਨਿੰਗ ਚੋਂ 30 31 27 30 28 36 ਵੀ ਨੇ। ਓਕੇ ਗੁੱਡ ਤਜਿੰਦਰ 30 30 30 32 29 28 ਹੁਣ ਸਪੈਲਿੰਗਸ ਲਿਖਦੇ ਆ ਕੁਝ ਮੈਂ ਸਕਰੀਨ ਤੇ ਹੀ ਸ਼ੇਅਰ ਕਰਦੇ ਆ ਤੁਹਾਨੂੰ। ਸਪੈਲਿੰਗ ਉਦਾਂ ਦੇ ਕਰਾਉਂਗੀ ਜੋ ਲਿਸਨਿੰਗ ਦੇ ਯੂਜ਼ਫੁਲ ਸਪੈਲਿੰਗ ਹੀ ਨੇ। ਠੀਕ ਹੈ ਐਂਡ ਲਿਸਨਿੰਗ ਚ ਆਉਂਦੇ ਵੀ ਨੇ ਤੇ ਪਲੱਸ ਤੁਹਾਨੂੰ ਮੀਨਿੰਗ ਵੀ ਦੱਸੇ ਜਾਣਗੇ ਜਿਨ੍ਹਾਂ ਨੂੰ ਮੀਨਿੰਗ ਨਹੀਂ ਪਤਾ ਹੋਊ। ਮੈਂ ਸਕਰੀਨ ਸ਼ੇਅਰ ਕਰ ਦਿੱਤੀ ਆ। ਮੈਨੂੰ ਨੈਪਕਿਨ ਦੇ ਸਪੈਲਿੰਗ ਦੱਸ ਸਕਦਾ ਕੋਈ? ਨੈਪਕਿਨ ਯੈਸ ਮੈਮ ਕੀ ਹੁੰਦੇ ਆ ਜੀ? NAPKIEN KIN ਹਾਂਜੀ ਨੈਪਕਿਨ। ਠੀਕ ਹੈ ਕੀਨ ਨਹੀਂ ਹੁੰਦਾ ਨੈਪਕਿਨ ਬੋਲਦੇ ਆ ਇਹਨੂੰ ਕਿਨ ਆਈ ਦੀ ਸਾਊਂਡ ਆਉਂਦੀ ਆ। ਨੈਕਸਟ ਹੈ ਵਿਵਰੇਜ। ਵਿਵਰੇਜ ਆਪਾਂ ਕਾਦੇ ਲਈ ਡਰਿੰਕ ਦੇ ਲਈ ਵਰਡ ਯੂਜ਼ ਹੁੰਦਾ ਕੋਈ ਵੀ ਸੌਫਟ ਡਰਿੰਕ ਹੈ ਹਨਾ ਲਿਕੁਇਡ ਡਰਿੰਕ ਨੂੰ ਆਪਾਂ ਵਿਵਰੇਜ ਕਹਿ ਦਿੰਦੇ ਆ। ਨੈਕਸਟ ਇੱਕ ਸਪੈਲਿੰਗ ਆਉਂਦੇ ਆ ਮੋਸਟਲੀ ਸਟੂਡੈਂਟਸ ਨੂੰ ਕਨਫਿਊਜ਼ ਕਰਦੇ ਆ ਵੇਟਰ ਆਈ ਪੈਂਦਾ ਵੇਟਰ ਏ ਤੋਂ ਬਾਅਦ ਵਾਟਰ
ਚ आई नहीं आएगा बस वाटर ਦਾ ਹੀ याद रख लो ਜੇ ਤੁਸੀਂ waiter ਪਾਉਣਾ ਹੈ ਤਾਂ A ਤੋਂ ਬਾਅਦ ਕੀ ਆ ਜਾਏਗਾ I word ਠੀਕ ਹੈ ਜੀ ਨੈਕਸਟ ਹੁਣ ਇੱਕ ਇਹ word ਬਹੁਤ ਕਨਫਿਊਜ਼ ਕਰਦਾ ਇਹ ਮੈਨੂੰ ਪ੍ਰੋਨਾਂਸੀਏਸ਼ਨ ਦੱਸੋ ਜੀ ਕੀ ਹੈ ਇਹਨਾਂ ਦੋਨਾਂ ਦੀ डेजर्ट और डेजर्ट मैम डेजर्ट सेम ही है पहले वाला सेम डेजर्ट क्यों मैम है दूसरा डेजर्ट पहले वाला डिजर्ट है डबल लेस डिजर्ट जो ਆਪਾਂ ਮਿੱਠੇ ਦੇ ਵਿੱਚ ਖਾਂਦੇ ਆ ਠੀਕ ਹੈ ਜਿਵੇਂ ਰਾਈਸ ਪੁਡਿੰਗ ਹੋ ਗਿਆ ਦੂਸਰਾ ਡੈਜ਼ਰਟ ਮਾਰੂਥਲ ਜਿਹਨੂੰ ਆਪਾਂ ਰੇਗਿਸਤਾਨ ਬੋਲਦੇ ਆ ਸੋ ਡਿਫਰੈਂਸ ਆ ਬਹੁਤ ਜੇ ਤਾਂ ਉੱਥੇ ਕੋਈ ਡੈਜ਼ਰਟ ਏਰੀਆਜ਼ ਦੀ ਗੱਲ ਹੋਈ ਜਗ੍ਹਾ ਦੀ ਗੱਲ ਹੋਈ ਤਾਂ ਇਹ ਵਾਲੀ ਸਪੈਲਿੰਗ ਆਉਣਗੇ ਅਗਰ ਕੋਈ ਖਾਣ ਪੀਣ ਦੀ ਗੱਲ ਹੋ ਰਹੀ ਆ ਫੂਡ ਦੀ ਗੱਲ ਹੋ ਰਹੀ ਹੈ ਮਿੱਠੇ ਦੇ ਵਿੱਚ ਦੈਨ ਉਹ ਹੁੰਦਾ ਡਿਜ਼ਰਟ ਤੇ ਦੋਨਾਂ ਦੀ ਡਿਫਰੈਂਸ ਹੈ ਪ੍ਰੋਨਾਂਸੀਏਸ਼ਨ ਚ ਫਰਸਟ ਵਨ ਇਜ਼ ਡਿਜ਼ਰਟ ਦੂਸਰਾ ਵਨ ਜਿਹੜਾ ਦੂਸਰਾ ਵਰਡ ਲਿਖਿਆ ਉਹਨੂੰ ਆਪਾਂ ਬੋਲਦੇ ਹਾਂ ਡੈਜ਼ਰਟ ਸੋ ਬਹੁਤ ਡਿਫਰੈਂਸ ਆ मैम एक वर्ड ਹੁੰਦਾ ਨਾ डायरी और डायरी मतलब ਇਹਨਾਂ ਚ ਕਨਫਿਊਜ਼ਨ ਜੀ ਹੋ ਜਾਂਦੀ DIARY ਡਾਇਰੀ ਇੱਕ ਹੁੰਦਾ ਹੈ ਇੱਕ ਹੁੰਦਾ DAIRY ਹੁਣ ਇਹ ਵਾਲੀ ਤਾਂ ਹੁੰਦੀ ਆ ਜਿਹੜੀ ਪਹਿਲੀ ਮੈਂ ਲਿਖੀ ਆ ਇਹਨੂੰ ਬੋਲਦੇ ਆ ਜੀ ਨੋਟਬੁੱਕ ਵਾਲੀ ਡਾਇਰੀ ਦੂਸਰੀ ਤੁਹਾਨੂੰ ਡਿਫਰੈਂਸ ਪਤਾ ਲੱਗ ਗਿਆ ਜਿਹੜੀ ਡੇਰੀ ਫਾਰਮ ਹੁੰਦੇ ਆ ਦੁੱਧ ਵਾਲੀਆਂ ਡੇਰੀਆਂ ਹੁੰਦੀਆਂ ਨੇ ਉਹ ਡੇਰੀ ਹੁੰਦਾ ਬੱਚੇ ਇਹ ਡਾਇਰੀ ਹੁੰਦਾ ਦੋਨਾਂ ਦੇ ਫੇਰ ਡਿਫਰੈਂਸ ਆ ਪ੍ਰੋਨਾਂਸੀਏਸ਼ਨ ਦੀ ਡੇਰੀ ਇਹ ਵਾਲਾ ਡੇਰੀ ਆ ਇਹ ਡਾਇਰੀ ਆ ਮੈਮ ਇੱਕ ਵੀਕ ਵਿੱਚ ਵੀ ਬਹੁਤ ਪ੍ਰੋਬਲਮ ਆਉਂਦੀ ਆ ਸ਼ਾਬਾਸ਼ ਗੁੱਡ ਕੀ ਪ੍ਰੋਬਲਮ ਆਉਂਦੀ ਹੈ ਵੀ ਕਮਜ਼ੋਰ ਵੀਕ ਕਿਹੜਾ ਹੁੰਦਾ ਤੇ ਹਫਤੇ ਵਾਲਾ ਵੀਕ ਕਿਹੜਾ ਹੁੰਦਾ ਹੈ ਯੈਸ ਮੈਮ ਇੱਕ ਨੂੰ ਯਾਦ ਰੱਖਿਆ ਕਰੋ ਬੱਚੇ ਡਬਲ ਈ ਵਾਲਾ ਕੀ ਹੁੰਦਾ 7 ਡੇਜ਼ ਇੱਕ ਨੂੰ ਯਾਦ ਰੱਖੋ ਆਟੋਮੈਟਿਕਲੀ ਦੂਜੇ ਦਾ ਡਿਫਰੈਂਸ ਜੇ ਦੋਨਾਂ ਨੂੰ ਯਾਦ ਰੱਖੋਗੇ ਫਿਰ ਕਨਫਿਊਜ਼ ਹੋਵੋਗੇ ਇੱਕ ਨੂੰ ਯਾਦ ਰੱਖੋ ਬਸ ਦੂਸਰੇ ਵਾਲੇ ਦਾ ਬਸ ਆਪਾਂ ਨੂੰ ਪਤਾ ਹੀ ਹੈ ਵੀ ਜਿਹੜਾ EAK ਹੁੰਦਾ ਠੀਕ ਹੈ ਇਸ ਗੱਲ ਦਾ ਧਿਆਨ ਰੱਖੋ ਵੀ ਆਪਾਂ ਇੱਕੋ ਹੀ ਯਾਦ ਰੱਖਣਾ ਜੇ ਇੱਕ ਯਾਦ ਰੱਖਾਂਗੇ ਤਾਂ ਆਪਾਂ ਨੂੰ ਕਨਫਿਊਜ਼ਨ ਨਹੀਂ ਹੋਊਗੀ ਹੁਣ ਨੈਕਸਟ ਸਪੈਲਿੰਗ ਦੇਖੋ ਜੀ recognition ਦੇ spelling RECOGNITION recognition ਕਿਸੇ ਚੀਜ਼ ਨੂੰ recognize ਕਰ ਲੈਣਾ find out ਕਰ ਲੈਣਾ ਹਨਾ ਉਹ ਤੋਂ ਹੀ ਬਣਿਆ ਹੈ word recognition next word symbol SYM Y ਪੈਂਦੀ ਹੈ ਚ Y ਨੂੰ ਮਿਸ ਨਹੀਂ ਕਰਨਾ symbol ਵਾਲੇ M ਦੀ ਸਾਊਂਡ ਤਾਂ ਆਉਂਦੀ ਹੈ ਬਟ Y ਵੀ ਆਏਗਾ symbol ਹੁਣ next spelling ਦੇਖਦੇ ਹਾਂ ਜੀ ਆਪਾਂ मैम स्टैटिस्टिक भी लिखा दो जो स्टैटिस्टिक्स जी स्पेलिंग याद करन दा तरीका रखो याद पहला ਆਪਾਂ ਪਾਉਣਾ stat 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 फिर is फिर टिक्स याद करन दा तरीका जोड़ के ਉਹ ਕਰਿਆ ਕਰੋ ਪਹਿਲਾਂ ਮੈਂ stat ਪਾਤਾ फिर मैं is पाता फिर मैं टिक्स पाता प्रॉपर की बन गया है स्टैटिस्टिक्स कुछ भी नहीं औखा ਇਹ वर्ड ਆਉਂਦਾ ਬਹੁਤ ਵਾਰੀ ਹੈ ਨਾਲੇ ਹਾਂਜੀ ਮੈਮ ਠੀਕ ਹੈ ਸੋ ਇਹਨੂੰ ਧਿਆਨ ਰੱਖੋ ਨੈਕਸਟ ਨਾ ਇੱਕ ਵਰਡ ਆ ਜਾਂਦਾ ਬਫੇ ਬੋਲਦੇ ਆ ਉਹਨੂੰ ਕੀ ਹੁੰਦਾ ਬਫੇ ਤੁਸੀਂ ਖਾਦਾ ਤਾਂ ਸਭ ਨੇ ਹੋਊਗਾ ਬਫੇ ਖਾਦਾ ਅਸੀਂ ਕਈ ਉਹਨੂੰ ਬੂਫੇ ਬੋਲਦੇ ਆ ਬਫੇ ਅਨਲਿਮਿਟਡ ਮੀਲ ਜ਼ਿਆਦਾ ਕੁਆਂਟੀਟੀ ਵਿੱਚ ਅਨਲਿਮਿਟਡ ਮਿਲ ਜਾਂਦਾ ਤੇ ਜਿਹਦੇ ਵਿੱਚ ਇੱਕੋ ਵਾਰੀ ਚਾਰजेस ਲਏ ਜਾਂਦੇ ਆ ਤੁਹਾਤੋਂ ਤੇ ਤੁਸੀਂ ਅਨਲਿਮਿਟਡ ਮੀਲ ਖਾ ਸਕਦੇ ਹੁੰਦੇ ਆ ਅੰਦਰ ਪਲੇਟਸ ਲੱਗੀਆਂ ਹੁੰਦੀਆਂ ਫੂਡ ਲੱਗਿਆ ਹੁੰਦਾ ਸੋ ਉਹ ਚ ਈ ਤੋਂ ਬਾਅਦ ਟੀ ਵੀ ਪੈਂਦੀ ਆ ਬਟ ਬੋਲਣ ਦੇ ਵਿੱਚ ਉਹਨੂੰ ਜਾਂ ਬੂਫੇ ਬੋਲਿਆ ਜਾਂਦਾ ਜਾਂ ਬਫੇ ਬੋਲਿਆ ਜਾਂਦਾ ਟੀ ਦੀ ਸਾਊਂਡ ਨਹੀਂ ਆਉਂਦੀ ਤੇ ਇਹ ਵਰਡ ਵੀ ਤੁਹਾਡੀ ਲਿਸਨਿੰਗ ਦੇ ਵਿੱਚ ਆਨਸਰ ਆ ਜਾਂਦਾ ਇਹਦਾ ਵੀ ਧਿਆਨ ਰੱਖੋ ਠੀਕ ਹੈ नेक्स्ट बारबेक्यू ਦੇ ਸਪੈਲਿੰਗ ਬਾਰਬੀਕਿਊ ਦੇ ਸਪੈਲਿੰਗ ਦੇਖੋ ਜੀ ਸੀ ਨਾਲ ਆਉਣਗੇ ਕਿ ਕਿਊ ਨਾਲ ਆਉਣਗੇ ਜਾਂ ਦੋਨੋਂ ਠੀਕ ਨੇ ਬੀ ਨਾਲ ਮੈਮ ਕਿਊ ਨਾਲ ਮੈਮ ਸੀ ਨਾਲ ਆਉਂਦੇ ਨੇ ਕਿਉਂ ਨਾ ਦੋਨੋਂ ਠੀਕ ਨੇ ਬੱਚੇ ਕਿਉਂ ਕਨਫਿਊਜ਼ ਹੋਏ ਆ ਬਾਰਬੀਕਿਊ ਇਹ ਵੀ ਠੀਕ ਹੈ ਜੇ ਇਹਨੂੰ ਕਿਊ ਨਾਲ ਪਾਉਨੇ ਆ ਤਾਂ ਉਹ ਵੀ ਠੀਕ ਆ ਠੀਕ ਹੈ ਦੋਨੇ ਠੀਕ ਨੇ ਵੈਸੇ ਆਪਾਂ ਸੀ ਵਾਲੇ ਨੂੰ ਪ੍ਰੈਫਰੈਂਸ ਦਿੰਨੇ ਆ ਪਹਿਲਾਂ ਠੀਕ ਦੂਜਾ ਵੀ ਜੇ ਤੁਸੀਂ ਕਿਉਂ ਨਾਲ ਪਾ ਕੇ ਆਉਂਦੇ ਗਲਤ ਉਹ ਵੀ ਨਹੀਂ ਜਾਏਗਾ
ठीक है। बारबीक्यू की हुंदा जेड़ा रोस्ट करके आपां फूड खाने आ। जेड़े नॉन वैजीटेरियन ने जेड़ा ओह मीट नूं रोस्ट करदे आ। जे आपां दूसरे वैजीटेरियन की गल करिए जिवें पनीर नूं कीता जांदा है, ठीक है, पोटैटोज नूं कीता जांदा है, मार्शमैलो नूं कीता जांदा है। सो ओह की हुंदा है जी अपना बारबीक्यू, जो तंदूर दे उत्ते बनाया जांदा ओहनूं बारबीक्यू कहा जांदा। नैक्सट हुण नैक्सट स्पैलिंग देखो जी होर डायबिटीज दे स्पैलिंग। हाँ जी मैं थोड़ा भी सुनदी हां। डायबिटीज दे स्पैलिंग देखो जी। हाँ जी नैक्सट केड़ा स्पैलिंग कह रहे हो? मैम इन्वायरमेंट च लिखते लिखते बहुत कंफ्यूजन होती है। शाबाश। ENVIRONMENT इनू भी याद रखो जी। पहला पहला EN इन रखो याद, फिर वीर याद रखो VIR वीर, फिर ऑन फिर मेंट। बहुत सौखा है। इन फिर वीर फिर ऑन फिर मेंट। तोड़ तोड़ के रखो ना याद। इन्वायरमेंट ठीक है। तोड़ तोड़ के करोगे याद तो भूलोगे नहीं, बट जे उदा याद रखोगे फिर तुसी ओ या एन नू छड़ जाओगे इत्थे। मैम दो एक अचीव वर्ड्स दे भी देखियो। अचीव दे देखो जी। ACHI फिर E फिर VE अचीव। ईव दे स्पेलिंग आने चाहिए। लो जी टैंपरेरी देखो अचीव नू याद रखने दे लई ACH अचीव, ईव दे स्पेलिंग EVE ठीक है। हुण टैंपरेरी बोल रहे हैं TEM टेम्परेरी है ना, पर वो च O आउंदा है ओनू टेम्पो देन RARY याद। किथे भाग गए, किथे बाहर जाना? टेंपरेरी दे स्पेलिंग देख लो जी ठीक है। सो अज दे लई 15 वर्ड्स इनफ ने। कोई होर एक अद्धा दसना चाहुंदा तो दस दो। थर्सडे ਦੇ ਵਿੱਚ मैम एक ਯੂ हुंदा ਪਹਿਲਾਂ ਆਉਂਦੀ बार ਹੈ ਕਿ एंड आर? लॉन्ग ही नहीं हुंदा LONG। थर्सडे हाँ जी अगला LOUNG लॉन्ग ए मैम बार एंड रेस्टोरेंट और अम्ब्रेला, रेस्टोरेंट एंड अम्ब्रेला। रेस्टोरेंट एंड अम्ब्रेला। देखो जी लॉन्ज हुंदा बच्चे, ये लॉन्ज लॉन्ज वर्ड बहुत आउंदा है ठीक है। थर्सडे दे भी बहुत बारी स्पेलिंग आउंदे, मैं वो तां लिखते ठीक है। थर्सडे THU आंदा पहला ठीक है। थर्सडे थर्सडे नहीं हुंदा, थर्सडे हुंदा। मैम लॉन्च मीनिंग लॉन्ज मीनिंग हॉल, ओके ਜਦੋਂ ਹॉल ਵਗੈਰਾ ਦੀ ਗੱਲ ਹੋ ਰਹੀ ਹੋਵੇ। ਰੈਸਟੋਰੈਂਟ ਦੇਖੋ ਰੈਸਟੋਰੈਂਟ ਬੋਲਦੇ ਆਪਾਂ ਇਹਨੂੰ ਪੰਜਾਬੀ ਚ, ਵੈਸੇ ਰੈਸਟੋਰੈਂਟ ਹੀ ਹੈ ਦੀ ਪ੍ਰੋਨੰਸੀਏਸ਼ਨ। ਪਹਿਲਾਂ ਰੈਸਟ ਫਿਰ AU ਫਿਰ ਰੈਂਟ, ਰੈਂਟ ਰੈਸਟੋਰੈਂਟ ਠੀਕ ਹੈ। ਲਾਸਟ ਅੰਬ੍ਰੇਲਾ ਦੇ ਸਪੈਲਿੰਗ ਦੇਖ ਲਓ ਅੰਬ੍ਰੇਲਾ। लगेज भी आंदा है। ਲਓ ਜੀ ਐ ਤਾਂ ਬਹੁਤ ਵਰਡ ਆਉਂਦੇ ਆ। लगेज LUGGAGE लगेज। ਜਿਹੜੇ ਮੈਂ ਦੋ ਵਰਡਸ ਲਿਖਾਉਣੇ ਆ ਉਹ ਲਿਖ ਲਓ ਜੀ। ਹਾਂਜੀ ਹਾਂਜੀ ਦੋ ਮੈਂ ਵਰਡਸ ਇੰਪੋਰਟੈਂਟ ਲਿਖਾਉਣੇ ਆ ਉਹ ਲਿਖ ਲਓ, ਫਿਰ ਮਾਈਂਡ ਚੋਂ ਨਿਕਲ ਜਾਂਦੇ ਆ। ਫਿਜ਼ੀਸ਼ੀਅਨ ਡਾਕਟਰ ਨੂੰ ਹੀ ਕਿਹਾ ਜਾਂਦਾ ਹੈ ਠੀਕ ਹੈ। ਫਿਜ਼ੀਸ਼ੀਅਨ ਮੰਨ ਲਓ ਉੱਥੇ ਡਾਕਟਰ ਦਿੱਤਾ ਤੇ ਦੂਸਰਾ ਉਹ ਫਿਜ਼ੀਸ਼ੀਅਨ ਦੇ ਰਿਹਾ। ਸਰਜਨ ਵੀ ਡਾਕਟਰ ਨੂੰ ਹੀ ਕਿਹਾ ਜਾਂਦਾ ਐਂਡ ਸਰਜਨ ਦੇ ਸਪੈਲਿੰਗ ਦੇਖ ਲਓ। ਹਾਂਜੀ ਹੁਣ ਤੁਸੀਂ ਦੱਸੋ ਜੀ ਕਿਹੜੇ ਸਟੂਡੈਂਟ ਕਹਿ ਰਹੇ ਸੀ ਇੱਕ ਵਰਡ ਹੋਰ ਲਿਖ ਲੈਣੇ ਆ। ਹਾਂਜੀ ਮੈਮ ਇੱਕ ਨਾ ਮੈਨੂੰ ਬਾਲਕਨੀ ਦੇ ਵਿੱਚ ਬੜਾ ਕਨਫਿਊਜ਼ਨ ਹੁੰਦਾ ਵਾ। BAL ਬਾਲ, बस बाल फिर कनी CONY कनी बालकनी। ओके पहला बाल याद रखो बॉल B for ball then ओके कनी दे ਲਈ कॉनी आ ठीक है। चाहे ਇਹਨੂੰ ਇਦਾਂ याद रख लिया करो भी BAL ball then कॉनी बालकनी ठीक है। हाँ जी दसो। ओके मैम अम्ब्रेला को कैसे याद रख सकते हैं? मैं अंबर से करती हूँ तो मैं अंदर ई लिख लेती होती हूँ, फिर तो गलत हो जाता है। 19 जो है अम्ब्रेला अम्ब अरेला है ना ठीक है, उसमें बी की साउंड हमें आ रही है। अम्ब UMB फिर रेला RELLA। इसे तोड़ तोड़ के याद रखो। अम्ब का हमें पता है कि
ब का साउंड आ रहा है लास्ट में, अम्ब्रेला, UMB, अम्ब्रेला। मैम एक बैलून दे लिखियो। मैं ਤਾਂ ਹੱਸ ਰਹੀ ਹਾਂ ਵੀ ਮੈਂ ਉਹ ਕਰਵਾਉਣ ਲੱਗ ਜਾਂਦੀ ਜਿਵੇਂ ਛੋਟੇ ਬੱਚਿਆਂ ਨੂੰ ਨਹੀਂ ਕਰਾਉਂਦੇ ਹੁੰਦੇ ਬੋਰਡ ਤੇ। ਮੈਂ ਦੇਖ ਦੇਖ ਕੇ ਸਾਰੇ ਹੱਸੀ ਜਾ ਰਹੇ ਵੀ ਮੈਡਮ ਕਰਾਈ ਕੀ ਜਾ ਰਿਹਾ ਅੱਜ। ਬੈਲੂਨ ਦੇ ਸਪੈਲਿੰਗ ਦੇਖੋ ਜੀ, LL OO ਇਹ ਯਾਦ ਰੱਖਣਾ ਤੁਸੀਂ ਬੈਲੂਨ ਵੇਲੇ, ਠੀਕ ਹੈ। ਬੈਲੂਨ ਸਿੰਗਲ L ਨਹੀਂ ਆਏਗੀ, ਸਿੰਗਲ O ਨਹੀਂ ਆਏਗੀ। ਆਪਾਂ O ਤਾਂ ਡਬਲ ਲਗਾ ਦਿੰਦੇ ਹੁੰਦੇ ਆ, ਬਟ ਇਹ ਚ ਡਬਲ L ਵੀ ਲੱਗਦੀ ਆ, ਬੈਲੂਨ। ਯੈਸ ਮੈਮ। ਠੀਕ ਹੈ, ਇੱਕ ਹੋਰ ਪੂਰੇ ਕਰ ਲਓ ਹੁਣ, ਇੱਕ ਹੋਰ ਦੱਸ ਦਿਓ, 25 ਕਰਾਂਗੇ। ਦੱਸੋ ਕੋਈ ਤੁਹਾਡਾ फेवरेट वर्ड। मैम एक कॉटेज होता है, एक कॉटेज होता है, कॉटेज चीज होता है। कॉटेज, कलीग और कॉटेज। मैम एक कॉटेज होता है, एक कॉटेज चीज होता है। कॉटेज तो मुझे पता है, कॉटेजेस हमें नहीं पता आप कौन सा वर्ड कह रहे हो अक्सा। देखो कॉटेज, कॉटेज चीज जो होती है ना, वो खाने वाली चीज, कॉटेज चीज। हाँ जी। वो तो CHEESE चीज। कॉटेज मैम चीज और चेस, वो तो मैम मोज़रेला चीज होती है। हाँ मोज़रेला ਦਾ स्पेलिंग नहीं दोनों आने, सिर्फ चीज ਦੇ स्पेलिंग आ ਸਕਦੇ ਆ, ਠੀਕ ਹੈ। ਸਜਾਦਾ ਪੀਜ਼ੇ ਵਾਲੀ ਉਹ ਨਹੀਂ ਲੈ ਕੇ ਜਾਣੀ। ਬੈਂਕਰਪਟੇਸੀ, ਹਾਂਜੀ ਬੈਂਕਰਪਟੇਸੀ ਦੇ ਮੈਂ ਦੱਸ ਦਿੰਦੀ ਆ। ਕਾਟੇਜ ਦੇਖੋ ਪਹਿਲਾਂ ਕੀ ਹੁੰਦਾ ਹੈ, ਕਾਟੇਜ ਹੁੰਦਾ ਜੀ ਇੱਕ ਸਮਾਲ ਹਾਊਸ, ਠੀਕ ਹੈ, ਜਿਹੜਾ ਬਹੁਤ ਛੋਟਾ ਜਿਹਾ ਘਰ ਹੋਵੇ। ਨੈਕਸਟ ਜਿਹੜਾ ਵਰਡ ਲਿਖਿਆ ਕਲੀਗ, ਕਲੀਗ ਦਾ ਮਤਲਬ ਹੁੰਦਾ ਜਿਹੜੇ ਪਰਸਨ ਤੁਹਾਡੇ ਨਾਲ ਕੰਮ ਕਰਦੇ ਆ ਉਹਨਾਂ ਨੂੰ ਤੁਸੀਂ ਆਪਣੇ ਕਲੀਗ ਬੋਲਦੇ ਹੋ। ਸੋ ਉਹਦੇ ਸਪੈਲਿੰਗ ਦੇਖ ਲਓ ਜੀ, ਠੀਕ ਹੈ। ਹੁਣ ਬੈਂਕਰਪਟੇਸੀ ਦਾ ਮਤਲਬ ਦੇਖ ਲਓ, BANK, ਬੈਂਕ ਤਾਂ ਸਭ ਨੂੰ ਆਉਂਦਾ ਹੈ। ਰਪਟੇਸੀ ਦੇ ਮਤਲਬ RUPTCY। ਇਹਦਾ ਮੀਨਿੰਗ ਕੀ ਹੁੰਦਾ, ਬੈਂਕਰਪਟ। ਬੈਂਕਰਪਟ ਦਾ ਮਤਲਬ ਹੁੰਦਾ ਜਿਹੜਾ ਪਰਸਨ ਬਹੁਤ ਸਾਰਾ ਲੋਨ ਵਗੈਰਾ ਲੈ ਚੁੱਕਿਆ, ਬੈਂਕਰਪਟ ਬਣ ਚੁੱਕਿਆ, ਠੀਕ ਹੈ। ਜਿਵੇਂ ਆਪਾਂ ਕਹਿੰਦੇ ਵੀ ਜਿਹਦਾ ਦਿਵਾਲਾ ਨਿਕਲ ਗਿਆ ਹੋਵੇ, ਰਿਊਨ ਹੋ ਚੁੱਕਿਆ ਹੋਵੇ ਪੂਰਾ, ਉਸਨੂੰ ਆਪਾਂ ਕਹਿੰਦੇ ਆ ਬੈਂਕਰਪਟਸੀ, ਠੀਕ ਹੈ, ਬੈਂਕਰਪਟ ਹੋ ਗਿਆ। ਸੋ ਹਾਂਜੀ ਬਹੁਤ ਨੇ ਅੱਜ ਲਈ ਵਰਡਸ। यस मैम। ਸੋ ਯਾਦ ਕਰ ਲਿਓ, ਸਕਰੀਨਸ਼ਾਟ ਲੈ ਲਓ ਫਟਾਫਟ। ਵੈਸੇ ਤਾਂ ਲਿਖ ਲੈਣੇ ਚਾਹੀਦੇ ਸੀ ਨਾਲ ਦੀ ਨਾਲ, ਬਟ ਸਮਾਰਟ ਵਰਕ ਕਰਦੇ ਹੋ ਤੁਸੀਂ ਅੱਜ ਦੀ ਜਨਰੇਸ਼ਨ, ਸੋ ਕੋਈ ਨਾ ਸਕਰੀਨਸ਼ਾਟ ਲੈ ਲਓ ਸਾਰੇ। ਐਂਡ ਇਸ ਤੋਂ ਬਾਅਦ GT ਸਟੂਡੈਂਟਸ ਨੂੰ ਲੀਵ ਕਰ ਸਕਦੇ ਆ ਕਲਾਸ, ਐਂਡ ਅਕੈਡਮਿਕ ਸਟੂਡੈਂਟਸ ਨੂੰ ਕੋਈ ਬ੍ਰੇਕ ਨਹੀਂ ਆ। ਤੁਹਾਡੀ ਰੀਡਿੰਗ ਨੰਬਰ 3 ਬੈਟਸ ਰੈਸਕਿਊ ਸੀ ਕੁਛ ਨਾਮ, ਸੋ ਉਹ ਸਟਾਰਟ ਹੋ ਜਾਏਗੀ ਡਿਸਕਸ਼ਨ ਉਸ ਦੀ। मैम एक एक्स्ट्रा टास्क 2 लिखा है, वो चेक हो जाएगा, एक्स्ट्रा लिखा है। ਹਾਂਜੀ ਹਾਂਜੀ ਹੋ ਜਾਏਗਾ ਜੀ। मैम नेम लिख के भेज दो। मैम हाँ जी हाँ जी बोलो कोमल। मैम एक काम कर दो मेरा को। हाँ जी दसो। मैम है ना वो मैं आई पुछना सी भी मॉक टेस्ट या ਜਿਹੜਾ ਟਾਸਕ 2 ਸੀਗਾ ਹੈ ਨਾ, ਉਹ ਮਾੜਾ ਜਿਹਾ ਮੇਰਾ ਦੇਖਿਓ ਇੱਕ ਵਾਰੀ। ਹਾਂਜੀ ਬਾਕੀ GT ਸਟੂਡੈਂਟ ਹੁਣ ਲੀਵ ਕਰ ਸਕਦੇ ਆ, ਤੇ ਅਕੈਡਮਿਕ ਆਪਣੀ ਰੀਡਿੰਗ ਓਪਨ ਕਰਕੇ ਰੱਖਣ ਜਿਹੜੀਆਂ ਨੇ। ਜਿਹੜਾ ਤੁਹਾਨੂੰ ਮੌਕ ਟੈਸਟ ਦੇ ਵਿੱਚ ਸੀਗਾ ਬੈਟਸ ਟੂ ਰੈਸਕਿਊ, ਕੁਛ ਰੀਡਿੰਗ ਦਾ ਨੇਮ ਸੀਗਾ, ਸੋ ਫਟਾਫਟ ਉਹਨੂੰ ਓਪਨ ਕਰ ਲਓ ਜੀ ਸਾਰੇ। एक्सक्यूज मी मैम। 1 सेकंड जी 1 सेकंड। हाँ जी कोमल दसो। मैम है ना मैं आही पुछना सी भी ਇਹ ਮਾੜਾ ਜਿਹਾ ਮੈਨੂੰ ਦੱਸੋ ਇਹਦੇ ਵਿੱਚ ਕੀ ਕਮੀ ਹੈ ਟਾਸਕ 2 ਚ। ਮੰਮੀ ਹੌਲੀ ਬੱਚੇ ਇੱਕ ਤਾਂ ਐਲੈਬੋਰੇਸ਼ਨ ਨਹੀਂ ਕੀਤੀ ਪਹਿਲੀ ਗੱਲ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਸਟਾਰਟਿੰਗ ਤੁਸੀਂ ਕਰ ਰਹੇ ਹੋ ਇਹ ਲਾਈਨ ਹੀ ਉਹ ਸੀਗੀ, ਇੱਥੇ ਜ਼ਰੂਰਤ ਹੀ ਨਹੀਂ ਸੀਗੀ। ਜਿਹੜੀ ਟੂ ਕਮੈਂਸ ਵਿਦ ਤੋਂ ਬਾਅਦ ਤੁਸੀਂ ਡਾਇਰੈਕਟਲੀ ਪ੍ਰਾਈਮ ਰੀਜ਼ਨ ਤੋਂ ਦੇ ਸਕਦੇ ਸੀ। ਓਪਨਿੰਗ ਸਟੇਟਮੈਂਟ ਤੁਸੀਂ ਸਹੀ ਨਹੀਂ ਸੀ ਬਣਾਈ ਹੋਈ ਕੋਮਲ। ਓਕੇ ਮੈਮ ਠੀਕ ਹੈ। ਬਚਿਆ ਪਿਆ ਸੀ ਕਿੱਥੇ ਰੱਖਤਾ। ਮੈਮ ਮੇਰਾ ਚੈੱਕ ਹੋ ਕੇ ਨਹੀਂ ਮਿਲਿਆ ਸੀ। ਮੈਮ ਮੇਰਾ ਵੀ ਦੱਸਿਓ ਜਸਲੀਨ ਕੌਰ। मैम -2 बैंड का मीनिंग
ਨੈਗੇਟਿਵ ਵਿੱਚ ਜਾਂ ਪੋਜ਼ਿਟਿਵ ਵਿੱਚ? ਮੈਮ ਹਾਂਜੀ ਦੱਸੋ। ਮੈਮ ਏਦਾਂ ਪੁੱਛਣਾ ਸੀਗਾ ਵੀ ਜੇ ਆਪਾਂ ਨੇ ਪੇਪਰ ਦੀ ਫੀਸ ਭਰਨੀ ਆ ਤਾਂ ਪੈਸੇ ਤੁਹਾਨੂੰ ਕਿਵੇਂ ਪਹਿਲਾਂ ਕੀਤੇ ਬੱਚੇ ਸੀਗੇ ਸੈਂਡ ਉਹ ਵੀ? ਜਿਵੇਂ 98152 ਵਾਲਾ ਨੰਬਰ ਹੈ ਨਾ, ਉਸ ਤੇ ਹੀ ਹਾਂਜੀ ਤੁਸੀਂ ਮੈਮ। ਗੂਗਲ ਪੇ ਕਰ ਦਿਓ। ਐਗਜ਼ਾਮ ਫੀਸ ਪੇ ਕਰਨੀ ਹੈ? ਹਾਂਜੀ ਮੈਮ ਹਾਂਜੀ। ਹਾਂ ਬਸ ਉਸੇ ਤੇ ਪੇ ਕਰ ਦਿਓ ਤੇ ਸਕਰੀਨਸ਼ਾਟ ਭੇਜ ਦਿਆ ਕਰੋ ਨਾਲ ਦੀ ਨਾਲ। ਓਕੇ ਮੈਮ। ਮੈਮ ਕਿੰਨਾ ਮਤਲਬ ਕਿ ਕੋਈ ਐਕਸਟਰਾ ਵੀ ਕਰਨਾ ਜਾਂ ਉਨੀ ਜਿੰਨੇ ਹੈਗੇ ਆ ਫੀਸ ਮਤਲਬ? ਉਨੇ ਹੀ ਭੇਜਣੇ ਆ ਜੀ ਜਿੰਨੀ ਫੀਸ ਆ, 16250 ਹੈ ਮੇਰੇ ਖਿਆਲ ਚ। ਓਕੇ ਮੈਮ। ਮੈਮ ਉਨੀ ਭੇਜਣੀ ਆ। 981 ਵਾਲਾ 51 ਵਾਲਾ ਮੇਰੇ ਕੋਲ ਨੰਬਰ ਹੈ ਨਹੀਂ। 98152 ਸੋਨੀਕਾ ਤੁਹਾਡੇ ਕੋਲ ਹੈਗਾ, ਜਿਸ ਤੋਂ ਤੁਹਾਨੂੰ ਰਾਈਟਿੰਗਾਂ ਮੈਮ ਚੈੱਕ ਹੋ ਕੇ ਆਉਂਦੀਆਂ ਨੇ, ਓਕੇ ਸੇਮ ਓਕੇ ਨੰਬਰ ਮੈਮ, ਹੈ। ਠੀਕ ਹੈ ਤੁਸੀਂ ਫਰੰਟ ਬੋਲ ਮੈਂ ਬੈਕ ਬੋਲ, ਠੀਕ ਹੈ ਮੈਮ ਓਕੇ। ਠੀਕ ਹੈ ਜੀ ਓਕੇ। ਸੋ ਇਹ ਹੁਣ ਤੁਹਾਡੀ ਡਿਸਕਸ਼ਨ ਹੋ ਰਹੀ ਹੈ ਰੀਡਿੰਗ ਦੀ। ਸਟਾਰਟ ਧਿਆਨ ਨਾਲ ਸੁਣੋ। ਪਹਿਲਾਂ 1 to 13 ਦੇ ਆਨਸਰ ਦੱਸੇ ਜਾਣਗੇ ਐਂਡ 1 to 13 ਚ ਜਿਹੜੇ ਜਿਹੜੇ ਬੱਚੇ ਦਾ ਡਾਊਟ ਹੋਇਆ ਉਹ ਲਿਖਵਾਈ ਚੱਲਿਓ, ਦੈਨ ਤੁਹਾਨੂੰ ਫਿਰ ਕਲੀਅਰ ਕੀਤੇ ਜਾਣਗੇ। ਮੈਮ ਟਰੂ ਫਾਲਸ ਚ ਜ਼ਿਆਦਾ ਪ੍ਰੋਬਲਮ ਆਉਂਦੀ ਆ, ਪਤਾ ਨਹੀਂ ਕਾਹਤੋਂ। ਹਾਂਜੀ ਫਸਟ ਦਾ ਆਨਸਰ ਦੇਖੋ। ਫਸਟ ਦਾ ਆਨਸਰ ਤੁਹਾਡਾ ਹੈਗਾ ਫਾਲਸ। ਸੈਕਿੰਡ ਹੈਗਾ ਤੁਹਾਡਾ ਫਾਲਸ ਅਗੇਨ। ਥਰਡ ਤੁਹਾਡਾ ਹੈਗਾ ਨਾਟ ਗਿਵਨ।
4th ਤੁਹਾਡਾ ਹੈਗਾ मैम एक true। मिनट रिपीट करियो मैम। कर दे नहीं 2 मिनट। ओके फर्स्ट एंड सेकंड ਤੁਹਾਡੇ ਦੋਨੋਂ ਹੀ ਫਾਲਸ ਨੇਗੇ। थर्ड हैगा ਤੁਹਾਡਾ not given। फोर्थ हैगा true। फिफ्थ हैगा not given। सिक्स्थ हैगा ਤੁਹਾਡਾ true। सेवंथ droppings। एट्थ ਤੁਹਾਡਾ ਹੈਗਾ coffee। नाइन्थ हैगा ਤੁਹਾਡਾ mosquitoes। 10th ਤੁਹਾਡਾ ਹੈਗਾ protein। 11th है 7th हैगा droppings। 8th हैगा ਤੁਹਾਡਾ coffee। 9th हैगा mosquitoes। 10th हैगा protein and 11th हैगा ਤੁਹਾਡਾ unclean। 12 हैगा ਤੁਹਾਡਾ culture। मैम 11th की है स्पेलिंग बोलियो। UNCLEAN unclean। 12 ਤੁਹਾਡਾ ਹੈਗਾ culture। 13 हैगा houses। डाउट दसो ਤੁਹਾਨੂੰ ਕਾਦੇ ਕਰ 1 to 13। मैम मैम मेरे सेकंड फोर्थ फिफ्थ सारे करेक्ट सीगे। ਸਾਰੇ ਸਹੀ ਨੇ। ਹਾਂਜੀ ਮੈਮ 8 ਤੇ 9th ਦੇ ਵਿੱਚ ਆ। मैम मैनू First सेकंड मैम। फोर्थ फिफ्थ ਦੇ ਵਿੱਚ। मैम फर्स्ट। ਇੱਕ ਮਿੰਟ। ਫਰਸਟ ਪਹਿਲਾਂ 1 to 6 ਦੱਸੋ ਫਿਰ ਇਹਨਾਂ ਚੋਂ ਕਰਾ ਕੇ ਅੱਗੇ ਬਾਕੀ ਕਰਵਾ ਦੂੰਗੀ। ਇੱਕ ਫਰਸਟ ਹੋ ਗਿਆ सेकंड ਤੁਹਾਡਾ। फोर्थ फिफ्थ। ओके Second, many 1 and 6. okay 1 2 and 6 4 ਦੱਸੋ। थर्ड मैम 4 फोर्थ फिफ्थ। 3 फोर्थ तो 3 ਤਾਂ ਦੇਖੋ not given ਹੀ ਆ। फोर्थ है ਤੁਹਾਡਾ ओके ਸਾਰੇ ਹੀ ਨੇਗੇ ਠੀਕ ਹੈ। फर्स्ट देखो many Madagascar forests are being destroyed by attacks from insects। ਵੀ ਇਹ ਕਹਿੰਦੇ ਜਿਹੜੇ ਉਹਨਾਂ ਦੇ ਫੋਰੈਸਟ ਸੀਗੇ ਉਹ ਕਿੰਨਾ ਦੁਆਰਾ ਡਿਸਟਰੋਏ ਹੋਏ ਸੀਗੇ ਇਨਸੈਕਟਸ ਨੇ ਉਹਨਾਂ ਤੇ ਮਤਲਬ ਹਮਲਾ ਕੀਤਾ ਸੀ ਤਾਂ ਕਰਕੇ ਹੋਏ ਸੀਗੇ। ਇਹ ਤੁਹਾਡਾ ਆ ਗਿਆ ਸੀਗਾ ਫਾਲਸ। ਫਾਲਸ ਕਿਉਂ ਆਇਆ ਸੀਗਾ ਕਿਉਂਕਿ ਇਹਦੇ ਕਰਕੇ ਨਹੀਂ ਹੋਏ ਸੀਗੇ। ਤੁਹਾਡੇ ਪੈਰਾਗ੍ਰਾਫ ਦੇਖੋ फर्स्ट पैराग्राफ च मैम। हाँ आ देखो Madagascar forests are being converted into agriculture land at the rate of 1% every year. Much of this destruction is fueled by the cultivation of country's main staple crop rice। ठीक है ਉੱਥੇ ਕੀ ਹੈਗੀ ਜਿਹੜੀ ਉਹਦੇ ਫੋਰੈਸਟ ਸੀਗੇ ਸਾਰੇ ਉਹ ਕਲਚਰਲ ਲੈਂਡ ਚ ਡਾਇਵਰਟ ਹੋ ਗਏ ਸੀਗੇ ਤਾਂ ਕਰਕੇ ਸੀਗੇ ਉਹਨਾਂ ਦੇ ਫੋਰੈਸਟ ਡਿਸਟਰੋਏ ਹੋਏ ਸੀਗੇ ਨਾ ਕਿ ਇਨਸੈਕਟਸ ਨੇ ਕੀਤੇ ਸੀਗੇ। ਠੀਕ ਹੈ ਜੀ। यस मैम। सेकंड देखो लॉस ऑफ हैबिटेट। एक मिनट ਤੁਹਾਨੂੰ क्वेश्चन भी दिखाऊं मैं। सेकंड देखो लॉस ऑफ हैबिटेट हैज badly affected insectivorous bats in Madagascar। ਵੀ ਜਿਹੜਾ ਹੈਬਿਟੇਟ ਦਾ ਲਾਸ ਹੋਇਆ ਸੀ ਉਹਨਾਂ ਨੇ ਇਨਸੈਕਟਸ ਨੂੰ ਕੀਤਾ ਸੀਗਾ ਮਤਲਬ ਇਨਸੈਕਟਸ ਨੂੰ ਜਿਹੜਾ ਉਹਨਾਂ ਦੇ ਕਰਕੇ ਵੀ ਉਹਨਾਂ ਨੂੰ ਲੱਗਿਆ ਵੀ ਇਨਸੈਕਟਸ ਆ ਜਿਹੜਾ ਉਹਨਾਂ ਦਾ ਮਤਲਬ ਰਹਿਣ ਦੀਆਂ ਥਾਵਾਂ ਠੀਕ ਹੈ ਘਟ ਰਹੀਆਂ ਨੇਗੀਆਂ ਉਹਦੇ ਚ। ਠੀਕ ਹੈ ਲਾਸ ਆਫ ਹੈਬਿਟੇਟ ਕਰਕੇ ਬਟ ਇਦਾਂ ਨਹੀਂ ਸੀਗਾ ਇਹ ਵੀ ਤੁਹਾਡਾ ਫਾਲਸ ਹੀ ਸੀਗਾ। ਸੈਕਿੰਡ ਦਾ ਤੁਹਾਡਾ ਪਿਆਗਾ ਇਹ ਵੀ ਤੁਹਾਡਾ ਉਹੀ ਪੈਰਾਗ੍ਰਾਫ ਚ ਨਹੀਂ ਹੈਗਾਗਾ ਉਹੀ ਪੈਰਾਗ੍ਰਾਫ ਦੀ ਜਿਹੜੀ ਆ ਵਾਲੀ ਲਾਈਨ ਆ। In fact, some of the islands insectivorous bats are currently thriving। मतलब वो thriving ਹੁੰਦਾਗਾ ਵਧਣਾ ਫੁੱਲਣਾ ਠੀਕ ਹੈ ਮਤਲਬ ਉਹ ਉਹਨਾਂ ਦਾ ਹੈਬਿਟੇਟ ਮਤਲਬ ਉਹ ਮਰ ਨਹੀਂ ਰਹੇ ਸੀ ਪਰ ਉਹ ਵੱਧ ਫੁੱਲ ਰਹੇ ਸੀਗੇ ਹੋਰ ਵੀ ਉੱਥੇ। ਠੀਕ ਹੈ ਜੀ ਇਫੈਕਟ ਨਹੀਂ ਹੋ ਰਹੇ ਸੀ ਉਹਦੇ ਨਾਲ ਬੈਡਲੀ। मैम किस पैराग्राफ च लिखे है। फर्स्ट पैराग्राफ च देखो मैं कीती हुई फर्स्ट 3 4 5 6 लाइन च।
ਜੋ ਤੱਕ ਮੈਂ ਥਰਡ ਤੁਹਾਡਾ ਨੋਟ ਗਿਵਨ ਹੀ ਸੀਗਾ। ਫੋਰਥ ਦੇਖੋ, ਕਹਿੰਦੇ ਵੀ ਇਹਦੇ ਵਿੱਚ ਤੁਹਾਨੂੰ ਕਿਹਾ ਗਿਆ ਹੈਗਾ ਵੀ ਜਿਹੜੇ ਹੈਬਿਟੇਟ ਮੋਡੀਫਿਕੇਸ਼ਨ ਹੈਜ਼ ਰਿਜ਼ਲਟਿੰਗ ਇਨ ਇੰਡੀਨੀਅਸ ਬੈਟਸ ਇਨ ਮੈਡਾਗਸਕੇਅਰ ਬਿਕਮਿੰਗ ਯੂਸਫੁਲ ਟੂ ਫਾਰਮਰਸ, ਵੀ ਜਿਹੜੇ ਉਹਨਾਂ ਨੇ ਰਹਿਣ ਸਹਿਣ ਚ ਮੋਡੀਫਿਕੇਸ਼ਨ ਕੀਤੀ ਸੀਗੀ, ਠੀਕ ਹੈ, ਜਿਹੜੇ ਉੱਥੋਂ ਦੇ ਇੰਡੀਜੀਨੀਅਸ ਹੁੰਦਾ ਗਾ, ਮਤਲਬ ਜਿਹੜੇ ਉੱਥੋਂ ਦੇ ਰਹਿਣ ਵਾਲੇ ਬੈਟਸ ਨੇ ਉਹਨਾਂ ਦੇ ਉਹ ਯੂਸਫੁਲ ਹੋ ਗਏ ਸੀ ਫਾਰਮਰਸ ਵਾਸਤੇ। ਤਾਂ ਇਹ ਤੁਹਾਡਾ ਆਉਣਾ ਸੀਗਾ ਟਰੂ, ਐਵੇਂ ਹੀ ਸੀਗਾ। ਫੋਰਥ ਦੇਖੋ ਤੁਹਾਡਾ, ਇਹ ਤੁਹਾਡਾ ਪਿਆਗਾ 3 ਪੈਰਾਗ੍ਰਾਫ ਦੀ ਫੋਰਥ ਲਾਈਨ ਚ। ਮੈਮ ਇਹਦਾ ਮੀਨਿੰਗ ਕੀ ਹੈ ਵਰਡ ਇੰਡੀਜੀਨੀਅਸ? ਇਹਨੂੰ ਆਪਾਂ ਨੀ ਕਹਿੰਦੇ ਹੁੰਦੇ ਦੇਸੀ, ਵੀ ਮਤਲਬ ਜਿਹੜੇ ਉੱਥੋਂ ਦੇ ਰਹਿਣ ਵਾਲੇ ਨੇਗੇ ਬੈਟਸ ਉਹ ਵਾਲੇ, ਠੀਕ ਹੈ ਜੀ। ਓਕੇ ਮੈਮ। ਓਕੇ ਜੀ, ਦੇਖੋ ਫਿਰ ਤੁਹਾਡਾ ਇੱਥੋਂ fourth ਦੇਖੋ, the Rocha found that several species of indigenous bats are taking advantages of habitat modification to hunt insects. Soaring ਹੁੰਦਾ ਗਾ, ਦੇਖੋ ਵੀ ਮਤਲਬ ਝੁੰਡ ਬਣਾ ਕੇ ਜੀ ਇਨਸੈਕਟਸ ਉੜਦੇ ਹੁੰਦੇਗੇ, ਉਹਨਾਂ ਨੂੰ ਕਹਿੰਦੇ ਹੈਗੇ above the country's ਰਾਈਸ ਫੀਲਡ। ਇਹਦੇ ਨਾਲ ਕੀ ਆ ਕਿ ਜਿਹੜੇ ਰਾਈਸ ਦੇ ਸੀਗੇ ਉਹਦੇ ਚ ਮਤਲਬ ਉਹਨਾਂ ਦੀ ਫਸਲ ਚ ਵਾਧਾ ਹੋਣ ਲੱਗ ਗਿਆ ਸੀਗਾ, ਤਾਂ ਕਰਕੇ ਟਰੂ ਆਇਆ, ਠੀਕ ਹੈ ਜੀ। ਨੈਕਸਟ ਦੇਖੋ, ਫਿਰ ਉਹ ਦੇਖੋ ਉਹਦੇ ਨਾਲ ਫਾਰਮਰਸ ਨੂੰ ਹੀ ਮਤਲਬ ਐਡਵਾਂਟੇਜਸ ਹੋਊਗਾ ਨਾ, ਜੇ ਉਹਨਾਂ ਦੀ ਮਤਲਬ ਫਸਲ ਚ ਵਾਧਾ ਹੋਣ ਲੱਗ ਗਿਆ, ਤਾਂ ਕਰਕੇ ਤੁਹਾਡਾ ਫੋਰਥ ਸੀਗਾ ਟਰੂ। ਫਿਫਥ ਦਾ ਨੋਟ ਗਿਵ ਨਹੀਂ ਸੀਗਾ। ਸਿਕਸ ਦੇਖੋ, ਬੈਟਸ ਮੇ ਫੀਡ ਔਨ ਪੈਡੀ ਸੋਇਰਿੰਗ caterpillars and grass baboons, ਇਹ ਤੁਹਾਡਾ ਆਉਣਾ ਸੀਗਾ ਟਰੂ, ਵੀ ਜਿਹੜੇ ਬੈਟਸ ਨੇਗੇ ਉਹ ਕਿੱਥੇ ਖਾਂਦੇ ਨੇਗੇ, ਜਿਹੜੀ ਪੈਡੀ ਹੁੰਦੀ ਹੈਗੀ, ਠੀਕ ਹੈ, ਉਹ ਖਾਂਦੇ ਨੇਗੇ ਕੈਟਰਪਿਲਰਸ ਤੇ ਗ੍ਰਾਸ ਬੋਮਸ। ਕੈਟਰਪਿਲਰਸ ਹੁੰਦੇ ਨੇਗੇ ਜਿਹੜਾ ਬਟਰਫਲਾਈ ਹੁੰਦੇ ਆ ਨਾ, ਉਹਨਾਂ ਦਾ ਲਾਰਵਾ ਹੁੰਦਾ ਜਿਹੜਾ, ਉਹਨੂੰ ਕਿਹਾ ਜਾਂਦਾ ਹੈਗਾ, ਠੀਕ ਹੈ ਜੀ। 6 ਤੁਹਾਡਾ ਪਿਆ ਸੀਗਾ ਨੈਕਸਟ ਪੈਰਾਗ੍ਰਾਫ ਚ ਪਿਆ ਜਿੱਥੋਂ ਆਪਾਂ ਫੋਰਥ ਕਰਕੇ ਹਟੇ ਹੈਗੇ। We found that 6 species of bat are preying ਹੁੰਦਾ ਸ਼ਿਕਾਰ ਕਰਨਾ, ਠੀਕ ਹੈ, on rice paddies including the paddy swarming and caterpillar and grass baboon, ਠੀਕ ਹੈ ਜੀ। ਓਕੇ ਮੈਮ। ਓਕੇ ਜੀ, ਨੈਕਸਟ ਦੇਖੋ ਤੁਹਾਡਾ, ਹੁਣ ਮੈਨੂੰ ਦੱਸੋ 7 to 13 ਕਿਹਦੇ ਡਾਊਟ ਹੈਗਾ? ਮੈਮ 8 and 10। ਕਾਦੇ ਚ 8th ਹੋ ਗਿਆ, ਹੋਰ ਦੱਸੋ? ਮੈਮ 10th। 7 ਮੈਮ 7 ਦਾ 11 ਕੀ ਆਂਸਰ ਸੀ? 7 ਦਾ ਤੁਹਾਡਾ ਆਨਸਰ ਸੀ ਟਰੂ। ਆ ਦੇਖੋ ਮੈਂ ਲਾਇਆ ਪਿਆ, ਉਹਦੇ ਵਿੱਚ ਕਿਹਾ ਸੀ ਵੀ ਜਿਹੜੇ ਉਹ ਸਪੀਸੀਜ਼ ਨੇ ਉਹ ਕੀ ਖਾਂਦੀਆਂ ਨੇਗੀਆਂ, ਉਹਨਾਂ ਨੇ ਕਿਹਾ ਸੀਗਾ ਇੱਕ ਤਾਂ ਹੋ ਗਈ ਕੈਟਰਪਿਲਰ ਹੋ ਗਿਆ ਤੇ ਗ੍ਰਾਸ ਬੈਬੋਮ ਹੁੰਦੇ ਜਿਹੜੇ ਉਹ ਮਤਲਬ ਉਹ ਖਾਂਦੇ ਮੈਮ ਨੇਗੇ, ਤਾਂ ਇੱਧਰ ਵੀ ਆਨਸਰ ਫਿਲਿਪਸ। ਕਿਵੇਂ? ਆ ਕੌਣ ਕਹਿ ਰਹੇ ਸੀ 7th ਵਾਲਾ? ਮੈਮ ਫਿਲਿਪਸ ਹੈ ਨਾ 7th। ਅੱਛਾ ਅੱਛਾ, ਠੀਕ ਹੈ। 7 ਹੋ ਗਈ, 8 ਹੋ ਗਈ, ਹੋਰ ਦੱਸੋ? ਬਸ ਇਹੀ ਡਾਊਟ ਨੇ? 7 10 8 ਐਂਡ 11। ਓਕੇ ਓਕੇ, 4 ਨਹੀਂ ਹੈ। ਓਕੇ 7 ਦੇਖੋ, 7 ਤੁਹਾਡਾ ਆਉਣਾ ਸੀਗਾ ਡ੍ਰੌਪਿੰਗ DNA ਐਨਾਲਿਸਿਸ ਆਫ ਬੈਟ। ਇੱਕ ਮਿੰਟ, ਤੁਹਾਨੂੰ DNA ਐਨਾਲਿਸਿਸ ਆਫ ਬੈਟ ਇਹ ਤੁਹਾਡੀ 7th ਆਉਣੀ ਹੈਗੀ। ਜਿਹੜਾ ਆਪਾਂ 6 ਕਰਕੇ ਹਟੇ, ਜਿੱਥੇ ਉਹਦਾ ਨੈਕਸਟ ਪੈਰਾਗ੍ਰਾਫ ਹੈ, ਆ ਦੇਖੋ, in the next use DNA barcoding technique to analyze dropping, ठीक है जी। हाँ पे droppings। नेक्स्ट देखो 8 देखो, 8 ਤੁਹਾਡਾ ਪਿਆਗਾ ਨੈਕਸਟ। ਇਹਨਾਂ ਨੇ ਕੀ ਕਿਹਾ ਗਿਆ ਤੁਹਾਨੂੰ? Eight pets of rice dash sugarcane nuts and fruits, ਠੀਕ ਹੈ, ਉਹ ਵੀ ਕੀ ਖਾਂਦੇ ਨੇਗੇ? 8 pets of rice ਖਾਂਦੇ ਨੇ,
ਸ਼ੂਗਰ ਕੇਨ ਹੁੰਦੀ ਹੈ ਗੰਨੇ ਦੀ ਪੋਰੀ, ਠੀਕ ਹੈ, ਨਟਸ ਤੇ ਫਰੂਟਸ ਖਾਂਦੇ ਨੇਗੇ। ਤਾਂ ਇੱਥੇ ਕੀ ਆਉਣਾ ਸੀਗਾ ਤੁਹਾਡਾ ਕਾਫੀ। 8 ਤੁਹਾਡਾ ਦੇਖੋ ਪਿਆਗਾ ਜਿਹੜਾ ਪੈਰਾ ਕਰਕੇ ਹਟੀ ਉਹਦੇ ਨੈਕਸਟ ਪੈਰਾ ਚ ਪਿਆਗਾ, ਇਹ ਲਾਸਟ ਤੇ ਪਿਆਗਾ ਆ ਰਿਹਾ ਤੁਹਾਡਾ ਕਾਫੀ ਪਲਾਂਟ, ਠੀਕ ਹੈ ਜੀ। ਨੈਕਸਟ ਦੇਖੋ ਹੁਣ 10 ਦੇਖੋ, 10 ਤੁਹਾਡਾ ਆਉਣਾ ਸੀਗਾ ਪ੍ਰੋਟੀਨ। 10 ਦੇਖੋ ਦੇ ਪ੍ਰੋਵਾਈਡ ਫੂਡ ਰਿਚ ਇਨ, ਮਤਲਬ ਉਹ ਕੀ ਕਰਦੇ ਨੇ ਫੂਡ ਚ ਕੀ ਪ੍ਰੋਵਾਈਡ ਕਰਦੇ ਨੇ ਜਿਹਦੇ ਨਾਲ ਕੀ ਆ ਮਤਲਬ ਫੂਡ ਕੀ ਆ ਵਧੀਆ ਹੋ ਜਾਂਦਾ ਜ਼ਿਆਦਾ, ਹਨਾ। ਕੀ ਪ੍ਰੋਵਾਈਡ ਕਰਦੇ ਨੇ, ਪ੍ਰੋਟੀਨ ਪ੍ਰੋਵਾਈਡ ਕਰਦੇ ਨੇ ਉਹ। ਤਾਂ ਦੇਖੋ ਤੁਹਾਡਾ ਇਹ ਲਾਸਟ ਸੈਕਿੰਡ ਪੈਰਾਗ੍ਰਾਫ ਚ ਹੈਗਾ, ਇਹ ਤੁਹਾਡਾ ਪਿਆਗਾ complicated ਪ੍ਰੋਟੀਨ ਆ ਰਿਹਾ ਦੇਖੋ। ਓਕੇ ਦ ਬੈਟਸ ਪ੍ਰੋਟੀਨ ਫॉर ਲੋਕਲ ਪੀਪਲ, ਫੂਡ ਤਾਂ ਹੁਣ ਦੇਖੋ ਲੋਕ ਹੀ ਖਾਂਦੇ ਨੇ ਨਾ, ਤਾਂ ਕਰਕੇ ਕੀ ਆ ਉਹਨਾਂ ਦੀ ਡਾਈਟ ਚ ਕੀ ਆ ਪ੍ਰੋਟੀਨ ਦੇ ਦਿੰਦੇ ਨੇ। ਨੈਕਸਟ ਦੇਖੋ 4th ਤੁਹਾਡੀ ਇੱਕ 11th ਸੀ ਨਾ, 11th ਦੇਖੋ 11th ਦਾ ਸੀਗਾ ਆਪਣਾ ਅਨਕਲੀਨ। Farmers should provide special dash to support the bat population. Farmers ਨੂੰ ਕੀ provide ਕਰਨਾ ਚਾਹੀਦਾ special, sorry ਇਹ ਤਾਂ 13 ਹੈ। Okay, the buildings where they roots become, ਕਿਹੜੀਆਂ ਬਿਲਡਿੰਗਸ ਨੇ ਜਿੱਥੋਂ ਇਹ ਕੀ ਕਹਿ ਸਕਦੇ ਇਹਨਾਂ ਨੂੰ ਵੀ, ਮਤਲਬ ਇਹਨਾਂ ਦੀ ਰੂਟਸ ਹੁੰਦੀਆਂ ਜੜ੍ਹਾਂ ਵੀ, ਜਿੱਥੋਂ ਇਹਨਾਂ ਦੀਆਂ ਜੜ੍ਹਾਂ ਬੰਦਗੀਆਂ ਨੇਗੀਆਂ। ਤਾਂ ਦੇਖੋ ਕਿੱਥੋਂ ਹੁੰਦੇ ਨੇਗੇ, ਇਹ ਅਨਕਲੀਨ ਪਲੇਸ ਤੋਂ ਹੁੰਦੀਆਂ ਨੇਗੀਆਂ। ਇਹ ਤੁਹਾਡਾ ਪਿਆਗਾ 11th। ਨੈਕਸਟ ਆ ਦੇਖੋ and as well as roosting in trees, the bat sometimes roots in buildings but are not welcome there because they make them unclean. ठीक है जी ਤੁਹਾਡਾ हाँ जी ਮੈਮ हाँ जी बोलो। ਮੈਮ ਬਾਕੀ ਤਾਂ ਮੈਨੂੰ ਮਤਲਬ ਸਾਰੀਆਂ ਮਤਲਬ ਸਮਝ ਆ ਗਿਆ ਰੀਡਿੰਗ ਦਾ, ਕੱਲੇ ਮੈਚ ਦੋ ਹੈਡਿੰਗਸ ਨਹੀਂ ਹੁੰਦੇ ਜਿਹੜੇ, ਉਹ ਨਹੀਂ ਸਮਝ ਆਉਂਦੇ ਮੈਮ। ਇਨਫੋਰਮੇਸ਼ਨ ਮੈਚ ਕਰਦੇ ਹੁੰਦੇ ਆ ਜਿਹਦੇ ਵਿੱਚ ਆਪਾਂ ਇਹਦੇ ਵਿੱਚ ਨਹੀਂ ਮੈਮ, ਕੋਈ ਵੀ ਰੀਡਿੰਗ ਹੋਵੇ ਮਤਲਬ ਉਹਦੇ ਵਿੱਚ ਹੀ ਪ੍ਰੋਬਲਮ ਆਉਂਦੀ ਆ। ਉਹ ਮੈਂ ਤੁਹਾਨੂੰ ਲਾਸਟ ਤੇ ਦੱਸ ਦੂੰਗੀ, ਕੋਈ ਗੱਲ ਨਹੀਂ, ਮੈਨੂੰ ਲਾਸਟ ਤੇ ਕਲੀਅਰ ਕਰਿਓ, ਠੀਕ ਹੈ, ਫਿਰ ਆਪਾਂ ਰੀਡਿੰਗ ਡਿਸਕਸ਼ਨ ਕਰ ਲਈਏ। ਓਕੇ ਇਹ ਤੁਹਾਨੂੰ ਕਲੀਅਰ ਹੋ ਗਏ ਹੁਣ 1 to 30? ਹਾਂਜੀ। ਓਕੇ ਨੈਕਸਟ ਦੇਖੋ ਹੁਣ ਪੈਸੇਜ। ਹਾਂਜੀ ਬੋਲੋ, ਕਿਸੇ ਨੂੰ ਸੀ ਕੋਈ ਪ੍ਰੋਬਲਮ? ਓਕੇ ਨੈਕਸਟ ਦੇਖੋ 14 ਦਾ ਤੁਹਾਡਾ ਆਨਸਰ ਆਉਣਾ ਸੀਗਾ E for elephant। 15 ਦਾ ਤੁਹਾਡਾ ਆਉਣਾ A। 16 ਦਾ ਆਉਣਾ ਤੁਹਾਡਾ D for dog। ਮੇਰੀ ਆਵਾਜ਼ ਸਭ ਨੂੰ ਕਲੀਅਰ ਆ ਰਹੀ ਹੈਗੀ? ਹਾਂਜੀ ਹਾਂਜੀ ਮੈਮ। ਯੈਸ ਮੈਮ। ਓਕੇ 17 ਤੁਹਾਡਾ ਹੈਗਾ F। 18 ਹੈਗਾ ਤੁਹਾਡਾ C। ਓਕੇ 19 ਦੇਖੋ ਤੁਹਾਡਾ ਡਿਸੈਂਡੈਂਟਸ ਆ ਗਿਆ ਤੁਹਾਡਾ। ਡਿਸੈਂਡੈਂਟਸ ਕੀ ਹੁੰਦੇ ਨੇਗੇ? ਐਨੀਬਡੀ ਨੋਜ਼? ਓਕੇ ਡਿਸੈਂਡੈਂਟਸ ਹੁੰਦੇ ਨੇ ਪੂਰਵਜ ਹੁੰਦੇ ਨੇ ਜਿਹੜੇ ਆਪਣੇ ਸੈਂਸਟਰਸ ਹੁੰਦੇ ਨੇ, ਠੀਕ ਹੈ ਜੀ। ਨੈਕਸਟ ਦੇਖੋ 20 ਤੁਹਾਡਾ ਆ ਗਿਆ ਸਰਮਨ। 21 ਹੈਗਾ ਤੁਹਾਡਾ ਫਾਈਨ। 22 ਤੁਹਾਡਾ ਹੈਗਾ ਇਨੋਵੇਸ਼ਨ। ਮੈਮ 21 21 ਹੈਗਾ ਤੁਹਾਡਾ ਫਾਈਨ, ਜੁਰਮਾਨਾ ਕਹਿ ਦਿੰਦੇ ਜਿਹਨੂੰ ਆਪਾਂ ਫਾਈਨ। ਮੈਮ 20 ਕੀ ਸੀ? 20 ਸਰਮਨ, SERMON, ਠੀਕ ਹੈ ਜੀ। ਨੈਕਸਟ ਦੇਖੋ 22 ਇਨੋਵੇਸ਼ਨ। ਨੈਕਸਟ ਦੇਖੋ ਤੁਹਾਡਾ ਤੁਸੀਂ ਇਹ ਜੇ ਦੱਸਣੇ ਸੀਗੇ 2 ਮੈਨੂੰ ਲੱਗਦਾ ਹੈ ਨਾ? ਹਾਂਜੀ ਕਰੈਕਟ ਦੱਸਣੇ ਸੀ। ਇਹਦਾ ਤੁਹਾਡਾ ਆਊਗਾ B and E।
ठीक है जी 25 and 26 ਤੁਹਾਡਾ ਆਊਗਾ B and D B for ball and E B and E या D मैम B D ਇਹ ਤੁਹਾਡਾ 24 ਦੇਖੋ ਜਿਹੜਾ ਤੁਹਾਡਾ ਸੀਗਾ 23 ਤੇ 24 ਉਹਦਾ ਤਾਂ ਆਉਣਾ ਸੀਗਾ B and E 25 ਤੇ 26 ਦਾ ਤੁਹਾਡਾ ਆਉਣਾ B and D ओके जी ਓਕੇ ਨੈਕਸਟ ਦੇਖੋ ਇਹ ਚੋਂ ਡਾਊਟ ਦੱਸੋ ਮੈਨੂੰ 14 to 18 14 15 14 मैम ਕਿਹੜਾ 16 and 17 ਪਹਿਲਾਂ मैम 14 to 15 ਪਹਿਲਾਂ ਹੈਲੋ 14 to ਮੈਮ 18 ਹੀ ਦੱਸਣੇ ਹਾਂਜੀ ਬੋਲੋ ਮੈਮ 14 to 20 ਆਂਸਰਸ ਦੱਸਿਓ ਮੈਨੂੰ ਕਾਲ ਆ ਗਈ ਸੀ ਵਿੱਚ ਓਕੇ 14 ਦਾ ਦੇਖੋ ਤੁਹਾਡਾ ਆਨਸਰ E 15 ਤੁਹਾਡਾ ਆਏਗਾ A D है and in one individual represent A and 16 ਤੁਹਾਡਾ ਹੈਗਾ D for dog 17 ਹੈਗਾ F 18 ਹੈਗਾ ਤੁਹਾਡਾ C 19 ਹੈਗਾ descendants 20 ਹੈਗਾ summon 21 ਹੈਗਾ fine 22 ਹੈਗਾ ਗਾ innovation ਮੈਮ 20th ਕੀ ਹੈ sermon SERMON 21 ਮੈਮ 21 ਹੈਗਾ ਤੁਹਾਡਾ fine ਜੁਰਮਾਨਾ ਕਹਿ ਦਿੰਦੇ ਜਿਹਨੂੰ ਆਪਾਂ ਕਲੀਅਰ ਆ ਜੀ 22 22 ਹੈਗਾ innovation such ਓਕੇ ਡਾਊਟ ਦੱਸੋ ਮੈਨੂੰ 14 to 18 14 मैम 14 ਸੀ ਇੱਕ ਤਾਂ ਇੱਕ 15 ਸੀ ਹੋਰ ਦੱਸੋ 16 17 मैम ਇਸ ਤੋਂ ਬਾਅਦ 18 ਵੀ ਕਰਵਾਈ ਦੂੰਗੀ ਫਿਰ ਲਾਸਟ ਰਹਿ ਗਿਆ ਇਹ ਚਲੋ ਫਰਸਟ ਦੇਖੋ ਕੀ ਸੀ an explanation of need for research to focus on individuals with a fiery consistent income ਆਪਾਂ ਨੂੰ ਕੀ ਕਿਹਾ ਗਿਆ ਇਹਦੇ ਚ ਕਹਿੰਦੇ ਕਿਹਦੀ ਐਕਸਪਲੇਨੇਸ਼ਨ ਹੈ ਵੀ ਨੀਡ ਫॉर ਰਿਸਰਚ ਟੂ ਫੋਕਸ ਔਨ ਵੀ ਰਿਸਰਚ ਦੀ ਲੋੜ ਆ ਕਾਦੇ ਤੇ ਫੋਕਸ ਔਨ ਇੰਡੀਵਿਜੂਅਲਸ ਵਿਦ ਅ ਫਾਇਰੀ ਕੰਸਿਸਟੈਂਟ ਇਨਕਮ ਠੀਕ ਹੈ ਕਾਦੇ ਫੋਕਸ ਕਰਨ ਦੀ ਵੀ ਜਿਹੜੀ ਇੰਡੀਵਿਜੂਅਲਸ ਦੀ ਫਾਇਰੀ ਕੰਸਿਸਟੈਂਟ ਇਨਕਮ ਹੁੰਦੀ ਹੈਗੀ ਠੀਕ ਹੈ ਜੀ ਜਿਹੜੀ ਇਕਸਾਰ ਬਿਨਾ ਮਤਲਬ ਫਾਇਰਿੰਗ ਹੁੰਦੀ ਹੈ ਵੀ ਮਤਲਬ ਬਿਨਾ ਕਿਸੇ ਉਹਦੇ ਤੋਂ ਭੇਦਭਾਵ ਤੋਂ ਕਹਿ ਦਿੰਦੇ ਆ ਠੀਕ ਹੈ ਇਕਸਾਰ ਜਿਹੜੀ ਇਨਕਮ ਹੁੰਦੀ ਆ ਉਹ ਵਾਲਾ ਇਹਦਾ ਤੁਹਾਡਾ ਆਉਣਾ ਸੀਗਾ ਇਹ ਪੈਰਾਗ੍ਰਾਫ ਚੋਂ ਇਹ ਪੈਰਾਗ੍ਰਾਫ ਚੋਂ ਇਹ ਚੋਂ ਦੇਖੋ ਤੁਹਾਨੂੰ ਇਹਨੂੰ ਪਹਿਲੀ ਕਿਹਾ ਤੁਹਾਡੇ ਕਿੰਨਾ ਕੁਐਸਚਨ ਸੀ ਐਸੇ 14 ਹਨਾ ਇਹ ਦੇਖੋ ਤੁਹਾਡਾ ਨਾ ਇੱਥੋਂ ਲੈ ਕੇ ਜੀ ਇੱਥੋਂ ਇੱਕ ਆ ਲਾਈਨ ਬਣਦੀ ਹੈ this involves following the lives of different people with same level of wealth over a period of time ਠੀਕ ਹੈ ਇੱਕ ਤਾਂ ਇੱਥੋਂ ਆ ਗਿਆ ਸੀਗਾ if wealth is consistent it is possible to discover whether education was for example linked to cultivation of new crops or adoption of industrial innovation like saving machines ਇੱਥੋਂ ਠੀਕ ਹੈ ਤੇ ਇੱਧਰ ਦੇਖੋ ਇੱਕ ਆ ਵਾਲੀ ਲਾਈਨ ਤੋਂ ਬਣ ਰਿਹਾ ਤੁਹਾਡਾ ਇਹ मैम इथों किने बने ਇਹਨਾਂ ਨੇ ਕੀ ਕਿਹਾ ਦੇਖੋ ਇਹ ਵਿੱਚ ਉਹਨਾਂ ਨੇ ਕੀ ਕਿਹਾ ਵੀ ਆਪਾਂ ਨੂੰ ਕਾਹਦੇ ਤੇ ਇਹਦੀ ਫਰਸਟ ਲਾਈਨ ਵੀ ਉਹੀ ਆ ਗਈ ਤੁਹਾਡੀ ਇਹਦੀ ਵੀ ਮਤਲਬ ਜਿਹੜੀ ਲੋਕਾਂ ਦੀ ਕੀ ਹੈਗੀ ਜਿਹੜੀ ਵੈਲਥ ਆ ਠੀਕ ਹੈ ਤੁਹਾਨੂੰ ਆ ਦੇਖੋ ਇੱਥੋਂ ਹੀ ਦਿੱਤਾ ਪਿਆਗਾ ਤੁਹਾਨੂੰ ਆਹ ਵਾਲੀ ਲਾਈਨ ਤੋਂ ਹੀ ਇੰਡੀਵਿਜੂਅਲਸ ਮਤਲਬ ਇੱਕ ਸਾਰੇ ਇਨਕਮ ਆ ਜਿਹੜੀ ਉਹਨਾਂ ਦੀ ਕਿਵੇਂ ਉਹ ਹੋਊਗੀ ਠੀਕ ਹੈ ਵੀ ਕਿਵੇਂ ਆਗੀ ਉਹਨਾਂ ਦੀ ਜਿਹੜੀ ਇਨਕਮ ਆਗੀ ਵੀ ਆਪਾਂ ਨੂੰ ਰਿਸਰਚ ਦੀ ਲੋੜ ਆ ਵੀ ਇੰਡੀਵਿਜੂਅਲ ਜਿਹੜੀ ਵੀ ਮਤਲਬ ਇੱਕ ਸਾਰੇ ਇਨਕਮ ਕਿਵੇਂ ਉਹ ਹੋ ਸਕਦੀ ਹੈ ਠੀਕ ਹੋ ਸਕਦੀ ਹੈ ਜਾਂ ਕਿਵੇਂ ਆਗੀ ਉਹਨਾਂ ਦੀ ਇੱਕ ਸਾਰੇ ਇਨਕਮ ਹੈ ਵੀ ਹੈ ਕਿ ਨਹੀਂ ਹੈਗੀ ਉਹਨਾਂ ਤੇ ਫੋਕਸ ਕਰਨਾ ਆਪਾਂ ਤਾਂ ਦੇਖੋ ਫੋਰ ਐਗਜ਼ਾਮਪਲ ਜਿਵੇਂ ਹੋ ਗਿਆ ਇਹਨਾਂ ਚ ਤੁਹਾਨੂੰ ਐਗਜ਼ਾਮਪਲ ਦਿੱਤੀ ਹੋਈ ਆ ਵੀ ਜਿਹੜੀ ਇਹ ਘਰੇ ਇੱਕ ਤਾਂ ਜਿਵੇਂ ਕਲਟੀਵੇਸ਼ਨ ਆਫ ਕ੍ਰੌਪਸ ਹੋ ਗਈਆਂ ਠੀਕ ਹੈ ਨਿਊ ਕ੍ਰੌਪਸ ਹੋ ਗਏ ਵੀ ਇਹਨਾਂ ਦੀ ਠੀਕ ਹੈ ਫਿਰ ਘਰੇ ਜਿਹੜੀਆਂ ਆਪਣੀਆਂ ਸੇਵਿੰਗ ਮਸ਼ੀਨਸ ਹੁੰਦੀਆਂ ਨੇ ਦੇਖੋ ਇੱਥੋਂ ਵੀ ਦੇਖੋ ਟੀਮ ਵਿਲ also ask what aspect of education help people to engage more with productive and innovative activities ਇਹ ਵੀ ਤੁਹਾਡਾ ਉਹਦੇ ਚ ਹੀ ਆ ਗਿਆ ਠੀਕ ਹੈ ਜੀ ਸਮਝ ਲੱਗੀ ਕਿਹਨੂੰ ਨਹੀਂ ਲੱਗੀ यस मैम लगी ਠੀਕ ਹੈ ਜੀ ਨੈਕਸਟ ਦੇਖੋ ਫਿਰ ਤੁਹਾਡਾ ਲੱਗੀ ਨਹੀਂ
नहीं मैम दोबारा दसो एक बारी। ਇਹਨਾਂ ਨੇ ਦੇਖੋ ਇਹਨਾਂ ਨੇ ਕੀ ਕਿਹਾ ਸੀ an explanation of need for research to focus on individuals with a very consistent aim ਵੀ ਇਹਨਾਂ ਨੇ ਕਿਹਾ ਵੀ ਰਿਸਰਚ ਦੀ ਲੋੜ ਆ ਵੀ ਕਾਦੇ ਤੇ ਫੋਕਸ ਕਰ ਸਕੀਏ ਜਿਹੜੀ ਇੰਡੀਵਿਜੂਅਲਸ ਦੀ ਇੱਕ ਇਨਕਮ ਹੁੰਦੀ ਹੈਗੀ ਇੱਕ ਸਾਰੇ ਇਨਕਮ ਦੇਖਣ ਲਈ ਹਨਾ ਤਾਂ ਫਿਰ ਇਧਰ ਆ ਵਾਲੀ ਦੇਖੋ ਇਹਨੀ the team will also ask that aspect of education help people to engage more with productive and innovative activities ਮਤਲਬ ਉਹਨਾਂ ਦੇ ਕੀ ਆ ਵੀ ਜਿਹੜੀ ਜਿਹੜੀ ਟੀਮ ਆ ਉਹ ਕੁਐਸਚਨ ਕਰੂਗੀ ਵੀ ਜਿਹੜੀ ਐਜੂਕੇਸ਼ਨ ਦੇ ਤੱਤ ਨੇਗੇ ਹਨਾ ਉਹ ਲੋਕਾਂ ਨੂੰ ਹੈਲਪ ਕਰਦੇ ਨੇਗੇ ਪ੍ਰੋਡਕਟਿਵ ਤੇ ਇਨੋਵੇਟਿਵ ਐਕਟੀਵਿਟੀਜ਼ ਨੂੰ ਮਤਲਬ ਇਕਸਾਰ ਕਰਨ ਤਾਂ ਕਿ ਕੀ ਆ ਉਹਨਾਂ ਦੀ ਜਿਹੜੀ ਇਨਕਮ ਆ ਗਈ ਉਹ ਮਤਲਬ ਸਹੀ ਤਰ੍ਹਾਂ ਇਕੱਠੀ ਜਾ ਸਕੇ ਠੀਕ ਹੈ ਇਕਸਾਰ ਰਹਿ ਸਕੇ ਠੀਕ ਹੈ ਜੀ ਆਪਾਂ ਨੂੰ ਕੁਐਸਚਨ ਚ ਵੀ ਇਹੀ ਕਿਹਾ ਗਿਆ ਸੀਗਾ ओके मैम। ਓਕੇ ਨੈਕਸਟ ਦੇਖੋ 15 ਐਗਜ਼ਾਮਪਲਸ ਆਫ ਤੁਹਾਨੂੰ ਕੁਐਸਚਨ ਵੀ ਦਿਖਾਵਾਂ examples of source of database that has been compiled from ਵੀ database ਕਿੱਥੋਂ ਕਿੱਥੋਂ ਇਕੱਠਾ ਕੀਤਾ ਗਿਆ examples ਦੇਖਦੇ ਆ ਇਹ ਤੁਹਾਡਾ ਹੋਣਾ ਸੀਗਾ A ਦੇ ਵਿੱਚ ਤੁਹਾਨੂੰ ਸਿੱਧਾ ਹੀ ਦਿੱਤਾ ਪਿਆ ਸੀਗਾ ਮੈਨੂੰ ਲੱਗਦਾ ਸਿੱਧੀ ਲਾਈਨ ਦਿੱਤੀ ਪਈ ਸੀ ਇੱਕ ਤੁਹਾਨੂੰ ਇਹ ਤੁਸੀਂ ਉਹ ਤੋਂ ਹੀ ਲਾ ਲੈਂਦੇ ਆ ਦੇਖੋ over the decades use database about ਇੱਕ ਇੱਥੋਂ ਦੇਖੋ ਤੁਸੀਂ ਇੱਥੋਂ ਲੈ ਕੇ ਹਨਾ leaves of southwest government village between 60,000 and 90,000 100 has been compiled by a team led to professor देखो आ सीधी लाइन ਦਿੱਤੀ ਪਈ ਹੈ ਨਾ has been compiled by ਠੀਕ ਹੈ ਜੀ ਇੱਥੋਂ ਕੀਤਾ ਗਿਆ ਸੀ ਡਾਟਾ ਗੈਦਰ ਇਕੱਠਾ ਕੀਤਾ ਗਿਆ ਸੀਗਾ ਠੀਕ ਹੈ ਜੀ ਇੱਕ ਇੱਥੋਂ ਵੀ ਆਊਗਾ It includes court records, guild leaders, Paris registers ਹੋ ਗਏ, village censuses ਹੋ ਗਏ, tax lists ਹੋ ਗਈਆਂ, ਇਹ ਸਾਰਾ ਕੁਝ ਇਹਦੇ ਚ मैम ਇਕੱਠਾ गिल्ड ਕੀਤਾ तो ਗਿਆ। बाद ਜਿਹੜਾ word ਹੈ ਉਹਦੀ pronunciation ਦੱਸਿਓ। Leisure. गिल्ड ਤੋਂ ਬਾਅਦ ਜਿਹੜਾ ਉਹ Leisure. word ਹੈ। Leisure. ओके ओके मैम। D silent ਹੈ ਇਹਦੇ ਚ। ਠੀਕ ਹੈ ਜੀ। नेक्स्ट देखो 16 देखो क्वेश्चन an account of one individual's refusal to obey an order ਵੀ ਮਤਲਬ ਇੱਕ ਵਿਅਕਤੀ ਦਾ ਅਕਾਊਂਟ ਜਿਹਨੇ ਰਿਫਿਊਜ਼ ਕੀਤਾਗਾ ਵੀ ਆਰਡਰਸ ਨੂੰ ਮੰਨਣ ਦੇ ਲਈ ਵੀ ਉਹਨੇ ਮੰਨੇ ਨਹੀਂ ਹੈਗੇ ਇੱਕ ਵਿਅਕਤੀ ਦੀ ਗੱਲ ਕਰਨੀ ਆਪਣੇ ਇੱਕ ਪੈਰਾਗ੍ਰਾਫ 'ਚ ਹੀ ਹੋਈ ਸੀ ਇਹ ਗੱਲ ਇੱਕ ਮਤਲਬ ਔਰਤ ਦੀ ਗੱਲ ਇੱਕ ਪੈਰਾਗ੍ਰਾਫ 'ਚ ਹੀ ਹੋਈ ਸੀ ਤੁਸੀਂ ਉਹ ਲਾਈਨ ਨੂੰ ਦੇਖਣਾ ਲਾ ਦਿੰਦੇ ਸੀ ਲਾ ਸਕਦੇ ਸੀ ਇਹ ਤੁਹਾਡਾ ਆਉਣਾ ਸੀਗਾ ਡੀ ਪੈਰਾਗ੍ਰਾਫ 'ਚ ਉਹਦੇ 'ਚ ਗੱਲ ਕੀਤੀ ਗਈ ਸੀ ਇਹਦੀ ਇਹ ਤੁਹਾਡੀ ਪਈ ਸੀਗੀ ਇੱਕ ਔਰਤ ਦਾ ਨਾਮ ਦਿੱਤਾ ਗਿਆ ਸੀ ਪਿਆ when Juliana continue taking jobs reserved for male guild members she was summoned before the guild court and told to pay fine ਫਿਰ ਉਹਨੂੰ ਫਾਈਨ ਲੱਗਿਆ ਸੀਗਾ ਠੀਕ ਹੈ ਜੀ ਆਪਾਂ ਇੱਕ ਵਿਅਕਤੀ ਵਾਲੀ ਐਗਜ਼ਾਮਪਲ ਹੀ ਦੇਖਣੀ ਸੀਗੀ ਇਹਦੇ ਚ 17 ਦੇਖੋ Okay, ਇਹਨਾਂ ਨੇ ਕਿਹਾ ਗਾ reference to reason being particularly suited to research into a link between education and economic growth ਇਹ ਕਹਿੰਦੇ ਵੀ ਇੱਕ particular ਖੇਤਰ reason ਹੁੰਦਾ ਖੇਤਰ ਨੂੰ ਵੀ ਜਿਹੜਾ ਬਿਲਕੁਲ ਪਰਫੈਕਟ ਹੈਗਾ ਰਿਸਰਚ ਕਰਨੀ ਕਾਦੇ ਚ ਲਿੰਕ ਬਿਟਵੀਨ ਕਾਦੇ ਚ ਮਤਲਬ ਆਪਾਂ ਪਤਾ ਕਰ ਸਕਦੇ ਲਿੰਕ ਕਾਦੇ ਚ ਐਜੂਕੇਸ਼ਨ ਤੇ ਇਕਨੋਮਿਕ ਗਰੋਥ ਚ ਠੀਕ ਹੈ ਇਹ ਤੁਹਾਡਾ ਆਉਣਾ ਸੀਗਾ ਐਫ ਪੈਰਾਗ੍ਰਾਫ ਚ ਐਫ ਪੈਰਾਗ੍ਰਾਫ ਦੇਖੋ सेकंड लाइन से सीधे ही दिखता है रिलेशन हाँ ये दिखता हुआ है देखो the relationship between education and economic growth is far from the straightforward German speaking center Europe is excellent laboratory for testing theories of economic growth ठीक है जी ਸਿੱਧੀ ਲਾਈਨ ਹੀ ਦਿੱਤੀ ਹੋਈ ਸੀ ਇਹ ਤਾਂ 18 ਚ ਕਿਸੇ ਦਾ ਡਾਊਟ ਹੈਗਾ ਸੀਗਾ नो मैम ਠੀਕ ਹੈ ਜੀ ਨੈਕਸਟ ਦੱਸੋ ਫਿਰ ਮੈਨੂੰ 19 to 22 20 से ਦੱਸਿਓ ਮੈਮ ਦੱਸ ਦੇ 20 ਤੋਂ 19 ਚ ਕਿਸੇ ਦਾ ਡਾਊਟ ਤਾਂ ਨਹੀਂ ਹੈਗਾ मैम 19 ਦੱਸ ਦਿਓ ਇੱਕ ਵਾਰ ਬੜਾ ਕਲੀਅਰ ਉਹ ਕਿੰਨਾ ਸਾਰੇ ਦੱਸ ਦਿੰਦੀ ਆ ਮੈਂ ਡੀ ਪੈਰਾਗ੍ਰਾਫ ਚ ਦੇਖੋ ਇਹ ਸਾਰੇ ਆਂਸਰ ਡੀ ਪੈਰਾਗ੍ਰਾਫ ਚ ਪਏ ਨੇਗੇ ਡੀ ਪਹਿਲਾਂ ਤੁਹਾਡਾ 19 ਦਾ ਆਂਸਰ ਆਉਣਾ ਸੀਗਾ
किधर गया वो? थर्ड लाइन से मैम एंड देयर डिसेंडेंट्स। हाँ आप है डिसेंडेंट्स, ठीक है जी। ये ਤੁਹਾਡਾ 19 ਦਾ ਆਨਸਰ ਹੈਗਾ। देयर ਤੁਹਾਨੂੰ ਉਧਰ ਵੀ ਦਿੱਤਾ ਹੋਇਆ ਸੀ, ਦੇਖੋ ਤੁਸੀਂ ਕੀਵਰਡ ਚੱਕ ਸਕਦੇ ਸੀਗੇ, ਠੀਕ ਹੈ। ओके मैम। 20 ਦੇਖੋ ਤੁਹਾਡਾ 20 ਆ ਪਿਆਗਾ ਲਿਸਨਿੰਗ ਟੂ ਸਰਮਨ ਆ ਪਿਆ। ਮੈਮ ਮੈਂ ਤਾਂ ਡੈਕੇਟ ਪਾਤਾ ਸੀ ਕਿਉਂਕਿ ਉਹਦੇ ਮੂਹਰੇ ਆਪਾਂ ਨੂੰ ਵੀ ਦਿੱਤਾ ਹੋਇਆ ਸੀ ਨਾ ਤਾਂ ਕਰਕੇ। ਹਾਂ ਦਿੱਤਾ ਹੋਇਆ ਸੀ, ਦੇਖੋ ਇਹਨਾਂ ਵਿੱਚ ਕੀ ਕਿਹਾਗਾ ਵੀ ਉਹ ਨਾ ਵੀ 1700 ਇੱਕ ਮਿੰਟ ਰੁਕੋ। ਮਿਊਟ ਸੀਗਾ, ਭੁੱਲ ਗਈ। ਓਕੇ ਦੇਖੋ ਤੁਹਾਡੀ ਹੁਣ ਦੇਖੋ 20 ਦੇਖੋ ਇਹਦੇ ਵਿੱਚ ਕੀ ਕਿਹਾ ਗਿਆ ਸਾਨੂੰ ਵੀ ਉਹ ਕਹਿੰਦੇ ਆ ਕਿ ਵੀ ਦੇ ਸ਼ੁੱਡ ਹੈਵ ਬੀਨ ਪੇਇੰਗ ਅਟੈਂਸ਼ਨ ਟੂ ਅ ਸੇਰੇਮੋਨੀ। ਆਪਾਂ ਨੂੰ ਜਿਹੜੀ ਉਹਦੇ ਵਾਲੀ ਉਹ ਸੀ ਨਾ ਮਤਲਬ ਫਿਲਿਪ ਸੀਗੀ ਉਹ ਚਾਹੇ ਕਿਹਾ ਸੀ ਵੀ ਉਹਨਾਂ ਨੂੰ ਸੇਰੇਮੋਨੀ ਨੂੰ ਅਟੈਂਸ਼ਨ ਪੇ ਕਰਨੀ ਚਾਹੀਦੀ ਸੀ। ਇੱਧਰ ਵੀ ਆਪਾਂ ਨੂੰ ਆਈ ਦੱਸਿਆ ਪਰ ਉਹਦਾ ਥੋੜਾ ਉਲਟ ਕਰਕੇ ਦਿੱਤਾ ਹੋਇਆ ਸੀਗਾ। ਜਿਵੇਂ ਦੇਖੋ ਇੱਥੇ ਕੀ ਕਿਹਾ ਸੀ ਵੀ ਉਹ 1707 ਬੁੱਕਸ ਪੜ੍ਹ ਰਹੇ ਸੀਗੇ ਇੰਸਟੈਡ ਆਫ ਲਿਸਨਿੰਗ ਟੂ ਸੇਰੇਮੋਨ, ਵੀ ਉਹਨਾਂ ਨੂੰ ਸੇਰੇਮੋਨ ਸੁਣਨਾ ਚਾਹੀਦਾ ਸੀ ਪਰ ਉਸ ਦੀ ਬਜਾਏ ਉਹ ਕੀ ਕਰ ਰਹੇ ਸੀਗੇ ਬੁੱਕਸ ਰੀਡ ਕਰ ਰਹੇ ਸੀਗੇ, ਠੀਕ ਹੈ ਜੀ। ਮੈਮ ਇੱਥੇ ਜਿਹੜਾ ਸਿਰਮੌਨ ਦਿੱਤਾ ਹੋਇਆ ਉਹ ਮਤਲਬ ਕਿਸੇ ਬੰਦੇ ਦਾ ਨਾਮ ਦਿੱਤਾ ਹੋਇਆ ਜਾਂ ਕਿੱਦਾਂ? ਨਹੀਂ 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 ਇਹ ਕੀ ਕਿਸੇ ਇਹਦਾ ਮੀਨਿੰਗ? ਕਹਿ ਸਕਦੇ ਇਕਵਿਪਮੈਂਟ ਦਾ ਨਾਮ ਹੈਗਾ, ਉਹ ਕਹਿ ਸਕਦੇ ਆ ਆਪਾਂ ਕਿਉਂਕਿ ਉਹ ਸੁਣ ਰਹੇ ਸੀ ਉਹਨੂੰ, ਸ਼ਾਇਦ ਜਾਂ ਬੰਦੇ ਦਾ ਨਾਮ ਹੋ ਸਕਦਾ ਪਰ ਮੈਨੂੰ ਲੱਗਦਾ ਇਕਵਿਪਮੈਂਟ ਦਾ ਨਾਮ ਹੈ ਕਿਸੇ ਦਾ, ਠੀਕ ਹੈ ਜੀ। ਓਕੇ ਹੋਰ ਕਿਸੇ ਨੂੰ ਕੋਈ ਸਮਝ ਨਾ ਲੱਗੀ ਹੋਵੇ? 22 ਓਕੇ ਇਸ ਤੋਂ ਪਹਿਲਾਂ ਤੁਹਾਨੂੰ ਸਮਝ ਲੱਗ ਗਈ? ਹਾਂਜੀ ਮੈਮ ਹੋ ਗਿਆ ਬਟ ਥੋੜਾ ਜਿਹਾ ਮੈਮ ਘੱਟ ਜਾ ਕਲੀਅਰ ਹੋਇਆ ਬਟ ਚਲੋ ਠੀਕ ਹੈ। ਕਿਹੜਾ ਘੱਟ ਕਲੀਅਰ ਹੋਇਆ? 20th ਮੈਮ 20th। ਉਹ 20th ਘੱਟ ਹੋਇਆ? ਸਰਮਨ ਸ਼ਾਇਦ ਉਹ ਜੋ ਬੋਲਦੇ ਆ ਉਹ ਲਾਈਕ ਸ਼ਬਦ ਦੀ ਤਰ੍ਹਾਂ ਉਹ ਦੇਖੋ ਉਪਦੇਸ਼ ਹਾਂ ਮੈਮ। ਅੱਛਾ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਲਾਈਕ ਹਾਈਮੰਸ। ਠੀਕ ਹੈ। ਦੇਖੋ ਇਹਨਾਂ ਨੇ ਦੇਖੋ ਪਹਿਲਾਂ ਨਾ ਉਹਨੂੰ ਦੇਖ ਕੇ ਆਓ ਕੁਐਸਚਨ ਨੂੰ ਦੇਖੋ ਉਹਨਾਂ ਨੇ ਕੀ ਕਿਹਾ ਗਿਆਗਾ। ਇਹ ਕਹਿੰਦੇ ਵੀ ਹਾਂ ਇੱਥੋਂ ਦੇਖੋ ਚਲੋ ਇੱਥੋਂ ਦੇਖ ਲਓ were permitted for reading, ਠੀਕ ਹੈ while they should have been pay attention to। ਉਹ ਕਹਿੰਦੇ ਵੀ ਉਹ ਰੀਡਿੰਗਸ ਕਰ ਰਹੇ ਸੀਗੇ ਪਰ ਉਹਨਾਂ ਨੂੰ ਕੀ ਕਰਨਾ ਚਾਹੀਦਾ ਸੀਗਾ, ਉਹਨਾਂ ਨੂੰ ਅਟੈਂਸ਼ਨ ਦੇਣੀ ਚਾਹੀਦੀ ਸੀ। ਕਾਹਦੇ ਤੇ ਦੇਣੀ ਚਾਹੀਦੀ ਸੀ? ਰੀਡਿੰਗ ਕਰਨ ਦੀ ਬਜਾਏ, ਠੀਕ ਹੈ। ਹੁਣ ਤੁਹਾਨੂੰ ਇੱਧਰ ਪਤਾ ਲੱਗ ਗਿਆ? ਯੈਸ ਮੈਮ। ਹੁਣ ਉੱਪਰ ਦੇਖ ਕੇ ਆਓ ਉਹਨਾਂ ਨੇ ਕੀ ਕਿਹਾ ਗਿਆ, ਸੇਮ ਗੱਲ ਕਹੀ ਗਈ ਆ ਉੱਥੇ ਵੀ ਡੀ ਪੈਰਾਗ੍ਰਾਫ ਚ। ਉਹ ਕਹਿੰਦੇ ਵੀ ਦੇਖੋ who were chased in 7,107 for reading books in church instead of। ਉਹ ਕੀ ਕਰ ਰਹੇ ਸੀਗੇ ਵੀ ਮਤਲਬ ਜਿਹੜੀਆਂ 1707 ਬੁੱਕਸ ਨੂੰ ਕੀ ਆ ਉਹ ਮਤਲਬ ਆਇਡੈਂਟੀਫਾਈ ਕਰ ਰਹੇ ਸੀਗੇ ਕਿਹਨੂੰ ਉਹ ਕਰਨ ਦੀ ਬਜਾਏ listening to the sermon, ਠੀਕ ਹੈ। ਉਹਨਾਂ ਨੂੰ ਕੀ ਕਰਨਾ ਚਾਹੀਦਾ ਸੀ? ਸਿਰੇਮੋਨ ਮਤਲਬ ਸੁਣਨਾ ਚਾਹੀਦਾ ਸੀਗਾ ਪਰ ਉਹ ਕੀ ਕਰ ਰਹੇ ਸੀ? ਬੁੱਕਸ ਤੇ ਗੌਰ ਕਰ ਰਹੇ ਸੀਗੇ। ਹੁਣ ਤੁਹਾਨੂੰ ਸਮਝ ਲੱਗੀ?
हाँ जी मैम ओके। ठीक है, किसी का कोई डाउट होवे ਤਾਂ ਮੈਨੂੰ ਪਲੀਜ਼ ਦੱਸਿਆ ਕਰੋ, ਮੈਂ ਉਹਦੀ ਕਲੀਅਰ ਕਰਿਆ ਕਰੂੰਗੀ। ਜੇ ਕਿਸੇ ਨੂੰ ਸਮਝ ਨਹੀਂ ਆਉਂਦੀ ਮੈਨੂੰ ਤਾਂ ਵੀ ਉਹਦੀ ਦੱਸਿਆ ਕਰੋ। ਠੀਕ ਹੈ, ਨੈਕਸਟ ਦੇਖੋ, ਕਿਸੇ ਨੂੰ ਹੈ ਕੋਈ ਡਾਊਟ? नहीं मैम नो मैम। ਓਕੇ, ਨੈਕਸਟ ਦੇਖੋ 2021 ਚ ਹੈਗੀ ਸੀ ਕਿਸੇ ਦੀ ਪ੍ਰੋਬਲਮ? मैम 22 ਓਕੇ 22 ਦੇਖੋ ਫਿਰ 22 ਚ ਤੁਹਾਡਾ ਆਉਣਾ ਸੀਗਾ ਇਨੋਵੇਸ਼ਨ। ਇਨੋਵੇਸ਼ਨ ਤੁਹਾਡਾ ਪਿਆਗਾ ਉਹੀ ਪੈਰਾਗ੍ਰਾਫ ਚ, ਡੀ ਪੈਰਾਗ੍ਰਾਫ ਲਾਸਟ ਤੇ ਪਿਆਗਾ ਆ ਪਿਆਗਾ ਲਾਸਟ ਤੇ, ਲਾਸਟ ਵਰਡ ਸੀਗਾ ਇਹ ਤੁਹਾਡਾ। ਇਹਨਾਂ ਨੇ ਕਿੱਥੇ ਦੋ ਜਿਹੜਾ ਤੁਹਾਨੂੰ ਕੁਐਸਚਨ ਸੀਗਾ ਉਹ ਚ ਕੀ ਕਿਹਾ ਸੀਗਾ? ਇਲਸਟ੍ਰੇਟ ਹਾਊ, ਪਹਿਲਾਂ ਮੈਂ ਤੁਹਾਨੂੰ ਕੁਐਸਚਨ ਦਿਖਾਵਾਂ ਦੁਬਾਰਾ। ਇਹਨਾਂ ਨੇ ਕੀ ਕਿਹਾ ਉੱਥੇ? like illustrate cases like illustrate how the guides could prevent, ਵੀ ਕਿਵੇਂ ਰੋਕਦੇ ਨੇ, ਠੀਕ ਹੈ, dash and stop skilled people from working, ਜਿਹੜੇ ਵੀ ਮਤਲਬ skilled ਲੋਕ ਨੇ ਉਹਨਾਂ ਨੂੰ working ਕਰਨ ਤੋਂ ਕਿਵੇਂ ਰੋਕਦੇ ਨੇਗੇ। ਠੀਕ ਹੈ ਜੀ, ਇੱਕ skilled ਵਾਲੀ ਤਾਂ ਆਪਸ਼ਨ ਆ ਗਈ ਆਪਣੇ ਕੋਲ। ਅਗਲੀ ਆਪਸ਼ਨ ਦੇਖਣੀ ਆਪਾਂ ਕਿਹੜੀ ਹੈਗੀ, ਤਾਂ ਉਹ ਆ ਗਈ ਸੀ ਆਪਣੀ innovation। the dominance of guides not only prevent people from using their skills, ਆ ਗਈ ਆਪਣੀ ਸੈਕਿੰਡ ਵਾਲੀ ਆਪਸ਼ਨ, ਠੀਕ ਹੈ, but also held back even the simplest industrial innovation। ਇਨੋਵੇਸ਼ਨ ਹੁੰਦਾ ਹੈਗਾ ਜਦੋਂ ਆਪਾਂ ਮਤਲਬ ਕੋਈ ਨਵਾਂ ਆਈਡੀਆ ਆਪਦੇ ਮਤਲਬ ਇੰਡਸਟਰੀ ਚ ਉਹ ਕਰਦੇ ਆ, ਅਪਲਾਈ ਕਰਦੇ, ਜਾਂ ਆਪਾਂ ਨੂੰ ਕੋਈ ਨਵਾਂ ਆਈਡੀਆ ਆਉਂਦਾ ਹੈਗਾ, ਠੀਕ ਹੈ ਜੀ, ਆਪਾਂ ਕੋਈ ਬਦਲਾਅ ਲਿਆਉਣਾ। ਡੋਮੀਨੈਂਸ ਆਪਾਂ ਕਹਿ ਦਿੰਦੇ ਆ ਪਾਵਰਫੁਲ ਵੀ ਹੋ ਜਾਂਦਾ ਹਨਾ, ਕੋਈ ਪਾਵਰਫੁਲ, ਪਾਵਰ ਕਹਿ ਸਕਦੇ ਹੋ। ओके मैम। ਓਕੇ, डोमिनेंट ਡੋਮੀਨੈਂਟ ਹੁੰਦਾ ਪਾਵਰ, ਉਹੀ ਹੁੰਦਾ। मैम प्रेफरेंस नहीं बोल देंगे डोमिनेंस? ਪ੍ਰੈਫਰੈਂਸ? हाँ जी। ਇੱਕ ਮਿੰਟ ਰੁਕੋ, ਮੇਰੇ ਕੋਲ ਮੇਰਾ ਫੋਨ, ਇੱਕ ਮਿੰਟ ਮੈਂ ਤੁਹਾਨੂੰ ਲਾਸਟ ਦੱਸ ਦਿੰਦੀ ਹਾਂ, ਠੀਕ ਹੈ, ਕਲੀਅਰ ਕਰਕੇ। 22 ਤੋਂ 19 to 22 ਸਭ ਕਲੀਅਰ ਨੇ? यस मैम। ਓਕੇ 23 and 24 ऑल क्लियर मैम। ਕਿਸੇ ਨੂੰ ਕੋਈ ਡਾਊਟ ਹੈ ਇਹਦੇ ਚ? ਨਹੀਂ ਹੈ? 25 and 26 ਕਿਸੇ ਨੂੰ ਡਾਊਟ ਨਹੀਂ? ਓਕੇ ਨੈਕਸਟ ਪੈਰਾ ਦੇਖੋ ਫਿਰ। 25 26 कर दो। ਓਕੇ 25 ਦੇਖੋ ਫਿਰ। 25 ਦੇਖੋ ਤੁਹਾਡਾ, ਇਹਨਾਂ ਦੇ ਤੁਹਾਡਾ ਆਨਸਰ ਆਉਣਾ ਸੀਗਾ B। they were opposed to people moving to an area or work, ਵੀ ਮਤਲਬ ਉਹ ਕਾਦੇ ਵਿਰੁੱਧ ਸੀਗੇ? ਜਿਹੜੇ people move ਕਰ ਰਹੇ ਸੀਗੇ ਜਿੱਥੇ ਕਿਹੜੇ ਏਰੀਆ 'ਚ ਜਿੱਥੇ ਕੰਮ ਹੈਗਾ ਗਾ, ਤਾਂ ਇਹੀ ਆਉਣਾ ਸੀ ਉੱਥੋਂ। ਇਹ ਤੁਹਾਡਾ ਪਿਆ ਸੀਗਾ 25 ਪਿਆਗਾ ਤੁਹਾਡਾ F ਪੈਰਾਗ੍ਰਾਫ 'ਚ ਪਿਆ ਸੀ ਲਾਸਟ ਜੇ ਤੇ। 20 F ਪੈਰਾਗ੍ਰਾਫ ਆ ਪਿਆ ਤੁਹਾਡਾ। in village throughout the region guides block labor immigration and resistant changes the might reduce their influence। ਠੀਕ ਹੈ ਜੀ, ਵੀ ਮਤਲਬ ਉਹਨਾਂ ਨੇ ਕੀ ਕਰਤਾ ਸੀਗਾ, ਵੀ ਬਲੌਕਡ ਕਰਤੇ ਸੀਗੇ ਲੇਬਰ ਸੀ ਜਿਹੜਾ ਇਮੀਗ੍ਰੇਸ਼ਨ ਸੀ, ਇਮੀਗ੍ਰੇਸ਼ਨ ਉਹਨੇ ਕਿਸੇ ਦੂਜੀ ਥਾਂ ਤੇ ਜਾਣਾ। ਠੀਕ ਹੈ ਜੀ, ਸੇਮ ਮੈਚ ਕਰ ਰਹੇ ਸੀ ਉਹਦੇ ਨਾਲ। ਅਪੋਜ਼ਡ ਹੋਣਾ ਵੀ ਮਤਲਬ ਉਹੀ ਹੋ ਗਿਆ ਵੀ ਉਹਨਾਂ ਦੇ ਵਿਰੁੱਧ ਹੋ ਗਏ ਸੀ, ਵਿਰੁੱਧ ਹੋ ਕੇ ਉਹਨਾਂ ਨੇ ਕੀ ਕਰਤਾ, ਉਹਨਾਂ ਦੀ ਬਲੌਕ ਹੀ ਕਰਤੇ ਸੀ ਲੇਬਰ ਇਮੀਗ੍ਰੇਸ਼ਨ ਉਹਨਾਂ ਦੀ। ਠੀਕ ਹੈ ਜੀ, ਵੀ ਤੇ ਦੂਜੀ ਥਾਂ ਤੇ ਕੰਮ ਕਰਨ ਜਾਣਾ। ਸਮਝ ਆ ਗਿਆ ਜੀ? ਓਕੇ 26 ਵੀ 26 ਦੇਖੋ। they opposed practices, ਇੱਕ ਮਿੰਟ, they opposed practices that threaten their control over a trade, ਮਤਲਬ ਉਹ ਉਹਨਾਂ ਦੇ ਵੀ ਜਿਹੜੀਆਂ ਪ੍ਰੈਕਟਿਸਿਸ ਹੁੰਦੀਆਂ ਸੀਗੀਆਂ ਉਹਨਾਂ ਦੇ ਵੀ ਵਿਰੁੱਧ ਹੋ ਗਏ ਸੀ, ਜਿਹੜੀਆਂ ਕਿ ਉਹਨਾਂ ਦੇ ਮਤਲਬ ਉਹਨਾਂ ਦੇ ਉਹਨੂੰ ਠੀਕ ਨਹੀਂ ਸੀਗੀਆਂ, ਵੀ ਉਹਨਾਂ ਦਾ ਕੰਟਰੋਲ ਸੀਗਾ ਜਿਹੜਾ ਟ੍ਰੇਡ ਤੇ, ਉਹਨੂੰ ਥ੍ਰੇਟ ਨੂੰ ਹੁੰਦਾ, ਆਪਾਂ ਕਹਿ ਦਿੰਦੇ ਹਾਂ ਨਹੀਂ ਖਤਰਾ ਨਹੀਂ ਹੁੰਦਾ ਜਿਹੜੇ ਇੱਕ ਤਰ੍ਹਾਂ ਦਾ ਹਨਾ, ਉਹਨੂੰ ਕਹਿ ਦਿੰਦੇ ਆ ਵੀ ਜਿਹੜੇ ਉਹਨਾਂ ਦੇ ਜਿਹੜਾ ਉਹਨਾਂ ਦਾ ਕੰਟਰੋਲ ਸੀਗਾ ਟ੍ਰੇਡ ਤੇ ਉਹ ਤੇ ਖਤਰਾ ਸੀ, ਉਹਨਾਂ ਦੇ ਵੀ ਆਪੋਜ਼ਿਟ ਸੀਗੇ ਪ੍ਰੈਕਟਿਸ। ਠੀਕ ਹੈ ਜੀ, ਇਹ ਵੀ ਦੇਖੋ ਤੁਹਾਡਾ ਪਿਆਗਾ 26।
ਉਹੀ ਪੈਰਾਗ੍ਰਾਫ ਦੇ ਥੱਲੇ ਜੇ ਪਿਆਗਾ ਹਿਊਜ਼ ਤੋਂ ਲੈ ਕੇ huge amounts are spent improving education in developing countries, but spending can fail to deliver economic growth of restriction block people, especially women and poor for using their education in economically productive ways. ठीक है जी, इत्थों तक आऊगा ਤੁਹਾਡੇ ਕਿਉਂਕਿ ਜੇ ਦੇਖੋ ਐਜੂਕੇਸ਼ਨ ਯੂਜ਼ ਕਰਦੇ ਹਨਾ ਆਪਦੀ ਇਕਨੋਮਿਕ ਉਹਦੇ ਚ ਤਾਂ ਕੀ ਉਹਨਾਂ ਨੂੰ ਜ਼ਿਆਦਾ ਪਤਾ ਲੱਗਣਾ ਸੀਗਾ ਠੀਕ ਹੈ ਜਿਹੜੇ ਮਤਲਬ ਜਿਹੜੇ ਪੂਅਰ ਪੀਪਲ ਨੇ ਵਿਮਨ ਨੇ ਜਾਂ ਫਿਰ ਉਹ ਸਪੈਸ਼ਲੀ ਵਿਮਨ ਸੀਗੀਆਂ ਜਿਹੜੀਆਂ ਠੀਕ ਹੈ ਤੇ ਜਿਹੜੇ ਲੋਕ ਸੀਗੇ ਪੂਅਰ ਲੋਕ ਸੀਗੇ ਉਹਨਾਂ ਨੂੰ ਰੋਕ ਦਿੱਤਾ ਗਿਆ ਸੀਗਾ ਉਹਨਾਂ ਦੀ ਐਜੂਕੇਸ਼ਨ ਨੂੰ ਯੂਜ਼ ਕਰਨ ਤੋਂ ਉਹਨਾਂ ਦੀ ਜਿਹੜੀ ਇਕਨੋਮਿਕਲੀ ਪ੍ਰੋਡਕਟਿਵ ਵੇ ਸੀਗੇ ਉਹਨਾਂ ਵਿੱਚ ਠੀਕ ਹੈ ਜੀ समझ लगी यस मैम ओके ਤੁਹਾਨੂੰ ਇਹ ਪੈਸੇ ਸਾਰਾ ਕਲੀਅਰ ਹੈ ਕਿਸੇ ਨੂੰ ਨਹੀਂ ਕੋਈ ਡਾਊਟ ਕਲੀਅਰ ਹੋਇਆ ਤਾਂ ਮੈਨੂੰ ਦੁਬਾਰਾ ਪੁੱਛੋ ਜਿੱਥੇ ਮੇਰੀ ਸਮਝ ਨਾ ਲੱਗੀ ਹੋਵੇ क्लियर है मैम ਕਲੀਅਰ ਹੈ यस मैम मैम एक बार आंसर्स रिपीट करियो ਓਕੇ ਜੀ ਕਰ ਦਿੰਨੇ ਆ 14 ਦਾ ਹੋਣਾ ਸੀ ਤੁਹਾਡਾ E 15A 16D 17F 18C 19 ਆਊਗਾ descendants 20 ਆਊਗਾ cinnamon 21 ਹੈਗਾ fine 22 ਹੈਗਾ innovation 23 and 24 ਹੈਗਾ ਤੁਹਾਡਾ B and E 26 and 25 and 26 ਹੈਗਾ ਤੁਹਾਡਾ B and D ਠੀਕ ਹੈ ਜੀ ਕਲੀਅਰ ਹੈ ਜੀ ਸਭ ਨੂੰ ਯਸ ਮੈਮ ਓਕੇ ਡਾਊਟ ਹੈ ਤਾਂ ਪੁੱਛੋ ਮੈਮ ਬਸ ਜਿਹੜੇ ਆ ਪੈਰਾਂ ਦੇ ਵਿੱਚੋਂ ਭਾਲਨੇ ਹੁੰਦੇ ਨੇ ਇਹਨਾਂ ਦਾ ਨਹੀਂ ਜ਼ਿਆਦਾ ਪਤਾ ਲੱਗਦਾ ਜੀ ਆਹ ਵਾਲੇ 23 and 24 ਕਹਿ ਰਹੇ ਹੋਗੇ ਤੁਸੀਂ ਜਿਹੜੇ 14 ਵੀਰਾ ਤੋਂ ਰਾਣੀ 18 ਤੱਕ ਨੇ ਜੀ ਇਹ ਦੇਖੋ ਇਹ ਤਾਂ ਸਿੰਪਲ ਹੈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਨਾ ਵੀ ਇਹ ਦੇਖੋ ਤੁਸੀਂ ਕੀ ਕਰਨਾ ਤੁਹਾਨੂੰ ਇੱਕ ਲਾਈਨ ਮਿਲ ਗਈ ਤੁਸੀਂ ਉਹ ਵੀ ਇਹ ਤੋਂ ਤਾਂ ਸਮਾਜ ਸੌਖੇ ਸੀਗੇ ਇਹ ਤਾਂ ਵੱਧ ਇਹ ਦੇਖੋ ਜਿਹੜਾ ਫਰਸਟ ਸੀਗਾ ਉਹ ਵੀ ਸੌਖਾ ਸੀ ਸੈਕਿੰਡ ਦੇਖੋ ਉਹਦੇ ਵਿੱਚ ਅਸੀਂ ਡਾਟਾਬੇਸ ਕੰਪਾਈਲਡ ਕੀਤਾ ਗਿਆ ਕਿਤੋਂ ਉਹ ਤੁਹਾਡਾ ਫਰਸਟ ਪੈਰਾ ਦੀ ਫਰਸਟ ਲਾਈਨ 'ਚ ਹੀ ਸਾਰਾ ਬੋਰਡ ਹੀ ਆਇਆ ਪਿਆ ਸੀਗਾ ਉਹ ਕੰਪਾਈਲਡ ਕੀਤਾ ਗਿਆ ਕਿੱਥੋਂ ਕੀਤਾ ਗਿਆ ਠੀਕ ਹੈ ਜੀ ਤੇ 60 ਉਹ ਤੇ ਮੈਂ ਤੁਹਾਨੂੰ ਕਹਿਣਾ ਵੀ ਇਹ ਤੋਂ ਕੀਵਰਡ ਚੱਕ ਲਿਆ ਕਰੋ ਠੀਕ ਹੈ ਇੱਕ ਕੀਵਰਡ ਚੱਕ ਲਿਆ ਉਹਨੂੰ ਜਾ ਕੇ ਲੱਭ ਲਿਆ ਜੇ ਤੁਹਾਨੂੰ 2-3 ਥਾਵਾਂ ਤੇ ਸਹੀ ਮਿਲ ਰਿਹਾ ਤਾਂ ਠੀਕ ਹੈ ਉਹ ਇੱਕੋ ਜਿਹਾ ਮਿਲ ਰਿਹਾ ਫਿਰ ਉਹਨੂੰ ਥੋੜਾ ਪੜ੍ਹ ਕੇ ਦੇਖ ਲਓ ਅਦਰਵਾਈਜ਼ ਤੁਹਾਨੂੰ 1-2 ਲਾਈਨਾਂ 'ਚ ਇਹਦਾ ਆਨਸਰ ਮਿਲ ਜੂਗਾ ਸੇਮ ਮਿਲ ਜੂਗਾ ਇਹਦੀਆਂ ਤਾਂ ਅੱਜ ਇੱਕ ਲਾਈਨ 'ਚ ਆਨਸਰ ਪਿਆ ਸੀ ਸਾਰੇ ਪੈਰਾਗ੍ਰਾਫ 'ਚ ਠੀਕ ਹੈ ਜੀ ਵੀਰਾ ਹੋਰ ਕੋਈ ਪ੍ਰੋਬਲਮ ਹੈ ਤੁਹਾਨੂੰ ਵੀਰਾ ਨਹੀਂ ਮੈਮ ਕੋਈ ਸਮਝ ਨਾ ਲੱਗੀ ਹੋਵੇ ਬਸ ਇਹਨਾਂ 'ਚ ਹੀ ਜ਼ਿਆਦਾ ਹੁੰਦੀ ਹੈ ਜੀ ਜਿਹੜੇ ਆ ਹੈਡਿੰਗ ਹੁੰਦੇ ਨੇ ਜਾਂ ਇਹਨਾਂ 'ਚ ਪੈਰਾ 'ਚ ਭਾਲਣੇ ਹੁੰਦੇ ਪੈਰਾਗ੍ਰਾਫ 'ਚ ਜੀ ਇਹ ਦੇਖੋ ਇੱਕ ਤਾਂ ਲਿਸਟ ਆਫ ਹੈਡਿੰਗਸ ਹੁੰਦੀ ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਉਹ ਦੇਖੋ ਤੁਹਾਨੂੰ 3 ਉੱਪਰਲੀਆਂ ਤੇ 3 ਲਾਈਨਸ ਥੱਲੇਆਂ ਪੜ੍ਹ ਕੇ ਲਾਉਣਾ ਪਊਗਾ ਨਾ 2 ਜਾਂ 3 ਲਾਈਨਸ ਹੋ ਗਈਆਂ ਨਾ ਤੇ ਇਹ ਤੁਹਾਡੇ ਜਮਾ ਈਜ਼ੀ ਨੇਗੇ ਲੱਭਣੇ ਇਹ ਤਾਂ ਅੱਜ ਵੀ ਸੌਖੇ ਸੀਗੇ ਦੇਖੋ ਹਨਾ ਤੇ ਇਹ ਤੁਹਾਡੇ ਇੱਕ ਇੱਕ ਲਾਈਨ 'ਚ ਹੀ ਪਿਆ ਸੀ ਤੁਹਾਨੂੰ ਉੱਥੋਂ ਸਮਝ ਲੱਗ ਗਈ ਹੋਊਗੀ ਅੱਜ ਕਿ ਨਹੀਂ ਲੱਗੀ ਲੱਗ ਗਈ ਜੀ ਪਤਾ ਲੱਗ ਗਿਆ ਸੀ ਨਾ ਆਨਸਰ ਕਿੱਥੋਂ ਕਿੱਥੋਂ ਆਏ ਸੀਗੇ ਇਹ ਅੱਜ ਹਾਂਜੀ ਮੈਮ ਐਵੇਂ ਤਾਂ ਲੱਗ ਗਏ ਸੀ ਜੀ ਪਤਾ ਥੋੜਾ ਜਿਹਾ ਮਤਲਬ ਐ ਵੀ ਪੰਜਾਬੀ ਜੀ ਚ ਮਾੜਾ ਜਿਹਾ ਦੱਸ ਦਿਆ ਕਰੋ ਜੀ ਮੈਂ ਇੰਗਲਿਸ਼ ਮੈਂ ਤਾਂ ਆਪ ਪੰਜਾਬੀ ਬੋਲਦੀ ਜਾਂਦੀ ਜੀ ਸੀ ਜਿਹੜਾ ਪੈਰਾਗ੍ਰਾਫ ਦੀ ਪੰਜਾਬੀ ਹੁੰਦੀ ਹੈ ਜੀ ਹਾਂ ਉਹਦੀ ਹਾਂ ਥੋੜੀ ਹਾਂ ਜਿਹੀ ਘੱਟ ਸਮਝ ਆਉਂਦੀ ਹੈ ਜੀ ਵੀ ਇਹਦੇ ਵਿੱਚ ਕੀ ਦਿੱਤਾ ਹੋਇਆ ਸੀ ਜੀ ਮੈਂ ਉਹ ਪੰਜਾਬੀ 'ਚ ਕੀਤਾ ਸੀ ਤੁਹਾਨੂੰ ਸਾਰਾ ਉਹ ਕਿ ਤੁਹਾਨੂੰ ਸਮਝ ਨਹੀਂ ਆਇਆ ਵਿੱਚੋਂ ਵਿੱਚੋਂ ਕਿਤੋਂ ਜੇ ਆਇਆ ਨਹੀਂ ਸੀ ਜੀ ਮੈਮ ਕਿੱਥੋਂ ਨਹੀਂ ਆਇਆ ਸੀਗਾ ਦੱਸੋ ਮੈਨੂੰ ਦੁਬਾਰਾ ਤੇ 14 ਤੋਂ ਇੱਕ ਮਿੰਟ ਜੀ 15 ਤੇ 17 ਕੁਐਸਚਨ ਜੀ ਓਕੇ 15 ਦੇਖੋ ਦੁਬਾਰਾ ਇਹ ਤੁਹਾਡੇ ਇੱਕ ਲਾਈਨ 'ਚ ਹੀ ਪਿਆ ਸੀ ਐਗਜ਼ਾਮਪਲਸ ਆਫ ਸੋਰਸਸ ਆਫ ਤੁਹਾਡੇ ਕੋਲ ਕੁਐਸਚਨ ਹੈਗਾ ਨਾ ਤੁਹਾਡੇ ਕੋਲ ਆਪਦੀ ਉਹ ਕੀ ਹੁੰਦੇ ਹੋ ਹਾਂਜੀ ਮੈਮ ਪੀਡੀਐਫ ਹੈਗੀ ਹੈ ਜੀ ਠੀਕ ਹੈ ਦੇਖੋ ਫਿਰ ਜਿਹੜਾ ਤੁਹਾਡਾ 15 ਹੈ ਐਗਜ਼ਾਮਪਲਸ ਆਫ ਸੋਰਸ ਦਾ ਡਾਟਾਬੇਸ ਹੈਜ਼ ਬੀਨ ਕੰਪਾਈਲਡ ਵੀ ਜਿਹੜਾ ਡਾਟਾਬੇਸ ਸੀਗਾ ਕਿੱਥੋਂ ਮਿਲਿਆ ਸੀ ਉਹ ਕਿਹੜੇ ਕਿਹੜੇ ਸੋਰਸ ਸੀਗੇ ਠੀਕ ਹੈ ਜਿੱਥੋਂ ਆਪਾਂ ਨੂੰ ਡਾਟਾ ਆਪਾਂ ਇਕੱਠਾ ਕੀਤਾ ਠੀਕ ਹੈ ਮਿਲਿਆ ਆਪਾਂ ਨੂੰ ਠੀਕ ਹੈ ਇਹ ਤੁਹਾਡਾ ਪਿਆ ਸੀ ਇਹ ਪੈਰਾਗ੍ਰਾਫ 'ਚ ਇਹ ਪੈਰਾਗ੍ਰਾਫ ਦੇਖੋ ਤੁਸੀਂ
ਇੱਥੇ ਦੇਖੋ ਆਪਣਾ ਫਰਸਟ ਲਾਈਨ ਦਿੱਤੀ ਪਈ ਆ, a huge database about to leaves of southwest German villagers, ਵੀ ਜਿਹੜਾ ਜ਼ਿਆਦਾਤਰ ਡਾਟਾ ਸੀ ਉਹ ਕਿੱਥੋਂ ਮਿਲਿਆ ਸੀਗਾ, ਕਾਦੇ ਬਾਰੇ ਸੀਗਾ, ਉਹ ਸਾਊਥ ਵੈਸਟ ਜਰਮਨ ਵਿਲੇਜਰਸ ਦਾ ਸੀਗਾ, ਮਤਲਬ ਜਿਹੜੇ ਉੱਥੇ ਲੋਕ ਰਹਿੰਦੇ ਸੀਗੇ ਉਹਨਾਂ ਦਾ, ਠੀਕ ਹੈ। ਬਿਟਵੀਨ ਕਿੰਨੇ ਚ ਮਿਲਿਆ ਸੀਗਾ ਆਪਾਂ ਨੂੰ, ਉਹ 1600 ਤੋਂ ਲੈ ਕੇ ਆਪਾਂ ਨੂੰ 1900 ਤੱਕ ਮਿਲਿਆ ਸੀ। ਹੈਜ਼ ਬੀਨ ਕੰਪਾਈਲਡ ਬਾਈ, ਕਿੰਨਾ ਦੁਆਰਾ ਇਕੱਠਾ ਕੀਤਾ ਗਿਆ ਸੀ, ਉਹ ਇੱਕ ਟੀਮ ਦੁਆਰਾ ਕੀਤਾ ਗਿਆ ਸੀ, ਕਿਹਦੇ ਦੁਆਰਾ, ਵੀ ਮਤਲਬ ਕਿਹਦੇ ਦੁਆਰਾ ਟੀਮ ਬਣਾਈ ਗਈ ਸੀਗੀ, ਪ੍ਰੋਫੈਸਰ ਸ਼ੈਰਲਾਗ ਓਲੀਗਵੀ ਦੁਆਰਾ ਬਣਾਈ ਗਈ ਸੀ ਉਹ, ਠੀਕ ਹੈ। ਤੇ ਇਹਦੇ ਵਿੱਚ ਹਾਂਜੀ ਸਾਰੇ ਉਹਦੇ ਚ ਕੌਣ ਕੌਣ ਕੀ ਸੀਗਾ ਜਿਹੜਾ ਉਹ ਡਾਟਾ ਇਕੱਠਾ ਕੀਤਾ ਸੀ ਆਪਾਂ, ਇਟ ਇਨਕਲੂਡਸ ਕੋਰਟ ਰੈਕਰਡਸ ਹੋ ਗਏ, ਠੀਕ ਹੈ, ਜਿਵੇਂ ਗਾਈਲੇਜ਼ਰਸ ਹੋ ਗਏ, ਪੈਰਿਸ ਰਜਿਸਟ੍ਰੇਸ਼ਨਸ ਹੋ ਗਈਆਂ, ਵਿਲੇਜ ਕਨਕਿਊਜ਼ਰਸ ਹੋ ਗਏ, ਠੀਕ ਹੈ। ਇਹ ਸਾਰਾ ਕੁਝ ਹਾਂਜੀ ਜਿਵੇਂ ਟੈਕਸ ਲਿਸਟ ਚ ਹੋ ਗਿਆ, ਇਹ ਸਾਰਾ ਕੁਝ ਉਹਦੇ ਚ ਦਿੱਤਾ ਹੋਇਆ ਸੀ, ਜਿਹੜਾ ਆਪਾਂ ਡਾਟਾ ਇਕੱਠਾ ਕੀਤਾ ਸੀ ਉਹਨਾਂ ਨੇ, ਉਹ ਮਤਲਬ ਵਿਲੇਜਰਸ ਤੋਂ ਕੀਤਾ ਸੀਗਾ, ਠੀਕ ਹੈ ਜੀ। ਠੀਕ ਹੈ ਮੈਮ। ਠੀਕ ਹੈ, ਆ ਦੇਖੋ ਇਹ ਤਾਂ ਤੁਹਾਨੂੰ ਆਹ ਲਾਈਨ ਤੋਂ ਫਰਸਟ ਲਾਈਨ ਤੋਂ ਸ਼ੋ ਹੋਣ ਲੱਗ ਗਿਆ ਸੀ ਨਾ, ਵੀ ਉਹਨਾਂ ਨੇ ਹੈਜ਼ ਬੀਨ ਕੰਪਾਈਲਡ ਬਾਈ ਟੀਮ, ਉਹਦੇ ਚ ਵੀ ਸੇਮ ਦਿੱਤਾ ਪਿਆ 14 ਚ 15 ਚ, ਵੀ ਡਾਟਾ ਕਿੱਥੋਂ ਇਕੱਠਾ ਕੀਤਾ ਗਿਆ ਗਾ, ਠੀਕ ਹੈ ਜੀ। ਹਾਂਜੀ ਮੈਮ। ਠੀਕ ਹੈ, 17 ਦੇਖੋ ਫਿਰ ਦੁਬਾਰਾ, ਰੈਫਰੈਂਸ 17 ਹੀ ਕਿਹਾ ਸੀ ਨਾ ਤੁਸੀਂ। ਹਾਂਜੀ ਹਾਂਜੀ ਮੈਮ 17 ਜੀ। ਇਹ 17 ਦੇਖੋ, ਇਹ ਜਮੀ ਸੌਖਾ ਪਿਆ ਸੀ, ਤੁਸੀਂ ਇੱਕ ਲਾਈਨ ਤੋਂ ਹੀ ਲੱਭਣਾ ਸੀ, ਤੁਸੀਂ ਧਿਆਨ ਨਹੀਂ ਦਿੱਤਾ ਹੋਣਾ। A reference to a region being particularly suited to a research into link between education and economic growth, ਵੀ ਕਿਹੜਾ ਖੇਤਰ ਸੀਗਾ ਜਿਹੜਾ ਇੱਕ particularly suited ਸੀਗਾ, ਮਤਲਬ ਜਿਹੜਾ ਬਿਲਕੁਲ ਪਰਫੈਕਟ ਸੀਗਾ, ਕਾਦੇ ਵਾਸਤੇ, ਵੀ ਐਜੂਕੇਸ਼ਨ ਤੇ ਇਕਨੋਮਿਕ ਗਰੋਥ ਚ ਆਪਾਂ ਲਿੰਕ ਪਤਾ ਕਰਨਾਗਾ, ਠੀਕ ਹੈ, ਉਹਦੇ ਵਾਸਤੇ ਇੱਕ ਖੇਤਰ ਸੀਗਾ ਬਿਲਕੁਲ ਪਰਫੈਕਟ ਸੀਗਾ। ਤਾਂ ਇਹ ਤੁਹਾਡਾ ਆਉਣਾ ਸੀਗਾ ਐਫ ਪੈਰਾਗ੍ਰਾਫ ਚ, ਦੀ ਸਿੱਧੀ ਲਾਈਨ ਦਿੱਤੀ ਪਈ ਸੀ ਤੁਹਾਨੂੰ ਇੱਕ, ਜੇ ਤੁਸੀਂ ਥੋੜੀ ਜਿਹੀ ਗੌਰ ਕਰਦੇ ਤਾਂ ਮੈਂ ਤੁਹਾਨੂੰ ਜਮਾ ਮਿਲ ਜਾਂਦੇ। ਦੇਖੋ, the relation between education and economic growth is far from straightforward German speaking center Europe, ਠੀਕ ਹੈ ਜੀ। ਹਾਂਜੀ ਜਮਾ ਸਿੱਧੀ ਲਾਈਨ ਦਿੱਤੀ ਪਈ ਹੈ ਨਾ ਤੁਹਾਨੂੰ, ਵੀ ਕਿਹਦੇ ਵਿੱਚ ਲਿੰਕ ਨੂੰ ਰਿਲੇਸ਼ਨਸ਼ਿਪ ਕਹਤਾ, ਕਿਹਦੇ ਚ ਐਜੂਕੇਸ਼ਨ ਤੇ ਇਕਨੋਮਿਕ ਗਰੋਥ ਚ, ਠੀਕ ਹੈ ਜੀ। ਠੀਕ ਹੈ ਮੈਮ, ਇਹ ਕਨਫਿਊਜ਼ ਸੀ ਜੀ, ਈ ਦੇ ਵਿੱਚ ਵੀ ਇਕਨੋਮਿਕ ਗਰੋਥ ਦਿੱਤਾ ਹੋਇਆ ਸੀ ਜੀ, ਇਹ ਚ ਵੀ ਅੱਛਾ, ਈ ਚ ਦੇਖੋ, ਈ ਚ ਐਵੇਂ ਨਹੀਂ ਦਿੱਤਾ ਹੋਇਆ ਸੀ ਹਨਾ, ਵੀ ਮਤਲਬ ਆਪਾਂ ਨੂੰ ਲਿੰਕ ਤਾਂ ਨਹੀਂ ਦਿੱਤਾ ਗਿਆ ਸੀ, ਵੀ ਆਪਾਂ ਉਹ ਚ ਲਿੰਕ ਪਤਾ ਕਰ ਰਹੇ ਹਾਂ, ਆਪਾਂ ਨੂੰ ਇਹਦੇ ਚ ਦਿੱਤਾ, ਸਿੱਧਾ ਦਿੱਤਾ ਪਿਆ, ਦੀ ਰਿਲੇਸ਼ਨਸ਼ਿਪ ਬਿਟਵੀਨ ਐਜੂਕੇਸ਼ਨ ਐਂਡ ਇਕਨੋਮਿਕ ਗਰੋਥ, ਠੀਕ ਹੈ ਜੀ। ਵੀ ਕਾਦੇ ਚ, ਯੂਰਪ ਚ, ਵੀ ਕੀ ਸੀ, ਇੱਕ ਐਕਸੀਲੈਂਟ ਲੈਬੋਰੇਟਰੀ ਸੀਗੀ ਇਹਦੇ ਵਾਸਤੇ, ਇਹ ਥਿਊਰੀਜ਼ ਨੂੰ ਮਤਲਬ ਫਾਈਂਡ ਆਊਟ ਕਰਨ ਵਾਸਤੇ, ਇਹਨਾਂ ਚ ਲਿੰਕ ਫਾਈਂਡ ਆਊਟ ਕਰਨ ਵਾਸਤੇ, ਠੀਕ ਹੈ ਜੀ। ਆ ਦੇਖੋ, ਠੀਕ ਹੈ ਮੈਮ। ਠੀਕ ਹੈ ਜੀ। ਹੁਣ ਦੱਸੋ ਮੈਨੂੰ, ਇਹ ਪੈਸੇਜ ਕਲੀਅਰ ਹੈ ਤੁਹਾਨੂੰ ਸਾਰਾ? ਹਾਂਜੀ ਮੈਮ। ਓਕੇ, ਨੈਕਸਟ ਪੈਸੇਜ ਦੇ ਦੇਖੋ ਫਿਰ ਕੁਐਸਚਨ ਆਂਸਰ। ਨੈਕਸਟ ਪੈਸੇਜ, ਓਕੇ, ਨੈਕਸਟ ਪੈਸੇਜ ਦੇਖੋ, 27 ਦਾ ਤੁਹਾਡਾ ਆਉਣਾ ਸੀਗਾ ਡੀ, 28 ਤੁਹਾਡਾ ਆਉਣਾ ਈ, 29 ਤੁਹਾਡਾ ਆਉਣਾ ਐਫ, ਐਂਡ 30 ਤੁਹਾਡਾ ਆਉਣਾ ਬੀ, 31 ਆਉਣਾ ਤੁਹਾਡਾ ਐਚ, ਐਂਡ 32 ਆਊਗਾ ਤੁਹਾਡਾ ਈ। ਇਸ ਤੋਂ ਬਾਅਦ ਦੇਖੋ 33 ਹੈਗਾ ਤੁਹਾਡਾ ਫਾਲਸ, 34 ਐਂਡ 35 ਇਹ ਦੋਨੋਂ ਹੀ ਨੋਟ ਗਿਵਨ ਨੇਗੇ, ਐਂਡ ਇਸ ਤੋਂ ਬਾਅਦ ਦੇਖੋ 36 ਦੇਖੋ ਤੁਹਾਡਾ ਇਹ ਹੋਣਾ ਟਰੂ, ਦੁਬਾਰਾ ਇੱਕ ਵਾਰ ਦੇਖੋ 33 ਫਾਲਸ, 34 ਐਂਡ 35 ਨੋਟ ਗਿਵਨ, 36 ਹੈਗਾ ਤੁਹਾਡਾ ਟਰੂ, ਠੀਕ ਹੈ ਜੀ। 37 ਦੇਖੋ ਮੈਮਰੀ, 38 ਹੈਗਾ ਹਿਊਮਰ ਹੈ ਕਿ ਕੀ ਹੈ, ਇੱਕ ਮਿੰਟ ਸਪੈਲਿੰਗ ਦੇਖ ਲੈਣ ਦੁਬਾਰਾ, ਨੰਬਰ, ਸੌਰੀ, ਨੰਬਰਸ, ਐਂਡ ਦੇਖੋ 39 ਹੈਗਾ ਕਮਿਊਨੀकेशन, ਐਂਡ 40 ਹੈਗਾ ਤੁਹਾਡਾ ਵਿਜ਼ੂਅਲ, ਠੀਕ ਹੈ ਜੀ। 40 ਹੈਗਾ ਵਿਜ਼ੂਅਲ। ਮੈਮ 37 ਤੇ 38 ਦੱਸਿਓ। 37 ਹੈਗਾ ਤੁਹਾਡਾ ਮੈਮਰੀ, 38 ਹੈਗਾ ਤੁਹਾਡਾ ਨੰਬਰਸ। ਮੈਮ 32 ਹੈਗਾ E ਹੈਗਾ ਤੁਹਾਡਾ 32 36 ਮੈਮ, ਐਂਡ 36 ਹੈ ਤੁਹਾਡਾ ਟਰੂ, ਐਂਡ ਮੈਮ 39 ਤੇ 40 39 ਹੈ ਤੁਹਾਡਾ ਕਮਿਊਨੀकेशन, ਐਂਡ 40 ਹੈਗਾ ਵਿਜ਼ੂਅਲ।
All clear? मैम एक Okay. बार दोबारा रिपीट करें So 27 है ਤੁਹਾਡਾ D, D for dog, 28E, 29F, 30B, 31H, 32E and 33 ਹੈਗਾ ਤੁਹਾਡਾ false, 34 and 35 ਦੋਨੋਂ not given ਨੇ, 36 ਹੈਗਾ true, 37 ਹੈਗਾ memory, 38 numbers, 39 communication and 40 visual। ਠੀਕ ਹੈ ਜੀ। हाँ जी मैम ਓਕੇ ਹੁਣ ਮੈਨੂੰ 27 ਤੋਂ ਲੈ ਕੇ 32 ਤੱਕ ਤੁਹਾਡੇ ਉਹ ਦੱਸੋ ਡਾਊਟਸ ਦੱਸੋ। 27 29 मैम। ਓਕੇ 27 and 29 30 मैम 32 ਹੋਰ ਦੱਸੋ 32 32 मैम मैं तो इंफॉर्मेशन क्योंकि मेरे तो ਇਹਦੇ ਚ ਦੋ ਹੀ ਸਹੀ ਸੀਗੇ। ਓਕੇ ਓਕੇ ਗੁਰਪ੍ਰੀਤ ਪਹਿਲਾਂ ਤੁਹਾਡਾ ਦੱਸੋ ਕਿਹੜਾ ਡਾਊਟ ਸੀਗਾ। ਰਾਜਵਿੰਦਰ ਤੁਹਾਡਾ मैम 27 ਤੇ 27 ਓਕੇ ਓਕੇ ਇਸ ਤੋਂ ਬਾਅਦ ਵੀਰਾ ਰਾਣੀ ਤੁਹਾਡਾ ਦੱਸੋ 31 मैम 30 32 ਓਕੇ ਸਾਰੇ ਕਰਵਾ ਦਿੰਦੀ ਹਾਂ ਮੈਂ ਚਲੋ। A reference to earlier examples of blindfold chess। blindfold chess ਕਿਹੜੀ ਹੁੰਦੀ ਆ ਕਿਸੇ ਨੂੰ ਪਤਾ blindfold chess ਕਿਹੜੀ ਹੁੰਦੀ ਹੈ। nobody knows। blindfold chess ਹੁੰਦੀ ਹੈ ਜਿਹੜੀ ਆਪਾਂ ਅੱਖਾਂ ਤੇ ਪੱਟੀ ਬੰਨ ਕੇ ਖੇਡਦੇ ਆਂਗੇ ਠੀਕ ਹੈ ਜੀ। blindfold ਕਹਿੰਦੇ ਅੱਖਾਂ ਤੇ ਪੱਟੀ ਬੰਨਣਾ ਠੀਕ ਹੈ। ਇਹਨਾਂ ਨੇ ਕਿਹਾ earlier example earlier ਮਤਲਬ ਸਭ ਤੋਂ ਪਹਿਲਾਂ ਵਾਲੀ ਤੁਸੀਂ ਦੇਖ ਲੈਂਦੇ ਵੀ ਕਿੱਥੇ ਸਭ ਤੋਂ ਪਹਿਲਾਂ ਈਅਰ ਦਿੱਤਾ ਹੋਇਆ ਤੁਸੀਂ ਉੱਥੋਂ ਵੀ ਲਾ ਦਿੰਦੇ ਹੋ ਨਾ ਤੇ ਜਿੱਥੇ ਕਿਹਾ ਹੋਇਆ ਸੀ ਜਮਾ ਇਨੀਸ਼ੀਅਲ ਚ ਜਿਹੜੀ ਰਿਸਰਚ ਕੀਤੀ ਗਈ ਐਗਜ਼ਾਮਪਲ ਆ ਉਹ ਚ ਲਾ ਦਿੰਦੇ ਤੁਸੀਂ ਠੀਕ ਹੈ। ਤਾਂ ਦੇਖੋ ਹੁਣ 27 ਦਾ ਤੁਹਾਡਾ ਕਿਹੜਾ ਪੈਰਾਗ੍ਰਾਫ ਆਉਣਾ ਸੀਗਾ ਡੀ। The first recorded game in Europe was played in 13th century। ਠੀਕ ਹੈ ਜੀ ਦੇਖੋ ਸਭ ਤੋਂ ਪਹਿਲਾਂ earlier ਕਿਹਾ ਸੀ ਨਾ ਫਰਸਟ ਆ ਗਿਆ ਠੀਕ ਹੈ ਜੀ ਵੀ ਸਭ ਤੋਂ ਪਹਿਲਾਂ ਜਿਹੜੀ ਗੇਮ ਰਿਕਾਰਡ ਕੀਤੀ ਗਈ ਸੀ ਕਿੱਥੇ ਕੀਤੀ ਗਈ ਸੀ ਯੂਰਪ ਚ ਕੀਤੀ ਗਈ ਸੀ ਕਿਹੜੀ ਸੈਂਚੁਰੀ ਚ ਖੇਡੀ ਗਈ ਹੈ 13th ਸੈਂਚੁਰੀ ਚ ਠੀਕ ਹੈ ਜੀ। ਓਕੇ 28 ਦੇਖੋ an outline of what blindfold chess involves ਵੀ blindfold chess ਆ ਜਿਹੜੀ ਉਹ ਚ ਕੀ ਹੁੰਦਾ ਹੈਗਾ ਤਾਂ ਦੇਖੋ 28 ਦਾ ਤੁਹਾਡਾ ਆਉਣਾ ਸੀਗਾ E ਆ ਦੇਖੋ 28 ਦਾ ਕੀ ਹੁੰਦਾ ਹੈਗਾ ਇਹ ਕਹਿੰਦੇ ਵੀ accomplished players can develop their skill of playing blind even without realizing it। ਉਹ ਕਹਿੰਦੇ ਵੀ ਕਹਿੰਦੇ ਉਹਦੀਆਂ ਜਿਹੜੀਆਂ ਪਲੇਅਰਸ ਹੁੰਦੇ ਨੇ ਠੀਕ ਹੈ ਉਹਨਾਂ ਦੀਆਂ ਸਕਿੱਲਸ ਡਿਵੈਲਪ ਹੋ ਜਾਂਦੀਆਂ ਨੇ ਪਲੇਇੰਗ ਬਲਾਈਂਡ ਮਤਲਬ ਅੰਨਾ ਨੂੰ ਕਹਿੰਦੇ ਹੁੰਦੇ ਆ ਪਰ ਆਪਾਂ ਉਹੀ ਹੋ ਗਿਆ ਮਤਲਬ ਆਪਾਂ ਜਦੋਂ ਆਪਾਂ ਦੇਖ ਹੀ ਨਹੀਂ ਰਹੇ ਹਨਾ ਕਿਸੇ ਚੀਜ਼ ਨੂੰ ਤਾਂ ਕਹਿੰਦੇ ਉਹਨਾਂ ਦੀਆਂ ਸਕਿੱਲਸ ਡਿਵੈਲਪ ਹੋ ਜਾਂਦੀਆਂ ਨੇ ਚੈਸ ਚ ਉਹਨਾਂ ਨੂੰ ਰਿਅਲਾਈਜ਼ ਵੀ ਨਹੀਂ ਹੁੰਦਾ ਵੀ ਕਦੋਂ ਹੋ ਗਈਆਂ ਸਾਡੀਆਂ ਠੀਕ ਹੈ ਜੀ। ਇਹ ਸਭ ਕੁਝ ਇਨਵੋਲਵ ਕਰਦਾ ਅੱਗੇ ਹੋਰ ਵੀ ਚੀਜ਼ਾਂ ਨੇਗੀਆਂ ਜਿਵੇਂ ਦੇਖੋ ਸਾਰਾ ਕੁਝ ਹੋ ਗਿਆ ਆ ਦੇਖੋ the nature of the game is to run through possible moves in mind to see how they play it out। ਵੀ ਮਤਲਬ ਕੀ ਆ ਆਪਾਂ ਨੂੰ ਆਪਦੇ ਮਾਈਂਡ 'ਚ ਰੱਖਣੀਆਂ ਪੈਂਦੀਆਂ ਨੇ ਮੂਵਸ ਹਨਾ ਵੀ ਕਦੋਂ ਕਿਹੜੀ ਉਹ ਕਰਨੀ ਹੈਗੀ ਹਨਾ ਵੀ ਆਪਾਂ ਕਿਵੇਂ ਖੇਡਾਂਗੇ ਉਹ ਸਾਰਾ ਕੁਝ ਇਹ ਸਾਰੇ ਪੈਰਾਂ 'ਚ ਤੁਹਾਨੂੰ ਇਹੀ ਦੱਸਿਆ ਗਿਆ ਠੀਕ ਹੈ ਜੀ। ਸਮਝ ਆਇਆ ਓਕੇ ਨੈਕਸਟ ਦੇਖੋ 29 ਦੇਖੋ a claim that Garvey's skills is limited to chess। ਉਹ ਕਹਿੰਦੇ ਵੀ ਇੱਕ ਉਹ ਆਗਾ ਵੀ ਜਿਹੜੀਆਂ ਇੱਕ ਪਲੇਅਰ ਸੀਗਾ ਬਹੁਤ ਵਧੀਆ ਹਨਾ ਵੀ ਉਹਨਾਂ ਦੀਆਂ ਸਕਿੱਲਸ ਸੀਗੀਆਂ ਇੰਨੀਆਂ ਡਿਵੈਲਪ ਨਹੀਂ ਸੀਗੀਆਂ ਵੀ ਲਿਮਿਟਡ ਸੀਗੀਆਂ ਉਹ ਵੀ ਚੈਸ ਵਾਸਤੇ ਤਾਂ ਇਹ ਤੁਹਾਡਾ ਸੀਗਾ F ਪੈਰਾਗ੍ਰਾਫ ਚ ਲਾਸਟ ਤੇ ਕੀ ਹੋਇਆ ਸੀ ਉਹਨਾਂ ਨੂੰ ਇਹ ਤੁਹਾਡਾ ਸੀਗਾ 29 with Garvey's
ਓਕੇ ਜੀ ਦੇਖੋ ਉਹ ਕੀ ਕਹਿੰਦੇ ਵੀ we did not find anything other than playing chess that he seems to be surprising supremely gifted at but next game through brain scans ਵੀ ਜਦੋਂ ਪਹਿਲਾਂ ਤਾਂ ਵੀ ਕੋਈ ਉਹ ਨਹੀਂ ਸੀਗਾ ਹਨਾ ਵੀ ਉਹਦੇ ਚੈਸ ਤੋਂ ਇਲਾਵਾ ਵੀ ਕੋਈ ਹੋਰ ਹੈ ਨਹੀਂ ਸੀ ਉਹਦੇ ਮਾਈਂਡ 'ਚ ਐਂ ਲੱਗਦਾ ਸੀ ਉਹਨੂੰ ਗਿਫਟਡ ਆ ਉਹ ਪਰ ਕੀ ਨੈਕਸਟ ਕੀ ਹੋ ਗਿਆ ਵੀ ਉਹਦੇ ਬ੍ਰੇਨ ਜਦੋਂ ਸਕੈਨ ਕੀਤਾ ਗਿਆ ਉਦੋਂ ਕੀ ਪਤਾ ਲੱਗਿਆ with grave laying in the ਇੱਕ ਮਿੰਟ ਰੁਕੋ okay laying down in the machine Risman looked at how well connected the various regions of chess players brain were ਵੀ ਮਤਲਬ ਜਿਹੜੇ ਅਲੱਗ-ਅਲੱਗ ਉਹਨਾਂ ਦੇ ਉਹ ਹੁੰਦੇ ਨੇਗੇ ਰੀਜ਼ਨਸ ਹੁੰਦੇ ਨੇ ਖੇਤਰ ਹੁੰਦੇ ਨੇ ਚੈਸ ਪਲੇਅਰਸ ਦੇ ਵੀ ਜਿਹੜੇ ਚੈਸ ਉਹਦੇ ਬ੍ਰੇਨਸ ਦੇ ਅਲੱਗ-ਅਲੱਗ ਤਰ੍ਹਾਂ ਦੇ ਮਤਲਬ ਜਿਹੜੇ ਖੇਤਰ ਸੀ ਉਹ ਆਪਸ ਨਾਲ ਕਨੈਕਟਡ ਸੀਗੇ ਠੀਕ ਹੈ ਵੀ ਮਤਲਬ ਉਹ ਕਿਸ ਹਿਸਾਬ ਨਾਲ ਖੇਡਦਾ ਸੀਗਾ ਉਹਦੇ ਬਸ ਉਹਦੇ ਮਾਈਂਡ 'ਚ ਹੀ ਸੀਗਾ ਉਹ ਜ਼ਿਆਦਾ ਉਹਦੇ ਕੋਲ ਜਿਹੜੀਆਂ ਖੇਡਦੇ ਸੀ ਉਹਦੇ ਕੋਲ ਬਸ ਟੈਕਨੀਕਸ ਹੀ ਸੀਗੀਆਂ ਬਟ ਉਸ ਤੋਂ ਬਾਅਦ ਉਹ ਲੱਗਦਾ ਸੀਗਾ ਠੀਕ ਹੈ ਜੀ ट्वेंटी 30 देखो 29 समझ लग गया यस मैम ओके 30 देखो why gravity's case is of interest to scientists ਵੀ ਜਿਹੜਾ ਗ੍ਰੈਵਿਸ ਦੀਆਂ ਸਕਿੱਲਸ ਸੀਗੀਆਂ ਠੀਕ ਹੈ ਉਹ ਇੰਟਰਸਟਿੰਗ ਕਿਉਂ ਸੀ ਸਾਇੰਟਿਸਟ ਵਾਸਤੇ ਸਾਇੰਟਿਸਟ ਕਿਉਂ ਉਤੇ ਰਿਸਰਚ ਕਰਨਾ ਚਾਹੁੰਦੇ ਸੀਗੇ ਇਹ ਤੁਹਾਡਾ ਪਿਆਗਾ ਬੀ ਪੈਰਾਗ੍ਰਾਫ ਚ ਫਸਟ ਲਾਈਨ ਚ ਹੀ ਪਿਆ ਸੀਗਾ but Gavi Poise has drawn interest from behind the class chess playing community ਵੀ ਬਿਯੋਂਡ ਹੁੰਦਾ ਪਰੇ ਵੀ ਜਿਹੜੇ ਉਹਦਾ ਮਾਈਂਡ ਸੀਗਾ ਠੀਕ ਹੈ ਮਤਲਬ ਉਹ ਗ੍ਰੈਵੀ ਸੀਗਾ ਠੀਕ ਹੈ ਉਹਦੀਆਂ ਜਿਹੜੀਆਂ ਖੇਡਣ ਦੀ ਉਹ ਸੀਗੀ ਟੈਕਨੀਕ ਸੀਗੀ ਉਹਨਾਂ ਨੇ ਇੰਟਰਸਟ ਪੈਦਾ ਕੀਤਾ ਕਾਹਦੇ ਤੋਂ ਪਰੇ ਵੀ ਉਹਨਾਂ ਦੀ ਜਿਹੜੀ ਚੈਸ ਪਲੇਇੰਗ ਕਮਿਊਨਿਟੀ ਹੁੰਦੀ ਹੈ ਠੀਕ ਹੈ ਵੀ ਮਤਲਬ ਜਿਹੜੇ ਚੈਸ ਖੇਡਦੇ ਨੇ ਠੀਕ ਹੈ ਉਹਨਾਂ ਤੋਂ ਵੀ ਪਰਾਂ ਇੱਕ ਹੋਰ ਚੀਜ਼ ਲਈ ਇੰਟਰਸਟ ਪੈਦਾ ਕੀਤਾ ਕਿੰਨਾ ਲਈ ਸਾਇੰਟਿਸਟ ਦੇ ਲਈ ਇਨ ਹੋਪ ਆਫ ਅੰਡਰਸਟੈਂਡਿੰਗ ਹਾਊ ਹੀ Next line देखो how he and others like him to perform such mental feats. Researchers at the University of California in Los Angeles called him in for test. ਵੀ ਉਹਨਾਂ ਨੇ ਜਿਹੜੇ researchers ਸੀਗੇ ਠੀਕ ਹੈ ਜਿਹੜੇ scientist ਸੀਗੇ ਉਹ ਪਤਾ ਕਰਨਾ ਚਾਹੁੰਦੇ ਸੀ ਵੀ ਜਿਹੜੇ ਠੀਕ ਹੈ ਵੀ ਜਿਹੜੇ ਉਹ ਆ ਤੇ ਉਹਦੇ ਨਾਲ ਦੇ ਵੀ ਉਹ ਕਿਵੇਂ ਪਰਫਾਰਮ ਕਰਦੇ ਨੇਗੇ ਠੀਕ ਹੈ ਕਿਵੇਂ ਹਰਾਉਂਦੇ ਨੇ ਜਾਂ ਕਿਵੇਂ ਉਹ ਆਪਦੇ ਮਾਈਂਡ 'ਚ ਰੱਖਦੇ ਨੇ ਅਗਲੀਆਂ ਮੂਵਸ ਕਿਵੇਂ ਉਹ ਕਰਦੇ ਨੇ ਤਾਂ ਸਾਇੰਟਿਸਟ ਨੇ ਉਹਨਾਂ ਨੇ ਕੀ ਕੀਤਾ ਉਹਨੂੰ ਟੈਸਟ ਲਈ ਬੁਲਾਇਆ ਸੀਗਾ ਆਪਦੇ ਯੂਨੀਵਰਸਿਟੀ 'ਚ ਠੀਕ ਹੈ ਜਾਂ ਆਪਦੇ ਕਹਿ ਸਕਦੇ ਆਂਗੇ ਆਪਦੇ ਲੈਬੋਰੇਟਰੀ 'ਚ ਠੀਕ ਹੈ ਜੀ ਯੈਸ ਮੈਮ ਓਕੇ ਨੈਕਸਟ ਦੇਖੋ an outline of Graves priorities मैम Graves ਦੀਆਂ priorities ਕਿਹੜਾ मैम एच ਦੇ ਵਿੱਚ ਹੈ ਜਿਹੜਾ 13 ਕਹਿ ਰਹੇ ਹੋ ਤੁਸੀਂ ਨੋ ਮੈਮ 30 ਬੀ ਵਾਲਾ ਹਾਂਜੀ ਮੈਮ 30 ਆ ਦੇਖੋ ਉਹਨਾਂ ਨੇ ਕੀ ਕਿਹਾ ਸੀਗਾ ਵੀ ਜਿਹੜੀਆਂ ਗ੍ਰੇਵਿਸ ਦੀਆਂ ਸਕਿੱਲਸ ਸੀਗੀਆਂ ਉਹ ਕਾਹਤੋਂ ਇੰਟਰਸਟਡ ਸੀਗੀਆਂ ਸਾਇੰਟਿਸਟ ਦੇ ਲਈ ਇਹ ਆਪਣੇ ਕੋਲ ਇਹਦੇ ਵਿੱਚ ਹੀ ਦੱਸਿਆ ਗਿਆ ਬੀ ਪੈਰਾਗ੍ਰਾਫ 'ਚ ਉਹਨਾਂ ਨੂੰ ਆ ਦੇਖੋ ਇਹਨੂੰ ਹੋਪ ਆਫ ਇੱਥੋਂ ਲੱਗ ਜਾਓ ਚਲੋ ਤੁਸੀਂ ਇਹਨੂੰ ਹੋਪ ਆਫ ਅੰਡਰਸਟੈਂਡਿੰਗ ਹਾਊ ਹੀ ਐਂਡ ਅਦਰਸ ਲਾਈਕ ਹਿਮ ਵੀ ਸਿਰਫ ਇਸੇ ਹੋਪ 'ਚ ਵੀ ਇਹਨੂੰ ਇਸ ਚੀਜ਼ ਨੂੰ ਸਮਝਣ ਲਈ ਵੀ ਉਹ ਤੇ ਉਹਦੇ ਨਾਲ ਦੇ ਆ ਜਿਹੜੇ ਹੋਰ ਵੀ ਚੈਸ ਖੇਡਦੇ ਨੇ ਠੀਕ ਹੈ ਕੈਨ ਪਰਫਾਰਮ ਸੱਚ ਮੈਂਟਲ ਫੀਟਸ ਵੀ ਜਿਹੜੀਆਂ ਇਹੋ ਜਿਹੀਆਂ ਮੈਂਟਲ ਪੂਰੀਆਂ ਵੀ ਦਿਮਾਗ ਲਾਉਣ ਵਾਲੀਆਂ ਖੇਡਾਂ ਨੇਗੀਆਂ ਹਨਾ ਵੀ ਜਿਹਦੇ ਵਿੱਚ ਆਪਾਂ ਨੂੰ ਇੱਕ ਮੂਵ ਤੋਂ ਪਹਿਲਾਂ ਦੂਜੀ ਮੂਵ ਸੋਚ ਕੇ ਰੱਖਣੀ ਪੈਂਦੀ ਹੈ ਠੀਕ ਹੈ ਵੀ ਆਪਾਂ ਅੱਗੇ ਕਿਵੇਂ ਖੇਡਣਾ ਗਾ ਵੀ ਕਿਵੇਂ ਪਰਫਾਰਮ ਕਰਦੇ ਨੇ ਇਹਦੇ ਲਈ ਉਹਨਾਂ ਨੇ ਕੀ ਕੀਤਾਗਾ ਜਿਹੜੇ ਰਿਸਰਚਰ ਸੀਗੇ ਯੂਨੀਵਰਸਿਟੀ ਕੈਲੀਫੋਰਨੀਆ ਚ ਲਾਸ ਐਂਜਲਸ ਚ ਉਹਨਾਂ ਨੇ ਉਹਨੂੰ ਟੈਸਟ ਲਈ ਬੁਲਾਇਆ ਸੀ ਆਪਦੀ ਯੂਨੀਵਰਸਿਟੀ ਚ ਜਾਂ ਆਪਦੀ ਲੈਬੋਰੇਟਰੀ ਚ ਠੀਕ ਹੈ ਜੀ ਇਹ ਪਤਾ ਲਾਉਣ ਲਈ ਉਹਨਾਂ ਨੂੰ ਇੰਟਰਸਟਡ ਸੀਗੇ ਉਹ ਇਹਦੇ ਚ ਵੀ ਉਹ ਪਤਾ ਕਰਨਾ ਚਾਹੁੰਦੇ ਸੀ ਵੀ ਕਿਵੇਂ ਖੇਡਦੇ ਨੇਗੇ ਠੀਕ ਹੈ ਜੀ ਯੈਸ ਮੈਮ ਲੱਗੀ ਸਮਝੋ ਨਾ ਹਾਂਜੀ ਮੈਮ ਓਕੇ ਨੈਕਸਟ ਦੇਖੋ ਫਿਰ 31 ਦੇਖੋ ਗ੍ਰੈਵਿਸ ਦੀਆਂ ਪ੍ਰਾਇੋਰਟੀਜ਼ ਕੀ ਸੀਗੀਆਂ ਇਹ ਤੁਹਾਡਾ ਪਿਆ ਸੀਗਾ ਐਚ ਪੈਰਾਗ੍ਰਾਫ ਚ ਪਿਆ ਸੀਗਾ ਐਚ ਪੈਰਾਗ੍ਰਾਫ ਦੀ ਫਸਟ ਲਾਈਨ ਚ ਹੀ ਪਿਆਗਾ ਐਚ ਪੈਰਾਗ੍ਰਾਫ ਦੇਖੋ ਹਾਂ for the world record attempted Gravy hopes to play 47 blindfold games at once in about 16 hours ਇਹ ਕੀ ਕਹਿੰਦੇ ਵੀ
ਉਹਦੇ ਪ੍ਰਾਇੋਰਟੀ ਕੀ ਸੀ ਵੀ ਉਹਨੇ ਵਰਲਡ ਰਿਕਾਰਡ ਬਣਾਉਣਾ ਸੀਗਾ, ਠੀਕ ਹੈ। ਤਾਂ ਕਰਕੇ ਕੀ ਉਹਨੇ 60 ਆਵਰਸ ਚ ਗ੍ਰੈਵੀ ਨੇ 47 ਬਲਾਈਂਡ ਫੋਲਡ ਗੇਮਸ ਖੇਡਣੀਆਂ ਸੀਗੀਆਂ। ਮੈਮ ਇੱਥੋਂ ਨਹੀਂ ਹੋ ਸਕਦਾ the most important part of blindfold chess for me I have found some things that I fully dedicate myself ਹਾਂ last ਉਹੀ ਹੋ time ਗਿਆ ਫਿਰ, ਹਾਂ ਉਹੀ ਹੋ ਗਿਆ, ਦੇਖੋ ਫਿਰ ਉਹੀ ਸੇਮ ਹੋ ਗਿਆ ਨਾ ਵੀ ਉਹਨੂੰ 47 ਖੇਡਣ ਲਈ ਫਿਰ ਉਹਨੂੰ ਖੁਦ ਨੂੰ ਡੈਡੀਕੇਟ ਕਰਨਾ ਪਊਗਾ, ਠੀਕ ਹੈ ਜੀ। ਠੀਕ ਆ ਮੈਮ। ਇੱਥੋਂ ਵੀ ਆ ਸਕਦੇ, ਦੋਨੋਂ ਆ ਸਕਦੇ, ਬਸ ਵੈਸੇ ਜ਼ਿਆਦਾ ਤਾਂ ਇੱਥੋਂ ਹੀ ਬਣਦਾ ਕਿਉਂਕਿ ਉਹਦੀ ਪ੍ਰਾਇੋਰਟੀ ਕੀ ਸੀ, ਵਰਲਡ ਅਟੈਂਪਟ ਕਰਨਾ, ਵਰਲਡ ਰਿਕਾਰਡ ਬਣਾਉਣਾ, ਠੀਕ ਹੈ। ਓਕੇ ਨੈਕਸਟ ਦੇਖੋ, ਵੇਟ ਅ ਮਿੰਟ, ਆਪਾਂ ਸੀਗੇ 23 ਤੇ, ਓਕੇ 23 ਤੋਂ ਲੈ ਕੇ 26 ਤੱਕ ਕਿਸੇ ਨੂੰ ਡਾਊਟ ਹੋਵੇ। ਮੈਮ 34 ਦਾ ਨੋਟ ਨਹੀਂ ਵੀ ਮੈਮ 32 ਦਾ ਕੀ ਸੀ? ਕਿਹਦਾ? ਮੈਮ 32 ਦਾ reason why last part of the game may be difficult। ਅੱਛਾ ਸੌਰੀ ਇਹ ਰਹਿ ਗਿਆ ਹਨਾ। ਓਕੇ ਦੇਖੋ 32 ਰੀਜ਼ਨ ਵਾਈ ਦਾ ਲਾਸਟ ਪਾਰਟ ਆਫ ਗੇਮ ਮੇ ਵੀ ਡਿਫਿਕਲਟ, ਵੀ ਕੀ ਰੀਜ਼ਨ ਸੀਗਾ ਵੀ ਜਿਹੜਾ ਉਹਦਾ ਲਾਸਟ ਪਾਰਟ ਸੀਗਾ ਗੇਮ ਦਾ ਵੀ ਡਿਫਿਕਲਟ ਹੋ ਸਕਦਾ ਸੀਗਾ ਹਨਾ। ਤਾਂ ਦੇਖੋ 32 ਦੇਖੋ ਇਹਦਾ ਤੁਹਾਡਾ ਆਉਣਾ ਸੀਗਾ ਆਂਸਰ ਈ ਪੈਰਾਗ੍ਰਾਫ ਚ ਸੀਗਾ ਇਹਦਾ ਤੁਹਾਡਾ ਆਂਸਰ 32 ਹਨਾ ਤੁਹਾਡਾ। ਮੈਂ ਬਸ ਮੈਮ ਇਹੀ ਵੇਖਣਾ ਸੀ ਵੀ ਇਹ ਆ ਨਾ ਆਂਸਰ। ਹਾਂ ਇਹ ਹੈ, ਕਿਸੇ ਦਾ ਡਾਊਟ ਵੀ ਸੀਗਾ ਮੈਨੂੰ ਲੱਗਦਾ, ਹੈ ਕਿਸੇ ਦਾ ਡਾਊਟ ਇਹ 32? ਮੈਮ ਲਾਸਟ ਸੈਕਿੰਡ ਲਾਈਨ ਚ ਦੱਸੀ ਆ ਬਟ the ends of the game are ਹਾਂ texting ਹਾਂ to ਹਾਂ ਇੱਥੋਂ ਆਉਣਾਗਾ, ਕਿਸੇ ਦਾ ਡਾਊਟ ਵੀ ਸੀ ਸ਼ਾਇਦ, ਬਟ the end of the game are texting to as exhaustion sets in when Gravy is tired he recall can get patchy ਕੀ ਹੁੰਦਾ? ਖਰਾਬ ਹੋ ਜਾਣਾ, ਠੀਕ ਹੈ ਵੀ ਮਤਲਬ ਜਿਹੜੀਆਂ ਉਹ ਲਾਸਟ ਵਾਲੀਆਂ ਵੀ ਉਹ ਸੀਗੀਆਂ ਰਿਕਾਲ ਕਰਨਾ, ਕਿਸੇ ਚੀਜ਼ ਨੂੰ ਦੁਬਾਰਾ ਯਾਦ ਕਰ ਸਕਣਾ ਹਨਾ, ਵੀ ਜਿਹੜੀਆਂ ਰਿਕਾਲ ਕੈਨ ਗੈਟ ਪੈਚੀ ਵੀ ਮਤਲਬ ਉਹ ਖਰਾਬ ਹੋ ਸਕਦੀਆਂ ਸੀ ਉਹਦੀਆਂ, ਤਾਂ ਕਰਕੇ ਐਗਜ਼ੌਸਟਡ ਹੋਣ ਕਰਕੇ, ਤਾਂ ਕਰਕੇ ਸ਼ਾਇਦ ਉਹ ਵੀ ਮਤਲਬ ਡਿਫਿਕਲਟ ਹੋ ਸਕਦਾ ਸੀ ਕਿਉਂਕਿ ਲਾਸਟ ਤੇ ਆ ਕੇ ਸਾਰੇ ਵੀ ਬਹੁਤ ਜ਼ਿਆਦਾ ਥੱਕ ਜਾਂਦੇ ਸੀਗੇ, ਠੀਕ ਹੈ। ਤਾਂ ਕਰਕੇ ਕੀ ਹੈ ਪਾਰਟ ਕੀ ਹੈ ਥੋੜਾ ਜਿਹਾ ਡਿਫਿਕਲਟ ਹੋ ਸਕਦਾ ਸੀਗਾ, ਠੀਕ ਹੈ ਜੀ। ਮੈਮ 29 ਦੁਬਾਰਾ ਕਲੀਅਰ ਕਰਿਓ। 29 claim that Gravy skills is limited to chess, ਵੀ ਜਿਹੜੀਆਂ ਉਹਦੀਆਂ ਚੈਸ ਦੀਆਂ ਉਹ ਸੀਗੀਆਂ ਕੀ ਕਹਿ ਸਕਦੇ ਹੈਗੇ ਸਕਿੱਲਸ ਸੀਗੀਆਂ ਉਹ ਲਿਮਟਿਡ ਸੀਗੀਆਂ ਕਿਉਂਕਿ ਉਹ ਬਸ ਉਹੀ ਮੂਵਸ ਉਹਨੂੰ ਉਹ ਹੁੰਦੀਆਂ ਸੀਗੀਆਂ। ਤਾਂ ਦੇਖੋ ਗ੍ਰੇਵੀ 31 ਤੁਹਾਨੂੰ ਹੁਣੇ ਕਰਵਾ ਕੇ ਹਟੀ ਸੀ ਮੈਂ, ਦੁਬਾਰਾ ਦੇਖੋ ਚਲ ਪਹਿਲਾਂ ਕੋਈ ਨਾ ਉਹ ਦੇਖੋ ਤੁਸੀਂ 29 ਦੇਖੋ ਫਿਰ 31 ਦੁਬਾਰਾ ਦੱਸ ਦਿੰਦੀ ਆ। ਕੀ ਸੀਗਾ ਤੁਹਾਡਾ 29 ਦਾ ਆਉਣਾ ਸੀ ਤੁਹਾਡਾ ਐਫ ਪੈਰਾਗ੍ਰਾਫ ਚ। ਆ ਦੇਖੋ ਪਹਿਲਾਂ ਤਾਂ ਉਹ ਕਹਿੰਦੇ ਵੀ ਜਦੋਂ ਉਹਨਾਂ ਨੇ ਵੀ ਜਦੋਂ ਉਹਨਾਂ ਦਾ ਬ੍ਰੇਨ ਸਕੈਨ ਕੀਤਾ ਗਿਆ, ਠੀਕ ਹੈ, ਵੀ ਅਸੀਂ ਕੁਝ ਨਹੀਂ ਲੱਭਿਆ ਉਹਦੇ ਤੋਂ ਹਨਾ, ਵੀ ਕੱਲਾ ਚੈਸ ਖੇਡਣ ਦੇ ਇਲਾਵਾ ਉਹਨਾਂ ਨੂੰ ਕੁਝ ਵੀ ਨਹੀਂ ਲੱਭਿਆ ਹਨਾ, ਵੀ ਉਹ ਚੈਸ ਕਿਵੇਂ ਖੇਡਣਾ ਹਨਾ, ਵੀ ਐਂ ਲੱਗਦਾ ਸੀ ਵੀ ਉਹਨੂੰ ਗਿਫਟਡ ਹੀ ਆ ਨਾ ਇਹ। ਪਰ ਜਦੋਂ ਉਹਨਾਂ ਨੇ ਨੈਕਸਟ ਸਕੈਨ ਕਰਿਆ ਬ੍ਰੇਨ ਹਨਾ, ਫਿਰ ਕੀ ਪਤਾ ਲੱਗਿਆ ਉਹਨਾਂ ਨੂੰ ਵਿਦ ਗ੍ਰੇਵੀ ਲਾਈ ਡਾਊਨ ਇਨ ਦੀ ਮਸ਼ੀਨ Risman looked at how well connected the various regions of chess players' brain were, ਵੀ ਮਤਲਬ ਜਿਹੜੇ ਉਹਦੇ ਆਸੇ-ਪਾਸੇ ਦੇ ਰੀਜਨ ਸੀਗੇ ਖੇਤਰ ਸੀਗੇ ਉਹ ਠੀਕ ਹੈ ਇੱਕ ਦੂਜੇ ਨਾਲ ਕਨੈਕਟਡ ਸੀਗੇ ਉਹ, ਵੀ ਮਤਲਬ ਉਹਨੂੰ ਉਨਾ ਹੀ ਜਿੰਨਾ ਉਹ ਖੇਡਿਆ ਉਹਨੂੰ ਉਨਾ ਹੀ ਹੋ ਸਕਦਾ ਸੀਗਾ, ਉਹ ਰਿਕਾਲ ਨਹੀਂ ਕਰ ਸਕਦਾ ਸੀ ਚੀਜ਼ਾਂ ਕਈ ਕੁਛ ਕੁ ਤਾਂ ਰਿਜ਼ਲਟ ਇਹੋ ਜਿਹੇ ਸੀਗੇ ਜਿਹੜੇ ਮਤਲਬ ਅੱਧੀਆਂ ਚੀਜ਼ਾਂ ਉਹਦੇ ਦਿਮਾਗ 'ਚ ਹਾਲੇ ਫਿੱਟ ਨਹੀਂ ਸੀਗੀਆਂ। ਨੈਕਸਟ ਤੁਹਾਨੂੰ ਦਿੱਤਾ ਹੋਇਆਗਾ, ਠੀਕ ਹੈ, ਨੈਕਸਟ ਲਾਈਨਾਂ 'ਚ ਦਿੱਤਾ ਹੋਇਆ ਇਹ ਵੀ ਕੁਛ ਕੁ ਸੀਗੀਆਂ ਉਹ ਜਿਹੜਾ ਉਹਦੇ ਦਿਮਾਗ 'ਚ ਪਹਿਲਾਂ ਤੋਂ ਸੀਗਾ ਬਸ ਉਹਦੇ ਦਿਮਾਗ 'ਚ ਉਹੀ ਸੀਗਾ, ਉਹਦੇ ਵੈਲ ਕਨੈਕਟਡ ਤਾਂ ਸੀਗੇ ਹਨਾ ਸਾਰੇ ਵੀ ਆਸ-ਪਾਸ ਦੇ ਖੇਤਰ ਸੀਗੇ ਜਿਹੜੇ ਸਾਰੇ ਉਹ ਆਪਸ 'ਚ ਕਨੈਕਟਡ ਸੀਗੇ ਤੇ ਉਹਨਾਂ ਦੇ ਵਿੱਚ ਉਨਾ ਹੀ ਡਾਟਾ ਸੀਗਾ ਜਿੰਨਾ ਕਿ ਉਹਨੂੰ ਪਤਾ ਸੀ ਵੀ ਉਹ ਯੂਜ਼ ਕਰ ਸਕਦਾ, ਅਦਰ ਦੈਨ ਕੁਝ ਵੀ ਨਹੀਂ ਸੀਗਾ ਚੈਸ ਖੇਡਣ ਦੇ ਇਲਾਵਾ, ਠੀਕ ਹੈ ਜੀ। 31 ਸੀਗਾ ਗ੍ਰੇਵੀ ਪ੍ਰਾਇੋਰਟੀਜ਼, ਦੇਖੋ ਤੁਹਾਨੂੰ ਹੁਣੀ ਕਰਵਾ ਕੇ ਹਟੀ ਸੀਗੀ ਅੱਜ ਪੈਰਾਗ੍ਰਾਫ 'ਚ ਵੀ ਉਹਨੇ ਕੀ ਕਰਨਾ ਸੀਗਾ ਵਰਲਡ ਰਿਕਾਰਡ ਬਣਾਉਣਾ ਸੀਗਾ ਚੈਸ ਪਲੇ 'ਚ ਬਲਾਈਂਡ ਫੋਲਡ ਚੈਸ ਪਲੇ 'ਚ, ਕਿਉਂਕਿ ਉਹਦੇ ਵਿੱਚ ਉਹਨੂੰ ਕੀ ਕਰਨਾ ਪੈਣਾ ਸੀਗਾ 47 ਬਲਾਈਂਡ ਫੋਲਡ ਗੇਮਸ ਖੇਡਣੀਆਂ ਪੈਣੀਆਂ ਸੀਗੀਆਂ ਕਦੋਂ ਤੱਕ 16 ਆਵਰਸ ਦੇ ਵਿੱਚ, ਠੀਕ ਹੈ ਜੀ। ਪਤਾ ਲੱਗ ਗਿਆ ਤੁਹਾਨੂੰ ਪ੍ਰਵੀਨ? ਯੈਸ ਮੈਮ। ਓਕੇ ਜੀ ਚਲੋ ਨੈਕਸਟ ਦੇਖੋ 33 to 36
ਆਲ ਕਲੀਅਰ ਨੇ ਉਹ ਵਾਲੇ ਤੁਹਾਡੇ 27 ਤੋਂ ਲੈ ਕੇ 32 ਤੱਕ ਕਿਸੇ ਨੂੰ ਡਾਊਟ ਆ ਤਾਂ ਹੁਣ ਪੁੱਛੋ ਦੁਬਾਰਾ ਜੇ ਸਮਝ ਨਾ ਲੱਗੀ ਹੋਵੇ ਵੀਰਾ ਤੁਹਾਨੂੰ ਲੱਗ ਗਈ ਤੁਸੀਂ ਕਹਿ ਰਹੇ ਸੀਗੇ ਉਦੋਂ ਯੈਸ ਮੈਮ ਓਕੇ ਜੀ ਤਾਂ ਫਿਰ ਹੁਣ ਦੱਸੋ ਨੈਕਸਟ ਮੈਮ 34 ਨੋਟ ਗਿਵਨ ਕਿਵੇਂ ਆਇਆ ਕਿਹੜਾ 34 Gavi has won competitions in base jumping ਇਹ ਤੁਹਾਨੂੰ ਕਿਤੇ ਦਿੱਤਾ ਹੋਇਆ ਸੀਗਾ ਤੁਹਾਨੂੰ ਲੋਕੇਸ਼ਨ ਕਿੱਥੇ ਲੱਭੀ ਹੈ ਮੈਨੂੰ ਦੱਸਿਓ ਫਿਰ ਮੈਂ ਬੇਸ ਦੱਸ ਦਿੰਦੀ ਜੰਪਿੰਗ ਹੈਗਾ ਹੀ ਫਸਟ ਪੈਰਾਗ੍ਰਾਫ ਤੇ ਬਟ ਉਹਨੇ ਕੰਪੀਟੀਸ਼ਨ ਹੋਣ ਕੀਤੇ ਇਹਦੇ ਬਾਰੇ ਨਹੀਂ ਕੋਈ ਇਨਫੋਰਮੇਸ਼ਨ he get a kicks from the adventure sports of base ਇੱਥੇ ਤੁਹਾਨੂੰ ਕਿੱਥੇ ਦੱਸਿਆ ਹੋਇਆ ਵੀ ਉਹ ਜਿੱਤਿਆ ਸੀਗਾ ਉਰੇ ਇਹਨੇ ਕੱਲਾ ਵੈਸੇ ਗੱਲ ਕੀਤੀ ਉਹ ਇੱਕ ਬੇਸ ਜੰਪਿੰਗ ਤੁਹਾਨੂੰ ਆਏ ਤਾਂ ਨੀ ਦੱਸਿਆ ਇਹਨਾਂ ਨੇ ਵੀ ਉੱਥੇ ਉਹ ਜਿੱਤਿਆ ਸੀ ਜਾਂ ਕੋਈ ਹਾਰਿਆ ਸੀ ਇਹਦੀ ਕੋਈ ਗੱਲ ਕੀਤੀ ਗਈ ਹੈ ਯੈਸ ਮੈਮ ਠੀਕ ਹੈ ਜੀ ਤਾਂ ਕਰਕੇ ਨੋਟ ਗਿਵਨ ਹੈ ਓਕੇ 33 to 36 ਕਿਸੇ ਨੂੰ ਡਾਊਟ ਹੈ ਤਾਂ ਕਲੀਅਰ ਕਰੋ ਫਰਮਾਓ ਮੇਰੇ ਤੋਂ ਯੈਸ ਮੈਮ ਕਮਿਊਨੀਕੇਸ਼ਨਸ 39 ਵਾਲਾ ਮੈਮ ਨਹੀਂ ਨਹੀਂ 33 to 36 ਵਾਲਾ 36 ਮੈਮ ਇੱਥੋਂ ਨਹੀਂ ਕੋਈ ਹੈ ਕੋਈ ਨਹੀਂ ਹੈਗਾ ਇਹਨਾਂ ਚ ਡਾਊਟ 36 ਮੈਮ 33 34 ਕਿਹੜਾ ਕਹਿੰਦੇ ਹੋ ਮੈਮ 33 okay 33 in the forthcoming games all the participants will be blindfold ਇਹ ਕਹਿੰਦੇ ਵੀ ਜਿਹੜੀਆਂ ਅਗਲੀਆਂ ਗੇਮਾਂ ਹੋਣਗੀਆਂ ਸਾਰੇ ਪਾਰਟਿਸਿਪੇਟਸ ਕੀ ਹੋਣਗੇ blindfolded ਹੋਣਗੇ ਠੀਕ ਹੈ ਨਹੀਂ ਇਹ ਨਹੀਂ ਸੀਗਾ ਸਾਰੇ ਨਹੀਂ ਹੋਣਗੇ ਉਹਨਾਂ ਨੇ ਕੱਲਾ ਖੁਦ ਨੂੰ ਕਿਹਾ ਸੀਗਾ the most important part of the blindfold chess for me is that I have found the one thing that I can fully dedicate myself to and I have missed the obsession ਇੱਥੋਂ ਆਉਣਾ ਸੀ ਤੁਹਾਡਾ ਇਹ ਸਾਰੇ ਨਹੀਂ ਹੋਣਗੇ ਉਹ ਕੱਲਾ ਹੀ ਹੋਊਗਾ ਓਕੇ ਮੈਮ ਠੀਕ ਹੈ ਜੀ ਤਾਂ ਨੈਕਸਟ ਦੱਸੋ ਮੈਨੂੰ 35 ਚ ਕਿਸੇ ਨੂੰ ਡਾਊਟ ਹੋਵੇ 36 ਦੇਖੋ good chess players are likely to be able to play blindfold chess ਵੀ ਜਿਹੜੇ ਵਧੀਆ chess players ਹੁੰਦੇ ਨੇ ਬਹੁਤ ਵਧੀਆ ਜਿਹੜੇ chess ਖੇਡਦੇ ਨੇ ਹਨਾ ਵੀ ਉਹਨਾਂ ਦੀ ਸੰਭਾਵਨਾ ਹੁੰਦੀ ਹੈ ਵੀ ਉਹ blindfold chess ਵੀ ਖੇਡ ਸਕਣ ਅੱਖਾਂ ਦੇ ਪੱਟੀ ਬੰਨ ਕੇ ਵੀ ਖੇਡ ਸਕਣ ਠੀਕ ਹੈ ਤਾਂ ਦੇਖੋ ਇਹ ਤੁਹਾਡਾ 36 ਪਿਆ ਸੀਗਾ ਹੈਲੋ ਮੈਮ ਹਾਂਜੀ ਮੈਮ ਤੁਹਾਡੀ ਆਵਾਜ਼ ਨਹੀਂ ਸੀ ਆ ਰਹੀ ਆਵਾਜ਼ ਨਹੀਂ ਸੀ ਆ ਰਹੀ ਕਦੋਂ ਹੁਣ ਆ ਰਹੀ ਆ ਉਹ ਤੁਹਾਡੇ ਇਧਰ ਪ੍ਰੋਬਲਮ ਹੋ ਗਈ ਹਾਂਜੀ ਠੀਕ ਹੈ ਹੁਣ 36 ਦੇਖੋ ਇਹ ਤੁਹਾਡਾ ਪਿਆ ਸੀ ਬੀ ਪੈਰਾਗ੍ਰਾਫ ਚ okay the ability to ਇੱਥੋਂ ਲੈ ਕੇ play a game of chess with your eyes closed is not a far reach for most accomplished player ਠੀਕ ਹੈ ਵੀ ਉਹਨਾਂ ਵਾਸਤੇ ਵੀ ਜ਼ਿਆਦਾ ਔਖੀ ਨਹੀਂ ਹੁੰਦੀ ਜਿਹੜੇ ਕਿ ਵਧੀਆ ਪਲੇਅਰ ਹੁੰਦੇ ਨੇਗੇ ਠੀਕ ਹੈ ਜੀ ਇਹ ਲਾਈਨ ਚ ਸੀਗਾ ਇਹਦਾ ਆਨਸਰ ਓਕੇ ਨੈਕਸਟ ਦੱਸੋ ਮੈਮ ਫਸਟ ਬਲੈਂਕਸ 37 okay memory the researchers started by testing Gavi's memory ਵੀ ਉਹਨਾਂ ਨੇ ਕਾਹਦੇ ਤੋਂ ਸਟਾਰਟ ਕੀਤੀ ਸੀ ਰਿਸਰਚ ਆਪਦੀ ਮੈਮਰੀ ਤੋਂ ਕੀਤੀ ਸੀ 37 ਤੁਹਾਡੀ 37 ਦੇਖੋ ਐਪੀ ਪੈਰਾਗ੍ਰਾਫ ਦੇ ਸਭ ਤੋਂ ਫਸਟ ਤੇ ਪਈਆ the centers first have Gravis performs a standard memory tests ਅੱਲਾ ਮੈਮਰੀ ਆਇਆ ਠੀਕ ਹੈ ਜੀ ਫਸਟ ਸਟਾਰਟ ਕਿਤੋਂ ਕੀਤਾ ਸੀ ਉਹਨਾਂ ਨੇ ਪਰਫਾਰਮੈਂਸ ਕਾਦੀ ਤੋਂ ਮੈਮਰੀ ਤੋਂ ਠੀਕ ਹੈ ਜੀ ਇਸ ਤੋਂ ਬਾਅਦ ਦੱਸੋ ਮੈਨੂੰ ਮੈਮ ਸਟ੍ਰਿੰਗ ਕਿਵੇਂ ਆਇਆ ਇਹਦਾ ਆਨਸਰ ਕਿਹਦਾ ਸਟ੍ਰਿੰਗ ਆਫ ਨੰਬਰ ਸੌਰੀ ਨੰਬਰਸ ਕਿਵੇਂ ਆਇਆ ਸੀ ਇਹਦਾ ਆਨਸਰ ਓਕੇ ਦੱਸਦੀ ਹਾਂ ਮੈਂ ਤੁਹਾਨੂੰ he required recall string of numbers in order and also in reserve ਇਹ ਤੁਹਾਡਾ ਪਿਆ ਸੀਗਾ ਉਹੀ ਪੈਰਾਗ੍ਰਾਫ ਚ ਪਿਆਗਾ once classical test measure ਹਾਂ ਹਾਂ ਲਿਖਿਆ ਹੋਇਆ one classical test measure how many numbers a person can repeat ਵੀ ਕਿੰਨੇ ਕ ਨੰਬਰ ਉਹ ਰਿਪੀਟ ਕਰ ਸਕਦਾ ਰੀਕਾਲ ਕਰ ਸਕਦਾ ਪਤਾ ਲੱਗਿਆ ਤੁਹਾਨੂੰ ਯੈਸ ਮੈਮ ਠੀਕ ਹੈ ਉਹਨਾਂ ਨੇ ਇੱਧਰ ਵੀ ਆਈ ਕਿਹਾ ਸੀ ਵੀ ਕਿੰਨਿਆਂ ਦੇ ਮਤਲਬ ਰੀਕਾਲ ਰਿਪੀਟ ਕਰ ਸਕਦਾ ਹੈਗਾ ਪਰਸਨਸ ਠੀਕ ਹੈ ਜੀ ਕੁਐਸਚਨ ਦਿਖਾਈਏ ਇੱਕ ਵਾਰੀ ਮੈਮ 40 ਆ ਪਿਆਗਾ ਦੇਖੋ he required to recall a string of numbers ਓਕੇ ਮੈਮ ਠੀਕ ਹੈ
ठीक है ओके 40 देखो 39 39 भी देखो जी ਸਕੈਨ ਸ਼ੋਡ ਅਨਯੂਜ਼ੁਅਲ ਅਮਾਉਂਟ ਆਫ ਵੀ ਮਤਲਬ ਉਹਨਾਂ ਨੇ ਸਕੈਨ ਕੀਤਾ ਸੀ ਕਾਦੀ ਅਮਾਉਂਟ ਉਹਨਾਂ ਨੇ ਦਿਖਾਈ ਕਾਦੀ ਅਮਾਉਂਟ ਦੇਖੀ ਉਹਨਾਂ ਨੇ ਕਮਿਊਨੀਕੇਸ਼ਨ ਦੀ ਉਹੀ ਪੈਰਾਗ੍ਰਾਫ ਚ ਕਿਹੜਾ ਪੈਰਾਗ੍ਰਾਫ ਸੀ ਉਹ ਐਫ ਪੈਰਾਗ੍ਰਾਫ ਚ ਦੇਖੋ ਕਮਿਊਨੀਕੇਸ਼ਨ The scan found that much greater than average communications ਠੀਕ ਹੈ ਉਧਰ ਵੀ ਅਮਾਉਂਟ ਪੁੱਛੀ ਆਪਾਂ ਨੂੰ ਇਧਰ ਵੀ ਉਹੀ ਦੱਸਿਆ ਗਿਆ ਠੀਕ ਹੈ ਜੀ ਕਾਦੀ ਅਮਾਉਂਟ ਦਿਖਾਈ ਸੀ ਉਹਨਾਂ ਨੇ ਕਮਿਊਨੀਕੇਸ਼ਨਸ ਦੀ ਜੀ ਪਰ ਉਹ ਦੇਖੋ 40 ਇਅਰ ਦਾ ਆਨਸਰ ਆਉਣਾ ਸੀਗਾ ਵਿਜ਼ੂਅਲ ਨੈਟਵਰਕ ਇਨਪੁਟ ਨੂੰ ਕਹਿਤਾ ਉਹਨਾਂ ਨੇ ਨੈਟਵਰਕ ਉਹਨਾਂ ਨੇ ਸੌਰੀ ਨੈਟਵਰਕ ਨੂੰ ਉਹਨਾਂ ਨੇ ਇਨਪੁਟ ਕਹਿਤਾ ਠੀਕ ਹੈ ਜੀ ਓਕੇ ਆ ਕਿਹਦੀ ਆਵਾਜ਼ ਆ ਰਹੀ ਹੈ ਓਕੇ ਆਲ ਕਲੀਅਰ ਹੈ ਹਾਂਜੀ मैम जो 28 क्वेश्चन हैगा मैम ਉਹਦੇ ਲਈ ਸਕੈਨ ਆਊਟਲਾਈਨ ਉਹ ਆਊਟਲਾਈਨ ਲਈ ਮੈਮ ਹੋਰ ਕੀ ਸਪੈਸੀਫਿਕ ਵਰਡ ਹੁੰਦਾ ਵੀ ਜਿਹਦੇ ਨਾਲ ਆਪਾਂ ਨੂੰ ਈਜ਼ੀ ਆਨਸਰ ਫਾਈਂਡ ਹੋ ਜੇ ਆਊਟਲਾਈਨ ਦੇਖੋ ਉਹੀ ਹੋ ਗਿਆ ਫਿਰ ਦੇਖੋ ਵੀ ਮਤਲਬ ਜਿਹੜੀਆਂ ਚੀਜ਼ਾਂ ਜ਼ਿਆਦਾ ਹਾਈਲਾਈਟ ਕਰ ਰਹੀਆਂ ਨੇ ਹਨਾ ਮੈਮ ਇਹਦਾ ਕੋਈ ਸਿਨੋਨਿਮ ਡਿਸਕ੍ਰਾਈਬ ਕਰ ਰਹੀ ਹੈ ਕਿਹੜੀ ਉਹ ਠੀਕ ਹੈ ਤੁਹਾਡੀ ਆਵਾਜ਼ ਨਹੀਂ ਕਲੀਅਰ ਆ ਰਹੀ ਕੋਮਲ ਕਿ ਲਾਪ੍ਰੀਤ ਹਾਂਜੀ ਬੋਲੋ म्यूट कर दो जी अपने वालों आवाज बहुत आ रही है जी ਓਕੇ ਜੀ ਓਕੇ ਤਾਂ ਮੈਨੂੰ ਦੱਸੋ ਹੁਣ ਤੁਹਾਨੂੰ ਸਾਰੀ ਰੀਡਿੰਗ ਕਲੀਅਰ ਹੈ ਇੱਕ ਵਾਰੀ ਦੱਸੋ ਮੈਨੂੰ ਹਾਂਜੀ 36 ਦੁਬਾਰਾ ਦੱਸੋ ਜੀ 1 ਮਿੰਟ ਜੀ 36 ਵੀ ਤੁਹਾਨੂੰ ਦੁਬਾਰਾ ਦੱਸਦੇ ਦੇਖੋ ਇਹਨਾਂ ਨੇ ਕੀ ਕਿਹਾ ਸੀ 36 ਵਿੱਚ ਗੁੱਡ ਚੈਸ ਪਲੇਅਰਸ ਆਰ ਲਾਈਕਲੀ ਟੂ ਬੀ ਏਬਲ ਟੂ ਪਲੇ ਬਲਾਈਂਡਫੋਲਡ ਚੈਸ ਉਹ ਕਹਿੰਦੇ ਵੀ ਜਿਹੜੇ ਵਧੀਆ ਚੈਸ ਪਲੇਅਰਸ ਹੁੰਦੇ ਨੇ ਠੀਕ ਹੈ ਬਹੁਤ ਵਧੀਆ ਚੈਸ ਪਲੇਅਰਸ ਹੁੰਦੇ ਨੇ ਵੀ ਉਹਨਾਂ ਦੀ ਸੰਭਾਵਨਾ ਹੁੰਦੀ ਹੈ ਵੀ ਉਹ ਬਲਾਈਂਡਫੋਲਡ ਚੈਸ ਵੀ ਖੇਡ ਸਕਣ ਚੈਸ ਦਾ ਦੇਖੋ ਆਪਾਂ ਜਿਹੜੀ ਉਹ ਸਿੰਪਲ ਚੈਸ ਖੇਡਦੇ ਕੋਚ ਜਿਹੜੇ ਵਧੀਆ ਪਲੇਅਰਸ ਹੁੰਦੇ ਨੇ ਉਹਨਾਂ ਦੀ ਵੀ ਕੋਈ ਸੰਭਾਵਨਾ ਹੁੰਦੀ ਹੈ ਵੀ ਉਹ ਬਲਾਈਂਡਫੋਲਡ ਵੀ ਖੇਡ ਸਕਣ ਠੀਕ ਹੈ ਤਾਂ ਇਹ ਤੁਹਾਡਾ ਪਿਆ ਸੀਗਾ ਬੀ ਪੈਰਾਗ੍ਰਾਫ ਚ ਪਿਆ ਸੀਗਾ ਦੇਖੋ the ability to play a game of chess with your eyes closed is not a far reach for most accomplished players ਵੀ ਮਤਲਬ ਜਿਹੜੀ ability ਹੈ ਗੇਮ ਖੇਡਣ ਦੀ chess with closed your eyes ਵੀ ਮਤਲਬ blindfold chess ਹੋ ਗਿਆ ਨਾ ਮਤਲਬ closed eyes ਵਾਲੀ ਤਾਂ ਵੀ ਇਹ ਉਹਨਾਂ ਵਾਸਤੇ ਵੀ ਕੋਈ ਜ਼ਿਆਦਾ ਦੂਰ ਨਹੀਂ ਜਾਂ ਉਹਨਾਂ ਲਈ ਜ਼ਿਆਦਾ ਔਖੀ ਨਹੀਂ ਹੈਗੀ ਕਿ ਜਿਹੜੇ ਵਧੀਆ ਪਲੇਅਰਸ ਨੇ ਠੀਕ ਹੈ ਓਕੇ ਮੈਮ ਠੀਕ ਹੈ ਕਿਸੇ ਕੁਲਵਿੰਦਰ ਤੁਹਾਨੂੰ ਸਮਝ ਲੱਗ ਗਿਆ ਜੀ ਇਹ ਯੈਸ ਮੈਮ ਓਕੇ ਜੀ ਤਾਂ ਹੁਣ ਤੁਹਾਨੂੰ 1 to 40 ਸਾਰੇ ਕਲੀਅਰ ਨੇ ਕੁਐਸਚਨ ਓਕੇ ਤੁਸੀਂ ਪਰਸੋਂ ਇੱਕ ਚੀਜ਼ ਹੋਮਵਰਕ ਲਈ ਰੱਖਿਆ ਸੀਗਾ ਇੱਕ ਪੈਸੇਜ ਪਰਸੋਂ ਸੀ ਕਿ ਮੈਨੂੰ ਲੱਗਦਾ ਫਰਾਈਡੇ ਸੀਗਾ ਸ਼ਾਇਦ ਮੈਮ ਹਾਂਜੀ ਮੈਮ ਕੱਲ ਕਲਾਸ ਲੱਗੀ ਨਹੀਂ ਸੀ ਨਹੀਂ ਲੱਗੂਗਾ ਨਹੀਂ ਕੱਲ ਤੁਹਾਨੂੰ ਛੁੱਟੀ ਸੀਗੀ ਓਕੇ ਮੈਮ ਓਕੇ ਓਕੇ ਤਾਂ ਤੁਸੀਂ ਦੱਸੋ ਮੈਨੂੰ ਕੀਤਾ ਤੁਸੀਂ ਪੈਸੇ ਮੈਮ ਇੱਕ ਕੁਐਸਚਨ ਸੀ ਟਾਸਕ ਜਿਹੜਾ ਮੌਕ ਟੈਸਟ ਸੀਗਾ ਉਹਦਾ ਟਾਸਕ 1 ਚ ਨਾ ਮੇਰੇ ਟਾਸਕ 1 ਚ 2 ਬੈਂਡ ਲਗਾਏ ਹੋਏ ਆ ਪਰ ਉਹਦੇ ਮੂਹਰੇ ਮਾਈਨਸ ਲਗਾਇਆ ਹੋਇਆ ਉਹਦਾ ਮੀਨਿੰਗ ਕੀ ਹੈ ਵੀ ਮਤਲਬ 2 ਤੋਂ ਘੱਟ ਨੇ ਹਾਂਜੀ ਓਕੇ ਮੈਮ ਓਕੇ ਜੀ ਓਕੇ ਲਾਸਟ ਪੈਸੇ ਤੁਹਾਨੂੰ ਦਿੱਤਾ ਸੀਗਾ ਸ਼ਾਇਦ ਮੈਂ ਕਰਨਾ ਉਦਣ ਉਹ ਵਾਲੀ ਰੀਡਿੰਗ ਚ ਟੈਸਟ 2 ਆ ਜਿਹੜਾ ਤੁਹਾਡਾ ਟੈਸਟ 1 ਦਾ ਦਿੱਤਾ ਸੀ ਮੈਮ 3rd ਪੈਸੇਜ ਹਾਂ ਤੇ ਤੁਹਾਨੂੰ ਮੈਨੂੰ ਰੀਡਿੰਗ ਚ ਦੱਸੋ ਤੁਹਾਡੇ ਕਿੰਨੇ ਕਿੰਨੇ ਬਣੇ ਆ ਸਭ ਦੇ ਅੱਜ ਵਾਲੀ ਰੀਡਿੰਗ ਚ ਮੇਰੇ 40 ਆਊਟ 29 ਨੇ 27 ਸਾਰੇ ਲਿਖ ਦਿਓ ਆਪਦੇ ਇੱਧਰ ਚੈਟ ਚ ਲਿਖੋ ਮੈਮ ਇੱਕ ਨਾ ਮੇਰਾ ਕੁਐਸਚਨ ਸੀ ਕਿ ਜਿਹੜੇ ਟਾਸਕ 1 ਦੇ ਸਟਰਕਚਰਸ ਨੇ ਜਿੱਦਾਂ ਟਾਸਕ 2 ਦੇ ਕਰਵਾਏ ਨੇ ਵੀ ਇੱਕ ਵਾਰ ਜੇ ਉਹ ਸ਼ੋ ਕਰ ਦਿੱਤੇ ਜਾਣ ਬਿਕੋਜ਼ ਮੈਮ ਏਦਾਂ ਨਾ ਕਨਫਿਊਜ਼ ਜਿਹਾ ਹੋ ਰਹੀ ਆ ਮੈਂ ਵੀ ਲਾਈਕ ਉਹਨਾਂ ਦੀ ਜਿਹੜੀ ਟਾਸਕ 1 ਦਾ ਆ ਜਿਹੜਾ ਪ੍ਰੋਪਰ ਮੈਨੂੰ ਕਲੀਅਰ ਜਿਹਾ ਨਹੀਂ ਹੋ ਰਿਹਾ ਉਹ ਤੁਸੀਂ ਮੈਮ ਨਾਲ ਗੱਲ ਕਰ ਲਿਓ ਪਿੰਕੀ 31 ਵੈਰੀ ਗੁੱਡ ਪਵਨ 29 ਗੁੱਡ ਹੋਰ ਵੀ ਲਿਖੋ ਆਪਦਾ ਸਾਰੇ ਦੱਸੋ
Gagan, Kulvinder, wow. Gurleen 30, very good. Sumit 26, good. Lapreet 27, good. Param Sidhu, very good. 34. Sonika Sam, ਇੰਨੇ ਘੱਟ ਤੁਹਾਡੇ? ਰੀਡਿੰਗ ਵਿੱਚ ਮੈਮ ਬਹੁਤ ਪ੍ਰੋਬਲਮ ਆਉਂਦੀ ਹੈ ਮੈਨੂੰ। ਅੱਛਾ ਓਕੇ, ਤੁਸੀਂ ਕਲੀਅਰ ਕਰੋ ਠੀਕ ਆ ਉਹਦਾ ਡਾਊਟ ਮੇਰੇ ਤੋਂ। ਹਾਂਜੀ ਮੈਮ। ਹਰਮਨ 28, very good. ਹਰਮਨਦੀਪ 28, good. ਓਕੇ, ਤਾਂ ਉਹ ਸਭ ਨੇ ਕੀਤਾ ਹੋਮਵਰਕ ਆਪਦਾ? ਲਾਸਟ ਪੈਸੇਜ No, ma'am. The Return of Monkey's Life ਕੀਤਾ ਸਭ ਨੇ? ਨੋ ਮੈਮ। नो मैम। ਕਿਸੇ ਨੇ ਵੀ ਨਹੀਂ? ਕਿੰਨਾ ਨੇ ਕੀਤਾ ਮੈਨੂੰ ਇਨਬਾਕਸ 'ਚ ਦੱਸਿਓ। ਕਿੰਨਿਆਂ ਨੇ ਕੀਤਾ ਉਹ ਲਿਖੋ ਸਾਰੇ। ਕਿਸੇ ਨੇ ਵੀ ਨਹੀਂ ਕੀਤਾ? No, ma'am. ਫਿਰ ਹੁਣ ਮੈਂ ਤੁਹਾਨੂੰ ਕਿਵੇਂ ਕਰਵਾਵਾਂ? ਉਹ ਕਿ ਓਪਨ ਰੀਡਿੰਗ ਕਰਵਾਦਾ ਉਹਦੀ? मैम ਅਸੀਂ ਅੱਜ ਕਰ ਲਾਂਗੇ। ਅੱਜ ਕਰ ਲਾਂਗੇ ਅਸੀਂ। ਫਿਰ ਤੁਸੀਂ ਉਹਨੂੰ ਅੱਜ ਕਰ ਲਿਓ ਠੀਕ ਹੈ। ਤੁਹਾਡਾ ਇੱਕ ਤਾਂ ਤੁਹਾਡਾ ਆ ਪੈਸੇਜ ਹੋ ਗਿਆ ਫਿਰ ਰਹਿੰਦਾ, ਕਿਉਂਕਿ ਤੁਹਾਡਾ ਪਹਿਲਾਂ ਵਾਲਾ ਹੋਮਵਰਕ ਸੀਗਾ ਤੁਹਾਨੂੰ ਕੰਪਲੀਟ ਕਰ ਬਸ ਹੋ ਗਿਆ। ਦੇਖੋ ਇੱਕ ਤਾਂ ਤੁਹਾਡਾ, ਹਾਂਜੀ ਬੋਲੋ। ਹਾਂ ਇੱਕ ਤਾਂ ਆ ਪੈਸੇਜ ਹੋ ਗਿਆ ਤੇ ਇੱਕ ਨੈਕਸਟ ਤੁਹਾਡਾ ਟੈਸਟ ਆ ਜਿਹੜਾ ਉਹ ਕਰਨਾ ਤੁਸੀਂ। ਓਕੇ ਜੀ। ਹਾਂ ਟੈਸਟ 4 ਕਰਨਾ। ਟੈਸਟ 4 ਦਾ ਤੁਹਾਡਾ ਨੇਮ ਤੁਹਾਡੇ ਕੋਲ PDF ਹੋਊਗਾ, ਤੁਸੀਂ ਉਹਦੇ 'ਚ ਦੇਖ ਲਓ, ਮੇਰੇ ਕੋਲ ਹਾਲੇ ਹੈ ਨਹੀਂ ਉਹ। ਹਾਂਜੀ ਬੋਲੋ। ਜੀ ਕੋਮਲ ਤੁਹਾਡੀ ਆਵਾਜ਼ ਨਹੀਂ ਆ ਰਹੀ ਸਾਫ਼। ਹੈਗੀ। ਮੈਮ ਟੈਸਟ ਸੈਕਿੰਡ ਹੋ ਗਿਆ? ਟੈਸਟ ਸੈਕਿੰਡ ਹੋ ਗਿਆ ਜੀ ਤੁਹਾਡਾ। ਟੈਸਟ ਥਰਡ ਵੀ ਹੋ ਗਿਆ ਤੁਹਾਡਾ ਅੱਜ। ਟੈਸਟ 4th ਕਰਨਾ ਤੁਸੀਂ ਕੱਲ ਨੂੰ, ਤੇ ਜਿਹੜਾ ਟੈਸਟ 2 ਦਾ ਤੁਹਾਡਾ ਉਹਦੀ ਤੁਸੀਂ ਕਰਨੀ ਹੈਗੀ ਲਾਸਟ ਵਾਲਾ ਪੈਸੇਜ। ਮੈਮ ਸੈਕਿੰਡ ਰਹਿੰਦੇ ਹਜੇ। ਰਹਿੰਦਾ ਆ। ਮੈਮ ਸੈਕਿੰਡ ਪੈਸੇਜ ਰਹਿੰਦਾ ਹਲੇ, ਸੈਕਿੰਡ ਮਤਲਬ ਟੈਸਟ ਦਾ ਜਿਹੜਾ। ਮੈਮ ਥਰਡ ਕੀਤਾ ਸੀਗਾ ਮਾਰਕ ਉਹ ਵਾਸਤੇ। ਨਹੀਂ ਹੈਗਾ ਤੁਹਾਡਾ ਰਿਟਰਨ ਆਫ ਮੰਕੀਜ਼ ਲਾਈਫ ਵਾਲਾ, ਟੈਸਟ 2 ਨਹੀਂ ਸੀਗਾ ਤੁਹਾਡਾ? ਮੈਮ ਉਹ ਤਾਂ ਫਸਟ ਹੈ। ਵਨ ਸੀਗਾ, ਟੈਸਟ 2 ਰਹਿੰਦਾ ਤੁਹਾਡਾ? टू का मैम ना ਉਹ ਤਾਂ ਜੀ ਤੁਹਾਨੂੰ ਓਪਨ ਰੀਡਿੰਗ 'ਚ ਕਰਵਾਇਆ ਗਿਆ। ਕਿਵੇਂ? ਮੈਂ ਫੋਰਥ ਦੀ ਜਗ੍ਹਾ ਸੈਕਿੰਡ ਕਰ ਲਾਂ। ਤੁਸੀਂ ਕਿਹੜਾ 4th ਹੀ ਕਰਿਓ, ਕੋਈ ਨਾ ਮੈਂ ਬਾਅਦ 'ਚ ਦੱਸੂਗੀ ਤੁਹਾਨੂੰ। ਓਕੇ ਮੈਮ। ਠੀਕ ਹੈ, ਇੱਕ ਤਾਂ 4th ਦਾ ਹੋ ਗਿਆ, ਟੈਸਟ 4 ਹੋ ਗਿਆ, ਤੇ ਇੱਕ ਆ ਜਿਹੜਾ ਰਿਟਰਨ ਆਫ ਮੰਕੀਜ਼ ਲਾਈਫ ਦਾ ਲਾਸਟ ਪੈਸੇਜ ਤੁਸੀਂ ਇਹ ਕੱਲ ਨੂੰ ਕਰਨਾ ਦੁਬਾਰਾ। ओके मैम। ਓਕੇ ਜੀ। ਹੋਰ ਕਿਸੇ ਨੂੰ ਕੋਈ ਡਾਊਟ ਹੋਵੇ? ਮੈਮ ਟਰੂ ਫਾਲਸ 'ਚ ਪ੍ਰੋਬਲਮ ਆਉਂਦੀ ਆ। मैम मल्टीपल चॉइस प्रॉब्लम आती है मैक्सिमम। ਓਕੇ, ਕਾਹਦੇ 'ਚ ਕਹਿ ਰਹੇ ਸੀ ਤੁਸੀਂ? मैम MCQ 'ਚ? ਟਰੂ ਫਾਲਸ। ਉਹਨੇ ਤੁਸੀਂ ਕ੍ਰਾਸ ਲਾ ਕੇ ਕਰਿਆ ਕਰੋ। ਦੇਖੋ ਤੁਹਾਡੀ ਜਿੱਥੇ ਲੋਕੇਸ਼ਨ ਦਿੱਤੀ ਹੁੰਦੀ ਹੈ ਠੀਕ ਹੈ, ਤੁਸੀਂ ਪਹਿਲਾਂ ਉਹ ਚੀਜ਼ ਪੜ੍ਹ ਲਿਆ ਕਰੋ ਉਧਰੋਂ ਹਨਾ, ਫਿਰ ਤੁਸੀਂ ਦੇਖਿਆ ਕਰੋ ਇੱਧਰ ਆ ਕੇ ਵੀ ਤੁਹਾਡਾ ਆ ਮੈਚ ਕਰ ਰਹੀ ਸੀ ਤੁਹਾਡੀ ਚੀਜ਼ ਉਹਦੇ ਨਾਲ। ਜੇ ਨਹੀਂ ਕਰ ਰਹੀ ਸੀ ਉੱਥੇ ਕ੍ਰਾਸ ਲਾ ਦਿਓ, ਫਿਰ ਨੈਕਸਟ ਦੇਖੋ ਵੀ ਤੁਹਾਡੀ ਮੈਚ ਕਰ ਰਹੀ ਸੀ, ਨਹੀਂ ਕਰ ਰਹੀ ਸੀ ਉੱਥੇ ਕੋਈ ਲਾਈਨ ਹੀ ਨਹੀਂ ਸੀਗੀ ਉਹਦੇ ਤਾਂ ਕ੍ਰਾਸ ਲਾ ਦਿਓ, ਫਿਰ ਨੈਕਸਟ ਦੇਖੋ ਇਹ ਤੁਹਾਡਾ ਲਾਸਟ ਵਾਲਾ ਇੱਕ ਆਂਸਰ ਬਚੂਗਾ। ਠੀਕ ਹੈ ਜੀ। ਮੈਮ ਟਰੂ ਫਾਲਸ। बहुत होती है। ਟਰੂ ਫਾਲਸ ਦੇਖੋ ਤੇ ਬਿਲਕੁਲ ਨਾ ਇਹ ਕੀਵਰਡਸ ਨੋਟ ਕਰਕੇ ਲੈ ਕੇ ਜਾਇਆ ਕਰੋ ਵੀ ਤੁਹਾਨੂੰ ਕੀ ਦਿੱਤਾ ਗਿਆ, ਉਹ ਪਹਿਲਾਂ ਚੱਜ ਨਾਲ ਉਹਨੂੰ ਪੜ੍ਹਿਆ ਕਰੋ, ਫਿਰ ਜਾ ਕੇ ਉਧਰ ਦੇਖ ਕੇ ਆਇਆ ਕਰੋ। ਓਕੇ ਮੈਮ। ਠੀਕ ਹੈ ਜੀ। ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਜਿਵੇਂ ਨੰਬਰ ਆਫ ਪੀਪਲ ਹੋ ਗਏ ਹਨਾ, ਲਾਰਜਰ ਹੋ ਗਿਆ, ਗ੍ਰੇਟਰ ਹੋ ਗਿਆ ਜਾਂ ਹਨਾ, ਸਮ ਹੋ ਗਿਆ, ਆਫਟਰ ਹੋ ਗਿਆ, ਬਿਫੋਰ ਹੋ ਗਿਆ ਹਨਾ, ਤਾਂ ਇਹ ਸਾਰੀਆਂ ਚੀਜ਼ਾਂ ਦੇਖ ਕੇ ਫਿਰ ਉਹਨਾਂ ਨੂੰ ਕੀਵਰਡਸ ਨੋਟ ਕਰਕੇ ਫਿਰ ਤੁਸੀਂ ਉਧਰ ਜਾਇਆ ਕਰੋ, ਆਪਦੀ ਲੋਕੇਸ਼ਨ ਤੇ ਜਾਇਆ ਕਰੋ, ਫਿਰ ਲੱਭਿਆ ਕਰੋ। ਠੀਕ ਹੈ, ਤੁਹਾਡੀਆਂ ਆਹੀ ਛੋਟੀਆਂ ਛੋਟੀਆਂ ਮਿਸਟੇਕਸ ਕਰਕੇ ਤੁਹਾਡਾ ਮਤਲਬ ਗਲਤ ਹੋ ਜਾਂਦਾ ਗਾ। ਠੀਕ ਹੈ ਜੀ।
ਓਕੇ ਹੁਣ ਤੁਹਾਡੇ ਕੋਲ 2 ਮਿੰਟ ਦੀ ਬ੍ਰੇਕ ਆ ਗਈ ਫਿਰ ਤੁਹਾਡੀ ਰਾਈਟਿੰਗ ਟਾਸਕ 1 ਸ਼ੁਰੂ ਹੋਣ ਜਾ ਰਿਹਾ ਹੈਗਾ ਠੀਕ ਹੈ ਜੀ ਓਕੇ ਮੈਮ ਓਕੇ Hello, ma'am. ਹਾਂਜੀ ਰਜੇ ਗੁੱਡ ਆਫਟਰਨੂਨ ਟੂ एवरीवन ਹੁਣ ਆਪਣੀ ਟਾਸਕ 1 ਦੀ ਕਲਾਸ ਹੈ ਅੱਜ ਆਪਾਂ ਸ਼ੁਰੂ ਕਰਾਂਗੇ ਕੰਬੀਨੇਸ਼ਨ ਠੀਕ ਹੈ ਜੀ गुड आफ्टरनून मैम एक्सक्यूज मी वेरी मैम गुड आफ्टरनून बच्चे गुड आफ्टरनून मैम मैम जो टास्क 1 के पैटर्न है वो मिल जाएंगे टास्क 1 और टास्क 2 दोनों के बच्चे इस रिगार्डिंग आप रूप मैम से बात करें मैम आप आप उनसे रूप मैम नहीं हो नहीं बच्चे जी मैं रूप मैम नहीं हूँ ओके हाँ मैम कदों क्लास शुरू होगी बस 1 मिनट बच्चे ਆਪਾਂ ਕਰਦੇ ਹਾਂ ਕਲਾਸ ਸ਼ੁਰੂ ਡੈਡ ਸਕਰੀਨ ਸ਼ੇਅਰ ਕਰਨੀ ਹੈ ਤਾਂ ਕਰਕੇ 2 ਮਿੰਟ ਵੇਟ ਕਰ ਲਓ ਬਸ ਠੀਕ ਹੈ ਜੀ ਸਾਡੇ ਕੋਲ ਲੱਗੂਗਾ ਨਾ ਹੈ ਤੇ ਤੂੰ ਨਾ ਦੱਸ ਹੈ ਅਰੇ ਆਦਮੀ ਹੈ ਪਾਣੀ ਪਿਆਰੇ ਹੈ ਅੰਦਰ ਨਾ ਸਿਰ ਕਰ ਲੈ अरे अंदर ऐसे ये हाथ लो हेलो
मैम कर दो शेयर। मैम कब तक वेट करेंगे आप? कब कब से करोगे शुरू? 1 मिनट प्लीज बच्चे, सिर्फ 1 मिनट दे दो, ਆਪਾਂ ਕਰ ਦੇਾਂਗੇ ਸ਼ੁਰੂ। ਕੈਸ਼ ਦੇਣਾ ਜਾਂ ਕੁਝ ਦੇਗਾ ਅਸੀਂ ਨਾ ਪਹਿਲਾਂ ਗੱਲ ਤੇ ਗੱਲ ਤਾਂ ਤੁਸੀਂ ਫੋਨ ਤੇ ਵੀ ਕਰ ਸਕਦੇ ਪਰ ਉਹ ਸਟਾਰਟ ਤਾਂ ਸਹੀ ਗੱਲ ਹੋ ਜਾਂਦੀ ਨਹੀਂ ਹੋਈ ਹੈ ਜੀ ਮੈਂ ਤਾਂ ਦੱਸਤਾ ਵੀ ਜਿੱਦਾਂ ਤੁਸੀਂ ਕਰਨਾ ਹੈ ਉਸ ਹਿਸਾਬ ਤੇ ਲਿਖਿਓ ਜੇ ਤਾਂ ਤੁਹਾਨੂੰ ਦਿੱਕਤ ਨਹੀਂ ਹੈਗੀ ਮੈਂ ਸਾਰੇ ਇੰਸਟੀਟਿਊਟ ਵੀ ਕਰ ਸਕਦੀ ਹਾਂ ਫਿਰ ਤਾਂ ਤੁਸੀਂ ਚੰਡੀਗੜ੍ਹ ਪਾ ਦਿਓ ਅੰਮ੍ਰਿਤਸਰ ਪਾ ਦਿਓ ਕਿਤੇ ਵੀ ਕਰ ਦਿਓ ਜਾਂ ਲੁਧਿਆਣਾ ਪਾ ਦਿਓ मैम 13,000 प्लस होगी 13,000 के उसके 13,000 प्लस तेरी भी चीज होता है मैं ना तेरी देती चलना इतना दूर करना है से रेडी चलनी है साथे आपकी होनी मैं पे कुछ करे जा लोकल कभी ਇਹਨਾਂ ਨੇ ਫੇਰ ਪਾ ਨੂੰ ਛੋਟੀ ਕਰੀ ਜਾਂਦੇ ਤੁਸੀਂ ਕਿਤੇ ਵੀ ਨਹੀਂ ਹਾਂ ਸਾਡੀ ਗੱਲ ਕਰਾ ਕੇ ਆਇਆ ਮੈਡਮ ਨਾ ਫੇਸ਼ੀਅਲ ਨਹੀਂ ਕਰਾ ਫੇਸ਼ੀਅਲ ਪੈਡੀਕਿਉਰ ਵੀ ਨਾ ਕੰਮ ਲੱਗ ਘੰਟੇ ਵਾਂਗੂ ਲੱਗਦਾ ਹਨਾ ਘੰਟੇ ਤੋਂ 1.5 ਘੰਟੇ ਵਾਂਗੂ ਲੱਗਦੀ ਦੀ ਗੱਡੀ ਸਪੀਕਿੰਗ ਕਰਾ ਦੇ ਕੀ ਕਰਨਾ ਸੀਗੀ स्पीकिंग भी करना है कल स्पीकिंग ले लगा बच्चा ने हां लग सकदा बच्चा कितने पैसे मैं आपको कुछ लगे कि अपनी भी कुड़ी ने मुंबई जो स्पीकिंग की ਚਲੋ ਜੀ ਹੁਣ ਕਰਦੇ ਹਾਂ ਸ਼ੁਰੂ ਸੌਰੀ ਬੱਚੇ ਤੁਹਾਨੂੰ ਵੇਟ ਕਰਨਾ ਪਿਆ ਕਿਉਂਕਿ ਐਕਚੁਅਲੀ ਨਾ ਅੱਜ ਮਟੀਰੀਅਲ ਥੋੜਾ ਜਿਹਾ ਕਾਪੀ ਪੇਸਟ ਕਰਨ ਚ ਇਸ਼ੂ ਸੀਗਾ ਸੋ ਸੌਰੀ ਕਰੀਏ ਸ਼ੁਰੂ ਹੁਣ ਹੈਲੋ यस मैम ਪਹਿਲਾਂ ਇੱਕ ਡਾਊਟ ਪੁੱਛਣਾ ਸੀ ਰਾਈਟਿੰਗ ਟਾਸਕ 2 ਦਾ ਉਹ ਜਿਹੜਾ ਮੈਂ ਮੰਡੇ ਕਲਾਸ ਨਹੀਂ ਜੁਆਇਨ ਕਰ ਪਾਈ ਮੈਂ ਰਿਕਾਰਡ ਲੈਕਚਰ ਦੇਖਿਆ ਸੀ ਉਹ ਜੇ ਮੈਂ ਥੀਸਿਸ ਲਾਈਨ ਸਭ ਦੇਖੀਆਂ ਸੀ ਮੈਂ ਪਹਿਲਾਂ ਜਰਨਲ ਲਾਈਨ ਪਾਉਨੇ ਆ ਉਸ ਤੋਂ ਬਾਅਦ ਜਦੋਂ ਆਪਾਂ ਪੈਰਾਫ੍ਰੇਜ਼ਿੰਗ ਪਾਉਨੇ ਆ ਤੇ ਕਿਹੜੀ ਸਟੇਟਮੈਂਟ 'ਚ ਆਪਾਂ ਹਾਊਐਵਰ ਲਾ ਸਕਦੇ ਆ ਕਿ ਆਪਾਂ ਸਾਰੀਆਂ 'ਚ ਲਾ ਸਕਦੇ ਆ ਜਰਨਲ ਲਾਈਨ ਤੋਂ ਬਾਅਦ ਤੁਸੀਂ ਆਪਣੀ ਜੀ ਥੀਸਿਸ 'ਚ ਹੀ ਲਾਇਆ ਕਰੋ ਜਦੋਂ ਤੁਸੀਂ ਦੋ ਚੀਜ਼ਾਂ ਦੀ ਗੱਲ ਕਰਦੇ ਹੋ ਵੈਸੇ ਤੁਸੀਂ ਆਪਣੀ ਰੀਫਰੇਜ਼ਿੰਗ 'ਚ ਵੀ ਯੂਜ਼ ਕਰ ਸਕਦੇ ਹੋ ਨੋ ਪ੍ਰੋਬਲਮ ਜਰਨਲ ਲਾਈਨ ਤੋਂ ਬਾਅਦ 'ਚ ਹਾਂਜੀ ਹਾਂਜੀ
ਹੁਣ ਬੱਚੇ ਟਾਸਕ ਦੇਖੋ ਜੀ, ਇਸ ਵਾਰ ਆਪਾਂ ਕਰਾਂਗੇ ਕੰਬੀਨੇਸ਼ਨ ਚਾਰਟ। ਕੰਬੀਨੇਸ਼ਨ ਹੁੰਦਾ ਜੀ ਜੋ ਦੋ ਚਾਰਟਸ ਦਾ ਹੁੰਦਾ ਹੈ। ਜਿਵੇਂ ਅੱਜ ਕੀ ਆਪਾਂ ਨੂੰ ਇੱਕ ਬਾਰ ਮਿਲ ਰਿਹਾ, ਇੱਕ ਕਿਹੜਾ ਮਿਲ ਰਿਹਾ ਜੀ, ਪਾਏ ਚਾਰਟ ਮਿਲ ਰਿਹਾ। ਬਾਰ ਤੇ ਪਾਏ ਕੀ ਆ, ਇਹਦੇ ਲਈ ਆਪਾਂ 1 BP ਬਾਰ ਲਈ ਰੱਖਾਂਗੇ ਤੇ 1 BP ਕਾਦੇ ਲਈ ਰੱਖਾਂਗੇ, ਪਾਏ ਚਾਰਟ ਲਈ ਰੱਖਾਂਗੇ। ਹੁਣ ਪਹਿਲਾਂ ਦੇਖੋ ਕਹਿੰਦੇ ਜਿਹੜੇ ਆਪਾਂ ਨੂੰ ਚਾਰਟਸ ਨੇਗੇ, ਦੋ ਚਾਰਟਸ ਨੇ, ਉਹ ਇਨਫੋਰਮੇਸ਼ਨ ਕਾਦੀ ਸ਼ੋ ਕਰਾ ਰਹੇ ਨੇ ਕਿ ਸਰਵੇ ਦੀ ਇਨਫੋਰਮੇਸ਼ਨ ਸ਼ੋ ਕਰਾ ਰਹੇ ਨੇ। ਅਡਲਟ ਦੀ ਐਜੂਕੇਸ਼ਨ ਨੂੰ ਲੈ ਕੇ ਇੱਕ ਸਰਵੇ ਹੋਇਆ ਸੀ, ਉਹਦੇ ਬਾਰੇ ਉਸਦੇ ਰਿਜ਼ਲਟ ਦੇ ਰਿਗਾਰਡਿੰਗ ਆਪਾਂ ਨੂੰ ਕੀ ਹੈ ਜੀ, ਚਾਰਟ ਇਨਫੋਰਮੇਸ਼ਨ ਦੇ ਰਿਹਾ। ਕਹਿੰਦੇ ਜਿਹੜਾ ਪਹਿਲਾ ਚਾਰਟ ਆ ਉਹ ਰੀਜ਼ਨ ਦੇ ਰਿਹਾ ਕਿ ਵਾਈ ਜਿਹੜੇ ਅਡਲਟਸ ਨੇ ਉਹ ਡਿਸਾਈਡ ਕਰਦੇ ਨੇ ਪੜ੍ਹਾਈ ਕਰਨਾ। ਹੁਣ ਦੇਖੋ 40% ਬੱਚੇ ਕਹਿੰਦੇ ਕਿਉਂ ਕਰਦੇ ਨੇ, 40 ਸਟੂਡੈਂਟਸ ਕਿ ਕਾਹਤੋਂ ਐਡਮਿਸ਼ਨ ਲੈਂਦੇ ਨੇ, ਕਿਉਂਕਿ ਉਹਨਾਂ ਦਾ ਜਿਵੇਂ ਇੰਟਰਸਟ ਆ। ਦੂਸਰਾ ਰੀਜ਼ਨ ਕੀ ਆ ਕਿ 38% ਸਟੂਡੈਂਟ ਐਡਮਿਸ਼ਨ ਲੈਂਦੇ ਨੇ ਕਿਉਂਕਿ ਉਹ ਆਪਣੀ ਕੁਆਲੀਫਿਕੇਸ਼ਨ ਨੂੰ ਗੇਨ ਕਰਨਾ ਚਾਹੁੰਦੇ ਨੇ। 22 ਹੈਗਾ ਜੀ ਕਿਉਂਕਿ ਉਹ ਕਹਿੰਦੇ ਹੈਲਪਫੁਲ ਆ ਉਹਨਾਂ ਦੀ ਕਰੰਟ ਜੌਬ ਲਈ। ਇਸ ਤਰ੍ਹਾਂ ਆਪਾਂ ਨੂੰ ਜਿਹੜਾ ਬਾਰ ਚਾਰਟ ਹੈ ਉਹ ਪਰਸੈਂਟੇਜ ਦੇ ਰਿਹਾ ਕਿੰਨਾ ਦੀ, ਦੇਖੋ ਜੀ ਰੀਜ਼ਨਸ ਦੀ ਵੀ, ਬੱਚੇ ਕਿਉਂ ਸਟੱਡੀ ਕਰਦੇ ਨੇ ਸਪੈਸ਼ਲੀ ਅਡਲਟਸ। ਤੇ ਕਹਿੰਦੇ ਜਿਹੜਾ ਸੈਕਿੰਡ ਪਾਏ ਚਾਰਟ ਆ ਉਹ ਕੀ ਕਰਦਾ ਕਿ ਪੀਪਲ, ਹਾਊ ਪੀਪਲ ਥਿੰਕ ਦਾ ਕਾਸਟ ਆਫ ਅਡਲਟ ਐਜੂਕੇਸ਼ਨ ਸ਼ੁੱਡ ਬੀ ਸ਼ੇਅਰ। ਕਹਿੰਦੇ ਉਹ ਕਿਵੇਂ ਐਜੂਕੇਸ਼ਨ ਦੀ ਕਾਸਟ ਸ਼ੇਅਰ ਕੀਤੀ ਜਾਊਗੀ, ਉਹਦੀ ਗੱਲ ਹੈ ਕਿ ਕਿਵੇਂ। ਕਹਿੰਦੇ 40% ਸ਼ੁੱਡ ਬੀ ਸ਼ੇਅਰਡ ਇੰਡੀਵਿਜੂਅਲਸ ਦੁਆਰਾ, ਜਿਹੜੀ 35 ਆ ਉਹ ਇੰਪਲੋਇਰਸ ਤੇ 25 ਟੈਕਸ ਪੇਅਰਸ ਦੁਆਰਾ ਐਵੇਂ ਸ਼ੇਅਰਡ ਕੀਤੀ ਜਾਣੀ ਹੈਗੀ। ਠੀਕ ਹੈ। ਹੁਣ ਜੇ ਗੱਲ ਕਰੀਏ ਇੰਟਰੋ ਦੀ, ਤਾਂ ਇੰਟਰੋ ਕਿਵੇਂ ਬਣੂਗੀ, ਦ ਇਨਫੋਰਮੇਸ਼ਨ ਰਿਗਾਰਡਿੰਗ ਦ ਪਰਸੈਂਟੇਜ ਆਫ ਰੀਜ਼ਨ ਵਾਈ ਸਟੂਡੈਂਟਸ ਡਿਸਾਈਡਡ to continue their study and thinking of individuals about sharing the cost of adult education has been depicted by the assigned and pie chart orderly respectively ਦੇ ਨਾਲ ਦੀ ਸਟਰਕਚਰ ਲਾ ਕੇ ਤੁਸੀਂ ਇਹ ਕਰੋਗੇ ਕੰਬੀਨੇਸ਼ਨ ਚਾਰਟ। ਜਦੋਂ ਵੀ ਅਟੈਂਪਟ ਕਰਨਾ ਹੈ ਤੁਸੀਂ ਆਪਣਾ ਦੱਸ ਦੋਗੇ ਤੇ ਲਾਸਟ ਤੇ ਕੀ ਲਿਖ ਦੋਗੇ ਕਿ ਆਰਡਰਲੀ। ਆਰਡਰਲੀ ਦਾ ਮਤਲਬ ਕੀ ਹੈ ਵੀ ਜਿਹੜਾ ਬਾਰ ਚਾਰਟ ਹੈ ਉਹ ਕਾਦੀ ਇਨਫੋਰਮੇਸ਼ਨ ਦੇ ਰਿਹਾ, ਪਹਿਲੀ ਚੀਜ਼ ਦੀ। ਤੇ ਜਿਹੜਾ ਪਾਏ ਚਾਰਟ ਆ ਉਹ ਕਿਹਦੀ ਦੇ ਰਿਹਾ ਇਨਫੋਰਮੇਸ਼ਨ, ਜਿਹੜਾ ਆਪਾਂ ਲੇਟਰ ਦੇ ਵਿੱਚ ਲਿਖਿਆ ਹੋਇਆ। ਜਾਂ ਤੁਸੀਂ ਕੀ ਇੰਟਰੋ ਦੇਖੋ ਜੀ, ਕਹਿੰਦੇ ਜਿਹੜੀ ਇਨਫੋਰਮੇਸ਼ਨ ਆ ਰਿਗਾਰਡਿੰਗ ਦੀ ਪਰਸੈਂਟੇਜ ਆਫ ਰੀਜ਼ਨਸ ਵਾਈ ਅਡਲਟਸ ਡਿਸਾਈਡਡ ਟੂ ਕੰਟੀਨਿਊ देयर ਸਟੱਡੀ। ਕਹਿੰਦੇ ਕਿਉਂ ਜਿਹੜੇ ਅਡਲਟਸ ਨੇ ਆਪਣੀ ਸਟੱਡੀ ਨੂੰ ਕੰਟੀਨਿਊ ਕਰਦੇ ਨੇ, ਤੇ ਲੋਕਾਂ ਦੀ ਕੀ ਥਿੰਕਿੰਗ ਆ ਸ਼ੇਅਰਿੰਗ ਕਾਸਟ ਨੂੰ ਲੈ ਕੇ। ਜਿਹੜੀ ਅਡਲਟ ਐਜੂਕੇਸ਼ਨ ਆ ਉਹ ਕਿਹਦੇ ਦੁਆਰਾ ਦਿਖਾਈ ਗਈ ਆ, ਸਾਈਨਡ ਬਾਰ ਗ੍ਰਾਫ, ਪਾਏ ਤੇ ਬਾਰ। ਬਾਰ ਹੁਣ ਕਿਹੜੀ ਚੀਜ਼ ਨੂੰ ਦਿਖਾ ਰਿਹਾ, ਫਸਟ ਚੀਜ਼ ਨੂੰ, ਪਾਏ ਸੈਕਿੰਡ ਨੂੰ। ਤਾਂ ਇੱਥੇ ਆਪਾਂ ਕੀ ਲਿਖਤਾ, ਆਰਡਰਲੀ, ਵੀ ਜਿਹੜੀ ਚੀਜ਼ ਪਹਿਲਾਂ ਲਿਖੀ ਉਹ ਬਾਰ ਦਿਖਾ ਰਿਹਾ, ਜਿਹੜੀ ਬਾਅਦ ਚੋਂ ਲਿਖੀ ਉਹ ਪਾਈ ਦਿਖਾ ਰਿਹਾ। ਠੀਕ ਹੈ ਜੀ, ਠੀਕ ਹੈ। ਠੀਕ ਹੈ। ਜਾਂ ਇਹਨੂੰ ਤੁਸੀਂ ਕੀ ਲਿਖ ਸਕਦੇ ਹੋ, ਜਿਵੇਂ ਤੁਸੀਂ ਨਾਰਮਲੀ ਲਿਖਦੇ ਹੋ ਉਹ ਥੋੜਾ ਜਿਹਾ ਇੰਨਾ ਵਧੀਆ ਨਹੀਂ ਲੱਗਦਾ। ਵੀ ਜਿਵੇਂ ਤੁਸੀਂ ਕਹਿ ਸਕਦੇ ਹੋ ਵੀ ਜਿਹੜਾ ਦ ਗਿਵਨ ਬਾਰ ਚਾਰਟ provide the information why student decided to study, however pie chart depicts the reasons, the pie chart depicts the thinking of individuals। ਜੇ ਤੁਸੀਂ ਇੰਪ੍ਰੈਸਿਵ ਬਣਾਉਣਾ ਤਾਂ ਤੁਸੀਂ ਆਰਡਰਲੀ ਵਾਲਾ ਹੀ ਲਾ ਕੇ ਬਣਾਓਗੇ ਤੇ ਤੁਹਾਡੇ ਲਈ ਇੱਕ ਪ੍ਰੋਪਰ ਪੈਟਰਨ ਹੀ ਬਣ ਜਾਊਗਾ। ਠੀਕ ਹੈ ਜੀ। ਬਲੈਂਡ ਚਾਰਟ ਲਿਖਦੇ ਹੁੰਦੇ ਨੇ ਉਹ ਕਿਹਦੇ ਵਾਸਤੇ ਯੂਜ਼ ਕਰਦੇ ਹੁੰਦੇ ਆਪਾਂ? ਬੱਚੇ ਇਹੋ ਜਿਹੇ ਵਰਡ ਯੂਜ਼ ਨਾ ਹੀ ਕਰਿਆ ਕਰੋ, ਰੈਲੀਵੈਂਟ ਨਹੀਂ ਹੁੰਦੇ ਉਹ। ਰਾਈਟਿੰਗ ਜੀ ਫਾਰਮਲ ਮੋਡਿਊਲ ਆ ਜਿਹਦੇ ਵਿੱਚ ਜਿਵੇਂ ਤੁਹਾਨੂੰ ਰਾਈਟਿੰਗ ਦੇ ਵਿੱਚ ਬਟ ਵਰਡ ਯੂਜ਼ ਨਹੀਂ ਕਰਨ ਦਿੱਤਾ ਜਾਂਦਾ, ਲਾਈਕ ਵਰਡ ਯੂਜ਼ ਕਰਨ ਤੇ ਕ੍ਰਾਸ ਹੁੰਦਾ ਕਿ ਸਚ ਐਜ਼ ਲਿਖ ਲਓ, ਬਟ ਦੀ ਜਗ੍ਹਾ ਹਾਊਐਵਰ ਲਿਖ ਲਓ। ਕਿਉਂਕਿ ਰਾਈਟਿੰਗ ਮੋਡਿਊਲ ਇੱਕ ਫਾਰਮਲ ਆ ਜਿਹਦੇ ਵਿੱਚ ਇਨਫਾਰਮਲ ਵਰਡ ਅਲਾਉਡ ਨਹੀਂ ਹੈਗੇ। ਜਿਵੇਂ ਤੁਸੀਂ ਜਿਹੜੀ ਲਾਈਨ ਤੁਸੀਂ ਕਹੀ ਹੈ ਰਜੇ, ਉਹ ਮੈਮੋਰਾਈਜ਼ਡ ਸੈਕਸ਼ਨ ਹੋ ਜਾਂਦਾ, ਰੱਟੀਆਂ ਰਟਾਈਆਂ ਨਾਲ ਲਾਈਨਾਂ। ਆਪਾਂ ਨਾਰਮਲ ਲਿਖਣਾ ਹੁੰਦਾ ਜੀ, ਆਪਣੇ ਬੈਂਡ ਮਾਈਨਸ 'ਚ ਜਾਂਦੇ ਨੇ ਜੇ ਆਪਾਂ ਇਹ ਚੀਜ਼ਾਂ ਯੂਜ਼ ਕਰਦੇ ਆ। ਮੈਮ ਓਕੇ, ਠੀਕ ਹੈ। ਹੁਣ ਓਵਰਆਲ ਕਦੀ ਮੂਵ ਕਰਦੇ ਆ। ਓਵਰਆਲ ਪਹਿਲਾਂ ਇਹ ਦੇਖੋ, ਓਵਰਆਲ ਸਾਰਿਆਂ ਤੋਂ ਹਾਈਐਸਟ ਇਹਦੇ ਵਿੱਚ ਦੇਖੋ ਦੋ ਸੀ, ਪਰ ਮੋਸਟ ਹਾਈਐਸਟ ਇੰਟਰਸਟ ਇਨ ਸਬਜੈਕਟ ਸੀ ਤੇ ਇਹਦੇ ਵਿੱਚ ਕੌਣ ਸੀ, ਇੰਡੀਵਿਜੂਅਲ। ਤਾਂ ਓਵਰਆਲ ਕੀ ਬਣ ਜੂ ਵੀ overall it is clear the interest in study was major reason to continue ਜਾਂ pursue। pursue ਵੀ continually word use ਹੁੰਦਾ ਜਾਂ continue ਲਿਖ ਸਕਦੇ ਹੋ। education by scholars, scholars ਕੀ ਹੋ ਗਏ,
ਸਟੂਡੈਂਟਸ ਰੀਜ਼ਨ ਕੀ ਸੀਗਾ ਆਪਣੀ ਐਜੂਕੇਸ਼ਨ ਨੂੰ ਕੰਟੀਨਿਊ ਕਰਨ ਦਾ? ਪਹਿਲਾ ਰੀਜ਼ਨ ਕੀ ਸੀ? ਕਿਉਂਕਿ ਉਹ ਇੰਟਰਸਟ ਰੱਖਦੇ ਸੀਗੇ ਇਹਦੇ ਵਿੱਚ। ਇਟ ਇਜ਼ ਕਲੀਅਰ that interest in study was the major reason to continue or ਜਾਂ pursue education by scholars, but least proportion ਕਿਹਦੇ ਵਿੱਚ ਸੀਗੀ? ਫਿਰ ਲੀਸਟ ਵਾਲਾ ਇਹਦੇ ਪਾਈ ਚਾਰਟ ਦਾ ਦੱਸ ਦੇਵਾਂਗੇ। ਲੀਸਟ ਵਾਲਾ ਕਿਵੇਂ ਦੱਸ ਦਾਂਗੇ ਪਾਈ ਚਾਰਟ ਦਾ? ਕਿ ਜਿਹੜੀ ਲੀਸਟ ਪ੍ਰਪੋਰਸ਼ਨ ਆ could be seen in terms of taxpayers to give money for adult education। ਕਹਿੰਦੇ ਵੀ ਲੀਸਟ ਮਨੀ ਕਿਹਦੇ ਦੁਆਰਾ ਦਿੱਤੀ ਜਾਵੇ? ਟੈਕਸ ਪੇਅਰ ਦੁਆਰਾ ਅਡਲਟ ਐਜੂਕੇਸ਼ਨ ਦੁਆਰੇ। ਤਾਂ ਹਾਈਐਸਟ ਦੱਸਦਾ ਬਾਰ ਗ੍ਰਾਫ ਦਾ ਤੇ ਲੀਸਟ ਦੱਸਦਾ ਪਾਈ ਦਾ। ਤਾਂ ਕਰਕੇ ਆਪਣਾ ਪਰਫੈਕਟ ਓਵਰਆਲ ਬਣ ਗਿਆ ਕਿ ਆਪਾਂ ਦੋਨਾਂ ਨੂੰ ਆਪਣਾ ਕਵਰ ਕਰ ਲਿਆ। ਮੈਮ ਹਾਊਐਵਰ ਨਹੀਂ ਉਹ ਉੱਥੇ। ਹਾਂਜੀ ਹਾਊਐਵਰ ਹਾਊਐਵਰ ਕਿੱਥੇ ਕਹਿ ਰਹੇ ਹੋ? ਮੈਂ ਐਂਡ ਦੀ ਥਾਂ ਤੇ। ਹਾਂਜੀ ਤੇ ਮੈਮ ਉੱਥੇ ਗਿਵ ਨਹੀਂ ਹੋਊਗਾ ਟੈਕਸ ਪੇਅਰ ਟੂ ਗਿਵ। gave ਬੱਚੇ ਮੈਮ could be seen in terms of taxpayer to give money for adult education। ਕਿਉਂਕਿ ਪਾਸਟ ਸਰਵੇ ਪਾਸਟ ਦੇ ਵਿੱਚ ਹੋਇਆ ਨਾ, ਤਾਂ ਆਪਾਂ ਪਾਸਟ 'ਚ ਲਿਖ ਰਹੇ ਹਾਂ। ਮੈਮ ਟੂ ਵੀ ਤਾਂ ਲੱਗੇ ਹੋਏ। ਹਾਂਜੀ ਫਸਟ ਫਾਰਮ ਲੱਗਦਾ ਨਾ। ਕਿਵੇਂ ਜੀ? ਮੈਮ ਅਗਰ ਆਪਾਂ ਨੇ ਹਾਊਐਵਰ ਨਾ ਲਗਾਉਣਾ ਹੋਵੇ ਤਾਂ ਵੇਅਰ ਐਜ਼ ਲੀ ਵੇਅਰ ਐਜ਼ ਵਾਈਲ ਕੌਮਾ ਵੀ ਯੂਜ਼ ਕਰ ਸਕਦੇ ਹੋ। ਹਾਂਜੀ ਠੀਕ ਮੈਮ ਹੈ ਇਦਾਂ ਕਹਿ ਰਹੀ ਸੀ ਕਿ ਟੈਕਸਪੇਅਰ ਟੂ ਦੇ ਨਾਲ ਵਰਬ ਦੀ ਫਸਟ ਫਾਰਮ ਨਹੀਂ ਲੱਗਦਾ। ਨਹੀਂ ਪਾਸਟ ਵਿੱਚ ਹੈ ਨਾ ਮੈਮ ਇਹ। ਪਾਸਟ ਜਾ ਬੱਚੇ ਜੀ। ਆਪਾਂ ਟੈਂਸ ਦਾ ਵੀ ਧਿਆਨ ਰੱਖਣਾ ਨਾ, ਵੀ ਆਪਾਂ ਨੂੰ ਡਾਟਾ ਪਾਸਟ ਦੇ ਵਿੱਚ ਦਿੱਤਾ ਹੋਇਆ। ਮੈਮ ਮੇਰਾ ਤਾਂ ਪਰ ਉਦੋਂ ਗਲਤ ਕਰਤਾ ਸੀ, ਮੈਂ ਟੂ ਨਾਲ ਵਰਬ ਦੀ ਸੈਕੰਡ ਫਾਰਮ ਲਾਤਾ ਸੀ ਪਾਸਟ ਦੇ ਵਿੱਚ। ਨਹੀਂ ਬੱਚੇ ਇੱਥੇ ਤਾਂ ਗੇ ਵੀ ਆਊਗਾ, ਕਈ ਵਾਰ ਬਾਈ ਮਿਸਟੇਕ ਨਾ ਗਲਤ ਹੋ ਗਿਆ ਹੋਵੇ। ਮੈਮ ਜਾਂ ਫਿਰ ਟੂ ਨਹੀਂ ਆਊਗਾ ਉਰੇ। ਮੈਮ ਜੇ ਇਦਾਂ ਹੋ ਸਕਦਾ ਟੂ ਬੀ ਗੇਵ, ਟੂ ਬੀ ਲਾ ਕੇ ਫਿਰ ਸੈਕੰਡ ਫਾਰਮ ਆ ਸਕਦੀ, ਜਿੱਦਾਂ ਲਿਖਿਆ ਹੁੰਦਾ ਟੂ ਬੀ ਕੰਟੀਨਿਊਡ, ਫਿਰ ਈਡੀ ਲੱਗਦੀ ਹੈ ਤਾਂ ਉਹ ਸੈਕੰਡ ਹੋ ਜਾਂਦੀ ਆ। ਏਦਾਂ ਹੀ ਫਿਰ ਟੂ ਬੀ ਲਾ ਕੇ ਹੋ ਸਕਦਾ ਗਾ। ਨਹੀਂ ਜੀ ਗਿਵ ਹੀ ਆਊਗਾ। ਗਿਵ ਸੌਰੀ ਮਿਸਪ੍ਰਿੰਟ ਹੋ ਗਿਆ ਸੀ ਰਜੇ, ਗਿਵ ਹੀ ਆਊਗਾ ਕਿਉਂਕਿ ਟੂ ਦੇ ਨਾਲ ਆਪਾਂ ਫਸਟ ਫਾਰਮ ਹੀ ਯੂਜ਼ ਕਰਾਂਗੇ। ਠੀਕ ਹੈ ਜੀ। ਮੈਮ ਕੰਬੀਨੇਸ਼ਨ ਚ ਆਪਾਂ ਮੈਕਸਿਮਮ ਨਹੀਂ ਦੱਸ ਸਕਦੇ ਦੋਨਾਂ ਦਾ। ਮੈਕਸਿਮਮ ਦੱਸ ਸਕਦੇ ਹੋ, ਮਿਨੀਮਮ, ਪਰ ਆਪਾਂ ਜ਼ਿਆਦਾ ਵਧੀਆ ਇਹੀ ਦੱਸ ਦਾਂਗੇ ਨਾ ਵੀ ਹਾਈਐਸਟ ਇਹਦੇ ਵਿੱਚ ਦਿਖ ਰਿਹਾ ਤੇ ਲੀਸਟ ਉਹਦੇ ਵਿੱਚ। ਮੈਕਸਿਮਮ ਮਿਨੀਮਮ ਨਹੀਂ ਇੰਨਾ ਸਹੀ ਰਹਿਣਾ। ਠੀਕ ਹੈ। ਹੁਣ ਆਪਾਂ ਜਦੋਂ ਗੱਲ ਕਰਦੇ ਆ BP1 ਤੇ BP1 ਹੁਣ ਸਟਰਕਚਰਸ ਤੁਸੀਂ ਮੈਨੂੰ ਦੱਸਿਓ ਵੀ ਆਪਾਂ ਕਿਹੜੀਆਂ ਬਣਾ ਸਕਦੇ ਹਾਂ। ਹੁਣ ਇਹਦੇ ਵਿੱਚ ਤਾਂ ਆਪਾਂ ਭਾਵੇਂ ਦੀ ਸਟੂਡੈਂਟ ਵਾਲੀ ਬਣਾ ਦਾਂਗੇ ਵੀ ਜਿਹੜਾ ਇੰਟਰਸਟ ਇਨ ਸਬਜੈਕਟ ਉਹ ਕਿੱਥੇ ਖੜਾ 40% ਤੇ ਖੜਾ, ਤੇ ਜਿਹੜਾ 38 ਵਾਲਾ ਉਹਨੂੰ ਕੀ ਕਰ ਰਿਹਾ ਫੋਲੋਡ ਬਾਏ ਵਾਲੀ ਲੱਗ ਜੂਗੀ। ਹਾਂਜੀ ਠੀਕ ਮੈਮ ਹੈ, ਇੱਥੇ ਤਾਂ ਆਪਾਂ ਫੋਲੋਡ ਵਾਲੀ ਲਾ ਸਕਦੇ ਹਾਂ। ਉਸ ਤੋਂ ਬਾਅਦ ਦੇਖੋ ਆ 2020 ਤੇ ਦੋਨੇ similar 2020 ਇੱਥੇ ਸਿਮਿਲਰ ਲੱਗ ਗਈ। ਇਹਨਾਂ ਦੋਨਾਂ 'ਚ ਆਪਾਂ 10% ਦਾ ਡਿਫਰੈਂਸ ਕੱਢ ਦੇਵਾਂਗੇ ਕਿਉਂਕਿ ਹਾਂਜੀ ਮੈਮ 12 ਤੇ 22 10 ਦਾ ਡਿਫਰੈਂਸ ਨਿਕਲ ਗਿਆ, ਤੇ ਆ ਕੀ ਕਹਿ ਦਾਂਗੇ ਆਪਾਂ ਨਾਰਮਲ ਬਣਾ ਸਿੰਪਲ ਦਾਂਗੇ, ਇੱਕ ਸਿੰਪਲ ਲਾਈਨ ਬਣ ਜੂ। ਠੀਕ ਹੈ, ਸਟੂਡ, ਫੋਲੋਡ, ਸਿਮਿਲਰ, ਸਿਮਿਲਰ ਡਿਫਰੈਂਸ ਐਂਡ ਸਿੰਪਲ ਲਾਈਨ। ਕਿੰਨੀਆਂ ਸਟਰਕਚਰਾਂ ਲੱਗਣਗੀਆਂ ਇੱਕ BP ਦੇ ਵਿੱਚ? 5 5। ਹਾਂਜੀ ਮੈਮ ਠੀਕ ਹੈ, ਹੁਣ ਆਪਾਂ ਸ਼ੁਰੂ ਕਰਦੇ ਹਾਂ। ਦੇਖੋ ਸ਼ੁਰੂ ਕਿਵੇਂ ਕਰਾਂਗੇ ਕਿ ਟੂ ਬਿਗਨ ਵਿਦ ਦਾ ਫਸਟ ਡਾਟਾ ਜਿਹੜਾ ਇੰਟਰਸਟ ਇਨ ਸਬਜੈਕਟ ਐਜ਼ ਅ ਰੀਜ਼ਨ ਇਕਵਾਇਰ ਕਰਦਾ ਸੀ, ਕਿੱਥੇ ਖੜਾ ਸੀ ਉਹ? ਅਕਾਊਂਟਡ ਫॉर ਕਹਿ ਦਿਓ, ਭਾਵੇਂ ਦੀ ਸਟੂਡ ਐਟ ਕਹਿ ਦਿਓ। ਸਟੂਡ ਐਟ 40% which was followed by gaining qualification, ਕਾਮਿਆਂ ਚ ਲਿਖ ਦਿਓ, ਭਾਵੇਂ ਇਹਨੂੰ ਬ੍ਰੈਕਟ ਚ ਲਿਖ ਦਿਓ। ਠੀਕ ਹੈ, ਬ੍ਰੈਕਟ ਦੇ ਵਿੱਚ ਗੇਨਿੰਗ ਕੁਆਲੀਫਿਕੇਸ਼ਨ ਕਿੰਨੀ ਸੀ 38। ਤਾਂ ਆਪਣੇ ਦੋ ਕਵਰ ਹੋ ਗਏ। ਪਹਿਲਾ ਕਹਿਤਾ ਅਕਾਊਂਟਡ ਫॉर ਕਹਿ ਦਿਓ, ਭਾਵੇਂ ਦੀ ਸਟੂਡੈਂਟ ਕਹਿ ਦਿਓ 40%, ਤੇ ਜਿਹੜਾ ਫॉलोड ਕਿਹਦੇ ਦੁਆਰਾ ਕੀਤਾ ਗਿਆ ਸੀ 38, ਮਤਲਬ ਗੇਨਿੰਗ ਕੁਆਲੀਫਿਕੇਸ਼ਨ ਦੇ ਦੁਆਰਾ। ਠੀਕ ਹੈ ਬੱਚੇ ਜੀ, ਪਹਿਲੇ ਦੋ ਕਲੀਅਰ ਹੋ ਗਏ। ਯੈਸ ਮੈਮ ਹੁਣ ਅਗਲੇ ਤੇ ਕੀ ਕਹਿ ਦਾਂਗੇ, ਜਿਹੜੀ ਸਿਮਿਲਰ ਪਰਸੈਂਟਾਈਲ ਆ ਬੋਥ ਕਾਜ਼ਿਸ ਬੋਥ ਰੀਜ਼ਨਸ ਕੀ ਸੀ? ਇੰਪਰੂਵਿੰਗ ਚਾਂਸ ਆਫ ਪ੍ਰਮੋਸ਼ਨ ਤੇ ਇੰਜੋਏ ਲਰਨਿੰਗ। ਕਾਤੇ ਨੋਟਿਸ ਕੀਤਾ ਗਿਆ ਸੀ? ਨੋਟਿਸਡ ਐਟ ਲਿਖ ਸਕਦੇ ਹੋ, ਵਿਟਨੈਸਡ ਐਟ ਕਹਿ ਸਕਦੇ ਹੋ, ਰਿਕਾਰਡਡ ਐਟ ਕਹਿ ਸਕਦੇ ਹੋ।
ठीक है जी। तो ये दो ते की लग गई अपनी सिमिलर वाली लग गई 20% वाले ते लास्ट ते की दसांगे देयर हैड बीन अ डिफरेंस ऑफ 10% बिटवीन द रीजंस सच एज हेल्पफुल फॉर करंट जॉब एंड एबिलिटी टू चेंज एम्प्लॉयमेंट चूजन बाय स्टूडेंट्स। ता इत्थे केड़ी लग गई डिफरेंस वाली ते लास्ट की लाई है कंटिन्यूइंग द स्टडी फॉर मीटिंग पीपल वाज 9%। ਜਾਂ ਤੁਸੀਂ ਇੱਥੇ ਪਤਾ ਕੀ ਕਹਿ ਸਕਦੇ ਹੋ ਓਨਲੀ 9%। ਓਨਲੀ ਕਿਉਂ ਕਹਤਾ ਕਿਉਂਕਿ ਬਹੁਤ ਘੱਟ ਜਾ ਨਾ ਸਾਰਿਆਂ ਤੋਂ ਘੱਟ ਆ ਗਿਆ ਤਾਂ ਓਨਲੀ 9% ਵੀ ਕਹਿ ਸਕਦੇ ਹੋ। ਠੀਕ ਹੈ ਪਹਿਲਾ ਬੀਪੀ ਬਾਰ ਗ੍ਰਾਫ ਸਾਰਿਆਂ ਨੂੰ ਕਲੀਅਰ ਹੋ ਗਿਆ। ਹਾਂਜੀ ਮੈਮ। ਹੁਣ ਆਪਾਂ ਪਾਈ ਦੇਖਦੇ ਆ ਪਾਈ ਦੇ ਵਿੱਚ ਕੀ ਕਰ ਸਕਦੇ ਆ। ਪਾਈ ਦੇ ਵਿੱਚ ਆਪਾਂ ਸਿੰਪਲ ਵੀ ਦੱਸ ਸਕਦੇ ਆ। ਹੁਣ ਇਹਦੇ ਦੇਖੋ ਜਿਹੜਾ 40% ਆ ਉਹ ਕੀ ਬਣ ਗਿਆ। ਹਾਂਜੀ ਮੈਮ ਜਿੱਦਾਂ ਆਪਾਂ ਡਿਫਰੈਂਟ ਦੀ ਜਗ੍ਹਾ ਤੇ ਡਿਵਾਈਡਸ ਵੀ ਯੂਜ਼ ਕਰ ਸਕਦੇ। ਨਹੀਂ ਜੀ ਤੁਸੀਂ ਡਿਫਰੈਂਸ ਹੀ ਦੱਸੋ। DIVER ਨਾ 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 ਡਿਫਰੈਂਸ ਹੀ ਯੂਜ਼ ਕਰੋ ਬੱਚੇ। ਮੈਂ ਮੈਮ ਤਾਂ ਇਹੀ ਜਿੱਦਾਂ ਕਿ ਪ੍ਰੈਫਰ ਹੁਣ ਕਰਦੀ। ਇਹਦੇ ਚ ਬਾਰ ਚਾਰਟ ਤੇ ਪਾਈ ਚਾਰਟ ਹੈ ਨਾ ਜੇ ਆਪਾਂ ਨੂੰ ਇਕੱਲੇ ਹੀ ਬਾਰ ਚਾਰਟ ਆਉਂਦਾ ਆ ਹਨਾ ਤਾਂ ਫਿਰ ਆਪਾਂ ਜਿਵੇਂ ਤੁਸੀਂ 5 ਸਟਰਕਚਰਸ ਕਿਹਾ ਤਾਂ 2 ਉੱਪਰ ਵਾਲੇ ਚ 2 ਦੋ BP1 ਥੱਲੇ ਚ ਵਾਲੇ 2 ਚ BP2 ਦੋ ਥੱਲੇ ਵਾਲੇ ਚ। ਹਾਂਜੀ ਠੀਕ ਹੈ ਹਾਂਜੀ ਮੈਮ। ਠੀਕ ਹੈ ਜੀ। ਦੈਨ ਪਾਈ ਦੇਖ ਲਓ ਪਾਈ ਕਹਿ ਦਾਂਗੇ ਵੀ ਫਿਰ ਆ ਕੀ ਲਾਤਾ ਆਪਾਂ ਕਨੈਕਟਰ ਲਾਤਾ ਸ਼ਿਫਟਿੰਗ ਅਟੈਂਸ਼ਨ ਟੁਵਰਡਸ ਪਾਈ ਚਾਰਟ ਵੀ ਹੁਣ ਆਪਾਂ ਧਿਆਨ ਕਿਹਦੇ ਕਣੀ ਦਿੰਨੇ ਆ ਪਾਈ ਚਾਰਟ ਕਣੀ ਆ ਸਰਵੇਜ਼ ਰਿਜ਼ਲਟ ਫॉर ਐਜੂਕੇਸ਼ਨ ਕਾਸਟ। ਇਹ ਕਿਉਂਕਿ ਬੀਪੀ ਦੀ ਲੈਂਥ ਬਣਾਉਣ ਲਈ ਆਪਾਂ ਇਹ ਲਾਈਨ ਦੇਤੀ ਵੀ ਜਿਹੜੀ ਸਰਵੇ ਦਾ ਰਿਜ਼ਲਟ ਸੀਗਾ ਐਜੂਕੇਸ਼ਨ ਦੀ ਕਾਸਟ ਵਾਸਤੇ ਕਿੰਨਾ ਸੀਗਾ 2/5 ਮਤਲਬ 40% ਸੀਗਾ of cost should came under specific persons expensive। specific persons expenses मतलब individuals ਦੇ ਦੁਆਰਾ ਹੋਣਾ ਚਾਹੀਦਾ। ਤਾਂ ਸੇਮ ਗੱਲ ਇੱਥੇ individuals ਨੂੰ 40 ਕਹਿਤਾ ਉੱਥੇ ਆਪਾਂ 2/5 ਕਹਿਤਾ। ਠੀਕ ਹੈ ਜੀ। ਤਾਂ ਉਹ ਕੀ ਕਹਿੰਦੇ ਨੇ ਵੀ ਜਿਹੜਾ 40% ਆ ਉਹ ਕਾਸਟ ਕਿਹਦੇ ਕੋਲ ਆਉਣੀ ਚਾਹੀਦੀ ਹੈ ਸਪੈਸੀਫਿਕ ਪਰਸਨ ਦੇ ਐਕਸਪੈਂਸਿਸ ਚੋਂ ਮਤਲਬ ਇੰਡੀਵਿਜੂਅਲਸ ਦੇ ਦੁਆਰਾ। ਫਿਰ ਕੀ ਲਾਤਾ ਸਰਪ੍ਰਾਈਜ਼ਿੰਗਲੀ ਲਾਤਾ ਕਹਿੰਦੇ ਜਿਹੜੀ ਪ੍ਰਪੋਰਸ਼ਨ ਆ ਕਾਸਟ ਦੀ ਜਿਹੜੀ ਸ਼ੇਅਰ ਕੀਤੀ ਜਾਓ EMPLOYE ਦੁਆਰਾ ਉਹ ਕਿੰਨੀ ਸੀ ਸ਼ੁੱਡ ਵੀ 35% ਹੋਣੀ ਚਾਹੀਦੀ ਹੈ ਐਜ਼ ਅਗੇਂਸਟ to the money that should be received from taxpayer recorded at 1/4। taxpayer ਕਿੰਨਾ ਕਰ ਰਿਹਾ ਸਿਰਫ 25%। 25% ਨੂੰ ਕੀ ਕਹਤਾ 1/4 ਕਹਿਤਾ ਜੀ। ਠੀਕ ਹੈ ਇੱਕ ਵਾਰੀ ਪੜ੍ਹ ਲਓ ਸਾਰਾ ਤੁਸੀਂ ਆਪਣੇ ਆਪ। 25th ਨੂੰ A ਕੁਆਟਰ ਵੀ ਕਹਿ ਸਕਦੇ ਆ ਨਾ। ਹਾਂਜੀ ਇਹ ਵੀ ਕਹਿ ਸਕਦੇ ਫਿਰ ਬੱਚੇ ਸਾਰੇ ਹੀ ਐ ਹੋ ਜਾਂਦੇ ਤਾਂ ਕਰਕੇ ਆਪਾਂ ਇਹਨੂੰ 1/4 ਲਿਖਤਾ ਉਹਨੂੰ 2/5 ਲਿਖਤਾ। ਠੀਕ ਹੈ ਬੱਚੇ ਇੱਕ ਵਾਰੀ ਸਾਰੇ ਰੀਡ ਕਰ ਲਓ ਸੋ ਦੈਟ ਕੋਈ ਤੁਹਾਨੂੰ ਪ੍ਰੋਬਲਮ ਨਾ ਰਹੇ। ਮੈਮ ਡਾਇਗਰਾਮ ਪਹਿਲਾਂ ਟਾਸਕ ਦੇਖ ਲਓ ਤੇ ਹੁਣ ਸਕਰੀਨਸ਼ਾਟ ਲੈ ਲਓ ਡਾਇਗਰਾਮ ਦਾ। ਮੈਮ ਦੋਨੋਂ ਇਕੱਠੀ ਨਹੀਂ ਸ਼ੋ ਹੁੰਦੀਆਂ। ਨਹੀਂ ਬੱਚੇ ਹੋ ਨਹੀਂ ਰਿਹਾ ਮੈਂ ਪਹਿਲਾਂ ਤਾਂ ਆਈਓ ਤਾਂ ਸਕਰੀਨ ਸ਼ੇਅਰ ਕਰਨ ਚ ਅੱਜ ਟਾਈਮ ਲੱਗ ਗਿਆ ਇਹੀ ਕਰ ਰਹੀ ਸੀ ਹੋ ਹੀ ਨਹੀਂ ਰਹੇ। ਠੀਕ ਹੈ ਮੈਮ। ਹੋ ਗਿਆ ਇਸ ਚੀਜ਼ ਦਾ। ਹਾਂਜੀ ਮੈਮ। ਇਸ ਚੀਜ਼ ਦਾ ਲੈ ਲਓ। ਹੋ ਗਿਆ ਮੈਮ। ਤੇ ਆ ਲਓ ਬੱਚੇ ਹੁਣ। ਮੈਮ 2/5 ਕਿੱਦਾਂ ਲਿਖਿਆ। ਹਾਂਜੀ ਓਕੇ ਮੈਮ ਅੰਡਰਸਟੈਂਡ। मैम पाई चार्ट शो करो दोबारा। लो जी ਹੋ ਗਿਆ ਜੀ ਸਭ ਦਾ ਸਕਰੀਨਸ਼ਾਟ। ਹਾਂਜੀ ਮੈਮ। ਕਿਸੇ ਬੱਚੇ ਬੱਚੇ ਨੂੰ ਕੁਝ ਵੀ ਸਮਝ ਨਾ ਆਇਆ ਹੋਵੇ ਕੋਈ ਮੈਮ ਡਾਊਟ। ਪੈਰਾ BP2 ਦਿਖਾਇਓ। ਲਓ ਜੀ ਜਿਨ੍ਹਾਂ ਨੂੰ ਸਮਝ ਆ ਗਿਆ ਬੱਚੇ ਉਹ ਲੀਵ ਕਰ ਸਕਦੇ ਹੋ ਮੀਟਿੰਗ ਉਹਨਾਂ ਨੂੰ ਥੈਂਕ ਯੂ ਜਿਹਦਾ ਡਾਊਟ ਰਹੀ ਜਾਂਦਾ ਉਹ ਪੁੱਛੀ ਚੱਲੋ। ਮੈਮ ਉਹਦੇ ਚ ਇਹ ਨਹੀਂ ਲਿਖਿਆ ਹੋਇਆ ਵੀ ਜਿਹੜੇ ਇੰਡੀਵਿਜੂਅਲਸ ਨੇ ਉਹਨਾਂ ਦਾ ਲਾਈਕ 40 ਸੀ ਉਹਦਾ ਆਪਾਂ 2/5 ਕਰਤਾ। ਸੋ ਆਹ ਜਿਹੜੀ ਅੱਗੇ ਲਾਈਨ ਨੈਕਸਟ ਲਾਈਨ ਬਣਾਈ ਹੈ ਕਿ ਆਫ ਕਾਸਟ ਸ਼ੁੱਡ ਕਮ ਅੰਡਰ ਸਪੈਸੀਫਿਕ ਪਰਸਨਸ ਐਕਸਪੈਂਸਸ ਇਹ ਦੱਸੋ ਇੱਕ ਮਿੰਟ ਐਲੈਬੋਰੇਟ ਕਰਿਓ। ਕਿਹੜੀ ਵਿੱਚ ਸ਼ੁੱਡ ਕੇਮ ਅੰਡਰ ਸਪੈਸੀਫਿਕ ਪਰਸਨ ਮਤਲਬ ਇੰਡੀਵਿਜੂਅਲੀ ਵਰਡ ਯੂਜ਼ ਕਰਤਾ ਹਾਂ। ਮੈਮ ਜਿਵੇਂ ਆਪਾਂ ਸ਼ਾਰਟ ਫਾਰਮਸ
ਨਹੀਂ ਯੂਜ਼ ਕਰਦੇ ਹੁੰਦੇ ਮਤਲਬ ਸਰਵੇ ਦੇ ਉੱਤੇ ਨੇ ਪੋਸਟ ਆਫ ਐਸ ਲਗਾਇਆ ਹੈਗਾ ਫਿਰ ਉਹ ਲਗਾ ਸਕਦੇ ਹਾਂ ਆਪਾਂ ਜਾਂ ਨਹੀਂ ਲਾ ਸਕਦੇ ਬੱਚੇ, ਇੱਥੇ ਤਾਂ ਕੋਈ ਪ੍ਰੋਬਲਮ ਨਹੀਂ। ਓਕੇ ਮੈਮ ਮੈਮ ਅੱਗੇ ਥੋੜਾ ਨੀਚੇ ਕਰਿਓ ਸਕਰੀਨ, ਸਰਪ੍ਰਾਈਜ਼ਿੰਗ ਤੋਂ ਬਾਅਦ ਨਹੀਂ ਲਾਈਨ ਦਿਖ ਰਹੀ। ਮੈਮ BP1 ਜਿਵੇਂ ਸਟਾਰਟ ਕੀਤਾ ਹੈ ਮੈਮ ਜਿਹੜੀਆਂ ਅਕਾਊਂਟਡ ਅਗੇਂਸਟ ਵਾਲੀ ਸਟਰਕਚਰ ਲਾਈਨ ਕਿਵੇਂ ਲਗਾਈ ਬਣਾਇਆ? ਨਾ, ਹਾਂਜੀ ਹਾਂਜੀ ਤਾਨੀਆ ਨਹੀਂ ਕਰਦੇ, ਹਾਂਜੀ ਅਗੇਂਸਟ ਵਾਲੀ। ਮੈਮ ਇਹ ਕਿੱਦਾਂ ਯੂਜ਼ ਕਰਦੇ ਆ ਆਪਾਂ ਐਜ਼ ਅਗੇਂਸਟ ਵਰਡ? ਮਤਲਬ ਬੱਚੇ ਉਸ ਚੀਜ਼ ਦੇ ਅਗੇਂਸਟ ਹੀ ਖੜਾ ਨਾ, ਉਹ ਕਿੰਨਾ ਸੀ 25 ਸੀ, 35 ਸੀ ਐਜ਼ ਹਾਂਜੀ ਅਗੇਂਸਟ ਟੂ। ਠੀਕ ਹੈ ਠੀਕ ਹੈ ਮੈਮ, ਠੀਕ ਹੈ ਠੀਕ ਹੈ ਮੈਮ। ਬੱਚੇ ਜੀ। ਮੈਮ ਮੈਮ BP1 ਦਾ ਫਸਟ ਸਟਰਕਚਰ ਦੱਸਿਆ ਅਕਾਊਂਟਡ ਵਾਲਾ BP1। ਅਕਾਊਂਟਡ ਵਿੱਚ ਹੀ ਨੋਟਿਸਡ ਵਿਚ ਸਟੂਡ ਐਟ ਲਈ ਵਰਡ ਯੂਜ਼ ਕਰ ਸਕਦੇ, ਅਕਾਊਂਟਡ ਫॉर, ਨੋਟਿਸਡ ਫॉर, ਸਟੂਡ ਐਟ। ਠੀਕ ਹੈ ਮੈਮ ਹਾਂਜੀ ਮੈਮ ਮੈਨੂੰ ਨਾ ਜਿਹੜਾ ਪਾਈ ਚਾਰਟ ਦੀ ਫਸਟ ਮਤਲਬ ਲਗਾਈ ਆਪਾਂ ਨੇ 40 ਵਾਲੀ ਇਹ ਨਹੀਂ ਸਮਝ ਆਇਆ ਮੈਮ, ਬਾਕੀ ਸਾਰਾ ਬੱਚੇ ਠੀਕ ਹੈ। ਆਪਾਂ ਇਹ ਦੱਸਿਆ ਦੇਖੋ 2/5 ਕਹਤਾ ਆਪਾਂ 40% ਨੂੰ, ਕਹਿੰਦੇ ਜਿਹੜਾ ਆ ਲਿਖਿਆ ਹੈ ਆਪਾਂ ਇੰਡੀਵਿਜੂਅਲੀ ਵਰਡ ਯੂਜ਼ ਕਰਤਾ ਵੀ ਸੋ ਦੈਟ ਆਪਣੇ ਟਾਸਕ ਦੀ ਲੈਂਥ ਬਣ ਜੇ। ਕਹਿੰਦੇ ਮੈਮ ਜਦੋਂ ਆਹ ਆਪਾਂ ਕਿੱਥੇ ਪਾਈ use ਚਾਰਟ ਕਰਿਆ ਕਰੀ ਦੇਖਦੇ ਆ, ਕਹਿੰਦੇ ਜਿਹੜਾ ਸਰਵੇ ਦਾ ਰਿਜ਼ਲਟ ਆ ਜਿਹੜੀ ਐਜੂਕੇਸ਼ਨ ਕਾਸਟ ਦੇ ਬਾਰੇ, ਉਹ ਕਹਿੰਦੇ ਆ ਵੀ 40% ਜਿਹੜੀ ਕਾਸਟ ਆ ਉਹ ਸ਼ੁੱਡ ਬੀ ਕੇਮ, ਕਿਉਂਕਿ ਉਹਨਾਂ ਨੇ ਆਪਾਂ ਨੂੰ ਸ਼ੁੱਡ ਕੁਐਸਚਨ ਦੇ ਵਿੱਚ ਵੀ ਲਿਖਿਆ ਤਾਂ ਆਪਾਂ ਲਿਖਾਂਗੇ ਵੀ ਸ਼ੁੱਡ ਬੀ ਕੇਮ ਅੰਡਰ। ਅੰਡਰ ਮਤਲਬ ਕਿਸ ਦੇ ਦੁਆਰਾ, ਅੰਡਰ ਮਤਲਬ ਕਿਹਦੇ ਦੁਆਰਾ ਆਉਣੀ ਚਾਹੀਦੀ ਹੈ, ਇੱਕ ਇੰਡੀਵਿਜੂਅਲ ਦੇ ਐਕਸਪੈਂਸਿਸ ਦੇ ਦੁਆਰਾ ਆਉਣੀ ਚਾਹੀਦੀ ਹੈ। ਓਕੇ ਮੈਮ ਠੀਕ ਹੈ ਬੱਚੇ ਜੀ, ਹਾਂਜੀ ਮੈਮ। ਕਲੀਅਰ ਹੋ ਗਿਆ ਸਰ? ਪਲੀਜ਼ ਹਾਂਜੀ ਸਕਰੀਨ ਸਕਰੋਲ ਕਰ ਦੋ ਉੱਪਰ ਗ੍ਰਾਫ ਦਾ। ਲਓ ਲਓ ਜੀ ਗ੍ਰਾਫ ਦਾ ਸਕਰੀਨਸ਼ਾਟ। ਮੈਮ ਇਹਦੇ ਨਾਲ ਦਾ ਇੱਕ ਸੈਂਪਲ ਸਾਨੂੰ ਕੁਐਸਚਨ ਉਹ ਕਰ ਦਿਓ, ਸ਼ੇਅਰ ਕਰ ਦਿਓ, ਅਸੀਂ ਉਹੀ ਲਿਖ ਲਾਂਗੇ ਫਿਰ। ਇਸ ਨਾਲ ਦਾ ਸੈਂਪਲ 1 ਮਿੰਟ। ਹਾਂਜੀ ਮੈਮ ਨੀਚੇ ਕਰਿਓ। ਮੈਮ ਟਰਾਈ ਕਰਾਂਗੇ ਸੇਮ ਲਿਖਣ ਦਾ, ਬਟ ਮਿਸਟੇਕ ਤਾਂ ਚਲੋ ਹੋਊਗੀ, ਵੀ ਇਹ ਆ ਵੀ ਉਹਦੇ ਨਾਲ ਪ੍ਰੈਕਟਿਸ ਦੇ ਨਾਲ ਹੋ ਜਾਊਗਾ, ਵੀ ਇੰਨਾ ਪ੍ਰੋਪਰ ਕਲੀਅਰ ਜਿਹਾ ਨਹੀਂ ਲਿਖ ਸਕਦੇ ਜਿੱਦਾਂ ਤੁਸੀਂ ਲਿਖਿਆਗਾ, ਵੀ ਲਾਈਨਾਂ ਤਾਂ ਥੋੜੀਆਂ ਸਿੰਪਲ ਹੀ ਰਹਿਣੀਆਂ। ਮੈਮ ਨੀਚੇ ਕਰਿਓ, ਪਾਈ ਦਾ ਵੀ ਦਵਾ ਦਿਓ ਪਲੀਜ਼। ਕੀ ਕਹਿ ਰਹੇ ਹੋ ਰਜੇ? ਮੈਮ ਪਾਈ ਦਾ ਵੀ ਸਕਰੀਨਸ਼ਾਟ ਦਵਾ ਦਿਓ ਪਲੀਜ਼। ਲਓ ਜੀ ਲਓ, ਮੈਂ ਕਰਦੀ ਆ ਬੱਚੇ ਸੈਂਪਲ ਸ਼ੇਅਰ ਇਹਦੇ ਨਾਲ ਦਾ ਇੱਕ। ਓਕੇ ਮੈਮ 1 ਮਿੰਟ ਵੇਟ ਕਰੋ ਬਸ, ਮੈਂ ਸਕਰੀਨ ਸ਼ੇਅਰ ਹੁਣੇ ਕਰਦੀ। ਮੈਂ ਕਹਿੰਦੀ ਸੀ ਠੀਕ ਹੈ ਜੀ, ਹੁਣ ਸਕਰੀਨ ਸ਼ੇਅਰ ਹੋਊਗੀ, ਦੇਖ ਲਿਓ ਆਪਣਾ। ਆ ਲਓ, ਸੇਮ ਬਾਰ ਤੇ ਪਾਈ ਹੀ ਹੈ, ਠੀਕ ਹੈ।
ਓਕੇ ਮੈਮ ਇਹ ਘਰੋਂ ਕਰਕੇ ਭੇਜ ਦਿਓ। ਡਾਟਾ ਵੀ ਵਾਧੂ ਆ ਤੁਹਾਡੇ ਕੋਲ। ਠੀਕ ਹੈ ਮੈਮ। ਹਾਂਜੀ ਮੈਮ ਜਿਵੇਂ ਆਪਣੇ ਐਗਜ਼ਾਮ ਦੇ ਵਿੱਚ ਕੰਬੀਨੇਸ਼ਨ ਯਾਦ ਆਉਂਦੇ ਨੇ ਜਾਂ ਕੋਈ ਵੀ ਆ ਸਕਦਾ ਹੈ? ਬੱਚੇ ਕੋਈ ਵੀ ਆ ਸਕਦਾ, ਪਰ ਐਗਜ਼ਾਮ ਦੇ ਵਿੱਚ ਬਾਰ ਸਭ ਤੋਂ ਵੱਧ ਆਉਂਦਾ। ਬਾਰ ਤਾਂ ਤੁਹਾਡੇ ਹਾਂ ਰੱਟਿਆ ਹੋਣਾ ਚਾਹੀਦਾ ਬਾਰ ਤਾਂ। ਓਕੇ ਮੈਮ। ਮੈਮ ਬਾਹਰ ਤਾਂ ਸਿੰਪਲ ਬਸ ਟੇਬਲ ਨਹੀਂ ਹੁੰਦਾ ਮੇਰੇ ਕੋਲ। ਓਕੇ ਜੀ, ਤੁਹਾਨੂੰ ਉਹ ਵੀ ਠੀਕ ਹੈ ਜੀ। ਨੈਕਸਟ ਆਪਾਂ ਟੇਬਲ ਚਲਾ ਲਾਂਗੇ। ਠੀਕ ਹੈ ਜੀ ਮੈਮ ਦੇਖੋ ਜਿੱਦਾਂ ਅੱਜ ਤੁਸੀਂ ਸ਼ੇਅਰ ਕਰਿਆ ਨਾ, ਉਸ ਤੋਂ ਪਹਿਲਾਂ ਪਾਈ ਕਰਿਆ ਸੀ ਹਨਾ। ਜਿਵੇਂ ਕੱਲੇ ਕੱਲੇ ਦਾ ਇੱਕ ਇੱਕ ਸੈਂਪਲ ਸਾਨੂੰ ਮਤਲਬ ਸ਼ੇਅਰ ਕਰ ਦੇਣ ਮੈਡਮ ਹਨਾ, ਤੇ ਸਾਨੂੰ ਇੱਕ ਵਾਰ ਨਾ ਉਹ ਹੋ ਜਾਊਗਾ ਵੀ ਏਦਾਂ ਹੀ ਇਹ ਚੀਜ਼ਾਂ ਲਿਖਣੀਆਂ ਨੇ ਹਨਾ। ਤੇ ਥੋੜਾ ਜਿਹਾ ਅਸੀਂ ਉਹ ਕਰਨ ਦੀ ਵੀ ਟਰਾਈ ਕਰਾਂਗੇ ਵੀ ਏਦਾਂ ਹੀ ਫਿਰ ਸੇਮ ਟੂ ਤੁਸੀਂ ਇਹ ਸੇਮ ਕਰਿਆ ਕਰੋ ਨਾ, ਜਿਹੜਾ ਜਿੱਦਣ ਕਲਾਸ ਤੇ ਸੈਂਪਲ ਹੁੰਦਾ ਤੁਸੀਂ ਫਿਰ ਉਹ ਸੈਂਪਲ ਸਮਝ ਕੇ ਉਸ ਦੇ ਨਾਲ ਦੀ ਇੱਕ ਕੁਐਸਚਨ ਟਾਈਪ ਲੈ ਲਿਆ ਕਰੋ। ਓਕੇ ਮੈਮ। ਠੀਕ ਹੈ, ਜਿਵੇਂ ਅੱਜ ਆਪਾਂ ਕਰਿਆ ਇਹਦੇ ਨਾਲ ਦੀ ਇੱਕ ਜਮਾ ਸੇਮ ਲੈ ਲਿਆ ਜੀ, ਤੁਸੀਂ ਕਰਕੇ ਦੇਖ ਲਿਓ। ਮੈਮ ਤੁਸੀਂ ਰੁਪਿੰਦਰ ਮੈਮ ਹੀ ਹੋ ਨਾ? ਨਹੀਂ ਬੱਚੇ ਜੀ, ਮੈਂ ਰੁਪਿੰਦਰ ਮੈਮ ਨਹੀਂ ਹੈਗੀ। ਮੈਮ ਮੈਂ ਨਾ ਮੈਮ ਨੂੰ ਕਿਹਾ ਸੀ, ਮੈਸੇਜ ਕੀਤਾ ਸੀ, ਮੈਨੂੰ ਕਨੈਕਟਰ ਚਾਹੀਦੇ ਥੇ 1 ਔਰ 2 ਦੇ ਟਾਸਕ ਦੇ। ਤੁਸੀਂ ਰੂਪ ਮੈਮ ਨਾਲ ਗੱਲ ਕਰ ਲਿਓ ਬੱਚੇ। ਮੈਮ ਕਹਿੰਦੇ ਸੀ ਕਲਾਸ ਵਿੱਚ ਕਰ ਲਿਓ। ਮੈਮ ਇਹ ਤਾਂ ਹੋ ਗਿਆ, ਸਕਰੀਨਸ਼ਾਟ ਲੈ ਲਿਆ। ਕੁਝ ਕੁ ਬੱਚਿਆਂ ਦੀ ਰਹਿੰਦਾ ਸੀ ਬੱਚੇ, ਤਾਂ ਕਰਕੇ ਉਹਨਾਂ ਨੂੰ ਕਰਵਾਤਾ। ਹੁਣ ਸਾਰਿਆਂ ਦਾ ਹੋ ਗਿਆ। So ठीक है जी, then this is the end of your class. Thank you everyone. Have a nice day. Thank you, ma'am.